सतगुर नमस्कारं ओवं साध सतगुर नमस्कारं आदि मध्य अंत निरंकारं आदि मध्य अंत निरंकारं लखी न जाए नानक लीला लखी न जाए नानक लीला। आपे सुने आपे सुख आसने आपे सुने आपे सुख आसन आपे सुनते आप ही जासन आपे सुनते आप ही जासन लखी न जाए नानक लीला लखी न जाए नानक लीला। आपने आप हैं उपाय आपने आप हैं उपाय आपे बाप आप ही मायो आपे बाप आप ही मायो लखी न जाए नानक लीला लखी न जाए नानक लीला। कर कृपा प्रभ दीन दयाला कर कृपा कर कृपा कर कृपा प्रभ दीन दयाला दीन दयाला कर कृपा कृपा दीन दयाला दीन दयाला दीन दयाला कर कृपा प्रभ दीन दयाला कर कृपा प्रभ दीन दयाला तेरे संतन की मन होए रवाला तेरे संतन की मन होए रवाला लखी न जाए नानक लीला लखी न जाए नानक लीला। आपे सुखं आपे असे तोला
ਹਰ ਜੁਗ ਜੁਗ ਭਗਤ ਪਾਇਆ। ਪੈਜ ਰੱਖਦਾ ਆਇਆ ਰਾਮ ਰਾਜੇ, ਰਾਖਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ, ਅਹੰਕਾਰੀ ਅਨੰਦਕਾਂ ਪਿੱਟ ਦੇ। ਨਾਮਦੇਵ ਮੁਖ ਲਾਇਆ, ਨਾਨਕ ਐਸਾ ਹਰ ਸੇਵਿਆ। ਅੰਤ ਲਾਏ ਸਰਾਇਆ, ਨਾਨਕ ਐਸਾ ਹਰ ਸੇਵਿਆ। ਸਲੋਕ ਪਹਿਲਾ ਪਹਿਲਾ, ਆਪੇ ਪੰਡੇ ਸਾਜਿਆਂ ਆਪੇ ਪੂਰਨ ਦੇ। ਇੱਕ ਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਣ ਚੜੇ। ਇੱਕ ਨਿਹਾਲੀ ਪੈਸਵਲ, ਇੱਕ ਉੱਪਰ ਰਹਿਣ ਖੜੇ। ਬਿਨਾ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ ਮਹਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭੇਰਖੇ ਆਪ। ਤਿਸ ਵਿਜਨ ਪਾਕੈ ਦੇਖੈ ਥਾਪ ਥਾਪ। ਕਿਸਨਾ ਕਹੀਐ ਨਾਨਕਾ, ਸਭ ਕਿਛ ਆਪੇ ਆਪ ਉੜ ਉੜ ਕੇ ਉੜਿਆਈਆਂ। ਕਿਸ ਕਹਿਣਾ ਕਹਿ ਨ ਜਾਏ, ਸੁਖਤਾ ਕਦਰ ਕਰੀ ਦੇ ਜੀਆਂ। ਜਗ ਸਮਾਏ ਸਾਈਕਾਰ ਕਮਾਵਣੀ, ਦੁਰ ਛੋੜੀ ਇਨੇ ਪਾਏ ਨਾਨਕ ਕੀ ਬਾਹਰੀ। ਹੋਰ ਦੂਜੀ ਨਾਹੀ ਜਾਏ, ਸੋ ਕਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਕਹਿ ਨਾ ਜਾਏ, ਸੋ ਕਰਤਾ ਕਦਰ ਕਰੀਮ ਦੇ ਜਿਆਰ ਜਗ ਸਬਾਏ। ਸਾਈ ਕਾਰ ਕਮਾਵਣੀ ਤ੍ਰਿ ਛੋੜੀ ਤਿਨੇ ਪਾਏ। ਨਾਨਕ ਕੀ ਬਾਰੀ ਔਰ ਤੁਝੀ ਨਹੀਂ ਜਾਏ। ਸੋ ਕਰੇ ਜਿਤ ਸੇ ਨ ਜਾਏ, ਸੋ ਕਰੇ ਜਿਤ ਸੇ ਨ ਜਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਜਿੱਠੇ ਸਭ ਦੁੱਖ ਜਾਏ, ਜਿਸ ਜਿੱਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਤੇਗ ਬਹਾਦਰ ਸਿਮਰਿਐ। ਕਰ ਨਾਲ ਦਿਆਵੈ ਤਾਏ, ਸਭ ਥਾਈ ਹੋਏ ਸਹਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਵੱਡਾ ਤੇਰਾ ਦਰਬਾਰ ਸੱਚਾ, ਤੁਧ ਤਖਤ ਸਿਰਸਾਹਾਂ ਪਾਤਸ਼ਾਹ। ਰੇ ਚਲ ਚੋਰ ਛਤ, ਬੜੀ ਵੱਡੀ ਹੋ ਵੱਡਾ ਪਾਰ ਤੇਰਾ ਮਰਤਬਾ। ਰੰਗ ਰੰਗ ਨੇ ਤੇਰਾ ਮਰਤਬਾ। ਜੀ ਅੰਦਰ ਜੇ ਸੁਖ ਜਾਣਾ, ਸਭ ਤੇਰੇ ਹਰ ਤੇਰਾ ਕਰਲਾ। ਤੇਰਾ ਕਰਨ ਲਾਇ ਤੂੰ ਕਰੇ, ਮਾਨ ਮਤ ਤੇਜਾ ਪ੍ਰਾਪਤ। ਸਰਬ ਕਲਾ ਭਰਪੂਰ ਦਿਸੈ ਜਤ ਕਥਾ। ਨਾਨਕ ਦਾ ਸੰਦਾਸ ਤੁਧ ਆਗੇ ਬਿਨਵਤਾ। ਤੇਰਾ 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 ਨਾਮ ਸਤ ਹੈ, ਸ਼੍ਰੀ ਵਾਹਿਗੁਰੂ ਵਾਹਿਗੁਰੂ। ਪੌੜੀ ਵੱਡੀ ਹੂੰ ਵੱਡਾ ਪਾਰ ਤੇਰਾ ਮਰਤਬਾ। ਰੰਗ ਪਰੰਗ ਨੇ ਇੱਕ ਰਜਾਪਨ ਕਰਤਬਾ। जिया अंदर जियो सबकी जान ला, सबकी तेरे वस तेरा कर भला। तेरे कर आनंद वधाई तुत कर। मान मता ते आपना आप जर सरब कला भरपूर दिसै जत कथा। नानक दासन दास
ਤੁਧ ਆਗੇ ਬਿਨਵਤਾ। ਸ਼ਲੋਕ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਏ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹਿ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗੌੜੀ ਕਬੀਰ ਜੀ ਓਏ ਜੋ ਦਿਸੈ ਅੰਬਰ ਤਾਰੇ। ਕਿਨ ਓਏ ਚੀਤੇ ਚੀਤਨ ਹਾਰੇ। ਓਏ ਜੋ ਦਿਸੈ ਅੰਬਰ ਤਾਰੇ। ਕਿਨ ਓਏ ਚੀਤੇ ਚੀਤਨ ਹਾਰੇ। ਕਹੋ ਰੇ ਪੰਡਤ ਅੰਬਰ ਕਾ ਸਿਉ ਲਾਗਾ। ਬੂਝੈ ਬੂਝਨ ਹਾਰ ਸੁਭਾਗਾ। ਰਹਾਉ ਸੂਰਜ ਚੰਦ ਕਰੇ ਉਜਿਆਰਾ। ਸਭ ਮੇ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਨੇਗਾ ਸੋਏ। ਹਿਰਦੈ ਰਾਮ ਮੁਖ ਰਾਮੈ ਹੋਏ। ਕਹੋ ਕਬੀਰ ਜਾਨੇਗਾ ਸੋਏ। ਹਿਰਦੈ ਰਾਮ ਮੁਖ ਰਾਮੈ ਹੋਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਵਾਰੇ ਸਾਧ ਸੰਗਤ ਜੀਓ। ਆਪ ਜੀ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਨਾਨਕ ਪਿਓ ਦੀ ਯਾਤਰਾ ਕਰਕੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਆਪਣੇ ਜੀਵਨ ਦੀਆਂ ਅਨਮੋਲ ਘੜੀਆਂ ਦਾ ਆਨੰਦ ਪ੍ਰਾਪਤ ਕਰ ਰਹੇ ਸੀ। ਆਪ ਜੀ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਹਜ਼ੂਰੀ ਰਾਗੀ ਆਸਾ ਜੀ ਕੀ ਵਾਰ ਦੇ ਕੀਰਤਨ ਨਾਲ ਜੋੜ ਰਹੇ ਸੀ। ਹੁਣ ਸਮਾਂ ਹੋਇਆ ਹਰ ਰੋਜ਼ ਦੀ ਤਰ੍ਹਾਂ ਗੁਰ ਸ਼ਬਦ ਦੀ ਵਿਚਾਰ ਦਾ। ਗੁਰ ਸ਼ਬਦ ਦੀ ਵਿਚਾਰ ਆਪ ਜੀ ਨੂੰ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਹੈੱਡ ਗ੍ਰੰਥੀ ਸਾਹਿਬਾਨ ਗੁਰਦੁਆਰਾ ਨਾਨਕਪੁਰ ਸਾਹਿਬ ਸਰਵਣ ਕਰਾਉਣਗੇ ਜੀ। ਆਪ ਜੀ ਇਸੇ ਤਰ੍ਹਾਂ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਨਾਮ ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾਂ ਕੀ ਕੋਇ ਨਾ ਮੇਟੇ ਦਾਤ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀ ਆਰਾਮ। ਗਿਆਰਾ ਜਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ। ਆਪ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਗੁਰਪੁਰਬ ਨੂੰ ਸਮਰਪਿਤ ਜੋਤੀ ਜੋਤ ਗੁਰਪੁਰਬ ਮਨਾਉਂਦੇ ਹੋਏ ਹਾਜ਼ਰੀਆਂ ਭਰ ਰਹੇ ਹੋ। ਗੁਰਦੁਆਰਾ ਨਾਨਕ ਪਿਆਉ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰਦੇ ਹੋਏ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਹੋਏ ਆਪਣਾ ਜਨਮ ਸਫਲ ਬਣਾ ਰਹੇ ਹੋ। ਸਾਰੇ ਮਿਲ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਭਾਈ ਗੁਰਮੇਲ ਸਿੰਘ ਜੀ ਆਪ ਜੀ ਨੂੰ ਕੀਰਤਨ ਸਰਵਣ ਕਰਾ ਰਹੇ ਸਨ। ਉਪਰੰਤ ਇਸ ਪਾਵਨ ਸਥਾਨ ਦੇ ਗ੍ਰੰਥੀ ਸਿੰਘ ਭਾਈ ਸਤਨਾਮ ਸਿੰਘ ਜੀ ਪਾਸੋਂ ਆਪ ਜੀ ਨੇ ਪਾਵਨ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਭਗਤ ਕਬੀਰ ਜੀ ਦਾ ਗੌੜੀ ਰਾਗ ਦੇ ਵਿੱਚ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 329 ਦੇ ਉੱਤੇ ਹੈ। ਭਗਤ ਕਬੀਰ ਜੀ ਇਸ ਸ਼ਬਦ ਦੇ ਵਿੱਚ ਉਪਦੇਸ਼ ਦਿੰਦੇ ਹਨ। ਕਹੋ ਰੇ ਪੰਡਤ ਅੰਬਰ ਕਾਸਿਉ ਲਾਗਾ, ਬੂਝੈ ਬੂਝਨਹਾਰ ਸੁਭਾਗਾ। ਰਹਾਉ ਕਹਿੰਦੇ 10 ਪੰਡਤ ਕਿ ਆਕਾਸ਼ ਕਿਸ ਦੇ ਸਹਾਰੇ ਖੜਾ ਹੈ। ਕੋਈ ਭਾਗਾਂ ਵਾਲਾ ਸਿਆਣਾ ਬੰਦਾ ਹੀ ਇਸ ਰਮਜ ਨੂੰ ਸਮਝਦਾ ਹੈ। ਉਹ ਜੋ ਪਰਮਾਤਮਾ ਹੈ ਸਾਰਿਆਂ ਨੂੰ ਉਹਦਾ ਹੀ ਆਸਰਾ ਹੈ। ਉਹਦੇ ਆਸਰੇ ਹੀ ਬਿਨ ਥੰਮਾ ਗਗਨ ਰਹਾਇਆ। ਉਹਨੇ ਬਿਨਾਂ ਥੰਮਾਂ ਤੋਂ ਇਸ ਆਕਾਸ਼ ਨੂੰ ਟਿਕਾਇਆ ਹੋਇਆ ਹੈ। ਜਦੋਂ ਕਿ ਕੋਈ ਛੋਟੇ ਤੋਂ ਛੋਟਾ ਮਕਾਨ ਬਣਾਉਣਾ ਹੋਵੇ, ਭਾਵੇਂ ਕੱਖਾਂ ਦੀ ਕੁੱਲੀ ਵੀ ਬਣਾਉਣੀ ਹੋਵੇ, ਤੇ ਉਹਨੂੰ ਥੱਲੇ ਸਹਾਰਾ ਦੇਣਾ ਪੈਂਦਾ, ਫਿਰ ਉਹ ਟਿਕਦੀ ਹੈ। ਤੇ ਦੇਖੋ ਉਸ ਪਰਮਾਤਮਾ ਦੀ ਕੁਦਰਤ ਕਿ ਉਹਨੇ ਬਿਨਾਂ ਆਸਰੇ ਤੋਂ ਆਕਾਸ਼ ਨੂੰ ਖਿਲਾਰਿਆ ਹੋਇਆ ਹੈ। ਫਿਰ ਉਹਨੇ 84 ਲੱਖ ਪ੍ਰਕਾਰ ਦੇ ਜੀਵ ਬਣਾਏ ਨੇ, ਥਾਂ ਥਾਂ 'ਤੇ ਸਾਰਿਆਂ ਨੂੰ ਰਿਜ਼ਕ ਦਿੱਤਾ ਹੈ। ਔਰ ਸਾਰਿਆਂ ਦਾ ਰਿਜ਼ਕ ਉਹਨੇ ਸਮੇਂ ਸਮੇਂ 'ਤੇ ਥਾਂ ਥਾਂ 'ਤੇ ਪੈਦਾ ਕੀਤਾ, ਸਾਰਿਆਂ ਦੀ ਸੰਭਾਲ ਆਪ ਕਰਦਾ ਹੈ। ਪੰਡਤ ਤੂੰ ਮੈਨੂੰ ਦੱਸ ਵੀ ਉਹ ਜਿਹੜਾ ਆਕਾਸ਼ ਹੈ ਉਹ ਕਿਹਦੇ ਸਹਾਰੇ ਹੈ। ਉਹ ਆਕਾਸ਼ ਨੂੰ ਆਸਰਾ ਦੇਣ ਵਾਲਾ ਕੌਣ ਹੈ। ਤੇ ਬਿਨਾਂ ਥੰਮਾਂ ਤੋਂ ਆਕਾਸ਼ ਨੂੰ ਆਸਰਾ
ਪਰਮਾਤਮਾ ਨੇ ਦਿੱਤਾ ਹੋਇਆ ਹੈ। ਉਹ ਪਰਮਾਤਮਾ ਬੇਅੰਤ ਹੈ, ਜਿਹਨੂੰ ਆਖਿਆ ਇੱਕ ਓੰਕਾਰ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹੀ ਸ਼ਬਦ ਉਚਾਰਿਆ, ਜਿਨ੍ਹਾਂ ਦਾ ਅੱਜ ਆਪਾਂ ਜੋਤੀ ਜੋਤ ਗੁਰਪੁਰਬ ਮਨਾ ਰਹੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਉਚਾਰਨ ਕੀਤਾ ਇੱਕ ਓੰਕਾਰ। ਓੰਕਾਰ ਕਹਿੰਦੇ ਪ੍ਰਮਾਤਮਾ ਨੂੰ, ਤੇ ਇੱਕ ਤੋਂ ਭਾਵ ਹੈ ਕੇਵਲ ਤੇ ਕੇਵਲ ਉਹ ਇੱਕ ਹੈ। ਕਈ ਵਾਰੀ ਆਪਾਂ ਬਾਣੀ ਪੜ੍ਹਦੇ ਹਾਂ ਤੇ ਉਚਾਰਨ ਕਰਦੇ ਹਾਂ ਦੱਖਣੀ ਓੰਕਾਰ। ਓੰਕਾਰ ਹੈ ਪ੍ਰਮਾਤਮਾ, ਤੇ ਜਦੋਂ ਅਸੀਂ ਦੱਖਣੀ ਓੰਕਾਰ ਕਹਿੰਦੇ ਫਿਰ ਅਰਥ ਬਣਦਾ ਵੀ ਦੱਖਣੀ ਪਰਮਾਤਮਾ। ਪਹਿਲਾਂ ਹੀ ਝਗੜੇ ਪਏ ਹੋਏ, ਕੋਈ ਕਹਿੰਦਾ ਪੱਛਮ ਵਿੱਚ ਹੈ, ਕੋਈ ਕਹਿੰਦਾ ਦੱਖਣ ਵਿੱਚ ਹੈ, ਕੋਈ ਪੂਰਬ ਵਾਲੇ ਪਾਸੇ ਨੂੰ ਤਰਜੀਹ ਦਿੰਦਾ ਹੈ। ਇਹ ਜਿਹੜਾ ਸ਼ਬਦ ਹੈ ਰਾਮ ਕਲੀ ਮਹੱਲਾ ਪਹਿਲਾ ਦੱਖਣੀ, ਇੱਥੇ ਵਿਸ਼ਰਾਮ, ਫਿਰ ਅੱਗੇ ਰੱਬ ਜੀ ਦਾ ਨਾਂ ਹੈ ਓੰਕਾਰ। ਪਰਮਾਤਮਾ ਦੇ ਨਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਣੀ ਉਚਾਰਨ ਕੀਤੀ ਹੈ। ਉਹ ਜਿਹੜਾ ਓੰਕਾਰ ਹੈ ਉਹ ਇੱਕ ਹੈ। ਸਤਿਨਾਮ, ਉਹਦਾ ਨਾਮ ਸਦੀਵੀ ਹੋਂਦ ਵਾਲਾ ਹੈ। ਬੰਦੇ ਦਾ ਨਾਂ ਤੇ ਮਿਟ ਜਾਂਦਾ ਹੈ। ਕਿੰਨੇ ਕੁ ਲੋਕ ਨੇ ਜਿਹੜੇ ਆਪਣੇ ਪੜਦਾਦੇ ਦਾ ਨਾਂ ਜਾਣਦੇ ਨੇ, ਉਦੋਂ ਅੱਗੇ ਲੱਕੜ ਦਾਦੇ ਦਾ, ਉਦੋਂ ਅੱਗੇ ਕੋਈ ਨਹੀਂ ਜਾਣਦਾ। ਆਇਆ ਗਿਆ ਮੋਇਆ ਨਾਉ, ਨਾਮ ਹੀ ਮਿਟ ਜਾਂਦਾ ਹੈ। ਪਰ ਪਰਮਾਤਮਾ ਦਾ ਨਾਮ ਸਦੀਵੀ ਹੋਂਦ ਵਾਲਾ ਹੈ, ਉਹ ਸਦਾ ਰਹਿਣ ਵਾਲਾ ਹੈ। ਕਰਤਾ ਕਹਿੰਦੇ ਨੇ ਸੰਸਾਰ ਨੂੰ ਬਣਾਉਣ ਵਾਲਾ ਹੈ। ਕੀਤਾ ਪਸਾਓ ਏਕੋ ਕਵਾਓ, ਤੇ ਪੁਰਖ, ਪੁਰਖ ਤੋਂ ਭਾਵ ਹੈ ਸੰਸਾਰ ਦੇ ਵਿੱਚ ਵਿਆਪਕ ਹੈ। ਆ ਕਿਸੇ ਨੇ ਮੈਕ ਬਣਾਇਆ, ਇਹ ਗੁਰਦੁਆਰੇ ਆ ਗਿਆ, ਇਹਦੇ ਤੇ ਕਿੰਨੇ ਰਾਗੀ ਸਿੰਘਾਂ ਨੇ ਧੱਫੇ ਮਾਰੇ ਜਦੋਂ ਚੱਲਿਆ ਨਾ। ਜਿਹੜਾ ਬਣਾਉਣ ਵਾਲਾ ਹੈ ਉਹਨੂੰ ਕੋਈ ਪਤਾ ਨਹੀਂ ਇਹਦੇ ਨਾਲ ਕੀ ਬੀਤ ਰਹੀ ਹੈ। ਕਿਸੇ ਨੇ ਕਾਰ ਬਣਾਈ, ਕਾਰ ਕੋਈ ਖਰੀਦ ਕੇ ਲੈ ਗਿਆ, ਉਹ ਅੱਗੇ ਹੋਰ ਬਣਾਈ ਜਾ ਰਿਹਾ ਪਾਰਟ, ਉਹਨੂੰ ਕੋਈ ਪਤਾ ਨਹੀਂ ਕਿ ਮੇਰੀ ਬਣਾਈ ਹੋਈ ਜਿਹੜੀ ਕਾਰ ਸੀ ਉਹਦੇ ਨਾਲ ਕੀ ਹੋ ਰਿਹਾ ਹੈ, ਚੱਲ ਰਹੀ ਹੈ ਜਾਂ ਖੜੀ ਹੈ। ਪਰ ਰੱਬ ਇੱਕ ਇੱਕ ਜੀਵ ਦੀ ਸਾਰ ਲੈ ਰਿਹਾ ਹੈ। ਉਹ ਜੀਵ ਦੇ ਅੰਦਰ ਬੈਠ ਗਿਆ। ਉਹ ਪਰਮਾਤਮਾ ਹਰ ਇੱਕ ਦੇ ਅੰਦਰ ਬੈਠ ਕੇ ਹੀ ਉਹਨੂੰ ਦੇਖ ਰਿਹਾ ਹੈ, ਉਹਦੀ ਸੰਭਾਲ ਕਰ ਰਿਹਾ ਹੈ। ਉਹ ਕਰਤਾ ਵੀ ਹੈ ਤੇ ਪੁਰਖ ਵੀ ਹੈ। ਫਿਰ ਆਖਿਆ ਨਿਰਭਉ, ਉਹ ਪਰਮਾਤਮਾ ਕਿਸੇ ਤੋਂ ਡਰਦਾ ਨਹੀਂ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਕਿੰਨਾ ਵੱਡੇ ਤੋਂ ਵੱਡਾ ਕੋਈ ਰਾਜਾ ਹੋਵੇ, ਵੱਡੇ ਤੋਂ ਵੱਡਾ ਰਾਜਾ, ਉਹਨੂੰ ਵੀ ਡਰ ਹੁੰਦਾ ਜੇ, ਪਰ ਰੱਬ ਨੂੰ ਕੋਈ ਡਰ ਨਹੀਂ। ਨਿਰਵੈਰ, ਰੱਬ ਦਾ ਕਿਸੇ ਨਾਲ ਵੈਰ ਨਹੀਂ ਹੈ। ਅਕਾਲ ਮੂਰਤ, ਜਿਹੜੀ ਉਹਦੀ ਹਸਤੀ ਹੈ ਉਹ ਮੌਤ ਦੇ ਪ੍ਰਭਾਵ ਵਿੱਚ ਨਹੀਂ ਹੈ, ਸਗੋਂ ਮੌਤ ਉਹਦੇ ਹੁਕਮ ਵਿੱਚ ਚੱਲਦੀ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸਹਿ ਭੰ, ਆਪਣੇ ਪ੍ਰਕਾਸ਼ ਤੋਂ ਹੀ ਸੁਤੇ ਪ੍ਰਕਾਸ਼ ਹੈ। ਉਹਨੂੰ ਹੋਂਦ ਵਿੱਚ ਆਉਣ ਲਈ ਕਿਸੇ ਮਾਤਾ ਪਿਤਾ ਦੀ ਲੋੜ ਨਹੀਂ ਪਈ, ਜਿਸ ਤਰ੍ਹਾਂ ਸਾਨੂੰ ਪਈ ਹੈ। ਉਹ ਪ੍ਰਮਾਤਮਾ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ, ਤੇ ਐਸਾ ਪ੍ਰਮਾਤਮਾ ਕਿੱਦਾਂ ਮਿਲੇਗਾ? ਕਹਿਣ ਲੱਗੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਮਿਲੇਗਾ ਉਹ ਪ੍ਰਮਾਤਮਾ। ਸਭ ਤੋਂ ਪਹਿਲਾਂ ਓੰਕਾਰ, ਇੱਕ ਓੰਕਾਰ, ਇਹ ਉਚਾਰਨ ਕੀਤਾ ਗੁਰੂ ਸਾਹਿਬ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਰਾਏ ਭੋਏ ਦੀ ਤਲਵੰਡੀ, ਉੱਥੇ ਉਹਨਾਂ ਦਾ ਪ੍ਰਕਾਸ਼ ਹੋਇਆ। ਪਿਤਾ ਮਹਿਤਾ ਕਾਲੂ, ਮਾਤਾ ਤ੍ਰਿਪਤਾ ਜੀ, ਔਰ ਮਾਤਾ ਸੁਲੱਖਣੀ ਦੇ ਨਾਲ ਆਪ ਜੀ ਦਾ ਵਿਆਹ ਆਨੰਦ ਕਾਰਜ ਹੋਇਆ। ਦੋ ਆਪ ਜੀ ਦੇ ਪੁੱਤਰ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ। ਗੁਰੂ ਸਾਹਿਬ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ
ਮੱਝੀਆਂ ਵੀ ਚਾਰੀਆਂ, ਗੁਰੂ ਸਾਹਿਬ ਨੇ ਖੇਤੀ ਦੀ ਰਾਖੀ ਵੀ ਕੀਤੀ, ਖੇਤੀ ਵੀ ਬੀਜੀ। ਇੱਕ ਗੱਲ ਹੈ ਕਿ ਰਾਏ ਭੋਏ ਦੀ ਤਲਵੰਡੀ, ਜਿਹਨੂੰ ਆਪਾਂ ਸ਼੍ਰੀ ਨਨਕਾਣਾ ਸਾਹਿਬ ਕਹਿੰਦੇ ਆ, ਉੱਥੇ ਗੁਰੂ ਨੇ ਹਲ ਨਹੀਂ ਵਾਹਿਆ, ਹਲ ਆ ਕੇ ਕਰਤਾਰਪੁਰ ਦੀ ਧਰਤੀ ਤੇ ਵਾਹਿਆ। ਮਾਤਾ ਨੇ ਕਿਹਾ ਮੇਰਾ ਪੁੱਤਰ ਕਾਲਾ ਹੋ ਗਿਆ, ਮੱਝਾਂ ਚਾਰਦਾ, ਇਹਦਾ ਰੰਗ ਬਦਲ ਗਿਆ, ਕੱਲ ਤੋਂ ਮੱਝਾਂ ਨਹੀਂ ਚਾਰੇਗਾ। ਕਹਿੰਦੇ ਠੀਕ ਆ ਜੀ। ਧਰਮ ਸਪਤਨੀ ਦੀ ਗੱਲ ਸੁਣ ਕੇ ਕਹਿੰਦੇ ਠੀਕ ਹੈ, ਕਹਿੰਦੇ ਮੱਝਾਂ ਨਹੀਂ ਚਾਰੇਗਾ ਆਪਣਾ ਪੁੱਤਰ, ਪਰ ਕਹਿੰਦੇ ਨਾਨਕ ਕੱਲ ਤੋਂ ਹਲ ਲੈ ਜਾਈ, ਬੈਲ ਲੈ ਜਾਈ ਤੇ ਨਾਲ ਹੈਲਪਰ ਲੈ ਜਾਈ ਤੇ ਜਾ ਕੇ ਖੇਤੀ ਬਿਜਾ, ਫਿਰ ਉਹਦੀ ਰਾਖੀ ਵੀ ਕਰਨੀ ਹੈ। ਥੋੜ੍ਹੀ ਥੋੜ੍ਹੀ ਉੱਚੀ ਹੋਈ, ਗੁਰੂ ਨੇ ਮੱਝੀਆਂ ਛੱਡ ਕੇ ਉਹ ਚਰਵਾ ਦਿੱਤੀ। ਪਿਤਾ ਦੇ ਅੰਦਰੋਂ ਲੋਭ ਕੱਢਣਾ ਚਾਹੁੰਦੇ ਸਨ। ਪਿਤਾ ਚਾਹੁੰਦਾ ਮੇਰਾ ਪੁੱਤਰ ਇੰਨੀ ਕਮਾਈ ਕਰੇ, ਇੱਕ ਨਵਾਂ ਨਗਰ ਵਸਾਏ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ। ਤੇ ਗੁਰੂ ਸਾਹਿਬ ਚਾਹੁੰਦੇ ਨੇ ਇਹਨਾਂ ਦੇ ਅੰਦਰੋਂ ਮੈਂ ਲੋਭ ਲਾਲਚ ਨੂੰ ਦੂਰ ਕਰਾਂ। ਜਿਹੜੇ ਕੰਮ ਵਾਸਤੇ ਮੈਂ ਤੁਰਨਾ ਹੈ ਪਹਿਲਾਂ ਘਰ ਤੋਂ ਹੀ ਕਿਉਂ ਨਾ ਕਰਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹਨਾਂ ਦੀ ਭੈਣ ਦੇ ਕੋਲ ਸੁਲਤਾਨਪੁਰ ਲੋਧੀ ਭੇਜਿਆ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਦਿਨ ਇਸ਼ਨਾਨ ਕਰਨ ਗਏ, ਲੋਪ ਹੋ ਗਏ। ਜਦੋਂ ਵਾਪਸ ਆਏ ਨੇ ਤੀਜੇ ਦਿਨ, ਉਹਨਾਂ ਨੇ ਉਸ ਵੇਲੇ ਉਚਾਰਨ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉੱਥੇ ਉਹਨਾਂ ਨੇ ਫਿਰ ਨਾਅਰਾ ਦਿੱਤਾ ਸੀ ਵੀ ਨਾ ਹਮ ਹਿੰਦੂ ਤੇ ਨਾ ਮੁਸਲਮਾਨ। ਫਿਰ ਕਿਹਾ ਸੀਗਾ ਨਵਾਬ ਨੇ ਵੀ ਚਲੋ ਫਿਰ ਨਮਾਜ਼ ਪੜ੍ਹੋ, ਜੇ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ ਹੋ। ਸੱਚੀ ਨਮਾਜ਼ ਪੜ੍ਹਨੀ ਸਿਖਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 2 ਸਪੁੱਤਰ ਨੇ, ਪਰਿਵਾਰ ਹੈ। ਉੱਥੇ ਬੇਬੇ ਨਾਨਕੀ, ਭਾਈਆ ਜੈ ਰਾਮ ਜੀ ਰਹਿ ਰਹੇ ਨੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਵੇਖਿਆ ਵੀ ਲੁਕਾਈ ਹੈ ਕਰ ਰਹੀ ਹੈ, ਤੇ ਲੁਕਾਈ ਨੂੰ ਤਾਰਨ ਵਾਸਤੇ ਤੁਰਨਾ ਚਾਹੀਦਾ ਹੈ, ਤੇ ਪਹਿਲਾਂ ਪ੍ਰਮਾਤਮਾ ਦੇ ਦਰ ਤੋਂ ਬਖਸ਼ਿਸ਼ ਪ੍ਰਾਪਤ ਕੀਤੀ। ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਰ, ਫਿਰ ਘਾਲ ਕਮਾਈ, ਫਿਰ ਘਾਲ ਕਮਾਈ ਕੀਤੀ, ਫਿਰ ਅੱਗੇ ਵੰਡਿਆ ਹੈ। ਕਿਰਤ ਕਰੋ ਨਾਮ ਜਪੋ ਵੰਡ ਛਕੋ। ਇਹ ਸਿਧਾਂਤ ਦਿੱਤੇ ਗੁਰੂ ਸਾਹਿਬ ਜੀ ਨੇ। ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਚੱਲਦੇ ਨੇ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਸਿਉ ਬਣ ਆਈ। ਪਰਮਾਤਮਾ ਦੇ ਨਾਲ ਵੱਡੇ ਭਾਗਾਂ ਨਾਲ ਬਣ ਗਈ, ਇੱਕ ਮਿਕਤਾ ਬਣੀ। ਤੇ ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਫਿਰ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੇਖਿਆ ਕਿ ਸਾਰੀ ਲੁਕਾਈ ਕਿਤੇ ਜ਼ੁਲਮ ਸਹਿ ਰਹੀ ਹੈ, ਕਿਤੇ ਭਰਮ ਭੁਲੇਖਿਆਂ ਵਿੱਚ ਪਈ ਹੋਈ ਹੈ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦੇਸਾਈ। ਸੜਦੀ ਹੋਈ ਪ੍ਰਿਥਵੀ ਨਜ਼ਰ ਆਈ। ਜਿੱਦਾਂ ਆਪਾਂ ਕਹਿੰਦੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦਵਾਰੇ ਉਬਰੈ ਤਿਤੈ ਲਹਿਓ ਉਬਾਰ। ਗੁਰੂ ਸਾਹਿਬ ਨੇ ਦੇਖਿਆ ਅੰਤਰ ਧਿਆਨ ਹੋ ਕੇ, ਬਾਜੋਂ ਗੁਰੂ ਗੁਬਾਰ ਹੈ। ਗੁਰੂ ਤੋਂ ਬਿਨਾ ਘੁੱਪ ਹਨੇਰਾ ਗਿਆਨਤਾ ਦਾ ਛਾਇਆ ਹੋਇਆ ਹੈ। ਤੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀ ਕੀਤਾ? ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਫਿਰ ਇੱਥੋਂ ਗੁਰੂ ਸਾਹਿਬ ਨੇ ਪ੍ਰਚਾਰਕ ਫੇਰੀਆਂ ਆਰੰਭ ਕੀਤੀਆਂ ਹਨ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਚੜ੍ਹਿਆ ਸੋਧਨ ਧਰਤ ਲੁਕਾਈ, ਤੇ ਸੁਲਤਾਨਪੁਰ ਤੋਂ ਚੱਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਜਣ ਨੂੰ ਉਪਦੇਸ਼ ਦਿੰਦੇ ਨੇ। ਜੇ ਗੁਰੂ ਸਾਹਿਬ ਜੀ ਸੈਦਪੁਰ ਜਾਂਦੇ ਨੇ, ਸਿਆਲਕੋਟ ਦੇ ਰਾਜੇ ਸਲਵਾਨ ਨੇ ਵਸਾਇਆ ਸੀ, ਨਾਂ ਹੋਇਆ ਸੈਦਪੁਰ।
ਫਿਰ ਸ਼ੇਰਸ਼ਾਹ ਸ਼ੂਰੀ ਨੇ ਉਜਾੜ ਕੇ ਵਸਾਇਆ ਤੇ ਨਾਂ ਰੱਖਿਆ ਸ਼ੇਰਗੜ੍ਹ। ਫਿਰ ਅਕਬਰ ਦੇ ਇੱਕ ਅਹਿਲਕਾਰ ਨੇ ਆਪਣੇ ਨਾਂ ਤੇ ਇਹਦਾ ਨਾਂ ਅਮੀਨਾਬਾਦ ਰੱਖਿਆ। ਜ਼ਮੀਨ ਨੂੰ ਪੁੱਟੋ ਤੇ ਥੱਲਿਓਂ ਮਿੱਟੀ ਵਿੱਚੋਂ ਰੋਡ ਨਿਕਲਦੇ ਨੇ, ਬੜੇ ਵਿੰਗੇ ਟੇਢੇ ਰੋਡ ਹੁੰਦੇ ਨੇ, ਉਹ ਪੈਰਾਂ ਵਿੱਚ ਵੀ ਬੜੇ ਵੱਜਦੇ ਨੇ। ਉਸ ਧਰਤੀ ਤੇ ਗੁਰੂ ਸਾਹਿਬ ਜੀ ਬੈਠੇ ਪ੍ਰਭੂ ਦੀ ਕੀਰਤੀ ਗਾਈ। ਕਦੀ ਭਾਈ ਲਾਲੋ ਦੇ ਘਰ ਰਾਤ ਕੱਟਦੇ ਨੇ ਤੇ ਕਦੀ ਫਿਰ ਉਸ ਰੋੜਾਂ ਵਾਲੀ ਜਗ੍ਹਾ ਤੇ ਜਿੱਥੇ ਗੁਰਦੁਆਰਾ ਰੋੜੀ ਸਾਹਿਬ ਬਣਿਆ ਹੋਇਆ ਹੈ, ਏਮਨਾਬਾਦ, ਪਾਕਿਸਤਾਨ ਦੇ ਵਿੱਚ। ਹਾਹਾਕਾਰ ਮਚ ਗਈ। ਕਹਿੰਦੇ ਦੇਖੋ ਰਾਏ ਭੋਏ ਦੀ ਤਲਵੰਡੀ ਦਾ ਰਹਿਣ ਵਾਲਾ ਜੋ ਪਟਵਾਰੀ ਹੈ, ਉਹਦਾ ਪੁੱਤਰ ਭਾਈ ਲਾਲੋ ਦੇ ਨੀਵੀਂ ਜਾਤ ਵਾਲੇ ਦੇ ਘਰ ਆ ਕੇ ਬੈਠਾ ਹੋਇਆ ਹੈ। ਫਿਰ ਕਹਿੰਦੇ ਜਿਹਨੇ ਪਾਂਦੇ ਨੂੰ ਪਾਠ ਪੜ੍ਹਾਇਆ, ਜਿਹਨੇ ਪੰਡਤ ਹਰਦਿਆਲ ਨੂੰ ਕਿਹਾ ਤੇਰਾ ਜਨੇਊ ਝੂਠਾ ਹੈ, ਉਹ ਜਿਹਨੇ ਨਵਾਬ ਦੌਲਤ ਖਾਨ ਨੂੰ ਸੱਚੀ ਨਮਾਜ਼ ਪੜ੍ਹਨੀ ਸਿਖਾਈ, ਉਹ ਅੱਜ ਭਾਈ ਲਾਲੋ ਦੇ ਘਰ ਬਹਿ ਕੇ ਭੋਜਨ ਛਕ ਰਿਹਾ ਹੈ। ਤੇ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ? ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਸੰਭਾਲੀਆਂ ਉੱਥੇ ਨਦਰ ਤੇਰੀ ਬਖਸ਼ੀਸ਼। ਇੱਥੇ ਮਲਕ ਭਾਗੋ ਦਾ ਅਹੰਕਾਰ ਦੂਰ ਕੀਤਾ, ਉਹਦੇ ਅੰਦਰੋਂ ਹਉਮੈ ਅਹੰਕਾਰ ਕੱਢ ਕੇ ਉਹਨੂੰ ਸਿੱਧੇ ਰਸਤੇ ਪਾਇਆ। ਚਰਨਾਂ ਤੇ ਝੁੱਕ ਕੇ ਕਹਿੰਦਾ ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਭਾਈ ਲਾਲੋ ਵਰਗਾ ਬਣਾ ਦਿਓ। ਭਾਈ ਲਾਲੋ ਨੂੰ ਉੱਥੋਂ ਦਾ ਪ੍ਰਚਾਰਕ ਥਾਪਿਆ। ਜੇ ਸਿੱਧਾਂ ਕੋਲ ਗੁਰੂ ਸਾਹਿਬ ਜੀ ਗਏ, ਉਹਨਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ, ਉਹਨਾਂ ਵੀ ਕਹਿ ਦਿੱਤਾ ਧੰਨ ਨਾਨਕ ਤੇਰੀ ਵੱਡੀ ਕਮਾਈ, ਤੂੰ ਧੰਨ ਹੈ ਨਾਨਕ ਤੇਰੀ ਕਮਾਈ ਵੱਡੀ ਹੈ। ਜੇ ਗੁਰੂ ਸਾਹਿਬ ਜੀ ਬ੍ਰਾਹਮਣ ਨੂੰ ਮਿਲਦੇ ਨੇ, ਉਹਨੂੰ ਕਹਿੰਦੇ ਸੋ ਬ੍ਰਾਹਮਣ ਜੋ ਬਿੰਦੇ ਬ੍ਰਹਮ, ਅਸਲੀ ਬ੍ਰਾਹਮਣ ਉਹ ਜੋ ਬ੍ਰਹਮ ਦੀ ਪਛਾਣ ਕਰੇ। ਖੱਤਰੀ ਨੂੰ ਕਹਿੰਦੇ ਖੱਤਰੀ ਸੋ ਜੋ ਕਰਮਾਂ ਕਾ ਸੂਰ। ਇਸ ਤਰ੍ਹਾਂ ਜਿਹਦੇ ਕੋਲ ਵੀ ਗੁਰੂ ਸਾਹਿਬ ਜੀ ਗਏ, ਉਹਨੂੰ ਉਹਦੇ ਧਰਮ ਵਿੱਚ ਹੀ ਪਰਪੱਕ ਕੀਤਾ। ਇਹ ਨਹੀਂ ਆਖਿਆ ਆਪਣਾ ਧਰਮ ਤਿਆਗ ਦੇ, ਤੂੰ ਸਿੱਖ ਬਣ ਜਾ। ਉਹਨਾਂ ਆਖਿਆ ਆਪਣੇ ਧਰਮ ਦੇ ਅਸੂਲ ਜਿਹੜੇ ਨੇ ਉਹਨਾਂ ਨੂੰ ਅਪਣਾ ਜੀਵਨ ਦੇ ਵਿੱਚ, ਤੇਰਾ ਪਾਰ ਉਤਾਰਾ ਹੋ ਜਾਏਗਾ। ਤੇ ਮੈਂ ਕਹਿਣਾ ਹੁੰਨਾ ਵੀ ਦਿੱਲੀ ਦੇ ਵਿੱਚ ਕਨਾਟ ਪਲੇਸ ਹੈ। ਕੋਈ ਕਵੇ ਵੀ ਮੈਂ ਕਨਾਟ ਪਲੇਸ ਜਾਣਾ ਹੈ, ਤੇ ਉਹ ਦੱਸਣ ਵਾਲਾ ਕਹੇਗਾ ਕਿ ਭਲਿਆ ਜੇ ਮਿੰਟੂ ਰੋਡ ਤੋਂ ਚੱਲ ਕੇ ਜਾਏਗਾ ਤਾਂ ਵੀ ਪਹੁੰਚ ਜਾਏਗਾ, ਜੇ ਤੂੰ 12 ਖੰਭਾ ਰੋਡ ਤੋਂ ਜਾਏਗਾ ਤਾਂ ਵੀ ਪਹੁੰਚੇਗਾ, ਜਨਪਥ ਰੋਡ ਤੋਂ ਵੀ ਪਹੁੰਚ ਸਕੀਦਾ ਹੀ। ਤੇ ਜੇ ਤੂੰ ਬਾਬਾ ਖੜਕ ਸਿੰਘ ਮਾਰਗ ਤੋਂ ਗਿਆ ਨਾ ਤਾਂ ਵੀ ਪਹੁੰਚੇਗਾ। ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਧਰਮ ਉਸ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਹੈ, ਪਰ ਇਹ ਹੈ ਕਿ ਉਸ ਧਰਮ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਫਾਲੋ ਕਰ ਲਓ, ਅਪਣਾ ਲਓ, ਉਹਨਾਂ ਅਨੁਸਾਰ ਚੱਲੋ, ਰੱਬ ਕੋਲ ਪਹੁੰਚ ਜਾਓਗੇ। ਇਹੀ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਦਿੱਤਾ। ਵਹਿਮਾਂ ਭਰਮਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੱਢਿਆ ਲੋਕਾਂ ਨੂੰ। ਆਖਿਆ ਇੱਕ ਪਰਮਾਤਮਾ ਦਾ ਨਾਮ ਜਪੋ। ਬਲੀਆਂ ਦੇਣ ਦੇ ਨਾਲ ਰੱਬ ਖੁਸ਼ ਨਹੀਂ ਹੁੰਦਾ। ਰੱਬ ਖੁਸ਼ ਹੁੰਦਾ ਗਰੀਬਾਂ ਦੀ, ਨਿਮਾਣਿਆਂ ਦੀ ਮਦਦ ਕਰੋਗੇ, ਫਿਰ ਰੱਬ ਖੁਸ਼ ਹੋਵੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰ 'ਤੇ ਜਦੋਂ ਆਪਾਂ ਆਉਣੇ ਆ, ਸਾਡੀ ਧਰਮ ਦੀ ਕਿਰਤ ਹੋਵੇ, ਭਾਵੇਂ ਆਪਾਂ ਥੋੜ੍ਹੀ ਤੋਂ ਥੋੜ੍ਹੀ ਮਾਇਆ ਰੱਖ ਕੇ ਮੱਥਾ ਟੇਕੀਏ, ਗੁਰੂ ਜੀ ਖੁਸ਼ ਹੋ ਜਾਣਗੇ। ਤੇ ਜੇ ਮਾਇਆ ਹੀ ਹੋਈ, ਦੂਜੇ ਦਾ ਹੱਕ ਮਾਰ ਕੇ ਕਮਾਈ ਕੀਤੀ ਹੋਈ, ਅਸੀਂ ਆਖੀਏ ਵੱਡੀ ਰਕਮ ਰੱਖਾਂਗੇ ਗੁਰੂ ਖੁਸ਼ ਹੋ ਜਾਏਗਾ, ਨਹੀਂ ਜੇ ਹੋਣਾ। ਬੰਦਿਆਂ ਨੂੰ ਖੁਸ਼ ਕਰ ਸਕਦੇ ਹਾਂ, ਪਰ ਗੁਰੂ ਨਾਨਕ ਨੂੰ ਖੁਸ਼ ਕਰਨਾ ਅੰਦਰ ਦੀ ਭਾਵਨਾ ਚੰਗੀ ਹੋਣੀ ਚਾਹੀਦੀ ਹੈ, ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਖੁਸ਼ ਹੁੰਦੇ ਨੇ।
ਕੌਡੇ ਰਾਖਸ਼ ਵਰਗਿਆਂ ਨੂੰ ਸਿੱਧੇ ਪਾਉਣ ਵਾਲੇ ਗੁਰੂ ਨਾਨਕ ਦੇਵ ਜੀ ਮਹਾਰਾਜ, ਵਲੀ ਕੰਧਾਰੀ ਵਰਗਿਆਂ ਨੂੰ ਉਪਦੇਸ਼ ਦੇਣ ਵਾਲੇ, ਸਿੱਧਾਂ ਦੇ ਉੱਤੇ ਜਿੱਤ ਪ੍ਰਾਪਤ ਕਰਨ ਵਾਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੋਈ ਹਰਾ ਨਹੀਂ ਸਕਿਆ। ਜਿੱਥੇ ਵੀ ਗਏ ਸ਼ਬਦ ਦੇ ਨਾਲ, ਬੋਲ ਬਾਣੀ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਣਗਿਣਤ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕੀਤਾ। ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਕਹਿੰਦੇ ਜਿੱਦਾਂ ਅਸਮਾਨ ਦੇ ਤਾਰੇ ਗਿਣੇ ਨਹੀਂ ਜਾ ਸਕਦੇ, ਓਏ ਜੋ ਦਿਸੇ ਅੰਬਰ ਤਾਰੇ। ਅੱਜ ਦੇ ਸ਼ਬਦ ਵਿੱਚ ਕਬੀਰ ਸਾਹਿਬ ਜੀ ਕਹਿੰਦੇ ਕਿਨ ਓਏ ਚੀਤੇ ਚੇਤਨ ਹਾਰੇ। ਉਹ ਤਾਰੇ ਵੀ ਗਿਣੇ ਨਹੀਂ ਜਾ ਸਕਦੇ। ਕਹਿੰਦੇ ਹੋ ਸਕਦਾ ਸਾਇੰਸ ਦਾ ਯੁੱਗ ਹੈ, ਕੋਈ ਗਿਣ ਵੀ ਲਵੇ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਤੋਂ ਪਾਰ ਕੀਤਾ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਉਹ ਅਣਗਿਣਤ ਹਨ। ਤਾਰੇ ਗਿਣੇ ਜਾਤ ਹੈ। ਆਕਾਸ਼ ਦੇ ਤਾਰੇ ਗਿਣੇ ਜਾ ਸਕਦੇ ਨੇ, ਨਾ ਤਾਰੇ ਗਿਣੇ ਜਾਤ ਹੈ। ਜਿਨ੍ਹਾਂ ਨੂੰ ਗੁਰੂ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 4 ਉਦਾਸੀਆਂ ਕੀਤੀਆਂ। ਜਿੱਥੇ ਵੀ ਗਏ ਸੱਚ ਨਾਲ ਜੋੜਿਆ। ਅਖੀਰ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਅਜਿੱਤੇ ਰੰਧਾਵੇ ਦੀ ਬੇਨਤੀ ਮੰਨ ਕੇ ਆ ਕੇ ਡੇਰਾ ਲਾਉਂਦੇ ਨੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਦੀ ਇੱਕ ਨਦੀ ਲੰਘ ਰਹੀ ਹੈ। ਬਸ ਇੰਨਾ ਕੁ ਫਰਕ ਹੈ। ਪੰਜਾਬ ਦੇ 2 ਟੋਟੇ ਹੋਏ ਇਸ ਜਗ੍ਹਾ ਤੋਂ ਹੋਏ। ਕਹਿੰਦੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ। ਕਈ ਇਤਿਹਾਸਕਾਰ ਲਿਖਦੇ ਨੇ ਜਦੋਂ ਸਵੇਰੇ ਦੇਖਿਆ ਚਾਦਰ ਦੇ ਥੱਲੇ ਫੁੱਲ ਪਏ ਸਨ। ਕਹਿੰਦੇ ਫੁੱਲ ਵੀ ਵੰਡ ਲਏ, ਚਾਦਰ ਵੀ ਪਾੜ ਕੇ ਵੰਡ ਲਈ। ਤੇ ਮਸਕੀਨ ਜੀ ਕਹਿੰਦੇ ਕਿ ਚਾਦਰ ਕਹਿੰਦੇ ਪਿਆਰ ਦੇ ਨਾਲ ਵੰਡ ਲਈ, ਵੀ ਪਿਆਰ ਦੇ ਨਾਲ ਕੋਈ ਕੱਪੜੇ ਪਾੜਦਾ ਹੁੰਦਾ ਹੈ। ਜਿੱਥੋਂ ਚਾਦਰ ਪਾੜੀ ਸੀ ਉੱਥੋਂ ਪੰਜਾਬ ਦੇ 2 ਟੋਟੇ ਹੋਏ। ਪਰਲੇ ਬੰਨੇ ਵਾਲਾ ਪਾਕਿਸਤਾਨ ਬਣ ਗਿਆ, ਇੱਧਰ ਵਾਲਾ ਜਿਹੜਾ ਸੀ ਉਹ ਹਿੰਦੁਸਤਾਨ ਦੇ ਨਾਲ ਰਹਿ ਗਿਆ, ਭਾਰਤ ਦੇ ਨਾਲ ਰਹਿ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਜਿੱਤੇ ਰੰਧਾਵੇ ਨੇ ਜ਼ਮੀਨ ਦਿੱਤੀ। ਤੇ ਭਾਈ ਵੀਰ ਸਿੰਘ ਜੀ ਇੱਥੇ ਕਰੋੜੀ ਮੱਲ ਦਾ ਵੀ ਜ਼ਿਕਰ ਕਰਦੇ ਨੇ। ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਤੇ ਕਰੋੜੀ ਮੱਲ ਕਹਿਣ ਲੱਗਾ ਵੀ ਇਹਨਾਂ ਨੂੰ ਇੱਥੋਂ ਉਠਾਉਣਾ ਚਾਹੀਦਾ ਹੈ। ਉਹ ਚੜ੍ਹਾਈ ਕਰਕੇ ਆਉਂਦਾ ਹੈ, ਘੋੜੀ ਤੋਂ ਡਿੱਗ ਜਾਂਦਾ ਹੈ, ਉਹਦੇ ਚੋਟ ਲੱਗ ਜਾਂਦੀ ਹੈ, ਕਈ ਦਿਨ ਮੰਜੇ 'ਤੇ ਰਹਿੰਦਾ ਹੈ। ਫੇਰ ਦੁਬਾਰਾ ਆਉਂਦਾ ਹੈ, ਸਾਹਮਣੇ ਨੂੰ ਚੱਲਦਾ, ਦਿਸਣਾ ਬੰਦ ਹੋ ਜਾਂਦਾ ਹੈ, ਪਿੱਛੇ ਨੂੰ ਮੁੜਦਾ ਦਿਖਾਈ ਦਿੰਦਾ। ਕਿਸੇ ਨੇ ਆਖਿਆ ਚਰਨਾਂ 'ਤੇ ਝੁਕ ਜਾਓ। ਫਿਰ ਉਹ ਆ ਕੇ ਚਰਨਾਂ 'ਤੇ ਝੁਕਦਾ, ਬਹੁਤ ਸਾਰੀ ਜ਼ਮੀਨ ਉਹ ਵੀ ਦਿੰਦਾ ਅਤੇ ਕਹਿੰਦਾ ਸਤਿਗੁਰੂ ਇੱਥੇ ਨਗਰ ਵਸਾਓ ਅਤੇ ਆਪਣੇ ਨਾਂ ਦੇ ਉੱਤੇ ਨਗਰ ਦਾ ਨਾਮ ਰੱਖੋ। ਗੁਰੂ ਨਾਨਕ ਦੇਵ ਜੀ ਮਹਾਰਾਜ ਨਗਰ ਵਸਾਉਂਦੇ ਨੇ। ਕਹਿੰਦੇ ਸਾਡੇ ਨਾਂ 'ਤੇ ਨਹੀਂ, ਇਸ ਨਗਰ ਦਾ ਨਾਂ ਕਰਤਾਰ ਦੇ ਨਾਂ 'ਤੇ ਰੱਖਾਂਗੇ। ਅਤੇ ਕਰਤਾਰ ਦੇ ਨਾਂ 'ਤੇ, ਰੱਬ ਦੇ ਨਾਂ 'ਤੇ ਨਗਰ ਦਾ ਨਾਂ ਰੱਖਦੇ ਨੇ ਕਰਤਾਰਪੁਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪ੍ਰਚਾਰਕ ਫੇਰੀਆਂ ਤੋਂ ਬਾਅਦ ਬਹੁਤ ਲੰਬਾ ਸਮਾਂ, ਤਕਰੀਬਨ 18 ਕੁ ਸਾਲ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਦੇ ਵਿੱਚ ਹੀ ਬਤੀਤ ਕੀਤੇ ਨੇ। ਇੱਥੇ ਜਦੋਂ ਗੁਰੂ ਨਾਨਕ ਦੇਵ ਜੀ ਸ਼ੁਰੂ 'ਚ ਆ ਕੇ ਬੈਠੇ ਤੇ ਭਾਈ ਵੀਰ ਸਿੰਘ ਜੀ ਭਾਈ ਦੋਦੇ ਦੀ ਗੱਲ ਵੀ ਕਰਦੇ ਨੇ। ਉਹਦੀ ਘਰ ਦੀ ਦੁੱਧ ਲੈ ਕੇ ਗੁਰੂ ਸਾਹਿਬ ਜੀ ਨੂੰ ਛਕਾ ਕੇ ਜਾਂਦੀ ਹੈ। ਇੱਕ ਦਿਨ ਕਿਸੇ ਨੇ ਕਹਿ ਦਿੱਤਾ ਵੀ ਤੇਰੀ ਘਰ ਵਾਲੀ ਤੇ ਸਾਧਾਂ ਕੋਲ ਦੁੱਧ ਲੈ ਕੇ ਜਾਂਦੀ ਹੈ। ਅਤੇ ਜਦੋਂ ਉਹ ਮਗਰ ਆਇਆ, ਵੱਡੇ ਸਾਰੇ ਰੁੱਖ ਦੇ ਓਹਲੇ ਹੋ ਕੇ ਦੇਖਣ ਲੱਗ ਪਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਬੱਚੀਏ, ਅੱਜ ਇੱਕ ਬਰਤਨ ਵਿੱਚ ਹੋਰ ਦੁੱਧ ਪਾ ਦੇ। ਹੈਰਾਨ ਹੋ ਕੇ ਪੁੱਛਦੀ ਵੀ ਹੋਰ ਕਿਹਦੇ ਵਾਸਤੇ ਪਾਉਣਾ ਹੈ? ਕਹਿੰਦੇ ਤੇਰੇ ਪਤੀ ਉਹ ਰੁੱਖ ਦੇ ਓਹਲੇ ਹੋ ਕੇ ਖਲੋਤੇ ਨੇ
ਤੇ ਇਸ ਬਰਤਨ ਵਿੱਚ ਦੁੱਧ ਪਾ ਕੇ ਤੇ ਉਹਨੂੰ ਬੁਲਾ ਕੇ ਲੈ ਕੇ ਆ। ਜਦੋਂ ਉਹਨੇ ਜਾ ਕੇ ਦੱਸਿਆ ਵੀ ਗੁਰੂ ਸਾਹਿਬ ਆਪ ਜੀ ਨੂੰ ਪਛਾਣ ਗਏ ਕਿ ਆਪ ਇੱਥੇ ਲੁਕੇ ਹੋਏ ਹੋ, ਆਓ ਆ ਕੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲ ਬਣਾ ਲਓ। ਉਹ ਵੀ ਆ ਕੇ ਗੁਰੂ ਦੇ ਚਰਨਾਂ ਤੇ ਝੁਕ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਦੇ ਵਿੱਚ ਧਰਮਸ਼ਾਲਾ ਬਣਾਈ। ਦੂਰਾਂ ਦਰਾਡਿਆਂ ਤੋਂ ਸੰਗਤਾਂ ਆਉਂਦੀਆਂ, ਗੁਰੂ ਕਾ ਲੰਗਰ ਚੱਲਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੇ ਹਲ ਵੀ ਵਾਹਿਆ ਹੈ। ਗੁਰੂ ਸਾਹਿਬ ਨੇ ਕਰਤਾਰਪੁਰ ਦੇ ਵਿੱਚ ਖੇਤੀ ਕੀਤੀ, ਕਿਉਂਕਿ ਉਹਨਾਂ ਨੇ ਉਪਦੇਸ਼ ਦਿੱਤੇ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਉਹਨਾਂ ਨੇ ਆਪ ਵੀ ਇਹ ਜੀਵਨ ਦੇ ਵਿੱਚ ਕਮਾਏ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਫਿਰ ਜਿਹੜਾ ਉਦਾਸੀ ਬਾਣਾ ਪਾਇਆ ਹੋਇਆ ਸੀ ਨਾ, ਉਹ ਗੁਰੂ ਸਾਹਿਬ ਨੇ ਉਤਾਰ ਦਿੱਤਾ। ਪੈਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਫਿਰ ਸੰਸਾਰੀ ਆਮ ਕੱਪੜੇ ਪਹਿਨ ਲਏ ਤੇ ਗੁਰੂ ਸਾਹਿਬ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਲਟੀ ਗੰਗਾ ਵਹਾ ਦਿੱਤੀ ਵੀ ਜਿਹੜਾ ਇੱਕ ਵਾਰੀ ਉਦਾਸੀ ਬਣ ਜਾਂਦਾ ਸੀ, ਉਹ ਮੁੜ ਕੇ ਸਾਰੀ ਉਮਰ ਉਦਾਸ ਹੋ ਕੇ ਹੀ ਰਹਿੰਦਾ ਸੀ। ਫਿਰ ਉਹ ਵਾਪਸ ਗ੍ਰਸਤ ਵਿੱਚ ਨਹੀਂ ਸੀ ਆਉਂਦਾ, ਪਰ ਗੁਰੂ ਨੇ ਉਲਟੀ ਗੰਗਾ ਵਹਾ ਦਿੱਤੀ। ਆਖਿਆ ਐਸਾ ਹੋ ਸਕਦਾ ਹੈ, ਉਲਟੀ ਗੰਗ ਵਹਾਇਓਨ, ਗੁਰ ਅੰਗਦ ਸਿਰ ਉੱਪਰ ਧਾਰਾ। ਗੁਰੂ ਅੰਗਦ ਦੇਵ ਮਹਾਰਾਜ ਨੂੰ ਇਸੇ ਕਰਤਾਰਪੁਰ ਦੇ ਵਿੱਚ ਗੁਰਤਾ ਗੱਦੀ ਬਖਸ਼ੀ। ਆਪ ਝੁਕੇ, ਸੰਗਤ ਨੂੰ ਝੁਕਾਇਆ, ਕਿਉਂਕਿ ਪੁੱਤਰੀ ਕੌਲ ਨਾ ਪਾਲਿਓ, ਮਨ ਖੋਟੇ ਆਕੀ ਨਸਿਆਰਾ। ਪੁੱਤਰਾਂ ਨੇ ਗੱਲ ਨਾ ਮੰਨੀ, ਕੌਲ ਬਚਨ ਨਾ ਪਾਲੇ, ਤੇ ਆਪਣੇ ਸੇਵਕ ਨੂੰ ਜੋਗ ਜਾਣ ਕੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ੀ। ਬਾਣੀ ਮੁਖੋਂ ਉਚਾਰੀਐ, ਹੋਏ ਰੋਸ਼ਨਾਈ ਮਿਟੇ ਅੰਧਿਆਰਾ। ਗੁਰੂ ਸਾਹਿਬ ਜੀ ਦਾ ਜਿਹੜਾ ਮੁੱਖ ਉਪਦੇਸ਼ ਸੀ, ਜੋ ਲੰਬੀ ਸੋਚ ਸੀਗੀ, ਉਹਨਾਂ ਨੇ ਮੁੱਖ ਚੋਂ ਬਾਣੀ ਉਚਾਰੀ ਕਿ ਸੰਸਾਰ ਦੇ ਵਿੱਚ ਗਿਆਨ ਦਾ ਚਾਨਣ ਹੋਵੇ ਤੇ ਜਿਹੜਾ ਅਗਿਆਨਤਾ ਦਾ ਅੰਧੇਰਾ ਨਾ, ਉਹ ਮਿਟ ਜਾਵੇ। ਤੇ ਇੱਥੇ ਹੋਰ ਧਰਮਾਂ ਦੇ ਲੋਕ ਵੀ ਆਉਂਦੇ ਕਰਤਾਰਪੁਰ ਦੇ ਵਿੱਚ, ਉਹਨਾਂ ਦੇ ਨਾਲ ਗਿਆਨ ਗੋਸ਼ਟੀ ਵੀ ਹੁੰਦੀ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੇ ਧੁਨਕਾਰਾ। ਤੇ ਉੱਥੇ ਫਿਰ ਸ਼ਬਦ ਦੀ ਧੁਨੀ ਉੱਠਦੀ। ਜਦੋਂ ਕੀਰਤਨ ਗਾਉਂਦੇ ਨਾ, ਸ਼ਬਦ ਦੀ ਧੁਨੀ ਉੱਠਦੀ। ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ, ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਦੀ ਬਾਣੀ, ਜੋ ਸੋਦਰ ਦਾ ਸ਼ਬਦ ਆਪਾਂ ਪੜ੍ਹਦੇ ਹਾਂ, ਤੇ ਆਰਤੀ। ਜਦੋਂ ਪੁਰੀ ਨਗਰ ਵਿੱਚ ਗੁਰੂ ਗਏ ਤੇ ਉੱਥੇ ਉਹਨਾਂ ਸੱਚੀ ਆਰਤੀ ਦਾ ਉਪਦੇਸ਼ ਦਿੱਤਾ। ਜਿੱਦਾਂ ਕਬੀਰ ਸਾਹਿਬ ਜੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਨੇ, ਓਏ ਜੋ ਦਿਸੇ ਅੰਬਰ ਤਾਰੇ। ਤੇ ਗੁਰੂ ਸਾਹਿਬ ਕਹਿਣ ਲੱਗੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ, ਕਰੇ ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ, ਤੇਰੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ। ਕਹਿੰਦੇ ਦੇਖੋ ਕਿੱਡੀ ਸੋਹਣੀ ਪ੍ਰਮਾਤਮਾ ਦੀ ਆਰਤੀ ਹੋ ਰਹੀ ਹੈ। ਉੱਥੇ ਵੀ ਉਹਨਾਂ ਸੱਚੀ ਆਰਤੀ ਦਾ ਉਪਦੇਸ਼ ਦਿੱਤਾ। ਕਰਤਾਰਪੁਰ ਦੇ ਵਿੱਚ ਵੀ ਸ਼ਾਮ ਨੂੰ ਸੋਦਰ ਦੀ ਬਾਣੀ, ਫਿਰ ਆਰਤੀ ਕੀਰਤਨ ਹੁੰਦਾ। ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਸਿੱਖ ਮਿਲ ਕੇ ਕਰਦੇ ਔਰ ਬੜਾ ਆਨੰਦ ਪ੍ਰਾਪਤ ਕਰਦੇ। ਗੁਰਮੁਖ ਭਾਰ ਅਥਰਬਣ ਤਾਰਾ। ਗੁਰਮੁਖਾਂ ਨੇ ਬਾਣੀ ਨਾਲ ਜੁੜ ਕੇ ਅਥਰਵ ਵੇਦ ਦਾ ਜਿਹੜਾ ਭਾਰ ਸੀ ਉਹ ਲਾਹ ਦਿੱਤਾ। ਹੁਣ ਗੁਰਬਾਣੀ ਦੇ ਉਪਦੇਸ਼ਾਂ ਅਨੁਸਾਰ ਜੀਵਨ ਢਾਲ ਕੇ ਆਨੰਦ ਪ੍ਰਾਪਤ ਕਰਨ ਲੱਗੇ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਹੀ ਕਰਤਾਰਪੁਰ ਦੇ ਵਿੱਚ ਜਦੋਂ ਭਾਈ ਲਹਿਣਾ ਜੀ ਦਾ ਮਿਲਾਪ ਹੁੰਦਾ,
ਫਿਰ ਉਹਨੂੰ ਸੇਵਾ ਵਿੱਚ ਲਾਉਂਦੇ ਹਨ। ਹਰ ਹੁਕਮ ਉਹ ਮੰਨਦੇ ਹਨ। ਜਿਹੜਾ ਵੀ ਹੁਕਮ ਗੁਰੂ ਸਾਹਿਬ ਜੀ ਕਰਦੇ ਉਹ ਹਰ ਹੁਕਮ ਮੰਨਦੇ। ਚਾਹੇ ਮਰੀ ਹੋਈ ਚੂਹੀ ਬਾਹਰ ਸੁੱਟਣ ਦੀ ਗੱਲ ਹੁੰਦੀ, ਅੱਧੀ ਰਾਤ ਧਰਮਸ਼ਾਲਾ ਦੀ ਕੰਧ ਕਰਨ ਦੀ ਗੱਲ ਹੁੰਦੀ, ਜਾਂ ਨਦੀ ਦਰਿਆ 'ਤੇ ਕੱਪੜੇ ਧੋਣ ਜਾਣਾ, ਜਾਂ ਚਿੱਕੜ ਵਿੱਚੋਂ ਕਟੋਰਾ ਕੱਢਣਾ, ਆਪਣਾ ਆਪਾ ਬਾਬਾ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਸਮਰਪਣ ਕਰ ਦਿੱਤਾ ਅਤੇ ਗੁਰੂ ਨੇ ਖੁਸ਼ ਹੋ ਕੇ ਉਹਨਾਂ ਨੂੰ ਆਪਣਾ ਸਿੰਘਾਸਨ ਹੀ ਦੇ ਦਿੱਤਾ। ਜੇ ਸਿੰਘਾਸਨ 'ਤੇ ਆਪ ਬੈਠਦੇ ਸਨ, ਆਪਣੀ ਹਯੂਤੀ ਵਿੱਚ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ੀ। ਗੁਰੂ ਅੰਗਦ ਦੇਵ ਜੀ ਬਣਾ ਕੇ ਗੁਰਤਾ ਗੱਦੀ 'ਤੇ ਬਿਠਾਇਆ ਅਤੇ ਸੰਗਤ ਨੂੰ ਆਖਿਆ, ਇਹਨਾਂ ਨੂੰ ਮੱਥਾ ਟੇਕੋ। ਐਸੇ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਜੋਤੀ ਜੋਤ ਗੁਰਪੁਰਬ ਹੈ ਔਰ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰ ਰਹੀਆਂ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਅਸੀਂ ਸ਼ਬਦ ਪੜ੍ਹਦੇ ਨਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੋਤੀ ਜਿਹੜੀ ਹੈ ਉਹ ਜੋਤ ਉਸ ਪਰਮ ਜੋਤ ਦੇ ਵਿੱਚ ਰਲ ਗਈ। ਜਿਹੜੀ ਗਿਆਨ ਵਾਲੀ ਜੋਤ ਸੀ, ਜਿਹੜਾ ਇਲਹਾਮ, ਜਿਹੜੇ ਸਿਧਾਂਤ ਸਨ, ਉਹ ਉਹਨਾਂ ਨੇ ਬਾਬਾ ਲਹਿਣਾ ਜੀ ਨੂੰ ਦੇ ਕੇ ਗੁਰੂ ਥਾਪ ਕੇ ਗੁਰਤਾ ਗੱਦੀ 'ਤੇ ਬਿਠਾਇਆ। ਇਹ ਜੋਤ ਅੱਗੇ 10 ਪਾਤਸ਼ਾਹੀਆਂ ਤੱਕ ਚੱਲਦੀ ਹੋਈ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਟਿਕ ਗਈ। ਅਤੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਆਪਣਾ ਆਧਾਰ ਮੰਨਣਾ। ਜੇ ਸਿਰ ਝੁਕਾਉਣਾ ਹੈ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਾਉਣਾ ਹੈ। ਛੋਟਾ ਬਛੜਾ ਦੇਖਿਆ ਨਾ ਆਪ ਜੀ ਨੇ, ਆਪਣੀ ਗਊ ਮਾਂ ਨੂੰ ਛੱਡ ਕੇ ਜੇ ਹੋਰ ਕਿਸੇ ਗਊ ਮਾਂ ਦੇ ਕੋਲ ਜਾਵੇ ਦੁੱਧ ਪ੍ਰਾਪਤ ਕਰਨ ਵਾਸਤੇ, ਉਹਨੂੰ ਦੁੱਧ ਤੇ ਨਹੀਂ ਮਿਲਦਾ, ਸਗੋਂ ਲੱਤਾਂ ਦੀ ਮਾਰ ਪੈਂਦੀ ਹੈ। ਇਸ ਵਾਸਤੇ ਅਸੀਂ ਜਦੋਂ ਵੀ ਸਿਰ ਝੁਕਾਉਣਾ ਆਪਣੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕਾਉਣਾ, ਅਤੇ ਜੋ ਵੀ ਮੰਗਣਾ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੰਗਣਾ ਹੈ। ਕਿਉਂਕਿ ਬੱਚੇ ਨੇ ਜੋ ਮੰਗਣਾ ਹੁੰਦਾ ਹੈ ਉਹ ਪਿਤਾ ਤੋਂ ਮੰਗਦਾ ਹੈ, ਮਾਂ ਤੋਂ ਮੰਗਦਾ ਹੈ, ਅਤੇ ਗੁਰੂ ਸਾਡੀ ਮਾਂ ਵੀ ਹੈ, ਗੁਰੂ ਸਾਡਾ ਪਿਓ ਵੀ ਹੈ। ਗੁਰਦੇਵ ਮਾਤਾ, ਗੁਰਦੇਵ ਪਿਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 19 ਰਾਗਾਂ ਦੇ ਵਿੱਚ ਬਾਣੀ ਉਚਾਰੀ ਅਤੇ ਭਾਈ ਮਰਦਾਨਾ ਜੀ ਨੇ ਨਾਲ ਰਬਾਬ ਵਜਾਈ। 974 ਸ਼ਬਦ, ਅਸ਼ਟਪਦੀਆਂ, ਛੰਤ, ਸ਼ਲੋਕ, ਪੌੜੀਆਂ ਅਤੇ ਉਚੇਚੀ ਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਗੁਰੂ ਸਾਹਿਬ ਜੀ ਨੂੰ ਕੋਟਾਨ ਕੋਟ ਨਮਸਕਾਰ ਹੈ, ਨਮਸਕਾਰ ਹੈ। ਭਗਤ ਜੀ ਕਹਿੰਦੇ, ਗੌੜੀ ਕਬੀਰ ਜੀ, ਓਏ ਜੋ ਦੀਸੇ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਕਹਿਣ ਲੱਗੇ ਕਿ ਉਹ ਜਿਹੜੇ ਤਾਰੇ ਹਨ ਅੰਬਰ ਦੇ ਉੱਤੇ, ਆਕਾਸ਼ ਦੇ ਉੱਤੇ ਦਿਸ ਰਹੇ ਹਨ। ਆਕਾਸ਼ ਦੇ ਉੱਤੇ ਜਦੋਂ ਅਸੀਂ ਰਾਤ ਨੂੰ ਦੇਖਦੇ ਤਾਂ ਸਾਨੂੰ ਤਾਰੇ ਨਜ਼ਰ ਆਉਂਦੇ ਹਨ। ਕਹਿੰਦੇ ਕਿਸ ਚਿੱਤਰਕਾਰ ਨੇ ਉਹ ਚਿੱਤਰੇ ਹਨ, ਭਾਵ ਕਿਸ ਨੇ ਬਣਾਏ ਹਨ? ਅਤੇ ਉਹਦਾ ਜਵਾਬ ਹੋਏਗਾ ਵੀ ਰੱਬ ਨੇ ਹੀ ਬਣਾਏ ਹਨ। ਸਾਰਾ ਕੁਝ ਬਣਾਉਣ ਵਾਲਾ ਪਰਮਾਤਮਾ ਹੈ, ਸੰਸਾਰ ਨੂੰ, ਧਰਤੀ ਆਕਾਸ਼ ਨੂੰ ਬਣਾਉਣ ਵਾਲਾ, ਅਤੇ ਸਾਰੇ ਉਹਦੇ ਭੈ ਵਿੱਚ ਚੱਲਦੇ ਨੇ। ਸਿਮਰੇ ਧਰਤੀ ਅਰ ਆਕਾਸ਼ਾ, ਇਹ ਸਾਰੇ ਪਰਮਾਤਮਾ ਦੇ ਸਿਮਰਨ ਵਿੱਚ ਹਨ। ਉਸ ਪਰਮਾਤਮਾ ਨੇ ਤਾਰੇ ਬਣਾਏ, ਉਸ ਪਰਮਾਤਮਾ ਨੇ ਆਕਾਸ਼ ਨੂੰ ਖਿਲਾਰਿਆ। ਕੋਈ ਭਾਗਾਂ ਵਾਲਾ ਬੰਦਾ ਇਸ ਰਮਜ ਨੂੰ ਸਮਝਦਾ ਹੈ। ਸੂਰਜ ਚੰਦ ਕਰੇ ਉਜਿਆਰਾ, ਸਭ ਮੈਂ ਪਸਰਿਆ ਬ੍ਰਹਮ ਪਸਾਰਾ। ਫਿਰ ਕਹਿੰਦੇ ਸੂਰਜ ਅਤੇ ਚੰਦਰਮਾ ਜਗਤ ਦੇ ਵਿੱਚ ਚਾਨਣ ਕਰ ਰਹੇ ਹਨ।
ਉਹਨਾਂ ਸਭਨਾਂ ਵਿੱਚ ਪ੍ਰਭੂ ਹੀ ਪ੍ਰਕਾਸ਼ ਹੋਇਆ ਹੈ। ਭਾਵ ਪ੍ਰਭੂ ਦੀ ਜੋਤ ਦਾ ਹੀ ਪ੍ਰਕਾਸ਼ ਖਿਲ ਰਿਹਾ ਹੋਇਆ ਹੈ। ਕਹੋ ਕਬੀਰ ਜਾਣੇਗਾ ਸੋਏ, ਹਿਰਦੇ RAM ਮੁਖ ਰਾਮੈ ਹੋਏ। ਕਹਿਣ ਲੱਗੇ ਕਬੀਰ ਸਾਹਿਬ ਜੀ ਵੀ ਇਸ ਭੇਤ ਨੂੰ ਉਹ ਮਨੁੱਖ ਸਮਝੇਗਾ ਜਿਹਦੇ ਹਿਰਦੇ ਵਿੱਚ ਪ੍ਰਭੂ ਵਸ ਰਿਹਾ ਹੈ, ਉਹਨੂੰ ਅੰਦਰ ਪ੍ਰਤੀਤ ਹੋ ਰਿਹਾ ਹੈ, ਤੇ ਮੂੰਹ ਵਿੱਚ ਕੇਵਲ ਪ੍ਰਭੂ ਹੀ ਹੋਵੇ, ਭਾਵ ਪਰਮਾਤਮਾ ਦਾ ਨਾਮ ਹੋਵੇ। ਜੋ ਮੁਖ ਤੋਂ ਪ੍ਰਭੂ ਦੇ ਗੁਣ ਉਚਾਰ ਰਿਹਾ ਹੋਵੇ, ਉਹ ਇਸ ਗੱਲ ਨੂੰ ਸਮਝਦਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਪਰਮਾਤਮਾ ਆਪ ਹੈ, ਉਹੀ ਸਾਰਿਆਂ ਵਿੱਚ ਵਰਤ ਰਿਹਾ ਹੈ। ਸਭੇ ਘਟ RAM ਬੋਲੇ, ਰਾਮਾ ਬੋਲੇ, RAM ਬਿਨਾ ਕੋ ਬੋਲੇ ਰਹਿ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਮੂਹ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਹੋਵੇ। ਇੱਥੇ ਹੀ ਸੰਪੂਰਨਤਾ ਹੈ। ਹੁਣ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਆਪਾਂ ਅਰਦਾਸ ਕਰਨੀ ਹੈ। ਉਸ ਤੋਂ ਬਾਅਦ ਫਿਰ ਕੀਰਤਨ ਦੀ ਆਰੰਭਤਾ ਹੋਵੇਗੀ। ਸੋ ਹੋਈਆਂ ਭੁੱਲਾਂ ਦੀ ਖਿਮਾ ਬੜੇ ਪਿਆਰ ਸਤਿਕਾਰ ਦੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਆਨੰਦ ਸਾਹਿਬ ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਹਰ ਨਾਲ ਰਹੋ, ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੋ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ। ਘਰ ਤਾਂ ਤੇਰੇ ਸਦਾ ਸਿਵਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵੇਟੋਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ। ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰਤਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਨ ਕਉ ਸੇਨ। ਕਹੇ ਨਾਨਕ ਤਹਿ ਸੁਖ ਹੋਵਾ, ਤਿਤ ਕਰ ਅਨਹਦ ਵਾਜੀ। ਆਨੰਦ ਸੁਣੋਵਣ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤ ਸਾਜਨ ਭੈ ਸਰਸੇ ਪੂਰੇ, ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਅਨਹਦ ਤੁਰੇ ਸੁਣ ਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗ ਵਾਜੇ। ਅਨਹਦ ਤੁਰੇ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ ਤੁਮ ਪੈ ਅਰਦਾਸ ਜੀਓ, ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁੰਬਰੀ ਕਿਰਪਾ ਮੈਂ ਕੋਇ ਨ ਜਾਣੇ ਤੁੰਬੁਰਾਇਨ ਉੱਚੇ ਤੇ ਉੱਚਾ ਆਗਲ ਸਮਾਗਰੀ ਤੁੰਬਰੇ ਸੂਤਰ ਤੁਮ ਤੇ ਹੋਏ ਸੋ ਆਗਿਆ ਤੁੰਬਰੀ ਗਤ ਮਿਤ ਤੁਮ ਹੀ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਏਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰ ਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਥ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਏ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਗਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਿਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਆਪ ਜੀਆਂ ਦੇ ਪਾਵਨ ਪਵਿੱਤਰ ਮਹਿਮਾ ਮਾਈ ਅਸਥਾਨ ਗੁਰਦੁਆਰਾ ਨਾਨਕ ਪਿਆਓ ਸਾਹਿਬ ਵਿਖੇ
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਹਜੂਰ ਸੁੰਦਰ ਦੀਵਾਨ ਸਜੇ, ਸਜੇ ਦੀਵਾਨਾ ਅੰਦਰ ਧੁਰ ਕੀ ਬਾਣੀ, ਆਸਾ ਜੀ ਕੀ ਵਾਰ ਕੇ ਕੀਰਤਨ, ਲੜੀਵਾਰ ਗੁਰ ਸ਼ਬਦ ਦੀ ਵਿਚਾਰ, 6 ਪੌੜੀਆਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ। ਬਾਣੀ ਪੜ੍ਹਦਿਆਂ ਸੇਵਾ ਨਿਭਾਉਂਦਿਆਂ ਅੱਖਰਵਾਦ ਘਾਟ ਭੁੱਲ ਚੁੱਕ ਮਾਫ ਕਰਨਾ, ਅਗਾਹ ਤੋਂ ਸੁਧ ਬਾਣੀ ਪੜ੍ਹਨ ਦੀ ਮਤ ਬੁੱਧ ਪ੍ਰਦਾਨ ਕਰਨੀ। ਪੜ੍ਹੀ ਸੁਣੀ ਬਾਣੀ ਦਾ ਭਾਵ ਦਰ ਆਈਆਂ ਸਰਬੱਤ ਸੰਗਤਾਂ ਦੇ ਹਿਰਦਿਆਂ ਤੇ ਵਸਾਵਣਾ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਤਿਲ ਫੁੱਲ ਪਟਾਵਾਂ ਪ੍ਰਵਾਨ ਕਰਨੀਆਂ। ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀਆਂ ਦਾਤਾਂ, ਸੇਵਾ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਜੀ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਅੰਮ੍ਰਿਤ ਵੇਲੇ ਤੋਂ ਸੰਗਤਾਂ ਸੇਵਾਵਾਂ ਪਟਾਵਾਂ ਅਰਪਣ ਕਰ ਰਹੀਆਂ ਹਨ। ਸਭਨਾਂ ਦੀਆਂ ਸੇਵਾਵਾਂ ਪਟਾਵਾਂ ਥਾਏ ਪਾਉਣੀਆਂ। ਸਤਿਗੁਰੂ ਜੀ ਆਪਣੇ ਮਾਰਗ ਤੇ ਚੱਲਣ ਦਾ ਸਰਬੱਤ ਸੰਗਤਾਂ ਨੂੰ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨਾ। ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰਨੇ, ਯਾਤਰਾ ਸਫਲ ਕਰਨੀ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਵੱਲੋਂ ਕੜਾ ਪ੍ਰਸ਼ਾਦ ਭੇਟਾ ਕੀਤਾ ਗਿਆ ਹੈ, ਤਿਨਾਂ ਦੀ ਅਰਦਾਸ, ਸਮੂਹ ਸੰਗਤ ਅਤੇ ਟਹਿਲੂਆਂ ਦੀ ਅਰਦਾਸ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ, ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤੇ। ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਵਾਹਿਗੁਰੂ ਜਪੇ। ਪਾਵਨ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਕਰਤਾਰਤ ਕਰੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਹਵ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲੇਂਗੇ। ਠੀਕਰ ਫੋਰ ਦਲੀਸ ਸਿਰ, ਤੇਗ ਬਹਾਦਰ ਸੀ ਕਿਰਿਆ। ਤੇਗ ਬਹਾਦਰ ਕੇ ਚਲਤ, ਹੈ ਸਭ ਜਗ भयो। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਖ ਹਉ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਵਿਨ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੰਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੰਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਨ ਦਿਨ ਉਸਤਤ ਹੋਵੈ। ਮਨ ਮੁਖ ਭਰਮੈ ਸਹਿਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਗਿਆਨੀ ਜਾਗੈ ਸਵੈ ਸੁਭਾਏ, ਨਾਨਕ ਨਾਮ ਰਤਿਆ ਬਲ ਜਾਉ ਪੌੜੀ। ਸੇ ਹਰ ਨਾਮ ਧਿਆਵੈ ਜੋ ਹਰ ਰਤਿਆ, ਹਰ ਇੱਕ ਧਿਆਵੈ ਇੱਕ ਇੱਕੋ ਹਰ ਸਤਿਆ। ਹਰ ਇੱਕੋ ਵਰਤੈ ਇੱਕ ਇੱਕੋ ਉਤਪਤਿਆ, ਜੋ ਹਰ ਨਾਮ ਧਿਆਵੈ ਤਿਨ ਡਰ ਸਟ ਘਤਿਆ। ਗੁਰਮਤੀ ਦੇਵੈ ਆਪ, ਗੁਰਮੁਖ ਹਰਿ ਜਪਿਆ। ਗੁਰਮਤੀ ਦੇਵੈ ਆਪ, ਗੁਰਮੁਖ ਹਰਿ ਜਪਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਵਿਨ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੰਸਾਰ। ਮਨ ਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਇਹ ਪਾਵਨ ਹੁਕਮਨਾਮਾ ਸੋਰਠ ਰਾਗ ਵਿੱਚ ਚੌਥੇ ਪਾਤਸ਼ਾਹ ਦੀ ਉਚਾਰੀ ਹੋਈ ਪਾਵਨ ਵਾਰ ਦੀ 9ਵੀਂ ਪੌੜੀ ਅਤੇ ਤੀਸਰੇ ਪਾਤਸ਼ਾਹ ਜੀ ਦੇ ਪਾਵਨ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 645 ਅਤੇ 46 ਉੱਤੇ ਸੁਭਾਏਮਾਨ ਹੈ ਜੀ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਨਾਨਕਸ਼ਾਹੀ ਸੰਮਤ 556 ਦੇ ਅਨੁਸਾਰ 12 ਅੱਸੂ ਨੂੰ ਗੁਰਦੁਆਰਾ ਨਾਨਕ ਪਿਆਓ ਸਾਹਿਬ ਵਿਖੇ ਹਾਜ਼ਰੀ ਭਰ ਰਹੇ ਹੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਗੁਰਪੁਰਬ ਮਨਾਉਂਦੇ ਹੋਏ ਹਰਜਾ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਰਬੱਤ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਸ਼ੁਭ ਮਨੋਕਾਮਨਾਵਾਂ ਪੂਰੀਆਂ ਹੋਵਨ, ਯਾਤਰਾ ਸਫਲ ਹੋਵੇ। ਅੱਜ ਦੇ ਦੀਵਾਨ ਜੋ ਅੰਮ੍ਰਿਤ ਵੇਲੇ ਤੋਂ ਆਰੰਭ ਹੋਏ ਹਨ, ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ
ਗੁਰਦੁਆਰਾ ਨਾਨਕ ਪਿਆਓ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਆਪ ਜੀ ਨਤਮਸਤਕ ਹੋ ਕੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਸਫਲ ਬਣਾ ਰਹੇ ਹੋ। ਅੱਜ ਦੇ ਦੀਵਾਨ ਰਾਤ 10 ਵਜੇ ਤੱਕ ਸੱਜਣੇ ਹਨ। ਹੁਣ ਸਾਡੇ ਵਿੱਚ ਭਾਈ ਜਤਿੰਦਰ ਸਿੰਘ ਜੀ ਹਜ਼ੂਰੀ ਕੀਰਤਨੀਏ ਗੁਰਦੁਆਰਾ ਸੀਸਗੰਜ ਸਾਹਿਬ ਉਹ ਪਹੁੰਚ ਚੁੱਕੇ ਹਨ। ਉਹਨਾਂ ਨੇ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਾ ਹੈ। ਕਾਰ ਸੇਵਾ ਵਾਲੇ ਮਹਾਂਪੁਰਸ਼ ਜਥੇਦਾਰ ਬਾਬਾ ਬਚਨ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਇਤਿਹਾਸਕ ਗੁਰਦੁਆਰਿਆਂ ਦੀ ਕਾਰ ਸੇਵਾ ਕਰਾ ਰਹੇ ਹਨ। ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਨਾਲ ਬੇਨਤੀ ਹੈ, ਗੁਰਬਾਣੀ ਦੀ ਸੰਥਿਆ ਧਰਮ ਪ੍ਰਚਾਰ ਕਮੇਟੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਈ ਜਾ ਰਹੀ ਹੈ। ਗੁਰਦੁਆਰਾ ਨਾਨਕ ਪਿਆਓ ਸਾਹਿਬ ਵਿਖੇ ਸ਼ਨੀਵਾਰ ਤੇ ਐਤਵਾਰ ਦਿਨੇ 10 ਤੋਂ 11 ਸੰਥਿਆ ਕਲਾਸ ਹੁੰਦੀ ਹੈ। ਇਸ ਕਲਾਸ ਵਿੱਚ ਭਾਗ ਲੈ ਕੇ ਲਾਹਾ ਪ੍ਰਾਪਤ ਕਰੋ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੇ ਮੌਕੇ 'ਤੇ ਪਾਕਿਸਤਾਨ ਵਿਚਲੇ ਗੁਰਧਾਮਾਂ ਦੀ ਯਾਤਰਾ ਲਈ ਜਥਾ ਭੇਜਿਆ ਜਾਣਾ ਹੈ। ਜਿਨ੍ਹਾਂ ਨੇ ਯਾਤਰਾ ਕਰਨ ਜਾਣਾ, ਆਪਣਾ ਪਾਸਪੋਰਟ 4 ਫੋਟੋ ਪਾਸਪੋਰਟ ਸਾਈਜ਼, ਵੋਟਰ ਕਾਰਡ ਜਾਂ ਆਧਾਰ ਕਾਰਡ ਦੀ ਫੋਟੋ ਕਾਪੀ, 200 ਰੁਪਏ ਵੀਜ਼ਾ ਫੀਸ ਦੇ ਸਮੇਤ ਦਫ਼ਤਰ ਗੁਰਦੁਆਰਾ ਰਕਾਬਗੰਜ ਸਾਹਿਬ ਕਮਰਾ ਨੰਬਰ 14 ਵਿੱਚ 30 ਸਤੰਬਰ ਤੱਕ ਜਮ੍ਹਾਂ ਕਰਵਾ ਦਿਓ। ਆਪ ਜੀ ਨੂੰ ਵੀਜ਼ਾ ਮਿਲ ਸਕੇ, ਆਪ ਜੀ ਯਾਤਰਾ ਕਰ ਸਕੋ। ਯਾਤਰੀ ਮੂਲ ਰੂਪ ਦੇ ਵਿੱਚ ਦਿੱਲੀ ਦਾ ਨਿਵਾਸੀ ਹੋਣਾ ਚਾਹੀਦਾ ਹੈ। ਕੁਝ ਸਮਾਂ ਗੁਰੂ ਦਰਬਾਰ ਵਿੱਚ ਬੈਠ ਕੇ ਰੱਬੀ ਬਾਣੀ ਦਾ ਕੀਰਤਨ ਸਰਵਣ ਕਰੋ। ਪੌਣੇ 10 ਵਜੇ ਤੱਕ ਭਾਈ ਸਾਹਿਬ ਜੀ ਕੀਰਤਨ ਦੀ ਸੇਵਾ ਨਿਭਾਉਣਗੇ। ਉਸ ਤੋਂ ਬਾਅਦ ਇਸ ਪਾਵਨ ਸਥਾਨ ਦੇ ਇਸਤਰੀ ਸਤਸੰਗ ਸਭਾ ਜੋ ਜਥਾ ਹੈ ਉਹਨਾਂ ਨੂੰ ਵਿੱਚੋਂ ਸਮਾਂ ਦਿੱਤਾ ਗਿਆ ਹੈ। ਮੀਤ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਜੀ KP ਜੀ ਉਹਨਾਂ ਵੱਲੋਂ ਆਦੇਸ਼ ਆਇਆ ਸੀ। ਸੋ ਭਾਈ ਸਾਹਿਬ ਜੀ ਕੀਰਤਨ ਆਰੰਭ ਕਰ ਰਹੇ ਹਨ। ਆਪ ਜੀ ਇਕਾਗਰ ਚਿੱਤ ਹੋ ਕੇ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸ੍ਰੀ ਵਾਹਿਗੁਰੂ ਨਿਮਾਣਿਓ ਕੇ ਮਾਣ ਗੁਰੂ ਨਿਤਾਣਿਓ ਕੇ ਤਾਣ ਓਟਿयों की होट नियासरियों के आसरा गुरु दंडोत बंदन अनेक बार सर्व कला समृत
डोलन तेरा खो राखो प्रभु नानक दे कर हथ आनंद गुण निदान गुण निदान गुर गरीब निवाज गरीब निवाज गरीब निवाज तेरा सदड़ा सुनी जय पाई तेरा सदड़ा सुनी जय पाई तेरा सदड़ा सुनी जय पाई जे को बहला जे को बहला तेरा सदड़ा सुनी जय पाई तेरा सदड़ा सुनी जय पाई जोगी होवे जो गुण में जोगी होवे जो गुण में भोगी होवे खाए तपिया होवे तप करे तपिया होवे तप करे तीरथ मल मल लाए तेरा सदड़ा सुनी जय पाई तेरा सदड़ा सुनी जे को बहला जे को बहला तेरा सदड़ा सुनी जय पाई तेरा सदड़ा सुनी जय पाई जैसा बीज सोलने जैसा बीज सोलने जो खटे सो खाए जैसा बीज सोलूने जो खटे सो खाए जो दम चित नाया
ਬਿਰਥਾ ਜਾਏ, ਤੇਰਾ ਸਦੜਾ ਸੁਣੀ ਜੈ ਪਾਈ, ਤੇਰਾ ਸਦੜਾ ਸੁਣੀ ਜੈ ਪਾਈ। तैसो जैसा कालिए, तैसो जैसा कालिए, तैसो जैसा कालिए, जैसी कार कमाए, तैसो जैसा काढ़िए, तैसो जैसा काढ़िए, तैसो जैसा काढ़िए, जैसी कार कमाए, जो दम चित न आवई, जो दम चित न आवई, सो दम बिरथा जाए, तेरा सदड़ा सुनी जय पाई, जे को बह अला, तेरा सदड़ा सुनी जय पाई, जे को बह अला। ਇਹੋ ਤਨ ਵੇਚੀ ਵੈ ਕਰੀ, ਇਹੋ ਤਨ ਵੇਚੀ ਵੈ ਕਰੀ, ਜੇ ਕੋ ਲੈ ਬਿਕਾਏ, ਉਹ ਤਨ ਵੇਚੀ ਬੈ ਕਰੀ ਉਤਰ, ਇਹੋ ਤਨ, ਇਹੋ ਤਨ ਵੇਚੀ ਬੈ ਕਰੀ, ਜੇ ਕੋ ਲੈ ਵਿਕਾਏ, ਜੇ ਕੋ ਲੈ ਵਿਕਾਏ, ਇਹੋ ਤਨ ਵੇਚੀ ਬੈ ਕਰੀ, ਜੇ ਕੋ ਲੈ ਵਿਕਾਏ, ਨਾਨਕ ਕਮ ਨਾ ਆਵਈ, ਨਾਨਕ ਕਮ ਨਾ ਆਵਈ, ਜਿਤ ਤਨ ਨਾਹੀ ਸੱਚਾ ਨਾਮ, ਤੇਰਾ ਸਦੜਾ ਸੁਣੀ ਜੈ ਪਾਈ, ਜੇ ਕੋ ਬਹਿ ਅਲਾ, ਤੇਰਾ ਸਦੜਾ ਸੁਣੀ ਜੈ ਪਾਈ, ਜੇ ਕੋ ਬਹਿ ਅਲਾ, ਤੇਰਾ ਸਦੜਾ ਸੁਣੀ ਜੈ ਪਾਈ, ਜੇ ਕੋ ਬਹਿ ਅਲਾ।
ਇਹ ਤਨ ਵੇਚੀ ਮੈਂ ਕਰੀ, ਤਨ ਵੇਚੀ ਮੈਂ ਕਰੀ, ਇਹੋ ਤਨ, ਇਹੋ ਤਨ ਵੇਚੀ ਮੈਂ ਕਰੀ, ਇਹ ਤਨ ਵੇਚੀ ਮੈਂ ਕਰੀ, ਜੇ ਕੋ ਲੈ ਵਿਕਾਏ, ਇਹੋ ਤਨ ਵਿੱਚ ਮੈਂ ਕਰੀ, ਜੇ ਕੋ ਲੈ ਵਿਕਾਏ, ਜੇ ਕੋ ਲੈ ਵਿਕਾਏ, ਇਹੋ ਤਨ, ਇਹੋ ਤਨ ਵਿੱਚ ਮੈਂ ਕਰੀ, ਵਿੱਚ ਮੈਂ ਕਰੀ, ਤਨ ਵਿੱਚ ਮੈਂ ਕਰੀ, ਜੇ ਕੋ ਲੈ ਵਿਕਾਏ, ਨਾਨਕ ਕਮ ਨ ਆਈ, ਨਾਨਕ ਕਮ ਨ ਆਵਈ, ਜਿਤ ਤਨ ਨਹੀਂ ਸੱਚਾ ਨਾਮ ਤੇਰਾ, ਸਦੜਾ ਸੁਣੀ ਜੈ ਬਾਈ, ਜੇ ਕੋ ਬਹਿ ਅਲਾ ਤੇਰਾ, ਸਦੜਾ ਸੁਣੀ ਜੈ ਬਾਈ, ਜੇ ਕੋ ਬਹਿ ਅਲਾ ਤੇਰਾ, ਸਦੜਾ ਸੁਣੀ ਜੈ ਬਾਈ, ਤੇਰਾ ਸਦੜਾ ਸੁਣੀ ਜੈ ਬਾਈ, ਤੇਰਾ ਸਦੜਾ ਸੁਣੀ ਜੈ ਪਾਈ, ਜੇ ਕੋ ਬਹਿ ਅਲਾ। पी तेरी कीमत ना पवे, हो के वडिया खाना, पी तेरी कीमत ना पवे, हो के वडिया खाना, ही तेरी कीमत ना पवे, हो के वडिया खाना, हो के वडिया खाना, भी तेरी कीमत ना पवे। कोट कोटि मेरी यार जा, पवन पियण अपिया,
चंद सूरज दोए गुफै न देखा, सुपने सौण ना था। चंद सूरज दोए गुफै न देखा, सुपने सौण ना था। बीते कीमत ना पवे, बीते कीमत ना पवे, हौके बढ़िया खाना। तेरी कीमत ना पवे, हौके बढ़िया खाना। तेरी कीमत ना पवे, हौके बढ़िया खाना। हौके बढ़िया खाना। साचा निरंकार निज थाए, साचा निरंकार निज थाए। साचा निरंकार निज थाए, साचा निरंकार निज थाए। सुन सुन आखन आखना, जय पावे करे तमाए। पी तेरी कीमत ना पवे, पी तेरी कीमत ना पवे, होके आखाना। भी तेरी कीमत ना पवे, होके बढ़िया खाना। भी तेरी कीमत ना पवे, होके बढ़िया खाना। होके बढ़िया खाना। भी तेरी कीमत ना पवे। गुस्सा कटिया बार बार, भीषण पीसा पाए। गुस्सा कटिया बार बार, भीषण पीसा पाए। अगी से तीर जालिया, भस्म से तीर रल जाओ। पी तेरी कीमत ना पवे, पी तेरी कीमत ना पवे,
कीमत ना पवे हों के वड आखां ना हो के वड ना भी तेरी कीमत ना पवे हों के वड आखां ना हो के वड आखां ना भी तेरी कीमत ना पवे। पंखी होए कैचे पवा से आसमानी जाओ पंखी होए जे पवा सैसमानी जाओ पंखी होए जे बाबा सैसमानी जाओ आसमानी जाओ पंखी होए जे बाबा से आसमानी जाओ नदरी किसे नाया ना कुछ पिया न खाओ नदरी किसे लाया हो ना किछ पिया न खाओ पी तेरी कीमत ना पवे पी तेरी कीमत ना पवे हों के वड आखां ना पी तेरी कीमत ना पवे हों के वड आखां ना पी तेरी कीमत ना पवे हों के वड आखां ना हों के वड आखां ना भी तेरी कीमत ना पवे नानक कागद लखमणा पढ़ पढ़ खींचे पाओ नानक कागद लखमणा पढ़ पढ़ खींचे
मसूतोट ना आवई, लेखन पाउन चलाओ, लेखन पाउन चलाओ, नानक कागज लख मसूतोट नाया लेखन पाण चलाओ, मसूतोट नाया लेखन पाण चलाओ, पीते कीमत ना पवे, तेरी कीमत ना पवे, हाँ के बढ़िया की तेरी कीमत ना पवे, हाँ के बढ़िया खाना
सूरज किरण मिले, जल का जल हुआ राम, ज्योति ज्योत रली संपूर्ण थिया राम, संपूर्ण थिया राम। ब्रह्म दिसे ब्रह्म सुनिए, एक एक बखानिए। ब्रह्म दिसे ब्रह्म सुनिए, एक एक बखानिए। आप पसारा करणहारा, प्रभु बिना नहीं जानिए। आत्म पसारा करणहारा, प्रभु बिना नहीं जानिए, प्रभु बिना नहीं जानिए। प्रभु बिना नहीं जानिए, ज्योति ज्योत रली संपूर्ण थिया राम, संपूर्ण थिया राम, ज्योति ज्योत रली संपूर्ण थिया राम, संपूर्ण थिया राम। सूरज किरण मिले, जल का जल हुआ राम, सूरज किरण मिले, जल का जल हुआ राम, ज्योति ज्योत रली संपूर्ण थिया राम, संपूर्ण थिया राम। आप करता आप भुगता, आप कारण किया। आप करता आप
ज्योति ज्योत रली ज्योति ज्योत रली संपूर्ण थियारा संपूर्ण थियारा सूरज किरण मिले जल का जल हुआरा सूरज किरण मिले जल का जल हुआ राम ज्योति ज्योत रली संपूर्ण थियारा संपूर्ण थियारा आप करता आप भुगता आप कारण किया बिनवंत नानक से जान जिन्नी हर रस पिया जिन्नी हर रस पिया जिन्नी हर रस पिया ज्योति ज्योत रली संपूर्ण थियारा संपूर्ण थियारा ज्योति ज्योत रली संपूर्ण थियारा संपूर्ण थियारा सूरज किरण मिले जल का जल हुआरा सूरज किरण मिले जल का जल हुआरा ज्योति ज्योत रली संपूर्ण थियारा संपूर्ण थियारा संपूर्ण थियारा बड़ा तेरा दरबार सच्चा तुद तखत सिर शाह पातशाह नेह चल चौर शत थोड़ी वड्डी हूँ वड्डा पर तेरा मर्तबा रंग बरंग निक जब करतबा जिया अंदर जियो सुख जाना सब तेरे वस तेरा कर भला तेरे कारण नदाय तुद कर बाण मत तेज अपना आप जर सर्व कला भरपूर दिसै जग कथा नानक दासन दास तुतिया गए बिनवता तेरा तेरा नाम सत है वाहिगुरु जी सलोक पवन जनु पानी पिता माता तत महत दिवस रात विदाई दा खिला सगल जगत चंगियाइयां बड़ियाइयां बाचे तरमुदू करमी आपो अपनी के नेड़े के दूर जिनी नाम ते आया गए मुशक्कत काल नानक ते मुख उजले
ਖੇਤੀ ਛੁੱਟੀ ਨਾਲ। ਸੋ ਨਿੱਕ ਹਾਜ਼ਰੀ ਪ੍ਰਵਾਨ ਕਰਨਾ ਜੀ। ਭੁੱਲਾਂ ਚੁੱਕਾਂ ਦੀ ਖਿਮਾ ਦਿਓ। ਅਸੀਸ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਓ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾ ਕੇ ਗੁਰੂ ਚਰਨਾਂ ਆਪਣੀ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੋਹਣੇ ਤਰੀਕੇ ਨਾਲ ਸਾਡੇ ਹਜ਼ੂਰੀ ਕੀਰਤਨੀ ਜਥੇ ਭਾਈ ਸਾਹਿਬ ਜਤਿੰਦਰ ਸਿੰਘ ਜੀ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਜ ਦੇ ਜੋਤੀ ਜੋਤ ਪੁਰਬ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਸਨ। ਸੋ ਸਾਧ ਸੰਗਤ, ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ, ਅੱਜ ਦਾ ਉਹ ਦਿਹਾੜਾ ਹੈ ਜਦੋਂ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਏ ਸਨ। ਉਹ ਕਰਤਾਰਪੁਰ ਦੀ ਧਰਤੀ, ਆਪ ਜੀ ਜੋ ਕਰਤਾਰਪੁਰ ਸਾਹਿਬ ਜਿਹੜੇ ਗਏ ਨੇ ਵੇਖਿਆ ਹੋਏਗਾ ਕਿ ਉਸ ਥਾਂ 'ਤੇ ਜਦੋਂ ਅਸੀਂ ਗੁਰੂ ਸਾਹਿਬ ਦਰਸ਼ਨਾਂ ਲਈ ਉੱਪਰ ਜਾਂਦੇ ਹਾਂ, ਬਾਹਰ ਇੱਕ ਮਜ਼ਾਰ ਬਣੀ ਹੈ ਅਤੇ ਅੰਦਰ ਗੁਰੂ ਸਾਹਿਬ ਦੇ ਜਿੱਥੇ ਸਥਾਨ ਬਣਿਆ ਹੋਇਆ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਤਕਰੀਬਨ 70 ਸਾਲ ਦੀ ਉਮਰ ਦੇ ਅੰਦਰ ਉਹ ਸਾਰੀ ਯਾਤਰਾਵਾਂ ਕੀਤੀਆਂ, ਉਹ ਜੇ ਕਾਰਜ ਕੀਤੇ, ਸੱਚ ਜਾਣਨਾ ਉਹਨਾਂ ਨੇ ਕੀਤੇ ਕਾਰਜਾਂ ਨੂੰ ਅਸੀਂ ਨਮਨ ਕਰਨੇ ਹਾਂ। ਮੈਂ ਤਾਂ ਬੇਨਤੀ ਕਰਾਂਗਾ ਕਿ ਅੱਗੇ ਅੱਧੇ ਘੰਟੇ ਵਾਸਤੇ ਬੀਬੀਆਂ ਇਸੀ ਸਭਾ ਜੋ ਗੁਰਦੁਆਰਾ ਨਾਨਕਪੁਰ ਸਾਹਿਬ ਦੀ ਬੀਬੀਆਂ ਹਨ, ਉਹਨਾਂ ਨੇ ਕੀਰਤਨ ਦੀ ਸੇਵਾ ਨਿਭਾਉਣੀ, ਆਪਣੇ ਸਾਥ ਸਜਾਣਗੀਆਂ। ਸੋ ਸਾਧ ਸੰਗਤ, ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਦੇ ਬਖਸ਼ਿਸ਼ਾਂ, ਜਿਨ੍ਹਾਂ ਦੀ ਰਹਿਮਤਾਂ, ਜਿਨ੍ਹਾਂ ਨੇ ਸਾਨੂੰ ਇਹ ਸੋਹਣਾ ਸਰੂਪ ਬਖਸ਼ਿਆ, ਜਿਨ੍ਹਾਂ ਨੇ ਸਾਨੂੰ ਇਹ ਧਰਮ ਬਖਸ਼ਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਛੱਜੂ ਚੀਵਰ ਵਰਗੇ ਨੂੰ, ਭੂਮੀ ਚੋਰ ਵਰਗੇ ਨੂੰ ਕੋਈ ਸੱਟ ਨਹੀਂ ਮਾਰੀ, ਇੱਕ ਸ਼ਬਦ ਦੀ ਸੋਚ, ਸ਼ਬਦ ਨਾਲ ਉਹਨਾਂ ਨੂੰ ਸੁਰ ਚੇਂਜ ਕਰਤੀ। ਐਸੀ ਬਖਸ਼ਿਸ਼ ਜੇ ਤੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਹੋ ਜਾਵੇ, ਉਹਦਾ ਜੀਵਨ ਚੇਂਜ ਹੋ ਜਾਂਦਾ ਸੀ। ਕਿਉਂਕਿ ਆਪ ਬਖਸ਼ਿਸ਼ ਕਿਰਪਾ ਸਦਕੇ ਉਹ ਆਪ ਗੁਰੂ ਨਾਨਕ, ਆਪ ਕਲਾਕਾਰ, ਆਪ ਨਿਰੰਕਾਰ ਰੂਪ ਸਨ ਅਤੇ ਨਿਰੰਕਾਰ ਰੂਪ ਗੁਰੂ ਨਾਨਕ ਸਾਹਿਬ ਆਪ ਹੋਣ ਅਤੇ ਉਹਨਾਂ ਦੀ ਐਸੀ ਬਖਸ਼ਿਸ਼ਾਂ ਰਹਿਮਤਾਂ ਹੋਣ। ਸੱਚ ਜਾਣੋ, ਜਿਨ੍ਹਾਂ ਨੇ ਸੰਸਾਰ ਨੂੰ, ਜਿਨ੍ਹਾਂ ਨੇ ਪੀੜੀ ਤੋੜੀ, ਜੋ ਕਿ 10 ਜਾਮਿਆਂ ਦੇ ਅੰਦਰ ਜਾ ਕੇ ਅਖੀਰ ਉਹਨਾਂ ਨੇ ਅਖੀਰਲਾ 11 ਜਾਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣ ਲਈ ਆਦੇਸ਼ ਦਿੱਤਾ। ਇਹੀ ਆਖਿਆ ਕਿ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਜਿਨ੍ਹਾਂ ਨੂੰ ਅਸੀਂ ਨਤਮਸਤਕ ਹੋ ਰਹੇ ਹਾਂ, ਉਹ ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਵੀ ਕਰ ਸਕਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਕੋਈ ਸਾਡੇ ਕੋਲ ਜਾਗਦੀ ਜੋਤ ਹੈ, ਉਸ ਜਾਗਦੀ ਜੋਤ ਨੂੰ ਨਤਮਸਤਕ ਹੋ ਕੇ ਅਸੀਂ ਗੁਰੂ ਨਾਨਕ ਸਾਹਿਬ ਦੇ ਗੁਣ ਗਾਈਏ ਅਤੇ ਉਹਨਾਂ ਦੀ ਅਸੀਸਾਂ ਦੇ ਪਾਤਰ ਬਣੀਏ। ਆਓ ਅਗਲੇ ਅੱਧੇ ਘੰਟੇ ਵਾਸਤੇ ਮੈਂ ਬੇਨਤੀ ਕਰਾਂਗਾ ਬੀਬੀਆਂ ਨੂੰ ਕਿ ਆਪ ਸਭ ਨਾਲ ਗੁਰ ਸ਼ਬਦ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ठीक है, ठीक है। ज्ञान त्याग किछ कर न जाना,
सा न जाना तेरी। सबते बड़ा सतगुरु नानक जिनकर राखी मेरी। सबते बड़ा सतगुरु नानक जिनकर राखी मेरी। ज्ञान चुन गुरु दिया अज्ञान थी विनाश। हर कृपा ते संत भेटिया नानक मन प्रगास। सतगुर मेरा सदा सदा ना आवे न जाए। वो अविनाशी पुरख है सब मेरे हाथ समाए। सब मेरे हाथ समाए। हरख अनंत सोग नहीं बिया सो कर गुरु नानक को दिया। हरख अनंत सोग नहीं बिया सो कर गुरु नानक को दिया। झूठी झूठी मिलाए के सतगुरु नान रूप बताया। सतगुरु नानक रूप बताया। झूठी झूठी मिलाए के सतगुरु नानक रूप बताया। सतगुरु नानक रूप बताया। जारत कर मुल्तान थी। जारत कर मुल्तान की। जारत कर मुल्तान थी। फिर करता रे पूरे नो आया। फिर करता रे पूरे नो आया। लुटी छोटी मिलाए के सतगुरु नानक रूप बताया। सतगुरु नानक रूप बताया। चढ़ी सभाई देख देख चढ़ी सभाई देख देख कलयुग नानक नाम ते आया। कलयुग नानक नाम ते आया। ज्योति ज्योति मिलाए के सतगुरु नानक रूप बताया। सतगुरु नानक रूप बताया। बिना भी हो मांगना। बिना वे होर मांगना। बिना वे होर मांगना। सिर दुखा दे दुख सबाया। सिर दुखा दे दुख सबाया। ज्योति ज्योत मिलाए के सतगुरु नानक रूप बताया। सतगुरु नानक रूप बताया। माया से का जगत भीच। माया से का जगत भीच। माया से का जगत भीच।
जोत मिलाए के। सतगुर नानक रूप वटाया, सतगुर नानक रूप वटाया। था प्याले ना जीव जे, था प्याले ना जीव दे, था प्याले ना जीव जे। गुरु हरि सिर छतर फिराया, गुरु हरि सिर छतर फिराया। ज्योति जोत मिलाए के। सतगुर नानक रूप वटाया, सतगुर नानक रूप वटाया। लख न कोई सह कही, लख न कोई सकई, लख न कोई सकई। अचरज जो आचरज दिखाया, अचरज जो आचरज दिखाया। काया पलट स्वरूप बनाया, काया पलट स्वरूप बनाया, काया पलट स्वरूप बनाया। ज्योति जोत मिला के। सतगुर नानक रूप वटाया, सतगुर नानक रूप वटाया। ब्रह्म ज्ञानी सब श्रेष्ठ का करता, ब्रह्म ज्ञानी सच जीव नहीं मरता। ज्ञानी सब श्रेष्ठ का करता, ब्रह्म ज्ञानी सब श्रेष्ठ का करता। ब्रह्म ज्ञानी सच जीव नहीं मरता। ब्रह्म ज्ञानी अनाथ का नाथ, ब्रह्म ज्ञानी अनाथ का नाथ, ब्रह्म ज्ञानी अनाथ का नाथ। ब्रह्म ज्ञानी का सब ऊपर हाथ। ब्रह्म ज्ञानी का सगल आकार, ब्रह्म ज्ञानी का सर्व आकार। ब्रह्म ज्ञानी का सगल आकार, ब्रह्म ज्ञानी आप निरंकार। ब्रह्म ज्ञानी आप निरंकार। ज्योति ज्योति मिलाए के। सतगुर नानक रूप वटाया, सतगुर नानक रूप वटाया। लख न कोई सहकी, लख न कोई सकई, लख न कोई सहकी। आचरज आचरज दिखाया, काया पलट स्वरूप बनाया, काया पलट स्वरूप बनाया, काया पलट स्वरूप बनाया। ज्योति जोत मिलाए के। सतगुर नानक रूप वटाया, सतगुर नानक रूप वटाया। ज्योति जोत मिलाए के। सतगुर नानक रूप वटाया, सतगुर नानक रूप वटाया। रखी न जाई नानक लीला,
हमेशा सतगुरु नमस्कार ओम साध सतगुरु नमस्कार हमेशा सतगुरु नमस्कार आदि मध्य अंत निरंकार हमेशा सतगुरु नमस्कार आदि मध्य अंत निरंकार आपे सुन आपे सुख आसन आपे सुन आपे सुख आसन आपे सुन आपे सुख आसन आपे सुनते आपे ही जासन अपना आप ही उपाया अपना आप ही उपायो अपना आप ही उपाया आपे बाप आप ही मायो अपने आप ही उपाया आपे आप ही उपायो अपने आप ही उपाया आपे बाप आप ही मायो अपने आप ही उपाया आपे बाप आप ही मायो रखी ना जाए नानक लीला रखी न जाए नानक लीला आपे सुखा आपे आस थोड़ा आपे सुख आपे अस थूला आपे सुखा आपे अस थूला रखी न जाए नानक लीला रखी न जाए नानक लीला करके कृपा प्रभु दीन दयाला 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 तेरे संतन की मन होए रवाला करके कृपा प्रभु दीन दयाला करके कृपा प्रभु दीन दयाला तेरे संतन की मन होए रवाला तेरे रखी ना जाए नानक लीला रखी न जाए नानक लीला आपे सुखा आपे आस थोड़ा आपे सुख आपे अस थूला रखी ना जाए नानक लीला रखी न जाए नानक लीला आपे सुखा आपे आस थोड़ा आपे सुख आपे अस थूला करके कृपा प्रभु दीन दयाला करके कृपा प्रभु दीन दयाला करके कृपा प्रभु दीन दयाला ते संतन की मन होए रवाला करके कृपा प्रभु दीन दयाला करके कृपा प्रभु दीन दयाला संतन की मन हो
रखी न जाए नानक लीला। आपे सुखम आपे अस झूला, आपे सुखम आपे अस झूला। ओमे साध सतगुर नमस्कारन, ओमे साध सतगुर नमस्कारन। ओमे साध सतगुर नमस्कार। आदि मध्य अंत निरंकारं। ओमे साध सतगुर नमस्कारन, आदि मध्य अंत निरंकारं। अपने आप आप उपाया, अपने आप आप उपायो। अपने आप आप उपाया। आपे बाप ही मायो। अपने आप आप उपाया। आपे बाप आप ही मायो। रखी न जाए नानक लीला। रखी न जाए नानक लीला। आपे सुखम आपे अस झूला, आपे सुखम आपे अस झूला। रखी न जाए नानक लीला। रखी न जाए नानक लीला। आपे सुखम आपे अस झूला, आपे सुखम आपे अस झूला। रखी न जाए नानक लीला। रखी न जाए नानक लीला। अपने आप आप उपाया। अपने आप आप उपायो। अपने बाप आप ही मायो। आपे बाप आप ही मायो। रखी न जाए नानक लीला। रखी न जाए नानक लीला। आपे सुखम आपे अस झूला, आपे सुखम आपे अस झूला। रखी न जाए जाए नानक लीला। रखी न जाए नानक लीला। रखी न जाए नानक लीला। वाहिगुरू जी का खालसा, वाहिगुरू जी की फतेह। वाहिगुरू। गुरु नानक जिन सुनिया पेखिया से फिर गर्भास न पड़िया रे। गुरु नानक जिन सुनिया
गरबास ना परे आरे। मैं मूरख की तक बात है, मैं मूरख की तक बात है। कोट परादी तरे आरे, कोट परादी तरे आरे। गुरु नानक जिन सुनिया पेखिया, से फिर गर्भास ना परे आरे। कोट ब्रह्मांड को ठाकुर स्वामी, कोट ब्रह्मांड को ठाकुर स्वामी। सर्व जिया का दाता रे, सर्व जिया का दाता रे। प्रतिपाले नित सार समाले, प्रतिपाले नित सार समाले। प्रतिपाले नित सार समाले। गुण नहीं मूरख जाता रे, गुण नहीं मूरख जाता रे। गुरु नानक जिन सुनिया पेखिया, से फिर गर्भास ना परे आरे। गुरु नानक जिन सुनिया पेखिया, से फिर गर्भास ना परे आरे। हर आराधना जाना रे, हर आराधना जाना रे। हर हर गुर गुर करता रे, हर हर गुर गुर करता रे। हर जियो नाम पर्यो रामदास, हर जियो नाम पर्यो रामदास। नाम पर्यो रामदास, नाम पर्यो रामदास। नाम पर्यो रामदास। गुरु नानक जिन सुनिया पेखिया, से फिर गर्भास ना परे आरे। गुरु नानक जिन सुनिया पेखिया, से फिर गर्भास ना परे आरे। दीन दयाल कृपा सुख सागर, दीन दयाल कृपा सुख सागर। सर्व कटा भरपूरी रे, सर्व कटा भरपूरी रे। पेखट सोनत सदा है संगे, पेखत सुनत सदा है संगे। पेखत सुनत सदा है संग में, मूरख जानिया दूरी रे। मैं मूरख जानिया दूरी रे। गुरु नानक जिन सुनिया पेखिया, से फिर गर्भास ना परे आरे। मैं मूरख की तक
बात है, मैं मूर्ख की केतक बात है। कोट परादी तरे आरे, कोट परादी तरे आरे। गुरु नानक जिन सुनया बेया, से फिर गरबास न परे आरे। हर बेअंत हाँ मित कर वरनो, हर बेअंत हो मित कर वरनो। क्या जाना होए कैसो रे, क्या जाना होए कैसो रे। करो बेनती सतगुरु अपने, करो बेनती सतगुरु अपने में, करो बेनती सतगुरु अपने में। मूर्ख देओ उपदेश रे मैं, मूर्ख देओ उपदेश रे। गुरु नानक जिन सुनया बेया, से फिर गरबास न परे आरे। गुरु नानक जिन सुनया बेया, से फिर गरबास न परे आरे। मैं मूर्ख की केतक बात है, मैं मूर्ख की केतक बात है। कोट परादी तरे आरे, वाहिगुरु कोट परादी तरे आरे। गुरु नानक जिन सुनया पेखिया, से फिर गरबास न परे आरे। गुरु नानक जिन सुनया पेखिया, से फिर गरबास न परे आरे। से फिर गरबास न परे आरे, से फिर गरबास न परे आरे। वाहिगुरु जी का खालसा, वाहिगुरु जी की फतेह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਸਾਹਿਬ ਦੇ ਜੋਤੀ ਜੋਤ ਸਮਾਉਣ ਦੇ ਪੁਰਬ ਦੇ ਉਪਲਕਸ਼ ਵਿੱਚ ਇਸੀ ਸੰਤ ਸਭਾ ਗੁਰਦੁਆਰਾ ਨਾਨਕਪੁਰ ਸਾਹਿਬ ਦੇ ਬੀਬੀਆਂ ਨੇ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ, ਆਪਣਾ ਗੁਰੂ ਚਰਨਾਂ 'ਚ ਅਕੀਦਾ ਪੇਸ਼ ਕੀਤਾ ਹੈ। ਧੰਨਵਾਦ ਕਰਨੇ ਅਸੀਂ ਉਹਨਾਂ ਦਾ। ਹੁਣ ਅਗਲਾ ਜਥਾ ਭਾਈ ਸਾਹਿਬ ਭਾਈ ਪ੍ਰੇਮ ਸਿੰਘ ਜੀ ਬੰਧੂ ਹਜ਼ੂਰੀ ਕੀਰਤਨੀ ਜੋ ਆਪ ਸਭਨਾਂ ਨੂੰ 11 ਵਜੇ ਤੱਕ ਗੁਰਸ਼ਬਦ ਕੀਰਤਨ ਨਾਲ ਜੋੜਨਗੇ। ਸਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਅਖੀਰਲਾ ਆਪਣਾ 18 ਸਾਲ ਦਾ ਜੋ ਸਮਾਂ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਿਤਾਇਆ, ਉੱਥੇ ਹੀ ਉਹਨਾਂ ਨੇ ਆਪਣੇ ਜੋ ਜੋਤੀ ਜੋਤ ਸਮਾਏ ਅਲੋਪ ਹੋਏ ਉਸ ਸਥਾਨ 'ਤੇ ਸਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਹਨਾਂ ਨੇ ਉਸ ਸਥਾਨ ਦੇ ਉੱਤੇ ਬਹੁਤ ਲੰਬਾ ਸਮਾਂ ਉਹਨਾਂ ਨੇ ਉੱਥੇ ਜਦੋਂ ਆਪ ਉੱਥੇ ਰਹਿ ਕੇ ਨਾਲ ਖੇਤੀਬਾੜੀ ਵੀ ਕੀਤੀ। ਜੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਤੇ ਆਪ ਕਮਾਈ ਕੀਤੀ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹਦੇ ਉੱਤੇ ਆਪ ਵੀ ਪੂਰਾ ਪੈਰਾ ਦਿੱਤਾ ਹੈ। ਗੁਰੂ ਨਾਨਕ ਸਾਹਿਬ ਨੇ ਜੇ ਕਿਰਤ ਦਾ ਕਨਸੈਪਟ ਸਾਨੂੰ ਦਿੱਤਾ ਤੇ ਉਹਨਾਂ ਨੇ ਆਪ ਉੱਥੇ ਕਿਰਤ ਕੀਤੀ, ਆਪ ਉੱਥੇ ਖੇਤੀਬਾੜੀ ਕੀਤੀ, ਆਪ ਕਿਸਾਨੀ ਕੀਤੀ। ਗੁਰੂ ਨਾਨਕ ਸਾਹਿਬ ਨੇ ਜਦੋਂ ਉਦਾਸੀਆਂ ਕੀਤੀਆਂ ਤੇ ਕਈ ਕਿਲੋਮੀਟਰ ਦੀ ਵੱਡੀ ਉਹਨਾਂ ਨੇ ਥਾਂ ਥਾਂ 'ਤੇ ਜਾ ਕੇ ਗੁਰਸ਼ਬਦ ਦਾ ਪ੍ਰਚਾਰ ਕੀਤਾ। ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਜਿਨ੍ਹਾਂ ਨੇ ਆਪਣੇ ਹਿਰਦੇ ਵਸਾਇਆ ਵੇ, ਸੱਚ ਜਾਣੋ ਉਹ ਜੀਵਨ ਮੁਕਤ ਹੋ ਗਏ ਹਨ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਾਹ 'ਤੇ ਜਿਹੜੇ ਤੁਰੇ ਹਨ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਪਾਇਆ ਹੈ ਆਪਣੇ ਅੰਦਰ। ਜਿਨ੍ਹਾਂ ਨੇ ਹਿਰਦੇ ਵਸਾਇਆ, ਗੁਰੂ ਨਾਨਕ ਦੇ ਉਪਦੇਸ਼ 'ਤੇ ਪਹਿਰਾ ਦਿੱਤਾ ਹੈ, ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ ਹੈ।
ਤੇ ਆਓ ਸਾਧ ਸੰਗਤ, ਅਸੀਂ ਗੁਰੂ ਨਾਨਕ ਸਾਹਿਬ ਦੇ ਪਾਵਨ ਸਥਾਨ ਗੁਰਦੁਆਰਾ ਨਾਨਕਪੁਰ ਸਾਹਿਬ ਵਿਖੇ ਬੈਠੇ ਹਾਂ, ਜਿੱਥੇ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹੈ। ਤੇ ਕਿਉਂ ਨਾ ਅਸੀਂ ਉਹਨਾਂ ਦੇ ਸ਼ਬਦ ਨੂੰ, ਉਹਨਾਂ ਦੇ ਚਰਨ ਆਪਣੇ ਹਿਰਦੇ ਵਸਾ ਕੇ ਆਪਣਾ ਜੀਵਨ ਸਫਲ ਕਰਨ ਦੀ ਕੋਸ਼ਿਸ਼ ਕਰੀਏ। ਗੁਰੂ ਬਖਸ਼ਿਸ਼ ਕਰੇ, ਗੁਰੂ ਨਾਨਕ ਦੇ ਚਰਨਾਂ ਸਾਡਾ ਵੀ ਪਿਆਰ ਪੈ ਜਾਏ, ਸਾਨੂੰ ਵੀ ਗੁਰੂ ਗੁਰੂ ਕਰਨਾ, ਗੁਰੂ ਦੇ ਚਰਨਾਂ 'ਚ ਆਪਣਾ ਨਤਮਸਤਕ ਹੋਣ ਦੀ ਜਾਚ ਆ ਜਾਵੇ, ਤਾਂ ਕਿ ਸਾਡਾ ਜੀਵਨ ਆਇਆ ਸਫਲ ਹੋ ਸਕੇ। ਆਓ 11 ਵਜੇ ਤੱਕ ਭਾਈ ਸਾਹਿਬ ਪ੍ਰੇਮ ਸਿੰਘ ਜੀ ਬੰਧੂ ਆਪ ਸਭ ਨਾਲ ਗੁਰੂ ਸ਼ਬਦ ਨਾਲ ਜੋੜਨਗੇ। ਉਸ ਤੋਂ ਬਾਅਦ ਅਗਲਾ ਜੱਥਾ ਭਾਈ ਸਾਹਿਬ ਸਤਿੰਦਰਪਾਲ ਸਿੰਘ ਜਗਾਦਰੀ ਤੋਂ ਤੇ ਭਾਈ ਸਾਹਿਬ ਸ਼ੁਭਦੀਪ ਸਿੰਘ ਜੀ ਹਜੂਰੀ ਰਾਗੀ ਜੱਥਾ ਸੱਚਖੰਡ ਦਰਬਾਰ ਸਾਹਿਬ ਤੋਂ ਵੀ ਪਹੁੰਚੇ ਹਨ। ਭਾਈ ਸਾਹਿਬ ਭਾਈ ਬੰਧੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਸਾਹਿਬ ਤਨ ਇੱਕ ਮਨ ਪੁਰਖ ਤੇ ਆਏ ਵਰਦਾਤਾ, ਸੰਤ ਸਹਾਰ ਸਦਾ ਵਿਖਿਆਤਾ, ਤਾਸ ਚਰਨ ਤਾਸ ਚਰਨ ਹਿਰਦੈ ਵਸਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ। क्यों जल में जल आए खटाना, तू ज्योति संग ज्योत समाना, मिट गए गवन पाए विश्राम, नानक प्रभ के सद कुर्बान। जोत मेली संग जोत, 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 रेहा
ਜੋਤ ਮਿਲੀ ਸਮਝੋਤ ਰਹਾ ਹਾਲਦਾ ਰਹਾ ਹਾਲਦਾ ਜੋਤ ਮਿਲੀ ਸਰਬ ਜੋਤ ਜੋਤ ਮਿਲੀ ਸਿਮਰ ਸਿਮਰ ਦਾਤਾਰ ਸਿਮਰ ਸਿਮਰ ਦਾਤਾਰ ਮਨੋਰਥ ਪੂਰੀਆ ਮਨੋਰਥ ਪੂਰੀਆ ਇਛ ਪੁੰਨੀ ਮਨ ਆਸਿਛ ਪੁੰਨੀ ਮਨ ਗਏ ਸੂਰਿਆ ਗਏ ਸੂਰਿਆ ਜੋਤ ਮਿਲੀ ਸਗ ਜੋਤ ਜੋਤ ਮਿਲੀ ਸਗ ਜੋਤ ਜੋਤ ਮਿਲੀ ਪਾਇਆ ਨਾਮ ਨਿਧਾਨ ਪਾਇਆ ਨਾਮ ਨਿਧਾਨ ਪਾਇਆ ਨਾਮ ਨਿਧਾਨ ਜਿਸਨੂੰ ਭਾਲਦਾ ਜਿਸਨੂੰ ਭਾਲਦਾ ਜੋਤ ਮਿਲੀ ਸੰਗ ਜੋਤ ਜੋਤ ਮਿਲੀ ਸੰਗ ਜੋਤ ਰਹਾ ਹਾਲਦਾ ਰਹਾ ਹਾਲਦਾ ਜੋਤ ਮਿਲੀ ਸਗ ਜੋਤ ਜੋਤ ਮਿਲੀ ਸਗ ਜੋਤ ਸੁਖ ਸਹਿਜ ਆਨੰਦ ਸੁਖ ਸਹਿਜ ਆਨੰਦ ਉੱਠੇ ਤਿਤ ਕਰ ਉੱਠੇ ਤਿਤ ਕਰ ਆਵਣ ਜਾਣ ਰਹੇ ਆਵਣ ਜਾਣ ਰਹੇ ਆਵਣ ਜਾਣ ਆਵਣ ਆਵਣ ਜਾਣ ਰਹੇ ਜਨਮ ਨ ਤਹਾ ਮਰ ਜਨਮ ਨ ਤਹਾ ਮਰ ਸਾਹਿਬ ਸੇਵਕ ਇੱਕ ਸਾਹਿਬ ਸੇਵਕ ਇੱਕ ਸਾਹਿਬ ਸੇਵਕ ਇੱਕ ਦ੍ਰਿਸ਼ਟਾਇਆ ਇੱਕ
ਪ੍ਰਸਾਦ ਨਾਨਕ ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੱਚ ਸਮਾਇਆ ਜੋਤ ਮਿਲੀ ਸਰਜੋਤ ਜੋਤ ਮਿਲੀ ਸਰਜੋਤ ਜੋਤ ਮਿਲੀ ਸਰਜੋਤ ਜੋਤ ਮਿਲੀ ਸਰਜੋਤ ਰਿਆ ਸੰਗ ਜੋਤ ਰੇ ਆਲ ਦਰੇ ਆਲ ਜੋਤ ਮਿਲੀ ਸੰਗ ਜੋਤ ਜੋਤ ਮਿਲੀ ਸੰਗ ਜੋਤ ਜੋਤ ਮਿਲੀ ਸੰਗ ਜੋਤ ਜੋਤ ਮਿਲੀ ਸੰਗ ਜੋਤ ਮਿਲੀ ਜੋਤ ਰਹਿਆ ਕਾਲ ਦਾ ਰਹਿਆ ਕਾਲ ਦਾ शब्द मरो फिर जीवो सदहि ता फिर मरण न होई अमृत नाम सदा मन मीठा शब्द शब्द पावे को शब्द पावे को एक शब्द मेरे प्राण बसत है एक शब्द शब्द मेरे प्राण बसत है एक शब्द मेरे प्राण बसत है बहुड़ जन्म नयावा बहुड़ जन्म नयावा एक शब्द मेरे प्राण बसत है एक शब्द मेरे प्राण बसत है बहुड़ जन्म नयावा बहुड़ जन्म नयावा बहुड़ जन्म नयावा
ਦਰ ਘਟ ਹੀ ਤੀਰਥ ਨਾਵਾ, ਘਟ ਹੀ ਤੀਰਥ ਨਾਵਾ। ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ। ਬਾਹੜ ਜਨਮ ਨਾ ਆਵਾ, ਬਾਹੜ ਜਨਮ ਨਾ ਆਵਾ। ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਇੱਕ ਸ਼ਬਦ मेरे प्राण बसत है। बाहड़ जन्म नया, बाहड़ जन्म नया, बाहड़ जन्म नया। एक शब्द मन विद्या द्या सेती मेरी माई, मन विद्या द्या सेती मेरी माई। संगत जी, गुरु नानक साहिब जी ਦਾ ਅੱਜ ਜੋਤੀ ਜੋਤ ਸਮਾਉਣ ਦਾ ਪੁਰਬ ਹੈ। ਕਰੋ ਕਿਰਪਾ ਸਾਰੇ। ਇਹ ਮੇਰੇ ਸਤਿਗੁਰੂ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ ਕਿ ਮੇਰੇ ਹਿਰਦੇ ਵਿੱਚ ਇੱਕ ਸ਼ਬਦ ਉਸ ਮਾਲਕ ਦਾ ਵਸਦਾ ਹੈ, ਜਿਸ ਕਰਕੇ ਬਾਹੜ ਜਨਮ ਨਾ ਆਵਾਂ। ਮੁੜ ਕੇ ਜੰਮਨ ਮਰਨ ਦਾ ਗੇੜ ਨਹੀਂ ਹੋਏਗਾ ਜਿਹੜੇ ਸ਼ਬਦ ਨਾਲ ਜੁੜ ਜਾਣਗੇ। ਤੇ ਕਰੋ ਕਿਰਪਾ। ਮਨ ਵਿਧਿਆ ਦਿਆ ਛੇਤੀ ਮੇਰੀ ਮਾਈ, ਪੜੋ ਮਨ ਵਿਧਿਆ ਦਿਆ ਛੇਤੀ ਮੇਰੀ ਮਾਈ। ਕੌਣ ਜਾਣੇ ਪੀਰ ਪਰਾ ਜਪੋ, ਕੌਣ ਜਾਣੇ हम नाही चिंत परा, हम नाही चिंत परा। एक शब्द मेरे प्राण बसत है, एक शब्द मेरे प्राण बसत है। बाहड़ जन्म नया, बाहड़ जन्म नया। एक शब्द अगम अगोचर अलख अपारा, अगम अगोचर अलख अपारा। चिंता करो हमारी, चिंता करो हमारी। जल थल वही भरपुर लीला। कट कट जोत तुम्हारी, कट कट जोत तुम्हारी। एक शब्द मेरे प्राण वसत है, एक शब्द मेरे प्राण वसत है। बाहड़ जन्म नया, बाहड़ जन्म
ਸ਼ਬਦ ਸਿੱਖ ਮਤ ਸਭ ਬੁੱਧ ਤੁਮਾਰੀ ਸਿੱਖ ਸਭ ਬੁੱਧ ਤੁਮਾਰੀ ਮੰਦਿਰ ਛਾਵਾਂ ਤੇਰੇ ਮੰਦਿਰ ਛਾਵਾਂ ਤੇਰੇ ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ ਨਾ ਜਾਣਾ ਮੇਰੇ ਸਾਹਿਬਾ ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ ਗੁਣ ਗਾਵਾਂ ਇੱਕ ਤੇਰੇ ਗੁਣ ਗਾਵਾਂ ਤੇਰੇ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਬਹੁੜ ਜਨਮ ਨਆਵਾ ਬਹੁੜ ਜਨਮ ਨਆਵਾ ਇੱਕ ਸ਼ਬਦ ਜੀ ਜੰਤ ਸਭ ਸ਼ਰਨ ਤੁਮਾਰੀ ਜੀ ਸਭ ਸ਼ਰਨ ਤੁਮਾਰੀ ਜੀ ਜੰਤ ਸਭ ਸ਼ਰਨ ਤੁਮਾਰੀ ਸਭ ਸ਼ਰਨ ਤੁਮਾਰੀ ਸ਼ਰਨ ਤੁਮਾਰੀ ਸ਼ਰਨ ਤੁਮਾਰੀ ਜੀ ਅਨੰਤਾ ਸ਼ਬ ਸ਼ਰਨ ਤੁਮਾਰੀ ਸਰਬ ਜਿੰਦ ਦੁਦ ਪਾਸੇ ਸਰਬ ਜਿੰਦ ਦੁਦ ਪਾਸੇ ਜੀ ਜੰਤ ਸਭ ਸ਼ਰਨ ਤੁਮਾਰੀ ਜੀ ਜੰਤ ਸਭ ਸ਼ਰਨ ਤੁਮਾਰੀ ਸਰਬ ਜਿੰਦ ਦੁਦ ਪਾਸੇ ਸਰਬ ਜੋ ਤੁਧ ਭਾਵੇ ਸੋਈ ਚੰਗਾ ਕਰੋ ਕਿਰਪਾ ਸੋਈ ਚੰਗਾ ਜੋ ਤੁਧ ਭਾਵੇ ਸੋਈ ਚੰਗਾ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਇਕ ਨਾਨਕ ਕੀ ਅਰਦਾਸੇ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਬਹੁੜ ਜਨਮ ਨਆਵਾ ਬਹੁੜ ਜਨਮ ਨਆਵਾ ਬਹੁੜ ਜਨਮ ਨਆਵਾ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਇੱਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਬਹੁੜ ਜਨਮ ਨਆਵਾ ਬਹੁੜ ਜਨਮ ਨਆਵਾ ਮਨ ਮਗਰ ਤਨ
तीर्थ नावा मन मंदर तन वेश कलम घट ही तीर्थ नावा एक शब्द मेरे प्राण बसत है एक शब्द मेरे प्राण बसत है बाहुड़ जन्म नया बाहुड़ जन्म नया बाहुड़ जन्म नया बाहुड़ जन्म नया बाहुड़ जन्म नया। ਥਾਪਿਆ ਲਹਿਣਾ ਜੀਵ ਦੇ ਗੁਰ ਆਈ ਸਿਰ ਛਤਰ ਫਿਰਾਇਆ ਜੋਤੀ ਜੋਤ ਮਿਲਾਏ सतगुर नानक रूप वटाया सतगुर नानक रूप वटाया ज्योति ज्योत रली ज्योति संपूर्ण थिया राम संपूर्ण थिया राम थिया राम ज्योति ज्योत रली ज्योति ज्योत रली संपूर्ण सूरज किरण मिले जल का जल हुआ सूरज किरण मिले जल का जल हुआ राम जल का जल हुआ राम संपूर्ण थिया ब्रह्म दिसै ब्रह्म सुनिए ब्रह्म दिसै ब्रह्म सुनिए एक बखानिए एक आत्म पसारा करण हारा प्रभु बिना नहीं जानिए प्रभु प्रभु बिना नहीं जानिए प्रभु बिना नहीं जानिए संपूर्ण थिया संपूर्ण थिया आप करता आप भुगता आप
ਨਾਨਕ ਸੇਈ ਜਾਣੈ ਬਿਨਵੰਤ ਨਾਨਕ ਸੇਈ ਨਾਨਕ ਸੇਈ ਜਾਣੈ ਬਿਨਵੰਤ ਨਾਨਕ ਸੇਈ ਜਾਣੈ ਜਿਨੀ ਹਰ ਰਸ ਪੀਆ ਜਪੋ ਜਿਨੀ ਹਰ ਰਸ ਪੀਆ ਜਿਨੀ ਹਰ ਰਸ ਪੀਆ ਜਿਨੀ ਹਰ ਰਸ ਸੰਪੂਰਨ ਥੀਆ ਰਾਮ। ਤੋ ਸੰਗਤ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਨ੍ਹਾਂ ਨੇ ਇਹ ਬਚਨ ਉਚਾਰਨ ਕੀਤੇ ਕਿ ਭਵ ਜਲ ਬਿਨ ਸ਼ਬਦ ਹੈ ਕਿਉਂ ਤਰੀਏ। ਭਾਈ ਸ਼ਬਦ ਨਾਲ ਜੁੜੋਗੇ ਤੇ ਤਰ ਜਾਓਗੇ, ਜੇ ਸਰੀਰ ਨਾਲ ਜੁੜੋਗੇ ਤਰ ਨਹੀਂ ਸਕਦੇ, ਸ਼ਬਦ ਨਾਲ ਜੁੜਨਾ ਹੈ। ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਗੁਰੂ ਸ਼ਬਦ ਹੈ ਤੇ ਸ਼ਬਦ ਨਾਲ ਜੁੜਨਾ ਹੈ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਾਹੁੜ ਜਨਮ ਨਾ ਆਵਾਂ। ਤੋ ਸੰਗਤ ਜੀ, ਦਾਸ ਨੂੰ ਹੁਕਮ ਹੋਇਆ ਹੈ ਸ਼ਬਦ ਤਨ ਤਨ ਤੇਰਾ ਤੂੰ ਪ੍ਰਭ ਮੇਰਾ ਹਮਰੇ ਵਸ ਕਿਛ ਨਾਹੇ, ਜਿਉ ਜਿਉ ਰਾਖੈ ਤਿਉ ਤਿਉ ਰਹਿਣਾ। ਤੇਰਾ ਦਿਆ ਖਾਏ, ਪ੍ਰਭੂ ਸਭ ਕੁਝ ਆਪ ਜੀ ਦਾ ਦਿੱਤਾ ਹੋਇਆ ਤੇ ਆਪ ਦਾ ਦਿੱਤਾ ਹੋਇਆ ਅਸੀਂ ਖਾਂਦੇ ਪਏ ਹਾਂ। ਤੇ ਸੰਗਤ ਹੁਕਮ ਲਾ ਕੇ ਇਹ ਸ਼ਬਦ ਪੜਾਉਂਦੀਆਂ ਨੇ ਤੇ ਅਸੀਸ ਬਖਸ਼ਦੀਆਂ ਨੇ। ਤੇ ਕਰੋ ਕਿਰਪਾ ਸਾਰੇ ਰਲ ਕੇ ਗਾਈਏ ਜੀ। ਜਿਉ ਜਿਉ ਰਾਖੇ ਤਿਉ ਤਿਉ ਰਹਿਣਾ, ਤਿਉ ਤਿਉ ਰਹਿਣਾ। ਤੇਰਾ ਦੀਆ ਖਾਏ, ਤੇਰਾ ਦੀਆ ਖਾਏ, ਤੇਰਾ ਤੇਰਾ ਦੀਆ ਖਾਏ। ਬੋਲ ਤੇਰਾ ਤੇਰਾ ਦੀਆ ਖਾਏ। ਜਿਉ ਜਿਉ ਰਾਖੇ ਤਿਉ ਤਿਉ ਰਹਿਣਾ, ਜਿਉ ਰਾਖੇ ਤਿਉ ਤਿਉ ਰਹਿਣਾ। ਤੇਰਾ ਦੀਆ ਖਾਏ, ਤੇਰਾ ਦੀਆ ਖਾਏ, ਤੇਰਾ ਤੇਰਾ ਦੀਆ ਖਾਏ। ਬੋਲ ਤੇਰਾ ਤੇਰਾ ਦੀਆ
ਉਦਮ ਕਰੋ ਕਰਾਵੋ ਠਾਕੁਰ, ਉਦਮ ਕਰੋ ਕਰਾਵੋ ਠਾਕੁਰ। ਵੇਖਤ ਸਾਧੂ ਸੰਗ, ਵੇਖਤ ਸਾਧੂ ਸੰਗ, ਹਰ ਹਰ ਨਾਮ ਚਰਾਵਹੁ ਰੰਗਨ, ਹਰ ਹਰ ਨਾਮ ਚਰਾਵਹੁ ਰੰਗਨ। ਆਪੇ ਹੀ ਪ੍ਰਭੁ ਰੰਗ, ਆਪੇ ਹੀ ਪ੍ਰਭੁ ਰੰਗ। ਤੇਰਾ ਤੇਰਾ ਦੀਆਂ ਖਾਏ, ਬੋਲੋ ਤੇਰਾ ਤੇਰਾ ਦੀਆਂ। ਮਨ ਮੈਂ ਰਾਮ ਨਾਮਾ ਜਾਪ, ਮਨ ਮੈਂ ਰਾਮ ਨਾਮਾ ਜਾਪ। ਕਰ ਕਿਰਪਾ ਵਸੋ ਮੇਰੇ ਹਿਰਦੇ, ਕਰ ਕਿਰਪਾ ਵਸੋ ਮੇਰੇ ਹਿਰਦੇ। ਹੋਏ ਸਹਾਈਆ, ਹੋਏ ਸਹਾਈਆ। ਤੇਰਾ ਤੇਰਾ ਦੀਆ ਖਾਏ, ਤੇਰਾ ਤੇਰਾ ਦੀਆ ਖਾਏ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਪ੍ਰਭ ਪੇਖਨ ਕਾ ਚਾਓ, ਪ੍ਰਭ ਪੇਖਨ ਕਾ ਚਾਓ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ। ਇਹ ਮਨੋਰਥ ਸਵਾਰ, ਇਹ ਮਨੋਰਥ ਸਵਾਰ। ਤੇਰਾ ਤੇਰਾ ਦੀਆ ਖਾਏ, ਤੇਰਾ ਤੇਰਾ ਦੀਆ। ਤਨ ਮਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵਸ ਕਿਛ ਨਾਹੀ। ਜਿਉ ਜਿਉ ਰਾਖੇ ਤਿਉ ਤਿਉ ਰਹਿਣਾ, ਜਿਉ ਜਿਉ ਰਾਖੇ ਤਿਉ ਤਿਉ ਰਹਿਣਾ। ਤੇਰਾ ਦੀਆ ਖਾਏ, ਤੇਰਾ ਦੀਆ ਖਾਏ, ਤੇਰਾ ਦੀਆ ਖਾਏ, ਤੇਰਾ ਦੀਆ ਖਾਏ। ਜਨਮ ਜਨਮ ਕੇ ਕਿਲ ਮਿਟ ਕਾਟੇ, ਜਨਮ ਜਨਮ ਕੇ ਕਿਲ ਮਿਟ ਕਾਟੇ। ਬਚਨ ਹਰੇ ਜਨ ਤੂਰ, ਬਚਨ ਹਰੇ ਜਨ ਤੂਰ। ਪਾਏ ਭਗਤ ਪਰਮ ਭੋਲਾ ਸੇ, ਪਾਏ ਭਗਤ ਪਰਮ ਭੋਲਾ ਸੇ। ਪਾਏ ਭਗਤ ਪਰਮ ਭੋਲਾ ਸੇ, ਪਾਏ ਭਗਤ ਪਰਮ ਭੋਲਾ ਸੇ। ਹਰ ਨਾਨਕ ਸਦਾ ਹਜ਼ੂਰ, ਹਰ ਨਾਨਕ ਸਦਾ ਹਜ਼ੂਰ। ਤੇਰਾ ਤੇਰਾ ਦੀਆ ਖਾਏ, ਤੇਰਾ ਤੇਰਾ ਦੀਆ ਖਾਏ, ਤੇਰਾ ਦੀਆ ਖਾਏ, ਤੇਰਾ ਦੀਆ ਖਾਏ। ਪੜੋ ਜੀ ਤੇਰਾ ਦੀਆ ਖਾਏ,
ਤੇਰਾ ਤੇਰਾ ਦੀਆ ਸਤਿਗੁਰੂ ਜੀ ਕਿਰਪਾ ਕਰਨ ਸਾਹਿਬਾਂ ਦਾ ਪਵਿੱਤਰ ਉਪਦੇਸ਼ ਸਾਡੇ ਹਿਰਦੇ ਦੇ ਵਿੱਚ ਵਸ ਜਾਏ ਔਰ ਆਪ ਸਾਰੇ ਹੀ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਇਸ ਪਾਵਨ ਸਥਾਨ ਤੇ ਨਤਮਸਤਕ ਹੋ ਰਹੇ ਹੋ। ਸਭਨੀਆਂ ਦੀ ਹਾਜ਼ਰੀ ਸਤਿਗੁਰੂ ਜੀ ਲੇਖੇ ਵਿੱਚ ਲਗਾ ਲੈਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਸਹਿਤ ਅਸੀਸ ਬਖਸ਼ੋ ਜੀ। ਗੁਰੂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਦੀਆ ਖਾਏ। ਬਹੁਤ ਹੀ ਸੋਹਣੇ ਤਰੀਕੇ ਨਾਲ ਭਾਈ ਸਾਹਿਬ ਭਾਈ ਪ੍ਰੇਮ ਸਿੰਘ ਜੀ ਬੰਧੂ ਅੱਜ ਗੁਰੂ ਨਾਨਕ ਸਾਹਿਬ ਦੇ ਜੋਤੀ ਸਮਾਉਣ ਦੇ ਦਿਹਾੜੇ ਤੇ ਆਪਣਾ ਅਕੀਦਾ ਪੇਸ਼ ਕਰ ਰਹੇ ਸਨ। ਸੱਚ ਹੈ, ਜੋ ਅਸੀਂ ਖਾਂਦੇ ਹਾਂ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ, ਗੁਰੂ ਦੇ ਤਰਸ ਦੇ ਸਦਕੇ। ਕਹਿੰਦੇ ਏਕ ਬੀਨਾ ਦੇ 10 ਵੀ ਹਿਰਲੇ ਤੋ ਮੋੜਾ ਕੋ ਕਹਾ ਕਰੇ। ਜੇ ਗੁਰੂ ਸਾਹਿਬ ਸਾਨੂੰ ਇੱਕ ਵੀ ਨਾ ਦੇਣ ਤੇ 100 ਵੀ ਲੈ ਲੈਣ ਤਾਂ ਅਸੀਂ ਕੀ ਕਰ ਸਕਦੇ ਹਾਂ। ਇਸ ਲਈ ਰੋਮ ਰੋਮ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਮਹਾਰਾਜ ਦਾ ਕਿ ਗੁਰੂ ਸਾਹਿਬ ਨੇ ਸੋਹਣੇ ਸਾਨੂੰ ਸਰੂਪ ਦਿੱਤਾ, ਖਾਣ ਨੂੰ ਰੋਟੀ ਦਿੱਤੀ, ਪਹਿਨਣ ਨੂੰ ਕੱਪੜੇ ਦਿੱਤੇ, ਪਰਿਵਾਰ ਦਿੱਤਾ, ਰਹਿਣ ਵਾਸਤੇ ਸਥਾਨ ਦਿੱਤਾ, ਇੰਨਾ ਕੁਝ ਬਖਸ਼ਿਆ ਗੁਰੂ ਨਾਨਕ ਸਾਹਿਬ ਨੇ। ਤੇ ਫਿਰ ਵੀ ਅਸੀਂ ਉਹਦਾ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਨਾ ਕਰੀਏ, ਗੁਰੂ ਸਾਹਿਬ ਦਾ, ਤੇ ਸ਼ਿਕਵਾ ਹੀ ਕਰਦੇ ਰਹੀਏ, ਫਿਰ ਸਾਡੇ ਤੋਂ ਵੱਡਾ ਕਿਰਤ ਕਰਨ ਕੌਣ ਹੋਏਗਾ। ਹਮੇਸ਼ਾ ਗੁਰੂ ਦੇ ਸ਼ੁਕਰਾਨੇ 'ਚ ਰਹੀਏ। ਉਹ ਵੀ ਦੇਖੋ ਨਾ, ਪੰਚਮ ਪਾਤਸ਼ਾਹ ਨੂੰ ਜਦੋਂ ਸ਼ਹੀਦ ਕੀਤਾ ਜਾ ਰਿਹਾ ਸੀ ਤੇ ਲੇਕਿਨ ਨਹੀਂ ਆਖਿਆ ਨੇ ਤੇਰਾ ਭਾਣਾ ਮਿੱਠਾ ਲਾਗੇ। ਉਹ ਵੀ ਤੇ ਗੁਰੂ ਨਾਨਕ ਦੀ ਜੋਤ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ ਤੇ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ, ਉਹ ਵੀ ਤੇ ਗੁਰੂ ਨਾਨਕ ਦੀ ਜੋਤ ਸੀ। ਉਹਨਾਂ ਨਹੀਂ, ਜੋ ਮੇਰੇ ਕਰਤਾਰ ਦਾ ਹੁਕਮ ਹੈ। ਅਸੀਂ ਮੰਨਿਆ ਕਿ ਹੁਕਮ ਮੰਨਣਾ ਬਹੁਤ ਔਖਾ ਹੈ, ਲੇਕਿਨ ਜੇ ਅਸੀਂ ਗੁਰੂ ਨਾਨਕ ਦੇ ਸਿੱਖ ਖਾਉਂਦੇ ਹਾਂ ਤੇ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਤੇ ਤੁਰਨਾ ਵੀ ਸਾਡਾ ਫਰਜ਼ ਹੈ। ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ਾਂ, ਰਹਿਮਤਾਂ, ਤਰਸ ਕਿ ਜਿਹੜੀ ਇਹਨੇ ਸੋਹਣਾ ਸਾਨੂੰ ਸਰੂਪ ਬਖਸ਼ਿਆ। ਸਿੱਖ ਧਰਮ ਦੇ ਮੈਂ ਸਮਝਦਾ ਨੀਂਹ ਰੱਖਣ ਵਾਲੇ ਗੁਰੂ ਨਾਨਕ ਸਾਹਿਬ ਸਨ। ਸਿੱਖ ਧਰਮ ਨੂੰ ਤੋੜਨ ਵਾਲੇ ਗੁਰੂ ਨਾਨਕ ਸਾਹਿਬ ਹਨ, ਜਿਨ੍ਹਾਂ ਨੇ ਸਾਨੂੰ ਇੰਨਾ ਸੋਹਣਾ ਸਰੂਪ, ਉਹ ਅੱਜ ਵੀ ਸਾਡੇ ਕੋਲ ਜਾਗਤ ਜੋਤ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਹਨ। ਜੇ ਅਸੀਂ ਮਨ ਦੀ ਅੱਖਾਂ ਨਾਲ, ਸੁਰਤ ਨਾਲ ਦਰਸ਼ਨ ਕਰਨਾ ਚਾਹੀਦਾ ਸੀ, ਗੁਰੂ ਨਾਨਕ ਸਾਹਿਬ ਦਰਸ਼ਨ ਹਰ ਵਕਤ ਕਰ ਸਕਦੇ ਹਾਂ ਇੱਥੇ ਆ ਕੇ। ਸੋ ਸਾਧ ਸੰਗਤ, ਬਹੁਤ ਸੋਹਣੇ ਤਰੀਕੇ ਨਾਲ ਭਾਈ ਸਾਹਿਬ ਨੇ ਕੀਰਤਨ ਨਾਲ ਆਪਣਾ ਅਕੀਦਾ ਪੇਸ਼ ਕੀਤਾ ਹੈ। ਅਗਲੇ ਸਮੇਂ ਲਈ ਸਾਡੇ ਕੋਲ ਭਾਈ ਸਾਹਿਬ ਸਤਿੰਦਰਪਾਲ ਸਿੰਘ ਜੀ ਜਗਾਦਰੀ ਵਾਲੇ, ਜੋ 12 ਵਜੇ ਤੱਕ ਆਪ ਸਭਨਾਂ ਨੂੰ ਗੁਰੂ ਸ਼ਬਦ, ਗੁਰੂ ਸ਼ਬਦ ਨਾਲ ਜੋੜ ਕੇ ਆਪਣਾ ਅਕੀਦਾ ਪੇਸ਼ ਕਰਨਗੇ। ਆਓ ਸਾਰੇ ਗੁਰੂ ਗੁਰੂ ਕਰਦੇ ਹੋਏ ਗੁਰੂ ਨਾਨਕ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੀਏ, ਅਸੀਸਾਂ ਦੇ ਪਾਤਰ ਬਣੀਏ। ਗੁਰੂ ਬਖਸ਼ਿਸ਼ ਕਰੇ ਕਿਤੇ ਸਾਨੂੰ ਵੀ ਕਿਰਤ ਕਰਨ ਦਾ, ਨਾਮ ਜਪਣ ਦਾ ਤੇ ਵੰਡ ਕੇ ਛਕਣ ਦਾ ਸਲੀਕਾ ਆ ਜਾਵੇ। ਜਿਸ ਦਿਨ ਸਾਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ਾਂ 'ਤੇ ਤੁਰਨਾ ਆ ਗਿਆ, ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਾਹ 'ਤੇ ਤੁਰਨਾ ਆ ਗਿਆ, ਉੱਤੇ ਪਹਿਰਾ ਦੇਣਾ ਆ ਗਿਆ, ਸੱਚ ਜਾਣਨਾ ਸਾਡੇ ਗੁਰੂ ਨਾਨਕ ਸਾਹਿਬ ਨਾਲ ਸਾਂਝ ਪੈ ਗਈ ਸਮਝੋ। ਜਿਸ ਦਿਨ ਸਾਨੂੰ ਅਵਲ ਅਲੈ ਨੂਰ ਪਾਇਆ, ਕੁਦਰਤ ਕੇ ਬੰਦੇ ਦਿਖਣ ਲੱਗੇ ਕਿ ਨਹੀਂ ਹਰ ਘਟ ਘਟ ਵਿੱਚ ਹਰ ਜੂ ਵਸੇ, ਸਾਨੂੰ ਗੁਰੂ ਨਾਨਕ ਸਾਹਿਬ ਨਾਲ ਪਿਆਰ ਪੈ ਗਿਆ ਸਮਝਣਾ। ਜਿਸ ਦਿਨ ਸਾਡੀ ਸੋਚ ਹੋਵੇ ਕਿ ਹਰ ਘਟ ਦੇ ਅੰਦਰ, ਹਰ ਕੰਨ ਦੇ ਅੰਦਰ, ਹਰ ਜੀਅ ਦੇ ਅੰਦਰ ਮੇਰਾ ਗੁਰੂ ਵਸਦਾ ਹੈ, ਅਸੀਂ ਕਦੀ ਕਿਸੇ ਦਾ ਬੁਰਾ ਨਹੀਂ ਸੋਚਾਂਗੇ। ਜਿਸ ਦਿਨ ਉਹ ਸੋਚ ਆ ਜਾਏਗੀ,
ਇਹ ਸਮਝਣਾ ਕਿ ਸਾਨੂੰ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋ ਗਈ ਹੈ, ਅਸੀਂ ਗੁਰੂ ਨਾਨਕ ਦੇ ਪੱਕੇ ਸਿੱਖ ਬਣ ਗਏ ਹਾਂ। ਆਓ ਗੁਰੂ ਦੇ ਸਿੱਖ ਬਣੀਏ, ਗੁਰੂ ਦੇ ਰਾਹ 'ਤੇ ਤੁਰ ਕੇ ਆਪਣਾ ਜੀਵਨ ਸਫਲਾ ਕਰੀਏ, ਗੁਰੂ ਸ਼ਬਦ ਗੁਰੂ ਕੀਰਤਨ ਨਾਲ ਆਪਣਾ ਜੀਵਨ ਸਫਲਾ ਕਰੀਏ। ਭਾਈ ਸਾਹਿਬ ਸਤਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਾਤ ਬੰਦਨ ਅਨਕ ਵਾਰ, ਸਰਬ ਕਲਾ ਸਮਰਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾ, ਆਪਣੀ ਭਗਤੀ ਲਾ, ਆਪਣੀ ਭਗਤੀ ਲਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਜਿਉ ਜਲ ਮੈਂ ਜਲ ਆਏ ਖਟਾਨਾ, ਜਿਉ ਜਲ ਮੈਂ ਜਲ ਆਏ ਖਟਾਨਾ, ਜਿਉ ਜਲ ਮੈਂ ਜਲ ਆਏ ਖਟਾਨਾ। ਜਿਉ ਜਲ ਮੈਂ ਜਲ ਆਏ ਖਟਾਨਾ,
ज्यों जल में जल आए खटाना, त्यों ज्योति संग ज्योत समाना। त्यों ज्योति संग ज्योत समाना, ज्यों जल में जल आए खटाना, ज्यों जल में जल आए खटाना। त्यों ज्योति संग ज्योत समाना, त्यों ज्योति संग ज्योत समाना। ज्यों जल में जल आए खटाना, ज्यों जल में जल आए खटाना। कबहू साध संगत है पाए, कबहू साध संगत है पाए, कबहू साध संगत है पाए, कबहू साध संगत है पावे। उस स्थान ते महर न आवे, उस स्थान ते पहाड़ न आवे। मन तन नाम रते एक रंग, मन तन नाम रते एक रंग, मन तन नाम रते एक रंग, मन तन नाम रते एक रंग। सदा बसे है पार ब्रह्म के संग, सदा बसे पार ब्रह्म के संग, सदा बसे है पार ब्रह्म के संग, सदा बसे पार ब्रह्म के संग। सदा बसे है पार ब्रह्म के संग। ज्यों जल में जल आए खटाना, ज्यों जल में जल आए खटाना। त्यों ज्योति संग ज्योत समाना, त्यों ज्योति संग ज्योत समाना। ज्यों जल में जल आए खटाना, ज्यों जल में जल आए खटाना। मिट गए गवन पाए विश्राम, मिट गए गवन पाए विश्राम, मिट गए गवन पाए विश्राम, मिट गए गवन पाए विश्राम। नानक प्रभ कै सद कुर्बान, नानक प्रभ के सत कुर्बान, नानक प्रभ कै सद कुर्बान, नानक प्रभ के सत कुर्बान। नानक प्रभ कै सद कुर्बान। ज्यों जल में जल आए खटाना, ज्यों जल में जल आए खटाना। त्यों ज्योति संग ज्योत समाना, त्यों ज्योति संग ज्योत समाना। ज्यों जल में जल आए खटाना, ज्यों जल में जल, ज्यों जल में जल, ज्यों जल में जल आए खटाना। आ
ਮੌਲਾ ਖੇਲ ਕਰੇ ਸਭ ਆਪੇ, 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 ਮੌਲਾ ਖੇਲ ਕਰੇ ਸਭ ਆਪੇ। ਇੱਕ ਕਰਦੇ ਇੱਕ ਲਹਿਰ ਵਿਆਪੇ, ਮੌਲਾ ਖੇਲ ਕਰੇ ਸਭ ਆਪੇ। ਇੱਕ ਕਰਦੇ ਇੱਕ ਲਹਿਰ ਵਿਆਪੇ, ਮੌਲਾ ਖੇਲ ਕਰੇ ਸਭ ਆਪੇ। ਜਿਉ ਨਚਾਏ ਤਿਉ ਤਿਉ ਨੱਚਣ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ। ਬਿਰਖਾ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਨ ਮਿੱਠੇ। ਬਿਰਖਾ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਨ ਮਿੱਠੇ। ਅਸਤ ਉਦੋਤ ਭਇਆ ਉੱਠ ਚੱਲੇ, ਜਿਉ ਜਿਉਤ ਵਿਹਾਣੀ। ਲੇਖਾ ਮੰਗੈ ਬਾਣੀਆਂ, ਦੋਜਕ ਪਾਏ ਸਿਰਜਣਹਾਰ। ਲੇਖਾ ਮੰਗੈ ਬਾਣੀਆਂ, ਲੇਖਾ ਮੰਗੈ ਬਾਣੀਆਂ, ਲੇਖਾ ਮੰਗੈ ਬਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ। ਇੱਕ ਕਰਦੇ ਇੱਕ ਲਹਿਰ ਵਿਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ। ਇੱਕ ਕਰਦੇ ਇੱਕ ਲਹਿਰ ਵਿਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ। ਜਿਉ ਨਚਾਏ ਤਿਉ ਤਿਉ ਨੱਚਣ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ।
ਸੰਗ ਨਾ ਕੋਈ ਭਈਆ ਬੇਬਾ ਮਾਲ ਜਬਨ ਤਨ ਛੋੜ ਬੰਜੇ ਸਾਂ। ਸੰਗ ਨਾ ਕੋਈ ਭਈਆ ਬੇਬਾ ਮਾਲ ਜਬਨ ਤਨ ਛੋੜ ਬੰਜੇ ਸਾਂ। ਕਰਨ ਕਰੀਮ ਨ ਜਾਤੋ ਕਰਤਾ ਦਿਲ ਪੀੜੇ ਜਿਉ ਕਹਾਣੀਆਂ। ਖੁਸ ਖੁਸ ਲੈਂਦਾ ਵਸਤ ਪਰਾਈ ਵੇਖੈ ਸੁਣ ਤੇਰੇ ਨਾਲ ਕੁਦਾਈ। ਖੁਸ ਖੁਸ ਲੈਂਦਾ ਵਸਤ ਪਰਾਈ ਵੇਖੈ ਸੁਣ ਤੇਰੇ ਨਾਲ ਕੁਦਾਈ। ਦੁਨੀਆ ਲੱਭ ਪਿਆ ਖਾਤੰਦਰ ਅਗਲੀ ਗੱਲ ਨ ਜਾਣੀਆਂ। ਦੁਨੀਆ ਲੱਭ ਪਿਆ ਖਾਤੰਦਰ ਅਗਲੀ ਗੱਲ ਨ ਜਾਣੀਆਂ। ਅਗਲੀ ਗੱਲ ਨ ਜਾਣੀਆਂ। ਅਗਲੀ ਗੱਲ ਨ ਜਾਣੀਆਂ। ਮੌਲਾ ਖੇਲ ਕਰੇ ਸਭ ਆਪੇ। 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 ਇੱਕ ਕਰਦੇ ਇੱਕ ਲਹਿਰ ਵਿਆਪੇ ਮੌਲਾ ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ ਸਭ ਆਪੇ। ਇੱਕ ਕਰਦੇ ਇੱਕ ਲਹਿਰ ਵਿਆਪੇ ਮੌਲਾ ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ ਸਭ ਆਪੇ। ਜਿਉ ਨਚਾਏ ਤਿਉ ਨੱਚਣ ਸਿਰ ਸਿਰ ਕਿਰਤ ਵਿਹਾਣੀਆਂ। ਸਿਰ ਸਿਰ ਕਿਰਤ ਵਿਹਾਣੀਆਂ। ਸਿਰ ਸਿਰ ਕਿਰਤ ਵਿਹਾਣੀਆਂ। ਮੌਲਾ ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ ਸਭ ਆਪੇ। ਜਮ ਜਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ ਦਿਲ ਮੈਂ। ਜਮ ਜਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ ਦਿਲ ਮੈਂ। ਜਿਨ ਕੀਤਾ ਤਿਸੈ ਨ ਜਾਣੀ ਅੰਧਾ ਤਾਂ ਦੁਖ ਸਹਿ ਪਰਾਣੀਆਂ। ਖਾਲਕ ਥਾਮ ਭੁੱਲਾ ਮੁੱਠਾ ਦੁਨੀਆ ਖੇਲ ਬੁਰਾ ਰੁੱਠ ਤੁੱਠਾ। ਖਾਲਕ ਥਾਮ ਭੁੱਲਾ ਮੁੱਠਾ ਦੁਨੀਆ ਖੇਲ ਬੁਰਾ ਰੁੱਠ ਤੁੱਠਾ। ਸਿਦਕ ਸਬੂਰੀ ਸੰਤ ਨ ਮਿਲਿਓ ਵਤੈ ਆਪਣ ਪਾਣੀਆਂ। ਸਿਦਕ ਸਬੂਰੀ ਸੰਤ ਨ ਮਿਲਿਓ ਵਤੈ ਆਪਣ ਪਾਣੀਆਂ। ਵਤੈ ਆਪਣ ਪਾਣੀਆਂ। ਵਤੈ ਆਪਣ ਪਾਣੀਆਂ। ਮੌਲਾ ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ ਸਭ ਆਪੇ। ਮੌਲਾ ਖੇਲ
करे सब आपे ਮੌਲਾ ਖੇਲ ਕਰੇ ਸਭ ਆਪੇ ਜਿਉ ਨਚਾਏ ਤਿਉ ਤਿਉ ਨਚ ਸਿਰ ਸਿਰ ਕਿਰਤ ਵਿਹਾਣੀਆਂ ਸਿਰ ਸਿਰ ਕਿਰਤ ਵਿਹਾਣੀਆਂ ਸਿਰ ਸਿਰ ਕਿਰਤ ਵਿਹਾਣੀਆਂ ਮੌਲਾ ਖੇਲ ਕਰੇ ਸਭ ਆਪੇ ਮੌਲਾ ਖੇਲ ਕਰੇ ਸਭ ਆਪੇ ਮੌਲਾ ਖੇਲ ਕਰੇ ਸਭ ਆਪੇ ਮੌਲਾ
ਨਾਨਕ ਲਿਖਿਆ ਨਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਕਿਵ ਸਚਿਆਰਾ ਕਿਵ ਕੂੜੇ ਟੁੱਟੇ ਪਾਲ ਕਿਵ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ ਸੋਚੈ ਸੋਚ ਜੇ ਸੋਚੀ ਲਖਵਾਰ ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵਤਾਰ ਚੁੱਪੇ ਚੁੱਪ ਨ ਹੋਵਈ ਰਹਾ ਲਿਵਤਾਰ ਚੁੱਪੇ ਚੁੱਪ ਨ ਹੋਵਈ ਜੇ ਲਾਏ ਰਹਾ ਲਿਵਤਾਰ ਚੁੱਪੇ ਚੁੱਪ ਨ ਜੇ ਲਾਏ ਰਹਾ ਲਿਵਤਾਰ ਜੇ ਲਾਏ ਰਹਾ ਲਿਵਤਾਰ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ ਭੁੱਖਿਆ ਭੁੱਖ ਜੇ ਬੰਨਾ ਪੁਰੀਆ ਪਾਰ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ
न चले नाल ਸਹਿਸ ਸਿਆਣਪਾਂ ਤਾਂ ਇੱਕ ਨ ਚੱਲੇ ਨਾਲ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ ਤਾਂ ਇੱਕ ਨ ਚੱਲੇ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਕਿਵ ਸੱਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ ਕਿਵ ਸੱਚਿਆਰਾ ਕਿਵ ਕੂੜੇ ਟੁੱਟੇ ਪਾਲ ਕਿਵ ਸੱਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ ਕਿਵ ਸੱਚਿਆਰਾ ਕਿਵ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਵਾਹਿਗੁਰੂ। ਆਓ ਪਿਆਰੀ ਸਾਧ ਸੰਗਤ, ਅੰਤਿਮ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੇ ਪਵਿੱਤਰ ਚਰਨ ਛੂਹ ਪ੍ਰਾਪਤ ਅਸਥਾਨ ਤੇ ਸਾਰੇ ਮਿਲ ਬੈਠ ਕੇ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਸ਼੍ਰੋਮਣੀ ਗੁਰੂ, ਸਮਰੱਥ ਗੁਰੂ, ਸਰਬ ਸਾਂਝੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਗੋਦ ਵਿੱਚ ਬੈਠੇ ਹਾਂ, ਜਿੱਥੇ ਦਸੇ ਪਾਤਸ਼ਾਹੀਆਂ ਸ਼ਬਦ ਰੂਪ ਹੋ ਕੇ ਪ੍ਰਤੱਖ ਮੌਜੂਦ ਹਨ। ਸਾਰੇ ਸ਼੍ਰੋਮਣੀ ਭਗਤ ਜਨ, ਸਾਰੇ ਬ੍ਰਹਮ ਗਿਆਨੀ ਮਹਾਂਪੁਰਖ ਇੱਕ ਜੋਤ ਇੱਕ ਸ਼ਬਦ ਸਰੂਪ ਹੋ ਕੇ ਬਿਰਾਜਮਾਨ ਨੇ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਅੱਜ ਜੋਤੀ ਜੋਤ ਪੁਰਬ ਮਨਾਉਣ ਆਪਾਂ ਸਾਰੇ ਇੱਥੇ ਮਿਲ ਬੈਠ ਕੇ ਇਕੱਤਰ ਹੋਏ ਹਾਂ। ਆਓ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਸਤਿਗੁਰ ਜੀ ਪ੍ਰਤੱਖ ਬੈਠੇ ਹੋ, ਧੰਨ ਗੁਰੂ ਨਾਨਕ ਪਾਤਸ਼ਾਹ ਸ਼ਬਦ ਰੂਪ ਹੋ ਕੇ ਇਹ ਨੇਤਰ ਦਿਓ। ਰੋਜ਼ ਅਸੀਂ ਦੀਦਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਪਰ ਸਾਡੇ ਕੋਲ ਨੇਤਰ ਨਹੀਂ ਕਿ ਇਹ ਸ਼ਬਦ ਦੇ ਵਿੱਚੋਂ ਅਸੀਂ ਗੁਰੂ ਦਾ ਦੀਦਾਰ ਕਰ ਸਕੀਏ ਪ੍ਰਤੱਖ ਸਰੂਪ ਦੇ ਵਿੱਚ। ਸੋ ਆਓ ਗੁਰੂ ਚਰਨਾਂ ਦੇ ਵਿੱਚ ਆਪਾਂ ਸਾਰੇ ਮਿਲ ਕੇ ਹਾਜ਼ਰੀਆਂ ਭਰੀਏ, ਨੇਤਰਾਂ ਦੇ ਵਿੱਚ ਪਿਆਸ ਹੋਵੇ ਗੁਰੂ ਦੇ ਦਰਸ਼ਨਾਂ ਦੀ। ਰਸਨਾ ਪੁਕਾਰ ਪੁਕਾਰ ਕੇ ਕਹਿ ਰਹੀ ਹੋਵੇ ਤੇ ਹਿਰਦਾ ਬੇਨਤੀਆਂ ਕਰ ਰਿਹਾ ਹੋਵੇ ਵੈਰਾਗਮਈ ਅਵਸਥਾ ਦੇ ਵਿੱਚ। ਆਓ ਸਾਰੇ ਮਿਲ ਕੇ ਜਪੀਏ, ਸਾਰੇ ਰਸਨਾ ਕਰਿਓ ਪ੍ਰਭੂ। ਮਿਲ ਮੇਰੇ ਪ੍ਰੀਤਮਾ ਜੀਓ
ਮਨ ਲੋਚੇ ਗੁਰ ਦਰਸ਼ਨ ਤਾਈ ਮੇਰਾ ਲੋਚੇ ਗੁਰ ਦਰਸ਼ਨ ਤਾਈ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ ਮੇਰਾ ਬਿਲਪ ਕਰੇ ਚਾਤਕ ਕੀ ਨਿਆਈ ਬਿਲਪ ਕਰੇ ਚਾਤਕ ਕੀ ਨਿਆਈ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ ਮੇਰਾ ਵਾਹਿਗੁਰੂ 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 ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ ਮੇਰਾ ਧੰਨ ਸ੍ਰੀ ਗੁਰੂ ਨਾਨਕ ਸਾਹਿਬ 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 ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ ਮੇਰਾ ਲੋਚੇ ਗੁਰ ਦਰਸ਼ਨ ਤਾਈ ਮੈਂ ਨਾ ਆਮਤੀ ਮੈਂ ਨਾ ਆਮਤੀ Amen. ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਕਰੀ ਨਿਮਾਣੀ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਕਰੀ ਨਿਮਾਣੀ ਤੁਧ ਬਿਨ ਕਰੀ ਨਿਮਾਣੀ ਤੁਧ ਬਿਨ ਕਰੀ ਨਿਮਾਣੀ ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪ ਸਮੂਹ ਪਿਆਰੀਆਂ ਪਿਆਰ ਵਾਲੀਆਂ ਸਰੋਤੀਆਂ ਸੰਗਤਾਂ ਦਾ ਗੁਰੂ ਕੇ ਵਜ਼ੀਰਾਂ ਦਾ ਗੁਰੂ ਕੇ ਸੇਵਾਦਾਰਾਂ ਦਾ ਸਮੂਹ ਮੀਡੀਆ ਜਿੰਨੇ ਚੈਨਲ ਲਾਈਵ ਕਰ ਰਹੇ ਨੇ ਸਮੂਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਮੂਹ ਕਮੇਟੀ ਗੁਰਦੁਆਰਾ ਨਾਨਕ ਪਿਓ ਸਾਹਿਬ ਸਾਡੇ ਵੀਰ ਸਤਿਕਾਰਯੋਗ ਹਰਵਿੰਦਰ ਸਿੰਘ ਜੀ ਕੇਪੀ ਵੀਰ ਜੀ ਜਿਨ੍ਹਾਂ ਦਾ ਹੁਕਮ ਹੋਇਆ ਆਪ ਸੰਗਤਾਂ ਦੇ ਚਰਨ ਪਰਸਨ ਦਾ ਸੁਭਾਗ ਪ੍ਰਾਪਤ ਹੋਇਆ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਇਸ ਜੋਤੀ ਜੋਤ ਪੁਰਬ ਤੇ ਸੋ ਸਾਰਿਆਂ ਦਾ ਤਹਿ ਦਿਲੋਂ ਕੋਟਾਨ ਕੋਟ ਧੰਨਵਾਦ ਸਟੇਜ ਤੋਂ ਕਰਮਸਰ ਸਾਹਿਬ ਤੇ ਉਪਰੰਤ ਉਹਨਾਂ ਤੋਂ ਪਹਿਲੇ ਬੇਅੰਤ ਸੇਵਾ ਦੇ ਵਿੱਚ ਇਹ ਹਿੱਸਾ ਪਾ ਚੁੱਕੇ ਸਾਡੇ ਨਰੂਲਾ ਸਾਹਿਬ ਜੋ ਸਟੇਜ ਚੌਕਤ ਸੰਭਾਲ ਰਹੇ ਨੇ ਸਾਰਿਆਂ ਦਾ ਤਹਿ ਦਿਲੋਂ ਕੋਟਾਨ ਕੋਟ ਧੰਨਵਾਦ ਅਸੀਸ ਬਖਸ਼ ਕੇ ਨਿਵਾਜੋ ਫਤਿਹ ਬੁਲਾਓ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ, ਕੀਰਤਨ 'ਚ ਹਾਜ਼ਰੀ ਭਰ ਰਹੇ ਸਨ ਭਾਈ ਸਾਹਿਬ ਸਤਿੰਦਰਪਾਲ ਸਿੰਘ ਜੀ ਜਗਾਦਰੀ ਵਾਲੇ, ਜੋ ਆਪ ਜੀ ਨੂੰ ਗੁਰੂ ਨਾਨਕ ਸਾਹਿਬ ਦੇ ਜੋਤੀ ਜੋਤ ਸਮਾਗਮ ਦੇ ਦਿਹਾੜੇ ਨੂੰ ਆਪਣਾ ਅਕੀਦਾ ਪੇਸ਼ ਕਰ ਰਹੇ ਸਨ। ਪ੍ਰੋਗਰਾਮ ਅਨੁਸਾਰ ਸਾਡੇ ਕੋਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਸ਼ੁਭਦੀਪ ਸਿੰਘ ਜੀ ਪਹੁੰਚ ਚੁੱਕੇ ਹਨ, ਜਿਨ੍ਹਾਂ ਨੇ ਆਪਣੇ ਸਾਥ ਸਜਾਉਣੇ ਹਨ। ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਦਾ 1539 ਈਸਵੀ ਦੇ ਅੰਦਰ ਜੋ ਜੋਤੀ ਜੋਤ ਸਮਾਏ, 485 ਵਰੇ ਹੋ ਗਏ ਜੋਤੀ ਜੋਤ ਸਮਾਇਆ ਗੁਰੂ ਨਾਨਕ ਸਾਹਿਬ ਨੂੰ। ਲੇਕਿਨ ਸੱਚ ਕਰਕੇ ਜਾਣੋ, ਜੇ ਆਪ ਜੀ ਗੁਰੂ ਨਾਨਕ ਸਾਹਿਬ ਦੀ ਦੱਸੀ ਹੋਈ ਗੱਲ, ਗੁਰੂ ਸਾਹਿਬ ਦੇ ਦੱਸੇ ਹੋਏ ਰਾਹ 'ਤੇ ਅਸੀਂ ਪੈਰਾ ਦਈਏ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਅਕੀਦਾ ਪੇਸ਼ ਕਰਨੇ ਹਾਂ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਜਾਗਦੀ ਜੋਤ ਹੈ, ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਦਰਸ਼ਨ ਇੱਥੇ ਜਾਗਦੀ ਜੋਤ ਦੇ ਅੰਦਰ ਗੁਰੂ ਸਾਹਿਬ ਦੀ ਬਖਸ਼ਿਸ਼ ਸਾਡੇ ਹੋਵੇ ਤੇ ਅਸੀਂ ਜੋ ਦਰਸ਼ਨ ਕਰ ਸਕਦੇ ਹਾਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀਂ ਹੋਰ। ਜਦ ਤੱਕ ਅਸੀਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਾਹ ਤੇ ਉਪਦੇਸ਼ਾਂ ਦੇ ਉੱਤੇ ਪਹਿਰਾ ਦਿਆਂਗੇ, ਗੁਰੂ ਨਾਨਕ ਸਾਹਿਬ ਨੂੰ ਹਮੇਸ਼ਾ ਅਸੀਂ ਆਪਣੇ ਅੰਦਰ ਜਾਗਾਂਗੇ। ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਾਹ ਤੇ ਜਦੋਂ ਪਹਿਰਾ ਦਿਆਂਗੇ, ਗੁਰੂ ਨਾਨਕ ਸਾਹਿਬ ਦੀ ਹਮੇਸ਼ਾ ਅਸੀਂ ਖੁਸ਼ੀਆਂ ਮਾਣਾਂਗੇ। ਜਦੋਂ ਕਿਰਤ ਕਰਨ ਦੀ ਗੱਲ ਹੈ, ਕਨਸੈਪਟ ਦਿੱਤਾ ਹੈ, ਨਾਮ ਜਪਣ ਦਾ ਦਿੱਤਾ ਹੈ ਅਤੇ ਵੰਡ ਕੇ ਛਕਣ ਦਾ ਦਿੱਤਾ ਹੈ। ਅੱਜ ਦੇਖੋ ਗੁਰੂ ਨਾਨਕ ਸਾਹਿਬ ਤੋਂ 20 ਰੁਪਏ ਦਾ ਲੰਗਰ ਐਸਾ ਚੱਲ ਰਿਹਾ ਹੈ ਕਿ ਥਾਂ ਥਾਂ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ, ਗੁਰੂ ਨਾਨਕ ਸਾਹਿਬ ਦੀ ਗੱਲਾਂ ਹੋ ਰਹੀਆਂ ਹਨ। ਅੱਜ ਉਹ ਕਰੋਨਾ ਸਮਾਂ ਸੀ, ਜਦੋਂ ਕਰੋਨਾ ਦੇ ਸਮੇਂ ਅੰਦਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਇਹੋ ਜਿਹੇ ਲੰਗਰ ਲਾਏ ਕਿ ਪੂਰਾ ਸੰਸਾਰ ਦੇਖਦਾ ਹੈ, ਚਾਹੇ ਉਹ ਲੰਗਰ ਆਕਸੀਜਨ ਦੇ ਹੈਗੇ ਸਨ ਜਾਂ ਗੁਰੂ ਕੇ ਲੰਗਰ ਸਨ। ਸੋ ਸਾਧ ਸੰਗਤ, ਅਸੀਂ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਾਹ 'ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਕਨਸੈਪਟ ਨੂੰ ਅਗਰ ਆਪਣੇ ਹਿਰਦੇ ਵਸਾ ਲਈਏ, ਸੱਚ ਜਾਣੋ ਗੁਰੂ ਨਾਨਕ ਸਾਹਿਬ ਦੀ ਅਸੀਂ ਖੁਸ਼ੀਆਂ ਦੇ ਪਾਤਰ ਬਣ ਸਕਦੇ ਹਾਂ। ਗੁਰੂ ਨਾਨਕ ਸਾਹਿਬ ਦੀ ਅਸੀਸਾਂ ਦੇ ਪਾਤਰ ਬਣ ਸਕਦੇ ਹਾਂ। ਤਾਂ ਹੀ ਸਾਡੇ ਗੁਰਪੁਰਬ ਬਣਾਏ ਸਫਲ ਹਨ, ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਆਪਣੇ ਹਿਰਦੇ 'ਚ ਵਸਾਈਏ। ਸੋ ਸਾਧ ਸੰਗਤ, ਆਓ ਭਾਈ ਸਾਹਿਬ ਸ਼ੁਭਦੀਪ ਸਿੰਘ ਜੀ ਉਸ ਸਟੇਜ 'ਤੇ ਸੋਭਿਤ ਹਨ, ਜਿਨ੍ਹਾਂ ਨੇ ਆਪ ਸਭਨਾਂ ਨੂੰ ਗੁਰ ਸ਼ਬਦ ਨਾਲ 1 ਘੰਟੇ ਵਾਸਤੇ 1 ਵਜੇ ਤੱਕ ਕੀਰਤਨ ਨਾਲ ਜੋੜਨਾ ਹੈ। ਗੁਰੂ ਸ਼ਬਦ ਸੁਣੀਏ, ਗੁਰੂ ਸ਼ਬਦ 'ਤੇ ਪਹਿਰਾ ਦਈਏ, ਆਪਣੇ ਜੀਵਨ 'ਚ ਵਸਾਈਏ। ਮੈਂ ਬੇਨਤੀ ਧੰਨਵਾਦ ਕਰਾਂਗਾ ਸਰਦਾਰ ਜਸਪੀਰ ਸਿੰਘ ਕਰਮ ਸਰ, ਸਾਡੇ ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਉਹ ਵੀ ਪਹੁੰਚ ਗਏ ਹਨ। ਅਗਲੀ ਸੇਵਾ ਉਹਨੇ ਨਿਭਾਉਣਗੇ, ਦਾਸੀਆਂ ਦੀ ਸੇਵਾ ਪ੍ਰਵਾਨ ਕਰਨੀ। ਅਸੀਸਾਂ ਬਖਸ਼ੋ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਤੇਰੀ ਗੁਰੂ
ਵਾਹਿਗੁਰੂ। ਵਾਹਿਗੁਰੂ ਜੀ। ਕਬਹੂ ਸਾਧ ਸੰਗਤ ਇਹੋ ਪਾਵੈ, ਉਸ ਅਸਥਾਨ ਤੇ ਬਹਰ ਨ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, उस स्थान का नहीं विनाश। मन तन नाम रतै एक रंग सदा बसै, पार ब्रह्म कै संग। ज्यों जल में जल आई खटाना, ज्यों जल में जल आए घटाना। त्यों ज्योति संग ज्योत समाना, त्यों ज्योति संग ज्योत समाना। ज्योत समाना मिट गए गवन पाए बिसरा। नानक प्रभु कै सद्गुरबान, नानक नानक प्रभु कै सद्गुरबान। नानक प्रभु कै सद्गुरबान। ब्रह्म दिसै ब्रह्म सुनिए, एक एक वखाणिए। आत्म पसारा करनहारा, तब बिना नहीं जानिए। ज्योति ज्योत रली संपूर्ण तियारा, ज्योति ज्योत रली संपूर्ण थियारा। सूरज किरण मिले, सूरज किरण मिले। जल का जल हुआ राम, जल का जल हुआ राम। जल का जल हुआ राम, हुआ राम, हुआ राम। मैं मूर्ख की केतक बात है, कोट पराधी तरियारे। गुरु नानक जिन सुनिया पेखिया, गुरु नानक जिन सुनिया पेखिया। से फिर गर्भास न परिया रे परिया रे। यक अर्ज गुप्तं पेश तो दरगोश कुन करता। हक्का कबीर करीम तू बेऐब परवदगार। दुनिया मुकामे फानी, तहकीक दिलदानी। सतयुग तै माणियो छलियो बल पावन भायो। त्रेतै तै माणियो राम रघुवंश कहायो। द्वापर कृष्ण मुरार कंस कृतार्थ कियो। उग्र सैन को राज अबै भगतै जन दियो। अबै भगतै जन दियो। कल युग प्रमाण नानक गुर अंगद अमर कहायो। श्री गुरु राज अब चल अटल। आद पुरग बुरमायो, आद पुरग बुरमायो। निमाण्यो के मान गुरु, धन धन श्री गुरु नानक देव साहिब जी।
श्री गुरु रामदास सोढ़ी सुल्तान। धन धन श्री गुरु ग्रंथ साहिब जी। गुरु गरीब निवाज गरीब निवाज गरीब निवाज। हर हर जन दो एक है। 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 बेब विचार कछ नाहे। बेब विचार कछ नाहे। बेब विचार कछ नाहे। बेब विचार कछ नाहे। हर हर जन दो एक है। हर हर जन दो एक है। दो एक है। हर हर जन दो एक है। एक है एक है। एक है। जलते उपज तरंग जो। जलते उपज तरंग जो। चलते उपज तरंग जो। तरंग जो। तरंग तरंग जो। जलते उपज तरंग जो। पवन में पवन समाया। ज्योति में जो। ज्योति में जोत रल जाया। माटी माटी होई एक। रोवन हारे की कवन टेक। जलते उपजे तरंग जो। तरंग जो तरंग जो। जलते उपज तरंग जो। जलते उपज तरंग जो। जलते उपज तरंग जो। जलते उपज। जलते उपज। जलते उपज तरंग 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 जो। तरंग जो। जलते उपज तरंग जो। जलते तरंग जो। तरंग जो। तरंग जो। जलते उपज तरंग जो। जल
जन दो एक है, हर हर जन दो एक है। बेब विचार कछ नाए, बेब विचार कछ नाए, बेब विचार कछ नाए, बेब विचार कछ नाए, बेब विचार कछ नाए। हर हर जन दोए, हर हर जन दोए, हर हर जन दोए एक है। ज्योति ज्योत रली, ज्योति ज्योत रली, सारे पढ़ो जी। ज्योति ज्योत रली, रली, ज्योति ज्योत रली। संपूर्ण थिया राम, संपूर्ण थिया राम, संपूर्ण थिया राम। ज्योति ज्योत रली, रली, ज्योति ज्योत रली। सूरज किरण मिले, सूरज किरण मिले, सूरज किरण मिले। जल का जल हुआ राम, जल का जल हुआ राम। ज्योति ज्योत रली, रली, ज्योति ज्योत रली। ब्रह्म दीस है, ब्रह्म सुनिए। ब्रह्म दीस है, ब्रह्म सुनिए। एक एक बखानिए, एक एक बखानिए। आत्म पसारा करनहारा, आत्म पसारा करनहारा। प्रभु बिना नहीं जानिए, प्रभु बिना नहीं जानिए। ज्योति ज्योत रली, रली, ज्योति ज्योत रली। संपूर्ण थिया राम, संपूर्ण थिया राम। ज्योति ज्योत रली, रली, ज्योति ज्योत रली। आप करता, आप पुगता,
करता आप आप पुगता आप करता करता आप भुगता आप कारण किया आप कारण किया जब कछ न सियो तब क्या करता कवनो कर्म कर आया अपना खेल आप कर देखे अपना खेल आप कर देखे ठाकुर रचन रचाया आप करता आप भुगता आप कारण किया आपे हर एक रंग है आपे बहुरंगी आपे हर एक रंग है आपे बहुरंगी जो तिस पावै नानका साई गल चंगी आप करता आप भुगता आप कारण किया बिनवंत नानक सेई जाने जिन्नी हर रस पिया आप करता आप भुगता आप करता आप भुगता आप कारण किया आप कारण किया बिनवंत नानक सेई जाने बिनवंत नानक सेई जाने जिन्नी हर रस पिया जिन्नी हर रस पिया ज्योति ज्योत रली रली ज्योति ज्योत रली संपूर्ण सिया राम संपूर्ण सिया राम ज्योति ज्योत रली रली ज्योति ज्योत रली सूरज किरण मिले सूरज किरण मिले सूरज किरण मिले सूरज किरण मिले जल का जल हुआ राम जल का हुआ राम ज्योति ज्योत रली रली ज्योति ज्योत रली रली ज्योति ज्योत रली ज्योति ज्योत रली ज्योति ज्योत रली।
बाबा आखे हाजियां, बाबा आखे हाजियां, बाबा आखे हाजियां, सब अमला बाजू दोनों रोई, सब अमला बाजू दोनों रोई, बाबा आखे हाजियां, बाबा आखे हाजियां। पुछन गल ईमान दी, पुछन गल ईमान दी, काजी मुल्ला इकट्ठे होई, काजी मुल्ला इकट्ठे होई, वड्डा सांग वरताया, वड्डा सांग वरताया, लग न सके कुदरत कोई, लग न सके कुदरत कोई, सब अमला बाजों दोनों रोई, सब अमला बाजों दोनों रोई, बाबा आखे हाजियां, बाबा आखे हाजियां। पुछन खोल किताब नो, पुछन फोल, पुछन फोल, पुछन फोल किताब नो, पुछन फोल किताब लो, पुछन फोल किताब लो, हिंदू बड़ा ते मुसलमानोई, हिंदू बड़ा ते मुसलमानोई, पुछन खोल किताब नो, हिंदू बड़ा ते मुसलमानोई, बाबा आखे हाजियां, बाबा आखे हाजियां,
ਦੋਨੋਂ ਰੋਈ ਸਭ ਅਮਲਾ ਬਾਝੋਂ ਦੋਨੋਂ ਰੋਈ ਬਾਬਾ ਆਖੇ ਹਾਜ਼ੀਆਂ ਬਾਬਾ ਆਖੇ ਹਾਜ਼ੀਆਂ ਮੁਸਲਮਾਨ ਦੋਏ ਦਰਗਹ ਅੰਦਰ ਲਹਿਨ ਨ ਟੋਈ ਹਿੰਦੂ ਮੁਸਲਮਾਨ ਦੋਏ ਦਰਗਹ ਅੰਦਰ ਲੈਣ ਨਾ ਢੋਈ ਕੱਚਾ ਰੰਗ ਕੁਸੰਭਦਾ ਪਾਣੀ ਧੋਤੇ ਥਿਰ ਨਾ ਰਹੋਈ ਕਰਨ ਬਖੀਲੀ ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਈ ਖਲੋਈ ਕਰਨ ਬਖੀਲੀ ਆਪ ਵਿੱਚ ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇੱਕ ਥਾਂ ਖਲੋਈ ਰਾਹ ਸਤਾਨੀ ਦੁਨੀਆ ਕੋਈ ਰਾਹ ਸਤਾਨੀ ਦੁਨੀਆ ਕੋਈ ਸਭ ਅਮਲਾ ਬਾਝੋਂ ਦੋਨੋਂ ਰੋਈ ਸਭ ਅਮਲਾ ਬਾਝੋਂ ਦੋਨੋਂ ਰੋਈ ਬਾਬਾ ਆਖੇ ਹਾਜ਼ੀਆਂ ਬਾਬਾ ਆਖੇ ਹਾਜ਼ੀਆਂ ਸਭ ਅਮਲਾ ਬਾਝੋਂ ਦੋਨੋਂ ਰੋਈ ਸਭ ਅਮਲਾ ਬਾਝੋਂ ਦੋਨੋਂ ਰੋਈ ਬਾਬਾ ਆਖੇ ਹਾਜ਼ੀਆਂ ਬਾਬਾ ਆਖੇ ਹਾਜ਼ੀਆਂ ਗੁਰੂ ਗੁਰੂ ਗੁਰ ਕਰ ਮਨ ਮੇਰੇ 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 ਗੁਰੂ ਗੁਰੂ ਗੁਰ ਕਰ ਮਨ ਗੁਰੂ ਗੁਰੂ ਗੁਰ ਕਰ ਮਨ ਮੇਰੇ ਤਾਰਨ ਤਰਨ ਸਮਤ ਕਲ ਜੁਗ ਤਾਰਨ ਤਰਨ ਸਮਤ ਕਲ ਜੁਗ ਸੁਨਤ ਸਮਾਦ ਸ਼ਬਦ ਜਿਸ ਕੇਰੇ ਸੁਨਤ
समाध सबद जिसके गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे। सुन दुख नाश सुखदायक सूरो सुन दुख नाश सुखदायक सूरो जो तरत ज्ञान वस्त तेह नेरे जो तरत ज्ञान वस्त तेह नेरे गुर कर मन मेरे गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे। पूरो पुरख हृदय हर सिमरत पूरा प्रभ अरध्या पूरो पुरख पूरा का नाम नानक पूरा पाया पूरे के गुण गाऊंगा पूरे के गुण गाऊं पूरो पुरख हृदय हर सिमरत पूरो पुरख हृदय हर सिमरत मुख देखत अग जाहि परे मुख देखत अग जाहि परे गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे। कारण करण समाधि कल जुग कारण करण समाधि कल जुग कारण करण समाधि कल जुग सुनत समाध सबद जिसके रे सुनत समाध सबद जिसके गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे गुरु गुरु गुर कर मन मेरे। जो हर बुद्ध रिद सिद्ध चाहत जो हर बुद्ध जो हर बुद्ध रिद सिद्ध चाहत जो हर
सरना मिले दान संतरे जे लग भव जल तरना बिन करूं अरदास नो जे ठाकुर भावे देहो दरस मन चाओ भगत एव मन ठहरावे भले ओ चिराग अंधियार में सब कल उदरी एक नाम धर्म प्रगट सगल हर भवन में जन नानक जन नानक नानक गुर पार ब्रह्म जो हर भुत रिद सिद्ध चाहत जो हर भुत रिद सिद्ध चाहत गुरु गुरु गुर कर मन मेरे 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 तारन तरन समाध कल जुग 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 सुनत समाध सबद जिसके रे सुनत समाध सबद जिसके रे गुरु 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 कर मन मेरे गुरु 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 कर मन मेरे कर मन मेरे कर मन मेरे जो जल में जल आए खटाना जल आए खटाना जो जल में जल आए खटाना जल आए खटाना त्यों ज्योति संग ज्योत समाना त्यों ज्योति संग ज्योत समाना ज्यों जल जल आए खटाना ज्यों जल में जल आए खटाना जल आए खटाना कबू साध संगत एह पावे कबू साध संगत एह पावे ओसिया स्थान बहुर नया ओसिया
अंतर होए ज्ञान प्रकाश, अंतर होए ज्ञान प्रकाश, उसी स्थान का नहीं विनाश। मन तन नाम रते एक रंग, सदा बसे सदा बसे पार ब्रह्म के संग। मिट गए गगन पाए विश्राम, नानक प्रभु के, नानक प्रभु के सद्गुरबान। मिट गए गगन पाए विश्राम, नानक प्रभु के सद्गुरबान। नानक प्रभु के सद्गुरबान। जो जल आए खटाना, जल आए खटाना, जो जल में जल आए खटाना, जल आए खटाना। त्यों ज्योति संग ज्योत समाना, त्यों ज्योति संग ज्योत समाना। जो जल आए खटाना, जल आए खटाना, जल आए खटाना, जल आए खटाना। उपदेश चौहर न को साझा, चौहर न को साझा। उपदेश चौहर न को साझा, चौहर न को साझा। खत्री ब्राह्मण सूद वैश्य, खत्री ब्राह्मण सूद वैश्य, खत्री ब्राह्मण सूद वैश्य, खत्री ब्राह्मण सूद वैश्य। उपदेश चौहर न को साझा, चौहर न को साझा। उपदेश चौहर न को साझा, चौहर न को साझा। कर्म धर्म पखंड जो दिशे, तिन जम जाति लूटे। कर्म धर्म पखंड जो दिशे, तिन जम जाति लूटे। निर्वाण कीर्तन गावो करते गा, निम सिमरत जित छूटे, निम सिमरत जित छूटे। उपदेश चौहर न को साझा, चौहर न को साझा। उपदेश चौहर न को साझा, चौहर न को साझा।
संतो सागर पार उतरिए, सागर पार उतरिए। संतो सागर पार उतरिए, सागर पार उतरिए। जे को बचन कमावे संतन का, सो गुर प्रसादी तरिए, सो गुर प्रसादी तरिए। उपदेश चौबर ना को साझा, चौबर ना को साझा। उपदेश चौबर ना को साझा, चौबर ना को साझा। कोट तीरथ मगन किस नाना, इस कल में मैल परिचय। साध संग जो हर गुण गावे, सो निर्मल कर लीजै। वेद कते सिमरत सब साथ, वेद कते सिमरत सब साथ, सिमरत सब शास्त्र, शास्त्र इन पढ़िया मुक्त न होई, इन पढ़िया मुक्त न होई। सिमरत वेद पुराण कारण पोथियां, नाम बिना सब कूड़ गाली होथियां। इन पढ़िया मुक्त न होई, इन पढ़िया मुक्त न होई। वेद कते इफ्तरा पाही, दिल का फिक्र न जाए। तुक दम करारी जो करो, हाजिर हजूर खुदाए। बंदे खोज दिल हर रोज, न फिर परेशानी माहे। ए जो दुनिया से हर मेला, ए जो दुनिया से हर मेला, दस्तगीरी ना है। इन पढ़िया मुक्त न होई, इन पढ़िया मुक्त न होई। वेद पाठ संसार की कार, पढ़ पढ़ पंडित करे विचार। बिन बुझे सब होए हुआ, नानक गुरमुख उतरस पार। इन पढ़िया मुक्त न होई, इन पढ़िया मुक्त न होई। पंडित जन्माते पढ़ पुराण, जोगी माते जोग ध्यान सन्यासी माते। आहन में तपसी माते तप कह पे, सब मद माते को न जा। संग ही चोर कर मुसन लागिन, पढ़िया मुक्त न होई, इन पढ़िया मुक्त न होई। हिंदू अन्ना तुर्कू काना, दोहां ते ज्ञानी सियाणा। सतगुर नो सबको देखदा, जेता जगत संसार। बिन भागा दर्शन ना किए, जिज जर शब्द न करे विचार। इन पढ़िया मुक्त न होई, इन पढ़िया मुक्त न होई। अंतर पूजा पड़े कते बार, अंतर पूजा पड़े कते बार। संजम तुरका पाई, छोटी ले पाखंडा। नाम ले जाए
ਪਾਰਿਨ ਪੜਿਆ ਮੁਕਤ ਨਾ ਹੋਈ, ਇਨ ਪੜਿਆ ਮੁਕਤ ਨਾ ਹੋਈ। ਪੜਿਆ ਹੋਵੇ ਗੁਨਹਗਾਰ ਤਾਂ ਮੋਨੀ ਸਾਧ ਨਾ ਮਾਰੀਐ, ਜੇਹਾ ਕਾਲੇ ਘਰ ਨਾ ਤੇ ਵੇਹੋ ਨਾ ਪਚਾਰੀਐ। ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ। ਪੜਿਆ ਅਤੇ ਓਮੀਆ ਵਿਚਾਰ ਅਕੇ ਵਿਚਾਰੀਐ, ਮੋਹ ਚਲੇ ਸੋ ਅਗੇ ਮਾਰੀਐ, ਮੋਹ ਚਲੇ ਸੋ ਅਗੇ ਮਾਰੀਐ। ਪੜ ਪੁਸਤਕ ਸੰਧਿਆ ਬਾਦਨ, ਸਿਲ ਪੂਜਸ ਬਗਲ ਸਮਾਦਨ। ਮੁਖ ਝੂਠ ਬੇਪੂਰ ਖੰਡ ਸਾਰਨ, ਤ੍ਰਿਪਾਲ ਤੇ ਹਾਲ ਵਿਚਾਰਨ। ਗਲ ਮਾਲਾ ਤਿਲਕ ਲਿਲਾਟਨ, ਦੋਏ ਧੋਤੀ ਬਸਤਰ ਕਪਾਟਨ। ਜੇ ਗਾਨ ਬ੍ਰਹਮ ਕਰਮੰ, ਸਭ ਕੋਟ ਨਿਹਚੋ ਕਰਮੰ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਤ ਨ ਪਾਵੈ। ਤੀਰਥ ਜਾਉ ਤਾਂ ਹਉ ਹਉ ਕਰਤੇ, तीरथ जाओ तहाँ करते। पंडित पूछो तमाया राते, पड़ पड़ गड्डी लदी है पड़ पड़ भरिए सार। पड़ पड़ बेड़ी पाई है पड़ पड़ गड्डिए खार। पढ़िए जेते बरस बरस पढ़िए जेते मास, पढ़िए जेते यार यार पढ़िए जेते सांस। नानक ले गए एक गल होर हो में चखना चार, नानक ले गए एक गल होर हो में चखना चार। वेद कते सिमरत सब सार, इन पढ़िया मुक्त न होई। एक अखर जो गुरमुख जापै, तिसकी निर्मल सोई। गुरमुख नाम जपै उतरे सो कल में, कट कट नानक माजा, कट कट नानक माजा। उपदेश चौधर ना को संगा, चौधर ना को संगा। उपदेश चौधर ना को संगा, चौधर ना को संगा। खत्री ब्राह्मण सूद वैस, खत्री ब्राह्मण सूद वैस, खत्री ब्राह्मण सूद वैस, खत्री ब्राह्मण।
चहु जुगी आप आपे परमेश्वर सुर नर साधिक स्थित सेक सेवंत तुरै तुर आद जुगाद अनाद कलाकारी त्रिहुलोय आगम निगम उतरन जरा जमै आरोए गुर अमरदास फिर थक्यो परगामी तारन तरन अग अंतक बदे न सल तब गुर रामदास तेरी शरण धन धन गुरु रामदास गुर जिन पारस परस मिलायो दित जय पूरब देवना जिस दी बस्त तिसै कर आवे बैठा सोटी पातशाह रामदास सतगुरु कहावै पूरन ताल खटाया अमृत सर विच जोत जगावे जन पारस परस मिलायो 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 जिन पारस परस मिलायो पारस परस मिलायो तन तन गुरु रामदास गुर गुरु रामदास गुर गुरु रामदास गुर बड़ा तखत सिर शाह पाति साहो निहचल चौर शत बड़ी बड़ी बड़ा पार तेरा मरबा रंग रंग ने जब कर दबा जियां काला सब तेरे वास्ते घर काला तेरे घर लगता तुझ घर मान मान रोज अपना कर सर्व कला पर अमर दिसै नानक दास दास आके बिनवता तेरा जी तेरा नाम सब निभाए बड़ी बड़ी हो वटाया पार तेरा मर्तबा रंग परंगने कण जाप करतबा जिया अंदर जियो सब कुछ जान ला सब कुछ तेरे बस तेरा कर भला तेरे कर आनंद हदाई तुद कर मान मता तेज अपना आप जा सर्ब कला भरपूर दिसे जत कथा नानक दासन दास तुद आगे बिनवता वाहिगुरु जी का खालसा वाहिगुरु जी की फतेह। ਇਹ ਸਨ ਭਾਈ ਸ਼ੁਭਦੀਪ ਸਿੰਘ ਜੀ ਹਜੂਰੀ ਕੀਰਤਨੀਏ ਸ੍ਰੀ ਦਰਬਾਰ ਸਾਹਿਬ ਤੋਂ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਸੀ। ਸੋ ਗੁਰੂ ਨਾਨਕ ਦੇ ਨਿਰਾਲੇ ਔਰ ਨਿਰਮਲ ਪੰਥ ਦੇ ਵਾਰਸੋ ਅੱਜ ਆਪਾਂ ਸਾਰੇ ਹੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਪੁਰਬ ਮਨਾਉਣ ਵਾਸਤੇ ਇਸ ਪਾਵਨ ਦਰਬਾਰ ਵਿੱਚ ਹਾਜ਼ਰ ਹੋਏ ਹਾਂ। ਆਓ ਸਭ ਤੋਂ ਪਹਿਲਾਂ ਸਤਿਗੁਰਾਂ ਨੂੰ ਸੀਸ ਨਿਵਾਈਏ ਔਰ ਗੱਜ ਵੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਦੁਨੀਆ ਦੀ ਰਵਾਇਤ ਹੈ ਕਿ ਕੋਈ ਵੀ ਧਰਮ ਨੇ ਕਦੇ ਕਿਸੇ ਧਰਮ ਦੇ ਅੱਗੇ ਸੀਸ ਨਹੀਂ ਨਿਵਾਇਆ। ਜਿਨੇ ਸਾਡੇ ਮੁਸਲਮਾਨ ਵੀਰ ਨੇ ਉਹਨਾਂ ਨੇ ਕਦੇ ਮੰਦਿਰ 'ਚ ਜਾ ਕੇ ਨਮਸਕਾਰ ਨਹੀਂ ਕੀਤੀ ਔਰ ਸਾਡੇ ਹਿੰਦੂ ਵੀਰਾਂ ਨੇ ਕਦੇ ਮਸਜਿਦ ਦੇ ਵਿੱਚ ਜਾ ਕੇ ਨਮਸਕਾਰ ਨਹੀਂ ਕੀਤੀ। ਮਗਰ ਗੁਰੂ ਨਾਨਕ ਦਾ ਘਰ ਕਿਹੜਾ ਜਿਹਦਾ ਖੁੱਲ੍ਹਾ ਵਿਹੜਾ, ਇਹ ਉਹੀ ਦਰਬਾਰ ਹੈ ਜਿੱਥੇ ਆ ਕੇ ਗੜ ਬਗਦਾਦ ਨਿਵਾਏ ਕੈ ਹਿੰਦੂ ਮੁਸਲਮਾਨ ਨਿਵਾਇਆ। ਇਸ ਦਰ ਤੇ ਆ ਕੇ ਸਾਰਿਆਂ ਨੇ ਆਪਣਾ ਸੀਸ ਝੁਕਾ ਦਿੱਤਾ। ਗੁਰੂ ਨਾਨਕ ਦੇ ਉਪਦੇਸ਼ਾਂ ਤੇ, ਗੁਰੂ ਨਾਨਕ ਦੀਆਂ ਦਲੀਲਾਂ ਤੇ, ਗੁਰੂ ਨਾਨਕ ਦੇ ਕਾਊਂਟਰ ਕਲਚਰ ਨੂੰ ਸਾਰਿਆਂ ਨੇ ਅਸੈਪਟ ਕੀਤਾ, ਕਿਉਂਕਿ ਗੁਰੂ ਨਾਨਕ ਦਾ ਉਪਦੇਸ਼ ਕਿਸੇ ਇੱਕ ਮਤ ਵਾਸਤੇ, ਕਿਸੇ ਇੱਕ ਧਰਮ ਵਾਸਤੇ, ਕਿਸੇ ਬਰਾਦਰੀ ਵਾਸਤੇ ਨਹੀਂ ਸੀ। ਸਾਰਿਆਂ ਵਾਸਤੇ ਗੁਰੂ ਨਾਨਕ ਦਾ ਉਪਦੇਸ਼ ਇੱਕੋ ਜਿਹਾ ਸੀ। ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਅੱਜ ਆਪਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜੋਤੀ ਜੋਤ ਪੁਰਬ ਮਨਾ ਰਹੇ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਅੱਜ ਇਸ ਸੰਸਾਰ ਨੂੰ ਸਰੀਰਕ ਤੌਰ ਤੇ ਅਲਵਿਦਾ ਜ਼ਰੂਰ ਕਹਿ ਗਏ, ਮਗਰ ਆਪਣੀ ਜੋਤ ਪਹਿਲਾਂ ਹੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵਿੱਚ ਜਗਾ ਗਏ ਸੀ। ਕਿੰਨੀ ਵੱਡੀ ਸੂਝ ਬੂਝ ਨਾਲ ਸਾਡੇ ਗੁਰਾਂ ਨੇ ਕੰਮ ਲਿਆ।
ਜਦੋਂ ਕਿਸੇ ਡੇਰੇ 'ਚ ਜਾਂ ਕਿਸੇ ਸੰਪਰਦਾ ਦੇ ਵਿੱਚ ਕੋਈ ਮੁਖੀ ਸਰੀਰ ਛੱਡਦਾ ਤੇ ਪਿੱਛੋਂ ਫਿਰ ਝਗੜੇ ਪੈ ਜਾਂਦੇ ਨੇ, ਮਗਰ ਸਾਡੇ ਗੁਰੂ ਸਾਹਿਬਾਂ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਹੀ ਆਪਣੀਆਂ ਸ਼ਕਤੀਆਂ, ਆਪਣੀ ਭਗਤੀ, ਆਪਣੀ ਗੱਦੀ ਦੇ ਵਾਰਿਸ ਅਧਿਕਾਰੀ ਜਾਣ ਕੇ ਅੱਗੇ ਤੋਂ ਅੱਗੇ ਗੁਰਾਂ ਨੂੰ ਦਿੰਦੇ ਰਹੇ। ਸਹਿ ਟਿੱਕਾ ਦਿੱਤੋਸ ਜੀਵਦੈ, ਜਿਉਂਦਿਆਂ ਜੀ ਹੀ ਆਪਣੀ ਗੱਦੀ ਸਾਡੇ ਅਗਲੇ ਗੁਰੂ ਸਾਹਿਬਾਂ ਨੂੰ ਬਖਸ਼ ਦਿੱਤੀ। ਗੁਰੂ ਨਾਨਕ ਸਾਹਿਬ ਨੇ ਆਪਣਾ, ਵਿਦਵਾਨ ਲਿਖਦੇ ਨੇ, ਆਪਣੀ ਸਿਹਤ ਖਰਾਬ ਕਰ ਲਈ ਸੀ ਦੁਨੀਆ ਨੂੰ ਵੇਖ ਕੇ, ਲੋਕਾਂ ਨੂੰ ਵੇਖ ਕੇ, ਕਿ ਜੋ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਮਤਭੇਦ, ਈਰਖਾ, ਵਖੀਲੀ, ਜੈਲਸ ਜਾਂ ਹੋਰ ਕਈ ਤਰ੍ਹਾਂ ਦੇ ਚੱਲਦੇ ਸੀ, ਉਹਨਾਂ ਨੂੰ ਕਿੱਦਾਂ ਰੋਕਿਆ ਜਾਵੇ, ਉਸ ਚਿੰਤਾ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਇੱਕ ਵਾਰ ਬਿਮਾਰ ਹੋ ਗਏ। ਤੇ ਜਦੋਂ ਬਿਮਾਰ ਹੋਏ, ਪਿਤਾ ਹਰਦਾਸ ਜੀ ਨੇ, ਆਪਾਂ ਬਾਣੀ ਪੜ੍ਹੀ ਹੈ ਕਿ ਪੰਡਤ ਹਰਦਾਸ ਜੀ ਨੂੰ ਬੁਲਾ ਲਿਆ, ਵੈਦ ਬੁਲਾਇਆ, ਵੈਦਗੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਂ। ਉਹਨਾਂ ਨੂੰ ਕੋਈ ਬੁਖਾਰ ਵਖਾਰਾ ਇੱਦਾਂ ਦੀ ਜਿਹੜੀ ਆਮ ਸਾਨੂੰ ਬਿਮਾਰੀਆਂ ਹੁੰਦੇ ਨੇ, ਬਿਮਾਰੀ ਨਹੀਂ ਸੀ। ਉਹਨਾਂ ਨੂੰ ਲੱਗਿਆ ਸੀ ਪਰਮੇਸ਼ਰ ਦਾ ਵਿਜੋਗ, ਉਹਨਾਂ ਨੂੰ ਲੱਗੀ ਸੀ ਸੰਸਾਰ ਦੀ ਚਿੰਤਾ। ਉਸ ਚਿੰਤਾ ਨੂੰ ਜੇ ਵਿਚਾਰੀਏ ਤੇ ਵਿਦਵਾਨ ਲਿਖਦੇ ਨੇ, ਇਹੋ ਜਿਹੀ ਚਿੰਤਾ ਪਰਮੇਸ਼ਰ ਦੇ ਪਿਆਰਿਆਂ ਦੇ ਵਿੱਚ ਹੁੰਦੀ ਹੈ, ਇਹੋ ਜਿਹੀਆਂ ਨਿਸ਼ਾਨੀਆਂ ਜਾਂ ਤੇ ਰੱਬ ਦੇ ਆਸ਼ਕਾਂ ਦੇ ਵਿੱਚ ਪੈਦਾ ਹੁੰਦੀਆਂ ਨੇ, ਜਾਂ ਫਿਰ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਚੱਲ ਰਹੀਆਂ ਕੁਰੀਤੀਆਂ ਤੋਂ ਮੋੜਾ ਪਾਇਆ ਜਾ ਸਕੇ, ਉਹਨਾਂ ਦੇ ਵਿੱਚ ਹੁੰਦੀਆਂ ਨੇ। ਉਹ ਲਿਖਦਾ ਹੈ ਕਿ ਆਸ਼ਕਾਂ ਰਾ 9 ਨਿਸ਼ਾਨੀ ਹੈ ਪਿਸਰ। ਕਹਿੰਦੇ ਉਸ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵਿੱਚ 9 ਨਿਸ਼ਾਨੀਆਂ ਪੈਦਾ ਹੋ ਗਈਆਂ, ਜਿਹੜੀਆਂ ਰੱਬ ਦੇ ਆਸ਼ਕਾਂ ਦੇ ਵਿੱਚ ਪੈਦਾ ਹੁੰਦੀਆਂ ਨੇ, ਭਲੇ ਪੁਰਸ਼ਾਂ ਦੇ ਵਿੱਚ ਪੈਦਾ ਹੁੰਦੀਆਂ ਨੇ, ਸੰਸਾਰ ਨੂੰ ਮੋੜਾ ਪਾਉਣ ਵਾਲੇ ਪੁਰਸ਼ਾਂ ਦੇ ਵਿੱਚ ਪੈਦਾ ਹੁੰਦੀਆਂ ਨੇ। ਉਹ ਕਿਹੜੀਆਂ? ਉਹ ਕਹਿੰਦੇ ਆਹ ਸਰਦੋ ਰੰਗ ਜ਼ਰਦੋ ਚਸ਼ਮਤਰ ਕਮ ਖੁਰਦਨੋ ਕਮ ਗੁਫਤਨੋ ਖਾਵਸ਼ ਹਰਾਮ ਇੰਤਜ਼ਾਰੀ ਬੇਕਰਾਰੀ ਦਸਤੇ ਸਰ। ਕਹਿੰਦੇ ਠੰਡੀਆਂ ਆਹਾਂ ਭਰਨ ਲੱਗੇ, ਜਿੱਦਾਂ ਆਪਾਂ ਲੰਬਾ ਜਿਹਾ ਸਾਹ ਨਹੀਂ ਲਈਦਾ, ਆਹ ਸਰਦੋ ਰੰਗ ਜ਼ਰਦੋ, ਚਿਹਰੇ ਦਾ ਰੰਗ ਜ਼ਰਦ ਭਾਵ ਪੀਲਾ ਪੈਣ ਲੱਗਾ ਸੰਸਾਰ ਨੂੰ ਵੇਖ ਵੇਖ ਕੇ, ਕਿਉਂਕਿ ਉਹਨਾਂ ਦੀ ਗੱਲ ਨੂੰ ਵੀ ਸਾਰੇ ਮੰਨਦੇ ਨਹੀਂ ਸੀ ਹੁੰਦੇ ਜਦੋਂ ਉਸ ਵੇਲੇ ਉਹ ਬੋਲਦੇ ਸੀ। ਰੰਗ ਜ਼ਰਦੋ ਚਸ਼ਮਤਰ, ਅੱਖਾਂ ਵਿਰਾਗ ਦੇ ਹੰਝੂਆਂ ਨਾਲ ਭਾਰੀ ਭਿੱਜੀਆਂ ਰਹਿਣ ਲੱਗੀਆਂ, ਗਿੱਲੀਆਂ ਰਹਿਣ ਲੱਗੀਆਂ। ਚਸ਼ਮਤਰ ਕਮ ਖੁਰਦਨੋ, ਖਾਣ ਪਾਣ ਘਟਾ ਦਿੱਤਾ, ਖਾਂਦੇ ਪੀਂਦੇ ਨਹੀਂ ਕੁਛ। ਕਮ ਗੁਫਤਨੋ, ਗੁਫ਼ਤਗੂ ਗੱਲਬਾਤ ਬਹੁਤ ਘੱਟ ਕਰਦੇ ਨੇ। ਜਦੋਂ ਕੋਈ ਸਾਧੂਆਂ ਦੀ ਜਮਾਤ ਆ ਜੇ ਤੇ ਉਹਨਾਂ ਨਾਲ ਆਪਣੀ ਵਿਚਾਰ ਗੋਸ਼ਟੀ ਕਰਦੇ ਨੇ, ਫਿਰ ਮੰਜੇ ਦੇ ਉੱਪਰ ਚਾਦਰ ਤਾਣ ਕੇ ਪੈ ਜਾਂਦੇ ਨੇ। ਖਾਵਸ਼ ਹਰਾਮ, ਹੁਣ ਆਰਾਮ ਨਹੀਂ ਹੋ ਪੈ ਰਿਹਾ ਸਰੀਰ ਨੂੰ, ਕਿਉਂਕਿ ਚਿੰਤਾ ਬੜੀ ਲੱਗੀ ਹੈ ਸੰਸਾਰ ਦੀ। ਖਾਵਸ਼ ਹਰਾਮ ਇੰਤਜ਼ਾਰੀ, ਹੁਣ ਇੰਤਜ਼ਾਰ ਹੋ ਗਈ ਹੈ ਪਰਮੇਸ਼ਰ ਦੀ ਮਿਲਾਪ ਦੀ। ਬੇਕਰਾਰੀ, ਬੇਕਰਾਰੀ ਦੇ ਵਿੱਚ ਹੁਣ ਦਿਲ ਬੜਾ ਬੇਕਰਾਰ ਲੈਣ ਲੱਗਾ, ਕਿਤੇ ਟਿਕਾ ਨਹੀਂ ਪੈ ਰਿਹਾ। ਦਸਤੇ ਸਰ, ਆਪਣੇ ਮੱਥੇ ਨੂੰ ਆਪਣੇ ਹੱਥ ਦੇ ਉੱਪਰ, ਦਸਤੇ ਉੱਪਰ ਰੱਖ ਕੇ ਬੈਠੇ ਰਹਿੰਦੇ ਨੇ। ਇਹ 9 ਨਿਸ਼ਾਨੀਆਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਦੇ ਵਿੱਚ ਦੇਖੀਆਂ। ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਜ ਸੱਚੇ ਨਾਹੇ। ਪਿਤਾ ਕਲਿਆਣ ਦਾਸ ਜੀ ਨੂੰ ਬੜੀ ਚਿੰਤਾ ਹੋਵੇ ਵੀ ਕਿਉਂ ਨਾ, ਕਿਉਂਕਿ ਘਰ ਦੇ ਵਿੱਚ ਇੱਕੋ ਹੀ ਪੁੱਤਰ ਹੈ, ਉਹ ਵੀ ਬਿਮਾਰ ਪਿਆ ਮੰਜੇ ਦੇ ਉੱਪਰ। ਮਗਰ ਉਹਨਾਂ ਨੂੰ ਬਿਮਾਰੀ, ਮੈਂ ਫਿਰ ਕਹਿ ਦਿਆਂ, ਕੋਈ ਆਪਣੇ ਵਰਗੀ ਨਹੀਂ ਸੀ। ਉਹਨਾਂ ਨੂੰ ਚਿੰਤਾ ਸੀ ਪਰਮੇਸ਼ਰ ਦੀ ਮਿਲਾਪ ਦੀ ਜਾਂ ਸੰਸਾਰ ਦੀ। ਜਿਸ ਮਾਂ ਦੇ ਬੱਚੇ ਨੂੰ ਬੁਖਾਰ ਚੜਿਆ ਹੋਵੇ ਤੇ ਇਦਾਂ ਨਹੀਂ ਹੋ ਸਕਦਾ ਕਿ ਬੱਚਾ ਨਾਲ ਮੰਜੇ ਤੇ ਬੁਖਾਰ ਦੇ ਵਿੱਚ ਪਿਆ ਹੋਵੇ ਤੇ ਮਾਂ ਸੌ ਜਾਵੇ, ਇਦਾਂ ਨਹੀਂ ਹੁੰਦਾ ਕਦੇ ਵੀ। ਸਾਰੀ ਰਾਤ ਬੱਚਾ ਅਗਰ ਜਾਗੂਗਾ ਤੇ ਮਾਂ ਸਾਰੀ ਰਾਤ ਜਾਗਦੀ ਹੈ, ਕਿਉਂਕਿ ਉਹਦੇ ਬੱਚੇ ਨੇ। ਆਪਾਂ ਸਾਰੇ ਗੁਰੂ ਨਾਨਕ ਦੇ ਬੱਚੇ ਹਾਂ, ਤੇ ਗੁਰੂ ਨਾਨਕ ਦੇਵ ਜੀ ਨੂੰ ਕਿਸ ਤਰ੍ਹਾਂ ਨੀਂਦ ਪੈ ਸਕਦੀ ਸੀ? ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਜੋਤੀ ਜੋਤ ਸਮਾਏ ਕਿੰਨੇ ਵਰੇ ਹੋ ਗਏ। ਸੰਸਾਰ ਦੀ ਹਾਲਤ ਨੂੰ ਅਗਰ ਅੱਜ ਵੀ ਵੇਖੀਏ ਤੇ ਉਸੇ ਤਰ੍ਹਾਂ ਹੀ ਹੈ। ਜਿੱਦਾਂ ਮਾਂ ਨੂੰ ਆਪਣੇ ਬੱਚੇ ਨੂੰ ਬਿਮਾਰ ਦੇਖ ਕੇ ਨੀਂਦ ਨਹੀਂ ਪੈਂਦੀ, ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਵੀ ਨੀਂਦ ਨਹੀਂ ਪੈਂਦੀ ਸੀ। ਸੰਸਾਰ ਨੂੰ ਸਹੀ ਮੈਸੇਜ ਦੇਣ ਵਾਸਤੇ ਗੁਰੂ ਨਾਨਕ ਨੇ ਆਪਣਾ ਘਰ ਛੱਡਿਆ, ਆਪਣੀ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਛੱਡੀ, ਸਰਕਾਰੀ ਨੌਕਰੀ ਛੱਡੀ ਤੇ ਸੰਸਾਰ ਨੂੰ ਸਮਝਾਉਣ ਵਾਸਤੇ ਚੱਲ ਪਏ। ਤੇ ਅੱਜ ਮੈਂ ਇਸੇ ਗੱਲ ਚੋਂ ਇੱਕ ਗੱਲ ਜ਼ਰੂਰ ਕਰਾਂ ਕਿ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਪੁਰਬ ਮਨਾ ਰਹੇ ਹਾਂ, ਤੇ ਜਿੰਨੇ ਵੀ ਸਾਡੇ ਪ੍ਰਚਾਰਕ ਨੇ, ਜਿੰਨੇ ਵੀ ਸਾਡੇ ਗੁਰੂ ਕੇ ਕੀਰਤਨੀਏ ਨੇ, ਉਹਨਾਂ ਨੂੰ ਐਡਾ ਵੱਡਾ ਪੰਥ ਦਰਦ ਆਪਣੇ ਦਿਲ ਵਿੱਚ ਰੱਖਣਾ ਪਵੇਗਾ, ਤਾਂ ਆਪਾਂ
ਸੰਗਤ ਨੂੰ ਸਮਝਾ ਪਾਵਾਂਗੇ, ਕਿਉਂਕਿ ਸੰਗਤ ਵੀ ਭੋਲੀ ਹੁੰਦੀ ਹੈ, ਜੋ ਸਮਝਾਵਾਂਗੇ ਜੋ ਸਿਖਾਵਾਂਗੇ ਉਹ ਸਿੱਖਦੇ ਨੇ। ਇੱਕ ਪ੍ਰਚਾਰਕ ਵੀਰ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਸੀ ਕਿ ਮੇਰੇ ਬੇਟੇ ਦਾ ਔਰ ਵਾਈਫ ਦਾ ਐਕਸੀਡੈਂਟ ਹੋ ਗਿਆ, ਤੇ ਜਦੋਂ ਉਹ ਦੋਨੋਂ ਜਣੇ ਹਸਪੀਟਲ 'ਚ ਨੇ, ਬਸ ਵੀਰ ਜੀ ਮੈਂ ਨਿਕਲਣ ਲੱਗਾ ਹਸਪੀਟਲ ਵਾਸਤੇ, ਤੇ ਜਦੋਂ ਉਹਨਾਂ ਨੇ ਮੈਨੂੰ ਗੱਲ ਦੱਸੀ ਤੇ ਉਹਨਾਂ ਦੀ ਅੱਖਾਂ ਵਿੱਚ ਪਾਣੀ ਸੀ, ਜ਼ੁਬਾਨ ਥਥਲਾ ਰਹੀ ਸੀ। ਕਹਿੰਦੇ ਮੈਂ ਜਦੋਂ ਸਵੇਰੇ ਪ੍ਰਸ਼ਾਦਾ ਵੀ ਨਹੀਂ ਛਕਿਆ, ਜਦੋਂ ਮੈਂ ਪੱਗ ਬੰਨ੍ਹ ਰਿਹਾ ਸੀ ਮੈਨੂੰ ਬੱਚੇ ਔਰ ਵਾਈਫ ਦੀ ਯਾਦ ਆ ਰਹੀ ਸੀ। ਜਦੋਂ ਮੈਂ ਰਸਤੇ 'ਚ ਜਾ ਰਿਹਾ ਸੀ ਤੇ ਮੈਂ ਗੁਰੂ ਗੁਰੂ ਕਰਦਾ ਜਾ ਰਿਹਾ ਸੀ, ਇਹੋ ਅਰਦਾਸ ਕਰ ਰਿਹਾ ਸੀ ਕਿ ਮੇਰੇ ਬੱਚਿਆਂ ਨੂੰ ਕੁਝ ਨਾ ਹੋਵੇ। ਤੇ ਜੇ ਉਹਨਾਂ ਪ੍ਰਚਾਰਕਾਂ ਦੇ ਵਿੱਚ ਇਹ ਦਰਦ ਪੈਦਾ ਜਦ ਤੱਕ ਨਹੀਂ ਨਾ ਹੁੰਦਾ ਕਿ ਸਾਡੀ ਕੌਮ, ਸਾਡੇ ਬੱਚੇ ਨੇ, ਗੁਰੂ ਨਾਨਕ ਦੇ ਬੱਚੇ ਨੇ, ਉਹਨਾਂ ਨੂੰ ਅਸੀਂ ਸਹੀ ਮੈਸੇਜ, ਸਹੀ ਕਥਾ ਕੀਰਤਨ ਸੁਣਾ ਦਈਏ, ਤਦ ਤੱਕ ਸਾਡੀ ਕੌਮ ਨੂੰ ਵੀ ਮੋੜਾ ਨਹੀਂ ਪੈ ਸਕਦਾ। ਇੰਨਾ ਦਰਦ ਆਪਣੇ ਦਿਲ ਦੇ ਵਿੱਚ ਰੱਖਣਾ ਪਵੇਗਾ ਜੇ ਅੱਜ ਆਪਾਂ ਆਪਣੀ ਕੌਮ ਨੂੰ ਸਹੀ ਤਰੀਕੇ ਤੇ ਚੱਲਣ ਵਾਸਤੇ ਪ੍ਰੇਰਨਾ ਪਹਿਲਾਂ ਆਪ ਸਮਝਣਾ ਪਵੇਗਾ, ਤੇ ਫਿਰ ਕੌਮ ਦੇ ਅੱਗੇ ਸਹੀ ਤੱਥ ਰੱਖਣੇ ਪੈਣਗੇ। ਆਪਾਂ ਸਾਰੇ ਵੈਰ ਵਿਰੋਧ ਛੱਡ ਕੇ ਗੁਰੂ ਨਾਨਕ ਦੇ ਜਾਂ ਸਾਰੇ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਉਂਦੇ ਆ। ਇਹ ਮਨਾਏ ਤਾਂ ਹੀ ਸਫਲੇ ਨੇ ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਆਈਆਂ ਸੰਗਤਾਂ ਨੂੰ ਸਹੀ ਉਪਦੇਸ਼, ਸਹੀ ਕੀਰਤਨ ਦੇ ਦਈਏ, ਸੁਣਾ ਦਈਏ, ਤੇ ਆਪਾਂ ਗੁਰੂ ਨਾਨਕ ਦੀ ਖੁਸ਼ੀ ਵੀ ਲਵਾਂਗੇ। ਤੇ ਗੁਰੂ ਨਾਨਕ ਨੂੰ ਵੀ ਇਸ ਗੱਲ ਦੀ ਠੰਡਕ ਪਵੇਗੀ ਕਿ ਮੇਰੇ ਪੈਰੋਕਾਰ ਹੁਣ ਅੱਗੇ ਚਲਾਈ ਹੋਈ ਰੀਤ ਨੂੰ, ਇਸ ਨਿਰਮਲ ਪੰਥ, ਨਰਾਲੇ ਪੰਥ ਨੂੰ ਅੱਗੇ ਤੋਰ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਅੱਜ ਸਮਾਂ ਵੀ ਘੱਟ ਹੈ, ਔਰ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਹੋਰਾਂ ਨੇ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨੇ ਨੇ। ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਵੀ ਪਹੁੰਚੇ ਨੇ। ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਵਰਸਾਏ, ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਸ਼ਾਨ ਸਿੰਘ ਜੀ, ਉਹ ਵੀ ਆਪ ਸੰਗਤਾਂ ਨੂੰ ਸਿਮਰਨ ਦੇ ਨਾਲ ਜੁੜਨਗੇ। ਉਸ ਤੋਂ ਉਪਰੰਤ ਫਿਰ ਕੀਰਤਨ ਉਸੇ ਤਰ੍ਹਾਂ ਆਰੰਭ ਕੀਤਾ ਜਾਵੇਗਾ। ਮੈਂ ਸਭ ਤੋਂ ਪਹਿਲਾਂ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਆਪ ਸਭ ਸੰਗਤਾਂ ਦੇ ਕੁਝ ਮਿੰਟਾਂ ਵਾਸਤੇ ਦਰਸ਼ਨ ਕਰਨਗੇ। ਉਹਨਾਂ ਤੋਂ ਉਪਰੰਤ ਫਿਰ ਆਪਾਂ ਬਾਬਾ ਬਚਨ ਸਿੰਘ ਜੀ ਉਹਨਾਂ ਵੱਲੋਂ ਸਿਮਰਨ ਦੇ ਨਾਲ ਜੁੜਾਂਗੇ, ਉਪਰੰਤ ਆਪਾਂ ਕੀਰਤਨ ਸਰਵਣ ਕਰਾਂਗੇ। ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ। ਜੁਗੋ ਜੁਗ ਅਟਲ ਤਖਤ ਤੇ ਬਿਰਾਜਮਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਮਿੱਠੀ ਅਤੇ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੋਤੀ ਜੋਤ ਪੁਰਬ ਆਪ ਸਮੂਹ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹੋ। ਗੁਰੂ ਨਾਨਕ ਸਾਹਿਬ ਨੇ ਸਿੱਖ ਪੰਥ ਦਾ ਆਗਾਜ਼ ਕੀਤਾ। ਉਸ ਸਮੇਂ ਜੋ ਉਹਨਾਂ ਨੇ ਲੋੜ ਸਮਝੀ, ਕਿਉਂਕਿ ਜੋ ਉਸ ਸਮੇਂ ਦੇ ਮੁੱਖ ਧਰਮ ਸਨ, ਉਹ ਧਰਮ ਦੇ ਠੇਕੇਦਾਰ ਭੋਲੀ ਭਾਲੀ ਲੁਕਾਈ ਨੂੰ ਠੱਗ ਰਹੇ ਸਨ, ਲੁੱਟ ਰਹੇ ਸਨ, ਪੁੱਠੇ ਰਸਤੇ ਪਾ ਰਹੇ ਸਨ। ਤੇ ਜਿਸ ਤਰ੍ਹਾਂ ਬੜੀ ਸੋਹਣੀ ਗੱਲ ਦੱਸੀ ਸਰਦਾਰ ਕਰਮਸਰ ਸਾਹਿਬ ਹੋਣਾ ਨੇ ਕਿ ਗੁਰੂ ਨਾਨਕ ਸਾਹਿਬ ਨੂੰ ਇਸ ਗੱਲ ਦੀ ਦਰਦ ਸੀ, ਇਸ ਗੱਲ ਦੀ ਪੀੜਾ ਸੀ ਕਿ ਸਮਾਜ ਦੇ ਵਿੱਚ ਇਹ ਇੰਨੀਆਂ ਬੁਰਾਈਆਂ ਹੈ, ਤੇ ਉਹ ਬੁਰਾਈਆਂ ਦੀ ਕਿਸ ਤਰ੍ਹਾਂ, ਬੁਰਾਈਆਂ ਤੋਂ ਨਿਜਾਤ ਪਾਇਆ ਜਾ ਸਕੇ, ਕਿਸ ਤਰ੍ਹਾਂ ਸੰਗਤ ਨੂੰ, ਕਿਸ ਤਰ੍ਹਾਂ ਜਨਤਾ ਨੂੰ, ਲੁਗਾਈ ਨੂੰ ਜਾਗਰੂਕ ਕੀਤਾ ਜਾ ਸਕੇ। ਤੇ ਗੁਰੂ ਨਾਨਕ ਸਾਹਿਬ ਨੇ ਇੱਕ ਮਿਸ਼ਨ ਆਰੰਭਿਆ, ਔਰ ਉਹਨਾਂ ਨੇ ਉਸ ਮਿਸ਼ਨ ਦੇ ਦੌਰਾਨ ਜੋ ਉਦਾਸੀਆਂ ਕੀਤੀਆਂ, 4 ਉਦਾਸੀਆਂ ਗੁਰੂ ਨਾਨਕ ਸਾਹਿਬ ਨੇ ਕੀਤੀਆਂ, ਔਰ ਉਹਨਾਂ ਉਦਾਸੀਆਂ ਦਾ ਮਿਸ਼ਨ ਸੀ ਜੋ ਗੁਰੂ ਨਾਨਕ ਸਾਹਿਬ ਦਾ ਉਹ ਇਹੀ ਸੀ ਕਿ ਜਿੱਥੇ ਜਿੱਥੇ ਉਹ ਜਾ ਰਹੇ ਸਨ, ਉੱਥੇ ਉੱਥੇ ਉਹ ਗੋਸ਼ਟੀਆਂ ਕਰਕੇ, ਸੰਗਤ ਕਰਕੇ ਜਿਹੜੇ ਭੁੱਲੇ ਭਟਕੇ ਸਨ ਜਾਂ ਜਿਹੜੇ ਲੁੱਟ ਰਹੇ ਸਨ, ਉਹਨਾਂ ਦਾ ਸੁਧਾਰ ਕੀਤਾ। ਜੇ ਉਹਨਾਂ ਨੇ ਜੋਗੀਆਂ ਦੇ ਨਾਲ ਗੋਸ਼ਟੀ ਕੀਤੀ
ਹਰਿਦੁਆਰ ਉਹਨਾਂ ਨੇ ਪਾਂਡਿਆਂ ਦੇ ਨਾਲ ਗੋਸ਼ਟੀ ਕੀਤੀ, ਕੁਰੂਕਸ਼ੇਤਰ ਵਿਖੇ ਉਹਨਾਂ ਨੇ ਗੋਸ਼ਟੀ ਕੀਤੀ। ਜਗ੍ਹਾ ਜਗ੍ਹਾ ਤੇ ਜਿੱਥੇ ਵੀ ਬੁਰਾਈ ਨਜ਼ਰ ਆਈ ਉੱਥੇ ਗੁਰੂ ਨਾਨਕ ਸਾਹਿਬ ਨੇ ਜਾ ਕੇ ਸੱਜਣ ਠੱਗ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ। ਵਲੀ ਕੰਧਾਰੀ ਜਿਸ ਨੂੰ ਆਪਣਾ ਬੜਾ ਮਾਣ ਸੀ, ਆਪਣਾ ਬੜਾ ਹੰਕਾਰ ਸੀ ਸ਼ਕਤੀਆਂ ਦਾ, ਔਰ ਲੋਕਾਂ ਨੂੰ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਨੇ ਉਸ ਨੂੰ ਸਿੱਧੇ ਰਸਤੇ ਪਾਇਆ। ਸੋ ਬਹੁਤ ਸਾਰੀਆਂ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ, ਇਤਿਹਾਸ ਦੇ ਵਿੱਚ ਤੁਹਾਨੂੰ ਸਮਝ ਆਏਗੀ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਬਾਰੇ ਜਦੋਂ ਪੜ੍ਹੋਗੇ ਕਿ ਗੁਰੂ ਨਾਨਕ ਸਾਹਿਬ ਨੇ ਆਪਣਾ ਸਾਰਾ ਸਰੀਰਕ ਤੌਰ ਦੇ ਉੱਤੇ ਜੀਵਨ ਜਿਹੜਾ ਸੀ ਉਹ ਪੂਰੇ ਸਮਾਜ ਨੂੰ ਸੁਧਾਰਨ ਦੇ ਲਈ ਲਗਾਇਆ। ਔਰ ਸਿੱਖ ਪੰਥ ਦਾ ਆਗਾਜ਼ ਹੋਇਆ ਕਿਉਂਕਿ ਜਿੱਥੇ ਗੁਰੂ ਨਾਨਕ ਸਾਹਿਬ ਗਏ ਉੱਥੇ ਹੀ ਸੰਗਤ ਨੇ ਜਦੋਂ ਸੁਧਾਰ ਦੇਖਿਆ, ਇੱਕ ਚੰਗਾ ਲੀਡਰ ਦੇਖਿਆ, ਇੱਕ ਚੰਗਾ ਗੁਰੂ ਦੇਖਿਆ, ਤੇ ਸੰਗਤ ਉਹਨਾਂ ਦੇ ਨਾਲ ਜੁੜਦੀ ਗਈ। ਅੱਜ ਇੰਨੇ ਸਾਲਾਂ ਬਾਅਦ ਵੀ ਜਿੱਥੇ ਗੁਰੂ ਨਾਨਕ ਸਾਹਿਬ ਗਏ ਨੇ ਉੱਥੋਂ ਦੇ ਲੋਕ ਅੱਜ ਵੀ, ਬੇਸ਼ੱਕ ਸਾਡੀ ਕੌਮ ਉਹਨਾਂ ਨੂੰ ਨਹੀਂ ਸੰਭਾਲ ਸਕੀ, ਇਹ ਸਾਡੀ ਕੌਮ ਦੀ ਕਮੀ ਰਹੀ ਹੈ, ਵਰਨਾ ਅੱਜ ਸਿੱਖ ਪੰਥ ਦਾ ਜੋ ਸਾਈਜ਼ ਹੈ ਬਹੁਤ ਵੱਡਾ ਹੁੰਦਾ, ਲੇਕਿਨ ਅਸੀਂ ਨਹੀਂ ਸੰਭਾਲ ਪਾਏ। ਲੇਕਿਨ ਅੱਜ ਵੀ ਉਹ ਜਿੱਥੇ ਗੁਰੂ ਨਾਨਕ ਸਾਹਿਬ ਗਏ ਉੱਥੇ ਸੰਗਤ ਜਿਹੜੀ ਆ ਉਹ ਅੱਜ ਵੀ ਗੁਰੂ ਨਾਨਕ ਨਾਮ ਲੈਵਾਈ ਹੈ। ਗੁਰੂ ਨਾਨਕ ਸਾਹਿਬ ਨੇ ਕੇਵਲ ਨਾ ਹਿੰਦੁਸਤਾਨ ਦੇ ਵਿੱਚ ਬਲਕਿ ਹਿੰਦੁਸਤਾਨ ਤੋਂ ਬਾਹਰ, ਜੇ ਆਪਾਂ ਨੇਪਾਲ ਦੀ ਗੱਲ ਕਰੀਏ, ਬਰਮਾ ਦੀ ਗੱਲ ਕਰੀਏ, ਭੂਟਾਨ ਦੀ ਗੱਲ ਕਰੀਏ, ਸ਼੍ਰੀਲੰਕਾ ਦੀ ਗੱਲ ਕਰੀਏ, ਸਾਰੀ ਜਗ੍ਹਾ ਦੂਰ ਦੂਰ ਤੱਕ ਗੁਰੂ ਨਾਨਕ ਸਾਹਿਬ ਨੇ ਜਾ ਕੇ ਪੈਦਲ ਯਾਤਰਾ ਕਰਕੇ ਔਰ ਸਮਾਜ ਦੇ ਵਿੱਚ ਸੁਧਾਰ ਕੀਤਾ। ਲੇਕਿਨ ਸੰਗਤ ਜੀ, ਅੱਜ ਮੈਨੂੰ ਵੀ ਉਸ ਗੱਲ ਦਾ ਦਰਦ ਹੁੰਦਾ ਹੈ, ਜਿਸ ਤਰ੍ਹਾਂ ਹੁਣੇ ਕਰਮ ਸਰ ਜੀ ਨੇ ਦੱਸਿਆ ਹੈ ਕਿ ਗੁਰੂ ਨਾਨਕ ਸਾਹਿਬ ਨੇ ਇੱਕ ਮਿਸ਼ਨ ਲਿਆ ਤੇ ਕੌਮ ਦਾ ਆਰੰਭ ਕੀਤਾ, ਸਿੱਖ ਕੌਮ, ਸਿੱਖ ਪੰਥ ਦਾ। ਤੇ ਸਿੱਖ ਪੰਥ ਦਾ ਅਸੂਲ ਕੀ ਸੀ ਕਿ ਮਾਨਵਤਾ ਦੀ ਸੇਵਾ ਔਰ ਨਾਮ ਜਪਣਾ, ਕਿਰਤ ਕਰਨੀ ਔਰ ਵੰਡ ਕੇ ਛਕਣਾ। ਇਹ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ ਸੀ। ਤੇ ਬਾਣੀ ਦੇ ਲੜ ਲਾਇਆ ਸੀ। ਕਿਹੜੀ ਬਾਣੀ ਦੇ ਲੜ ਲਾਇਆ ਸੀ? ਜਿਹੜੀ ਉਸ ਅਕਾਲ ਪੁਰਖ ਦੀ ਬਾਣੀ ਸੀ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਉਸ ਬਾਣੀ ਦੇ ਲੜ ਲਗਾਇਆ ਸੀ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਅਸੀਂ ਗੁਰੂ ਵਾਲੇ ਬਣਨ ਨੂੰ ਤਿਆਰ ਨਹੀਂ, ਅੱਜ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ। ਬਹੁਤ ਸਾਰੇ ਸੱਜਣ ਐਸੇ ਮਿਲਦੇ ਜਿਹੜੇ ਕਹਿੰਦੇ ਜੀ ਅੰਮ੍ਰਿਤ ਭੰਗ ਹੋ ਗਿਆ। ਬਈ ਕਿਉਂ ਭੰਗ ਹੋ ਗਿਆ? ਸਾਡੇ ਗੁਰੂ ਨੇ ਜਦ ਸਾਨੂੰ ਸਮਝਾਇਆ ਸੀ ਗੁਰੂ ਵਾਲੇ ਬਣ ਗਏ, ਤੇ ਫਿਰ ਗੁਰੂ ਤੋਂ ਵਿਛੋੜਾ ਕਿਉਂ ਕੀਤਾ? ਫਿਰ ਅੱਜ ਦੇਖੋ ਨਸ਼ੇ, ਸਾਡੀ ਕੌਮ ਦੇ ਵਿੱਚ ਕਿੰਨੇ ਨਸ਼ੇ ਜਿਹੜੇ ਹੈਵੀ ਹੋ ਗਏ। ਸਾਡੇ ਗੁਰੂਆਂ ਨੇ ਸਾਰਾ ਜੀਵਨ ਇਸੇ ਕੰਮ ਤੇ ਲਗਾਇਆ ਸੀ, ਸੁਧਾਰ ਦੇ ਉੱਤੇ, ਤੇ ਅਸੀਂ ਅੱਜ ਉਸ ਸੁਧਾਰ ਤੋਂ ਬਾਹਰ ਦੂਰ ਚਲੇ ਗਏ। ਔਰ ਸਭ ਤੋਂ ਵੱਡਾ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੋਂ ਸਾਰੀਆਂ ਹੀ ਪ੍ਰਾਪਤੀਆਂ ਹੋਣੀਆਂ, ਤੁਹਾਡੇ ਕਾਰੋਬਾਰ ਵੀ ਇੱਥੋਂ ਕਿਰਪਾ ਹੋਣੀ ਹੈ, ਤੁਹਾਡੇ ਬੱਚਿਆਂ 'ਤੇ ਵੀ ਇੱਥੋਂ ਕਿਰਪਾ ਹੋਣੀ ਹੈ, ਤੁਹਾਡੇ ਪਰਿਵਾਰ 'ਤੇ ਵੀ ਇੱਥੋਂ ਕਿਰਪਾ ਹੋਣੀ ਹੈ। ਲੇਕਿਨ ਅਫਸੋਸ ਇਸ ਗੱਲ ਦਾ ਲੱਗਦਾ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੁਲਾ ਕੇ ਤੇ ਅਸੀਂ ਨਕਲੀ ਜਿਹੜੇ ਤਾਂਤਰਿਕ ਹੈ, ਜਿਹੜੇ ਕਰ ਰਹੇ ਆ ਵੰਨ ਸਵੰਨੇ, ਜਿਨ੍ਹਾਂ ਦੇ ਕੋਲ ਰਮਜ਼ਾਂ ਦਿੰਦੇ ਆ, ਅਸੀਂ ਉੱਧਰ ਤੁਰ ਪੈਂਦੇ ਹਾਂ, ਸਮਾਧਾਂ 'ਤੇ ਜਾਣ ਲੱਗ ਜਾਂਦੇ ਹਾਂ। ਸੰਗਤ ਜੀ, ਜਾਗਰੂਕ ਹੋਵੋ, ਆਪਣੇ ਗੁਰੂ ਸਾਹਿਬ ਦੇ ਨਕਸ਼ੇ ਕਦਮਾਂ ਤੋਂ ਜਾਣੀਏ ਕਿ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਉਣਾ ਕੀਤਾ ਹੈ, ਗੁਰੂ ਸਾਹਿਬ ਨੇ ਸਾਨੂੰ ਕਿਸ ਦੇ ਲੜ ਲਾਇਆ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ, ਤੇ ਤੁਹਾਡੇ ਸਾਰੇ ਦੁੱਖ ਸੁੱਖ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੈ। ਤੁਹਾਡੀਆਂ ਸਾਰੀਆਂ ਪ੍ਰਾਪਤੀਆਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਮਿਲਣੀਆਂ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕ ਹੋਣ ਦੇ ਨਾਤੇ ਸਾਧ ਸੰਗਤ ਜੀ, ਮੇਰਾ ਫਰਜ਼ ਬਣਦਾ ਹੈ ਕਿ ਮੈਂ ਇਸ ਗੱਲ ਦੇ ਉੱਤੇ ਪਹਿਰਾ ਦਿਆਂ। ਇੱਕ ਮੈਂ ਪਿੱਛੇ ਇੰਟਰਵਿਊ ਸੁਣ ਰਿਹਾ ਸੀ YouTube ਦੇ ਉੱਤੇ, ਔਰ ਇੰਟਰਵਿਊ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ। ਉਹ ਇੱਕ ਜੋਤਸ਼ੀ ਸੀ, ਜੋਤਸ਼ੀ ਦੱਸ ਰਿਹਾ ਸੀ ਕਲਕੱਤੇ ਤੋਂ। ਉਹ ਕਹਿੰਦਾ ਜੀ ਸਭ ਤੋਂ ਜ਼ਿਆਦਾ ਮੇਰੇ ਕਲਾਇੰਟ ਜਿਹੜੇ ਆ ਉਹ ਸਿੱਖ ਆ। ਔਰ ਮੈਨੂੰ ਆਪ ਬੜੀ ਹੈਰਾਨੀ ਹੋਈ ਇਹ ਸੁਣ ਕੇ ਕਿ ਯਾਰ ਸਾਡੇ ਸਿੱਖਾਂ ਨੂੰ ਕੀ ਹੋ ਗਿਆ, ਅਸੀਂ ਕਿਹੜੇ ਪਾਸੇ ਤੁਰ ਪਏ? ਸਾਡੇ ਹੱਥਾਂ ਦੀਆਂ ਲਕੀਰਾਂ ਕਿੱਥੋਂ ਬਣਨੀਆਂ? ਹੱਥਾਂ ਦੀਆਂ ਲਕੀਰਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮਿਲਣੀਆਂ, ਆਸ਼ੀਰਵਾਦ ਇੱਥੋਂ ਮਿਲਣਾ ਹੈ, ਸਭ ਕੁਝ ਇੱਥੋਂ ਪ੍ਰਾਪਤੀ ਹੋਣੀ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਜਦੋਂ ਅੱਜ ਆਪਾਂ ਇਹ ਮੈਨੂੰ ਕਹਿਣਾ ਇਸ ਕਰਕੇ ਪੈ ਰਿਹਾ ਕਿਉਂਕਿ ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਪੁਰਬ ਮਨਾ ਰਹੇ ਹਾਂ, ਔਰ ਗੁਰੂ ਨਾਨਕ ਸਾਹਿਬ ਨੇ
ਸਾਨੂੰ ਉਸ ਰਸਤੇ ਨਹੀਂ ਚੱਲਣ ਵਾਸਤੇ ਨਹੀਂ ਦੱਸਿਆ, ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿੱਧਾ ਰਸਤਾ ਦਿਖਾਇਆ ਸੀ। ਸੋ ਕਰੋ ਕਿਰਪਾ ਕਿ ਅੱਜ ਮੜੀਆਂ ਮਸਾਣਾਂ ਤੇ ਛੱਡ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ, ਨਿਤਨੇਮ ਦੇ ਧਾਰਨੀ ਬਣੀਏ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦਾ ਨਾਮ ਜਪੀਏ, ਕਿਰਤ ਕਰੀਏ ਔਰ ਵੰਡ ਕੇ ਛਕੀਏ, ਦਸਵੰਧ ਕੱਢੀਏ ਔਰ ਸਾਡੇ ਸਾਰੇ ਕਾਰਜ ਸਿੱਧੇ ਹੋ ਜਾਣਗੇ। ਗੁਰੂ ਸਾਹਿਬ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਣ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਜੋ ਦੱਸ ਰਹੇ ਸੀ ਕਿ ਆਪਣੇ ਗੁਰੂ ਨੂੰ ਛੱਡ ਕੇ ਅਸੀਂ ਹੋਰ ਹੀ ਬਾਬੇ ਬਣਾ ਲਏ ਨੇ। ਗੱਲ ਬਿਲਕੁਲ ਸਹੀ ਹੈ। ਮੈਂ ਕਈ ਸਿੱਖਾਂ ਦੀ ਗੱਡੀਆਂ ਦੇ ਪਿੱਛੇ ਲਿਖਿਆ ਦੇਖਿਆ ਗੁਰੂ ਜੀ। ਸਿੱਖਾਂ ਨੂੰ ਮੈਂ ਉੱਥੇ ਜਾ ਕੇ ਨੱਚਦਿਆਂ ਵੇਖਿਆ, ਸਿੱਖਾਂ ਨੂੰ ਮੈਂ ਉਹੋ ਜਿਹੇ ਪ੍ਰੋਗਰਾਮਾਂ 'ਤੇ ਜਾਂਦਿਆਂ ਵੇਖਿਆ, ਆਪਣੇ ਘਰਾਂ 'ਚ ਪ੍ਰੋਗਰਾਮ ਕਰਾਉਂਦੇ ਵੇਖਿਆ। ਗੁਰਸਿੱਖੋ, ਸਾਡਾ ਬਾਬਾ ਇੱਕੋ ਹੀ ਹੈ, ਇੱਕ ਬਾਬਾ ਅਕਾਲ ਰੂਪ, ਹੋਰ ਕੋਈ ਬਾਬਾ ਨਹੀਂ। ਜਾਂ ਤਾਂ ਸਾਡਾ ਬਾਬਾ ਗੁਰੂ ਨਾਨਕ ਹੈ, ਜਾਂ ਫਿਰ ਸਾਡੇ ਬਾਬੇ ਖੜੇ ਨੇ ਸਰਹੰਦ ਨੀਹਾਂ ਦੇ ਵਿੱਚ, ਹੋਰ ਸਾਡਾ ਬਾਬਾ ਕੋਈ ਨਹੀਂ। ਇੱਧਰ ਉੱਧਰ ਜਾਣਾ ਛੱਡੋ। ਪੰਜਾਬ ਦੀ ਕਹਾਵਤ ਹੈ ਕਿ ਮਤਰੇਈ ਮਾਂ ਤੋਂ ਪਿਆਰ ਨਹੀਂ ਮਿਲਦਾ। ਪਤਾ ਨਹੀਂ ਸਹੀ ਹੈ ਕਿ ਨਹੀਂ, ਤੁਸੀਂ ਆਪ ਇਸ ਚੀਜ਼ ਦੀ ਵਿਚਾਰ ਕਰ ਲੈਣਾ ਵੀ ਮਤਰੇਈ ਮਾਂ ਬੱਚੇ ਦਾ ਮੂੰਹ ਚੁੰਮਦੀ ਹੈ, ਉਹਨੂੰ ਪਿਆਰ ਕਰਦੀ ਹੈ। ਜਦੋਂ ਖਾਣ ਨੂੰ ਕੋਈ ਚੀਜ਼ ਦੇਣ ਦੀ ਵਾਰੀ ਆਉਂਦੀ ਹੈ ਨਾ, ਫਿਰ ਆਪਣਿਆਂ ਨੂੰ ਪਹਿਲਾਂ ਦਿੰਦੀ ਹੈ, ਦੂਜਿਆਂ ਨੂੰ ਬਾਅਦ 'ਚ। ਪੰਜਾਬ 'ਚ ਕਹਿ ਦਿੰਦੇ ਹੁੰਦੇ ਸੀ, ਕਾਹਦਾ ਲਾਡ ਮਤਰੇਈ ਦਾ, ਮੂੰਹ ਚੁੰਮਿਆ ਦੁੱਧ ਨਾ ਦਈ ਦਾ। ਜੇ ਆਪਾਂ ਆਪਣੇ ਘਰ ਨੂੰ ਛੱਡ ਕੇ, ਗੁਰੂ ਨਾਨਕ ਦੇ ਇਸ ਦਰ ਨੂੰ ਛੱਡ ਕੇ ਦੂਜਿਆਂ ਦਰਾਂ 'ਤੇ ਜਾਵਾਂਗੇ ਤੇ ਕਿਤੇ ਵੀ ਸਾਨੂੰ ਢੋਈ ਨਹੀਂ ਮਿਲਣੀ। ਆਪਾਂ ਵਾਪਸੀ ਕਰੀਏ ਗੁਰੂ ਨਾਨਕ ਦੇ ਘਰ ਤੋਂ। ਇੱਥੋਂ ਬਖਸ਼ਿਸ਼ਾਂ ਲੈ ਕੇ ਕਈਆਂ ਦੇ ਡੇਰੇ ਚੱਲ ਗਏ, ਵੱਡੇ ਵੱਡੇ ਡੇਰੇ। ਉਹਨਾਂ ਨੇ ਗੁਰੂ ਨਾਨਕ ਦੀ ਪੰਕਤੀਆਂ ਨੂੰ ਲਿਆ, ਅਡਾਪਟ ਕੀਤਾ, ਉਹਨਾਂ ਗੁਣਾਂ ਨੂੰ ਆਪਣੇ ਦਿਲ ਆਪਣੇ 'ਚ ਧਾਰਨ ਕਰਕੇ ਆਪਣੇ ਡੇਰੇ ਚਲਾ ਲਏ। ਅਸੀਂ ਉਹਨਾਂ ਡੇਰਿਆਂ 'ਤੇ ਜਾਣਾ ਸ਼ੁਰੂ ਕਰਤਾ, ਮੂਲ ਨੂੰ ਭੁੱਲ ਗਏ, ਜਿੱਥੋਂ ਸਭ ਕੁਝ ਮਿਲਣਾ ਸੀ ਉਸ ਨੂੰ ਭੁੱਲ ਗਏ। ਇੱਦਾਂ ਨਾ ਕਰੀਏ। ਸੋ ਅੱਜ ਇਸ ਦਰਬਾਰ ਦੇ ਵਿੱਚ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਉਚੇਚੇ ਤੌਰ 'ਤੇ ਸਰਦਾਰ ਹਰਵਿੰਦਰ ਸਿੰਘ ਜੀ KP, ਸੀਨੀਅਰ ਮੀਤ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਰਦਾਰ ਸਰਬਜੀਤ ਸਿੰਘ ਜੀ ਵਿਰਕ, ਸਰਦਾਰ ਰਮਨਜੀਤ ਸਿੰਘ ਜੀ ਚੱਡਾ ਜੀ, ਸਰਦਾਰ ਗੁਰਮੀਤ ਸਿੰਘ ਭਾਟੀਆ ਜੀ, ਸਰਦਾਰ ਜਸਬੀਰ ਸਿੰਘ ਜੱਸੀ ਜੀ, ਸਰਦਾਰ ਜਤਿੰਦਰਪਾਲ ਸਿੰਘ ਗੋਲਡੀ ਜੀ ਕੋ ਚੇਅਰਮੈਨ ਹਾਜ਼ਰੀਆਂ ਭਰ ਰਹੇ ਨੇ। ਸੋ ਮੈਂ ਹੁਣ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ ਟ੍ਰੈਫਿਕ ਕਰਕੇ ਨਹੀਂ ਪਹੁੰਚ ਸਕੇ, ਉਹਨਾਂ ਦੇ ਵੱਲੋਂ ਮੈਂ ਉਹਨਾਂ ਦੀ ਵੀ ਮੈਂ ਹਾਜ਼ਰੀ ਲਗਵਾਉਣਾ। ਸਰਦਾਰ ਇੰਦਰਜੀਤ ਸਿੰਘ ਜੀ ਮੌਂਟੀ ਕੋ ਚੇਅਰਮੈਨ ਸਾਬਕਾ ਮੈਂਬਰ, ਉਹ ਵੀ ਪਹੁੰਚੇ ਨੇ, ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਸੋ ਮੈਂ ਹੁਣ ਬਾਬਾ ਬਚਨ ਸਿੰਘ ਜੀਆਂ ਵੱਲੋਂ ਆਏ ਸਾਰੇ ਜਥੇ ਨੂੰ ਮੈਂ ਬੇਨਤੀ ਕਰਾਂ ਕਿ ਜੋ ਸਿਮਰਨ ਹਰ ਵਾਰੀ ਹਮੇਸ਼ਾ ਇਹਨਾਂ ਸਮਾਗਮਾਂ ਦੇ ਵਿੱਚ ਕਰਾਉਂਦੇ ਨੇ, ਆਪ ਸਭ ਸੰਗਤਾਂ ਦੇ ਨਾਲ ਸਿਮਰਨ ਕਰਾਉਣਗੇ। ਬਾਬਾ ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਸ਼ਾਨ ਸਿੰਘ ਜੀ। ਜੁਗੋ ਜੁਗਾ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ ਵਿੱਚ ਬੈਠੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਕਿਰਨ ਮਿਲੇ, ਜਲ ਕਾ ਜਲ ਭੂਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅੱਜ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਪੁਰਬ ਅਸੀਂ ਮਨਾ ਰਹੇ ਹਾਂ। ਇੱਥੇ ਗੁਰਦੁਆਰਾ ਨਾਨਕ ਦੇਵ ਸਾਹਿਬ ਇਕੱਤਰ ਹੋਏ ਹਾਂ। ਸੋ ਉਹਨਾਂ ਦੇ ਪਾਏ ਪੁੰਨਿਆਂ 'ਤੇ ਸਿੱਖੀ ਦਾ ਜੋ ਆਰੰਭਤਾ ਸੀ, ਉਹ ਸਾਡੀ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਸਾਨੂੰ ਬਖਸ਼ੀ। ਔਰ ਜਿਸ ਤਰ੍ਹਾਂ ਹੁਣ ਸਾਡੇ ਕਰਮ ਸੰਤ ਜੀ ਨੇ ਵੀ ਕਿਹਾ ਕਿ ਸਾਡਾ ਗੁਰੂ ਜੋ ਹੈ ਗੁਰੂ ਗ੍ਰੰਥ ਸਾਹਿਬ ਹੀ ਹੈ। ਕਿਸੇ ਵੀ ਹੋਰ ਦੇਵੀ ਦੇਵਤੇ ਬੁੱਤ ਵਗੈਰਾ ਨੂੰ ਪੂਜਣਾ ਉਹ ਸਾਡੇ ਧਰਮ ਲਈ ਪਾਪ ਹੈ। ਸੋ ਇੱਥੇ ਉੱਥੇ ਭਟਕਾਓ ਨਾ ਕਰੋ, ਸਿੱਧਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਸਾਡਾ ਗੁਰੂ ਪੀਰ ਸਾਡਾ ਇਹ ਹੀ ਹੈ। ਹੁਣ 5 ਮਿੰਟ ਵਾਸਤੇ ਬਾਬਾ ਜੀ ਨਾਮ ਸਿਮਰਨ ਕਰਵਾਉਣਗੇ। ਬਾਬਾ ਜੀ ਇੱਥੇ ਹੈ ਨਹੀਂ, ਯੂਪੀ ਗਏ ਨੇ, ਲੇਕਿਨ ਉਹਨਾਂ ਦੇ ਬਾਬਾ ਹਰਵੰਸ ਸਿੰਘ ਜੀ ਤੋਂ ਵਰਸਾਏ ਬਾਬਾ ਬਚਨ ਸਿੰਘ ਜੀ, ਉਹਨਾਂ ਨੇ ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਇੱਥੇ ਭੇਜਿਆ ਹੈ। ਆਪ ਜੀ ਨਾਮ ਸਿਮਰਨ ਕਰੋ ਔਰ ਧੰਨਵਾਦ ਕਰਨਾ ਬਹੁਤ ਬਹੁਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਮਾਂ ਬਖਸ਼ ਕੇ
ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ ਹੈ। ਹੁਣ ਬਾਬਾ ਜੀ ਬਾਬਾ ਸੁਰਿੰਦਰ ਸਿੰਘ ਜੀ ਨਾਮ ਸਿਮਰਨ। ਸਤਿਨਾਮ ਵਾਹਿਗੁਰੂ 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 ਸਤਿਨਾਮ ਵਾਹਿਗੁਰੂ। ਸਮੂਹ ਸੰਗਤ ਨੂੰ ਬੇਨਤੀ ਹੈ ਜੋ ਮਾਤਾ ਸੁੰਦਰੀ ਵਿਖੇ ਜੋ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਮਾਤਾ ਸੁੰਦਰੀ ਵਿਖੇ ਜੋ ਗ੍ਰੰਥੀ ਸਿੰਘਾਂ ਸੇਵਾਦਾਰਾਂ ਦੀ ਹੈਸ ਦੀ 7 ਮੰਜ਼ਿਲ ਬਿਜਲੀ ਮਾਰੀ, ਉਹਦਾ ਤੀਜਾ ਲੈਂਟਰ ਕੱਲ੍ਹ ਤੇ ਪਰਸੋਂ 2 ਦਿਨ ਚੱਲਣਾ ਹੈ। 1400 ਬੋਰੀ ਦਾ ਸਿਲੰਡਰ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਨੇ ਟਾਈਮ ਕੱਢ ਕੇ ਵੱਧ ਚੜ੍ਹ ਕੇ ਹਿੱਸਾ ਲੈਣਾ, ਦਾ ਹੱਥੀਂ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਬਾਬਾ ਸੁਰਿੰਦਰ ਸਿੰਘ ਜੀ ਹੋਰਾਂ ਦਾ ਜੋ ਆਪ ਸਭ ਸੰਗਤਾਂ ਨੂੰ ਸਿਮਰਨ ਦੇ ਨਾਲ ਜੋੜ ਰਹੇ ਸੀ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਕਰਦੇ ਹਾਂ, ਜਦ ਤੱਕ ਰਾਗੀ ਜੱਥਾ ਸਟੇਜ ਤੇ ਸੱਜ ਰਿਹਾ, ਗੁਰੂ ਅਮਰਦਾਸ ਪਾਤਸ਼ਾਹ ਦਾ ਅਸੀਂ ਪਿੱਛੇ ਜੇ 450 ਸਾਲਾ ਜੋਤੀ ਜੋਤ ਪੁਰਬ ਮਨਾਇਆ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਸਾਨੂੰ ਸੇਵਾ ਕਰਨੀ ਸਿਖਾਈ ਵੀ ਸੇਵਾ ਕਿੱਦਾਂ ਹੁੰਦੀ ਹੈ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਈਆ ਮਾਣ, ਆਪਾ ਵਾਰ ਕੇ ਆਪਣਾ ਆਪ ਗਵਾ ਕੇ ਸੇਵਾ ਹੁੰਦੀ ਹੈ। ਸੋ ਉਸ ਸੇਵਾ ਨੂੰ ਬੱਚਿਆਂ ਦੇ ਵਿੱਚ ਕਿੱਦਾਂ ਲਿਜਾਇਆ ਜਾਵੇ, ਕਿਉਂਕਿ ਬੱਚੇ ਹੁਣ ਸਾਡੀ ਕੌਮ ਦੀ ਅੱਗੇ ਅਗਵਾਈ ਕਰਨਗੇ ਤੇ ਬੱਚਿਆਂ ਨੂੰ ਸੇਵਾ ਦੇ ਨਾਲ ਜੁੜਨ ਦੇ ਵਾਸਤੇ 5 ਅਕਤੂਬਰ ਨੂੰ 6 ਅਕਤੂਬਰ ਦਿਨ ਐਤਵਾਰ ਨੂੰ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਉਚੇਚੇ ਤੌਰ ਤੇ ਪ੍ਰੋਗਰਾਮ ਰੱਖਿਆ ਗਿਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਭੇਜੋ, ਨਾਲ ਲੈ ਕੇ ਆਓ। ਉੱਥੇ ਬੱਚੇ ਹੀ ਅੰਮ੍ਰਿਤ ਵਰਤਾ ਰਹੇ ਨੇ, ਬੱਚੇ ਹੀ ਲੰਗਰ ਵਰਤਾ ਰਹੇ ਨੇ, ਬੱਚੇ ਹੀ ਲੰਗਰ ਬਣਾ ਰਹੇ ਨੇ, ਲੰਗਰ ਪਕਾ ਰਹੇ ਨੇ, ਬੱਚੇ ਹੀ ਸਰੋਵਰ ਦੀ ਸੇਵਾ ਕਰ ਰਹੇ ਨੇ, ਬੱਚੇ ਹੀ ਸਫਾਈ ਕਰ ਰਹੇ ਨੇ, ਬੱਚੇ ਹੀ ਕੀਰਤਨ ਕਰ ਰਹੇ ਨੇ।
ਇੱਕ ਦਿਨ ਆਪਾਂ 6 ਅਕਤੂਬਰ ਦਾ ਬੱਚਿਆਂ ਵਾਸਤੇ ਰੱਖਿਆ ਤਾਂ ਕਿ ਬੱਚਿਆਂ ਦੇ ਵਿੱਚ ਚਾਅ ਪੈਦਾ ਹੋਵੇ ਕਿ ਆਪਾਂ ਗੁਰਦੁਆਰਿਆਂ ਵਿੱਚ ਜਾ ਕੇ ਸੇਵਾਵਾਂ ਕਰੀਏ, ਗੁਰੂ ਘਰ ਦੇ ਨਾਲ ਉਹਨਾਂ ਦਾ ਪ੍ਰੇਮ ਵਧੇ, ਕਿਉਂਕਿ ਬੱਚੇ ਅੱਜ ਕੱਲ੍ਹ ਗੁਰਦੁਆਰੇ ਬਹੁਤ ਘੱਟ ਆਉਂਦੇ ਨੇ। 6 ਅਕਤੂਬਰ ਨੂੰ ਸਾਰਿਆਂ ਨੇ ਆਪਣੇ ਬੱਚਿਆਂ ਨੂੰ ਉੱਥੇ ਜ਼ਰੂਰ ਭੇਜਣਾ, ਉਚੇਚੇ ਤੌਰ 'ਤੇ ਸਮਾਂ। ਇਹ ਤੁਸੀਂ ਉਹ ਦਾਤ ਹੈ ਜਿਹੜੀ ਬੱਚਿਆਂ ਨੂੰ ਦੇਣ ਲੱਗੇ ਹੋ, ਜੋ ਬੱਚੇ ਸਾਰੀ ਉਮਰ ਇਹਦੇ ਪ੍ਰਭਾਵ ਦੇ ਵਿੱਚ ਰਹਿ ਕੇ ਗੁਰੂ ਘਰਾਂ ਦੇ ਨਾਲ ਜੁੜੇ ਰਹਿਣਗੇ ਤੇ ਸਿੱਧੇ ਰਸਤੇ 'ਤੇ ਚੱਲਣਗੇ। ਜਦੋਂ ਜ਼ਿੰਦਗੀ ਦੇ ਵਿੱਚ ਕੋਣੀ ਮੋੜ ਆਉਣਗੇ, ਟਰਨਿੰਗ ਪੁਆਇੰਟ, ਉੱਥੇ ਬੱਚੇ ਡੋਲਣਗੇ ਨਹੀਂ। ਉਹਨਾਂ ਨੂੰ ਪਤਾ ਲੱਗੇਗਾ ਫਿਰ ਗੁਰੂ ਘਰ ਦਾ ਓਟ ਆਸਰਾ ਲੈ ਕੇ, ਗੁਰੂ ਦੀ ਬਾਹ ਫੜ ਕੇ ਕਿੱਦਾਂ ਅਸੀਂ ਔਖੇ ਸਮੇਂ 'ਚੋਂ ਨਿਕਲਣਾ। ਬਾਣੀ ਦੀ ਪੰਕਤੀ ਹੈ ਨਾ, ਨਹੀਂ ਸੋ ਮੈਂ ਬੇਨਤੀ ਕਰਦਾ ਕਿ 6 ਅਕਤੂਬਰ ਨੂੰ ਸਾਰਿਆਂ ਨੇ ਆਪਣੇ ਬੱਚਿਆਂ ਨੂੰ ਜ਼ਰੂਰ ਉੱਥੇ ਭੇਜਣਾ ਜੀ। ਹੁਣ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ, ਦਰਬਾਰ ਸਾਹਿਬ ਤੋਂ, ਗੁਰੂ ਕੇ ਕੀਰਤਨੀਏ ਭਾਈ ਬਲਵਿੰਦਰ ਸਿੰਘ ਜੀ ਲੋਪੋਂ ਕੇ ਆਪ ਸਭ ਸੰਗਤਾਂ ਨੂੰ 2:45 ਤੱਕ ਕੀਰਤਨ ਸਰਵਣ ਕਰਾਉਣਗੇ। ਆਓ ਆਪਾਂ ਉਸੇ ਤਰ੍ਹਾਂ ਸਮਾਧੀਆਂ ਲਾ ਕੇ ਬੈਠੀਏ। ਆਓ ਆਪਾਂ ਸਾਰੇ ਸਮਾਧੀਆਂ ਲਾ ਕੇ ਬੈਠੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਗੁਰੂ ਸਾਹਿਬ ਜੀ ਵਾਹਿਗੁਰੂ ਵਾਹਿਗੁਰੂ ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ ਸਭ ਉਪਰ ਵੱਡੇ ਵਡੋਨਾ ਜੋ ਧਿਆਵੇ ਹਰਿ ਅਪਰੰਪਰ ਹਰ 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 ਧਿਆਏ ਹਰੇ ਤੇ ਹੋਣਾ ਜੋ ਗਾਵੇ ਸੁਣੇ ਜੋ ਗਾਵੇ ਸੁਣੇ ਤੇਰਾ ਜਸ ਸੁਆਮੀ ਤਿਨ ਕਾਟੇ ਪਾਪ ਕਟੋਨਾ ਤਿਨ ਕਾਟੇ ਪਾਪ ਕਟੋਨਾ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ
प्रभ की उस्तुत करो संत मीत, सावधान एकाग्र चित। जैसो गुरु उपदेसिया, मैं तैसो कया पुकार। नानक कहे सुन रे मना, नानक कहे सुन रे मना। कर कीर्तन होए उधार। निमणियों के मान गुरु, निताणियों के तान गुरु। न्योटियों की दो निराश्रयों के आसरा। धन धन श्री गुरु ग्रंथ साहिब जी। गुरु गरीब निवाज, गरीब निवाज, गरीब निवाज। ठाकुर बेनती करन जन आयो। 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 सर्व सुख आनंद सहज रस। सर्व सुख आनंद सहज रस। सुनत तुम्हारो नायो। ठाकुर बेनती करन जन आयो। ठाकुर बेनती करन जन आयो। कृपा निधान सुख के सागर। कृपा निधान सुख के सागर। जस सब में जाको शायो। जस सब में जाको शायो। संत संग रंग तुम किए। संत संग रंग तुम किए। अपना आप दृष्टायो। ठाकुर बेनती करन जन आयो। ठाकुर बेनती करन जन आयो। सर्व सुख आनंद सहज रस। सर्व सुख आनंद सहज रस। सुनत तुम्हारो नायो। ठाकुर बेनती करन जन आयो। ठाकुर बेनती करन जन आयो।
संग संतन की सेवा, नैनो संग संतन की सेवा, चरण तारी के सायो, चरण तारी के सायो, आठ पैर दर्शन संतन का, आठ पैर दर्शन संतन का, सुख नानक एह पायो, ठाकुर बेनती करन जन आयो, ठाकुर बेनती करन जन आयो, सर्व सुख आनंद सहज रस, सर्व सुख आनंद सहज रस, सुनत तुम्हारो नायो, ठाकुर बेनती करन जन आयो, ठाकुर बेनती करन जन आयो, ठाकुर बेनती, ठाकुर बेनती, ठाकुर बेनती करन जन आयो, आयो, आयो। सूरज किरण मिले, जल का जल हुआ राम, जल का जल हुआ राम, जल का जल हुआ राम, सूरज किरण जल का जल हुआ राम, जल का जल हुआ राम, जल का जल हुआ राम, सूरज किरण मिले, सूरज किरण मिले, ज्योति ज्योत रली संपूर्ण थिया राम, ज्योति ज्योत रली संपूर्ण थिया राम, संपूर्ण थिया राम, संपूर्ण थिया राम, संपूर्ण थिया राम, सूरज किरण मिले, सूरज किरण मिले, जल का जल हुआ राम, जल का जल हुआ राम, जल का जल हुआ राम, सूरज किरण मिले, सूरज किरण
ब्रह्म दिस ब्रह्म सुनिए एक एक वखानिए ब्रह्म दिस ब्रह्म सुनिए एक एक वखानिए आत्म पसारा करनहार प्रभु बिना नहीं जानिए प्रभु बिना नहीं जानिए प्रभु बिना नहीं जानिए प्रभु बिना नहीं जानिए सूरज किरण मिले सूरज किरण मिले जल का जल हुआ राम जल का जल हुआ राम जल का जल हुआ राम सूरज किरण मिले सूरज किरण मिले आप करता आप भुगता आप कारण किया आप करता आप भुगता आप कारण किया बिनवंत नानक से जान जिने हर रस पिया बिनवंत नानक से जान जिने हर रस पिया जिने हर रस पिया जिने हर रस पिया जिन्नी हर रस पिया सूरज किरण मिले सूरज किरण मिले जल का जल हुआ राम जल का जल हुआ राम जल का जल हुआ राम सूरज किरण मिले सूरज किरण मिले जल का जल हुआ राम जल का जल हुआ राम जल का जल हुआ राम ज्योति ज्योत रली संपूर्ण थिया राम ज्योति ज्योत रली संपूर्ण थिया राम ज्योति ज्योत रली संपूर्ण थिया राम ज्योति ज्योत रली
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਵਾਰਿਆਂ ਵੱਲੋਂ ਇੱਕ ਬੇਨਤੀ ਆਈ ਹੈ, ਪ੍ਰਵਾਨ ਕਰਿਓ। ਵੈਸੇ ਚਾਹੀਦਾ ਤਾਂ ਇਹ ਹੈ ਵੀ ਆਪਾਂ ਨੂੰ ਬੇਨਤੀ ਕਰਨ ਦੀ ਜ਼ਰੂਰਤ ਹੀ ਨਾ ਪਵੇ, ਸਿਆਣੇ ਹੋਈਏ। ਚਲੋ ਕੋਈ ਨਹੀਂ। ਇੱਕ ਗੱਡੀ ਹੈ DL 4C BD 1604 ਨੰਬਰ, 1504 ਨੰਬਰ। ਉਹ ਰਸਤੇ ਵਿੱਚ ਖੜੀ ਹੈ, ਰਸਤਾ ਬਲੌਕ ਹੈ, ਸੰਗਤਾਂ ਨੂੰ ਦਿੱਕਤ ਆ ਰਹੀ ਹੈ। ਭਾਈ ਜਿਸ ਗੁਰਮੁਖ ਪਿਆਰੇ ਦੀ ਹੈ ਉਹਨੂੰ ਸਹੀ ਜਗ੍ਹਾ ਤੇ ਕਰਕੇ ਲਗਾਓ ਤਾਂ ਕਿ ਸੰਗਤ ਦੀ ਆਵਾਜਾਈ ਬੜੇ ਪਿਆਰ ਨਾਲ ਚੱਲਦੀ ਰਹੇ। ਇਹ ਬੇਨਤੀ ਪ੍ਰਵਾਨ ਕਰਿਓ ਔਰ ਕਿਰਪਾ ਕਰਿਓ। ਇਹ ਖਿਆਲ ਰੱਖਿਆ ਕਰੀਏ ਵੀ ਕਦੇ ਵੀ ਸਾਨੂੰ ਬੇਨਤੀ ਨਾ ਕਰਨੀ ਪਵੇ। ਕੀਰਤਨ ਚੱਲਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਬੇਨਤੀ ਆਉਂਦੀ ਨਾ, ਫਿਰ ਸਾਰੀ ਸੁਰਤ ਵਿੱਚ ਉਖੜ ਜਾਂਦੀ ਹੈ, ਧਿਆਨ ਟੁੱਟਦੇ ਹੈ। ਪਰ ਸਾਡੀ ਮਜਬੂਰੀ ਇਹ ਹੋ ਜਾਂਦੀ ਹੈ ਵੀ ਸਾਨੂੰ ਮੰਨਣਾ ਪੈਂਦਾ ਵੀ ਆ ਕਰ ਦਿਓ ਬੇਨਤੀ। ਐਸਾ ਮੌਕਾ ਨਾ ਦਿਆ ਕਰੋ। ਗੁਰੂ ਮਿਹਰ ਕਰੇ। ਆਓ ਗੁਰੂ ਕੇ ਚਰਨਾਂ ਨੂੰ। तेरे परोसे प्यारे, तेरे परोसे प्यारे, तेरे परोसे
पिता हो जानू नहीं, तेरी कौन जुगता। पिता हो जानू ना, पिता हो जानू नाही, तेरी कौन जुगता। पिता हो जानू नाही, जानू नहीं, जानू नहीं, तेरी कौन जुगता। पिता हो जानू नहीं, तेरी कौन जुगता। बंधन मुक्त संतो मेरी राखे ममता। बंधन मुक्त संतो मेरी राखे ममता। मेरी राखे ममता, मेरी राखे ममता। तेरा परोसे प्यारे, तेरा परोसे प्यारे, तेरा परोसे प्यारे, तेरा परोसे प्यारे। मैं लाड लड़ाया, मैं लाड लड़ाया, मैं लाड लड़ाया, मैं लाड लड़ाया। तेरे भरोसे प्यारे, तेरे भरोसे प्यारे, तेरे भरोसे प्यारे, तेरे भरोसे प्यारे। कृपाल ठाकुर रहो आवन जाना। कृपाल ठाकुर रहो आवन जाना। गुर मेल नानक पार ब्रह्म पछाना। गुर मेल नानक पार ब्रह्म पछाना। पार ब्रह्म पछाना। पार ब्रह्म पछाना। तेरा भरोसे प्यारे, तेरा भरोसे प्यारे, तेरा भरोसे
एक चीज मुझे दे, एक चीज मुझे दे, अब जहर चीज ना पाया, अब जहर चीज ना पाया, एक चीज मुझे दे, एक चीज मुझे दे, मन कमीन कम तरीन तू दरिया खुदाया, मन कमीन कम तरीन तू दरिया खुदाया, तू दरिया खुदाया, तू दरिया खुदाया, एक चीज मुझे दे, एक चीज मुझे दे, अब जय चीज ना पाया, अब जय चीज ना पाया, एक चीज मुझे दे, एक चीज मुझे दे, चिलमिल बिसियार दुनिया फानी, कलूब अकल मन गोर न मानी, चिलमिल बिसियार दुनिया फानी, कलूब अकल मन गोर न मानी, पुराब खाम तुझे हिकमत खुदाया, मन तू वन तू कुदरती आया, मन तू वन तू कुदरती आया, मन तू वन तू कुदरती आया, एक चीज मुझे दे, एक चीज मुझे दे, अब जय चीज ना पाया, अब जय चीज ना पाया, एक चीज मुझे दे, एक चीज मुझे दे, मन कमीन कम तरीन तू दरिया खुदाया, हाँ, मन कमीन कम तरीन तू दरिया खुदाया, तू दरिया खुदाया, तू दरिया खुदाया, एक चीज मुझे दे, एक चीज मुझे दे, अब जय चीज ना पाया, अब जय चीज ना पाया, एक चीज मुझे दे, एक चीज मुझे दे,
ਸਗ ਨਾਨਕ ਦੀਵਾਨ ਮਸਤਾਨਾ ਸਗ ਨਾਨਕ ਦੀਵਾਨ ਮਸਤਾਨਾ ਨਿਤ ਚੜੇ ਸਵਾਇਆ ਆਤਿਸ਼ ਦੁਨੀਆ ਆਤਿਸ਼ ਦੁਨੀਆ ਕੁਨਕ ਨਾਮ ਖੁਦਾਇਆ ਕੁਨਕ ਨਾਮ ਖੁਦਾਇਆ ਆਤਿਸ਼ ਦੁਨੀਆ ਕੁਨਕ ਨਾਮ ਖੁਦਾਇਆ ਨਾਮ ਖੁਦਾਇਆ ਖੁਨਕ ਨਾਮ ਖੁਦਾਇਆ ਖੁਦਾਇਆ ਕਲ ਤਾਤੀ ਠਾਂਡਾ ਹਰ ਨਾਮ ਖੁਨਕ ਨਾਮ ਖੁਦਾਇਆ ਵਿਸਰ ਨਾਹੀ ਦਾਤਾ ਆਪਣਾ ਨਾਮ ਦੇਵੋ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ ਨਾਨਕ ਚਾਓ ਸਗ ਨਾਨਕ ਦੀਵਾਨ ਮਸਤਾਨਾ ਨਿਤ ਚੜ੍ਹੇ ਸਵਾਇਆ ਆਤਿਸ਼ ਦੁਨੀਆ ਕੁਨਕ ਨਾਮ ਖੁਦਾਇਆ ਕੁਨਕ ਨਾਮ ਖੁਦਾਇਆ ਕੁਨਕ ਨਾਮ ਖੁਦਾਇਆ ਇੱਕ ਚੀਜ਼ ਮੁਝੇ दे एक चीज मुझे दे अवर जय चीज ना पाया अवर जय चीज ना पाया एक चीज मुझे दे एक चीज मुझे दे मन कमीन कम करीन तू दरिया खुदाया मन कमीन कम तरीन तू दरिया खुदाया तू दरिया खुदाया तू दरिया खुदाया एक चीज मुझे दे एक चीज मुझे दे अवर जय चीज ना पाया अवर जय चीज ना पाया एक चीज मुझे दे एक चीज मुझे दे एक चीज मुझे दे सुख नाही दे हर भगत बिना सुख नाही रे हर भगत बिना सुख नाही रे हर भगत बिना सुख नाही
अमोलक जीत जन्म ए रतन अमोल साध संगत जप एक खिना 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 सुख नाही दे हर भगत बिना सुख नाही दे हर भगत बिना सुत संपत बनता विनोद छोड़ गए बालोग भोग सुत संपत बनता विनोद छोड़ गए बालोग भोग है मुर्गैवर राज रंग त्याग चलियो है मूड़ नंग त्याग चलियो है मूड़ नंग त्याग चलियो है मूड़ नंग सुख नाही दे हर भगत बिना सुख नाही दे हर भगत बिना जीत जन्म ए रतन अमोलक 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 साध संगत जप एक खिना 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 सुख नाही दे हर भगत बिना सुख नाही दे हर भगत बिना चोवा चंदन देह फुलिया सो तन तर संग रुलिया चोवा चंदन देह फुलिया सो तन तर संग रुलिया मोह मोहिया जान दूर है कहो नानक सदा
ਖਿਨਾ ਸਾਧ ਸੰਗਤ ਜਪ ਇੱਕ ਖਿਨਾ ਸਾਧ ਸੰਗਤ ਜਪ ਇੱਕ ਖਿਨਾ ਭਈ ਪ੍ਰਾਪਤ ਮਨੁੱਖ ਦੇ ਗੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਾਧ ਸੰਗਤ ਜਪ ਇੱਕ ਖਿਨਾ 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 ਸੁਖ ਨਾਹੀ ਦੇ ਹਰ ਭਗਤ ਬਿਨਾ ਸੁਖ ਨਾਹੀ ਦੇ ਹਰ ਭਗਤ ਬਿਨਾ ਭਗਤ ਬਿਨਾ ਭਗਤ ਬਿਨਾ ਸੁਖ ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਰੇ ਹਰ ਭਗਤ ਬਿਨਾ ਜੀਤ ਜਨਮ ਇਹ ਰਤਨ ਅਮੋਲਕ ਸਾਧ ਸੰਗਤ ਜਪ ਇੱਕ ਖਿਨਾ ਸੁਖ ਨਾਹੀ ਰੇ ਹਰ ਭਗਤ ਬਿਨਾ ਸੁਖ ਨਾਹੀ ਬਹੁਤੇ ਧਨ ਖਾਟੇ ਸੁਖ ਨਾਹੀ ਪੇਖੈ ਨਿਰਤ ਨਾਟੇ ਸੁਖ ਨਾਹੀ ਬੋਧੇਸ ਕਮਾਏ ਸਰਬ ਸੁਖਾਂ ਹਰ ਹਰ ਗੁਣ ਗਾਏ ਸਰਬ ਸੁਖਾਂ ਹਰ ਹਰ ਗੁਣ ਗਾਏ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ ਸੁਖ ਨਾਹੀ ਰੇ ਹਰ ਭਗਤ ਬਿਨਾ ना हम किया न करेंगे ना कर सके किया न करेंगे ना कर सके ना कभी तेरा तुझको सौंप के डाला तेरा तुझको सौंप के
ਦੇਖੋ ਤਤ ਤੂੰ, ਜਤ ਦੇਖੋ ਤਤ ਤੂੰ, ਜਤ ਦੇਖੋ ਤਤ ਤੂੰ, ਜਤ ਦੇਖੋ ਤਤ ਤੂੰ, ਜਤ ਦੇਖੋ ਤਤ ਤੂੰ। ਕੀਆ ਨਾ ਕਰੇ ਨਾਮ ਸਕੇ ਸੱਚੀ ਕਵੀ ਨਾਮ ਕੀਆ ਦਾਤ ਸਰੀ ਯਾ ਇਸ਼ਹਰ ਕੀਆ ਕਾਜਨ ਇਸ਼ਹਰ ਕੀਆ ਮੈਂ ਕਰੀ ਨਾ ਸਕੇ ਸਰੀ ਨਾਮ ਕੀਆ ਨਾ ਸਕੇ ਨਾ ਸਕੇ ਸਰੀ किन्हीं तेरा अंत न पाया, किन्हीं तेरा अंत न पाया। किन्हीं तेरा अंत न पाया, किन्हीं तेरा अंत न पाया, किन्हीं तेरा अंत न पाया, तेरा अंत ना पाया। बड़े बड़े मुन देवते, बड़े बड़े मुन देवते, बड़े बड़े मुन देवते, बड़े बड़े मुन देवते, कई जुग तिन तन ताया, कई जुग तिन तन ताया। किन्हीं तेरा अंत न पाया, किन्हीं तेरा अंत न पाया, किन्हीं तेरा अंत न पाया, किन्हीं तेरा अंत न पाया। खंडा पृथ्वी में साज के जिन सब से सारी उपाया, ब्रह्मा विष्णु महेश सा कुदरती का खेल रचाए बनाया। सिंध पर्वत मेधनी दिन थम्मा गगन रहाया। बड़े बड़े मुन देवते, बड़े बड़े मुन देवते, बड़े बड़े मुन देवते, बड़े बड़े मुन देवते, कई जुग तिन तन ताया, कई जुग तिन तन ताया। किन्हीं तेरा अंत न पाया, किन्हीं तेरा अंत न पाया, किन्हीं तेरा अंत न पाया, किन्हीं तेरा अंत न पाया। सिरजे दानो देवते तिन अंदर बाद रचाया। तैं
ਦਰਗਾ ਸਾਜ ਕੇ ਦੈਤਾਂ ਦਾ ਨਾਸ਼ ਕਰਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣ ਦੇ ਸਰ ਖਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣ ਦੇ ਸਰ ਖਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਕਈ ਜੁਗਤ ਨੀ ਤਨ ਕਾਇਆ। ਕਈ ਜੁਗਤ ਨੀ ਤਨ ਕਾਇਆ। ਕਿਨੀ ਤੇਰਾ ਅੰਤ ਨ ਪਾਇਆ। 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 ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਬੜੇ ਬੜੇ ਮਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨ ਪਾਇਆ। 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 ਇੰਨੀ ਹਾਜ਼ਰੀ ਪ੍ਰਵਾਨ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬਹੁਤ ਬਹੁਤ ਧੰਨਵਾਦ ਹੈ ਸਮੂਹ ਸੰਗਤਾਂ ਦਾ। ਸਮੂਹ ਗੁਰੂ ਔਰ ਇਸ ਪਾਵਨ ਅਸਥਾਨ ਦੇ ਸਮੂਹ ਗੁਰੂ ਕੇ ਸੇਵਾਦਾਰ ਸਹਿਬਾਨ, ਵਜ਼ੀਰ ਸਹਿਬਾਨ ਸਾਰਿਆਂ ਦਾ ਸਮੁੱਚੇ ਰੂਪ ਵਿੱਚ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਤਿ ਸ੍ਰੀ ਅਕਾਲ। ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਲੋਪੋਕੇ ਅਤੇ ਉਹਨਾਂ ਦੇ ਸਾਥੀਆਂ ਦਾ। ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ ਨੇ ਗੁਰਬਾਣੀ ਦੇ ਮਨੋਹਰ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਅੱਜ ਅੰਮ੍ਰਿਤ ਵੇਲੇ ਤੋਂ ਹੀ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਗੁਰੂ ਨਾਨਕ ਸਾਹਿਬ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਚੱਲ ਰਿਹਾ, ਜਿਸ ਦੇ ਵਿੱਚ ਆਪ ਜੀ ਇੱਥੇ ਹਾਜ਼ਰੀਆਂ ਲਵਾ ਕੇ ਅਤੇ ਘਰਾਂ 'ਚ ਬੈਠੀ ਸੰਗਤ ਜੋ ਲਾਈਵ ਟੈਲੀਕਾਸਟ ਰਾਹੀਂ, ਜਿਹਦਾ ਲਾਈਵ ਟੈਲੀਕਾਸਟ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੇਸਬੁੱਕ ਤੇ YouTube ਚੈਨਲ, GSPS ਲਾਈਵ ਸਿੱਖੀ ਚੈਨਲ, ਅਕਾਲ ਸਹਾਇ TV, ਪਰਮ ਸਿੱਖ ਇਤਿਹਾਸ ਅਤੇ ਆਤਮ ਰਸ ਲਾਈਵ ਚੈਨਲਾਂ ਰਾਹੀਂ ਕੀਤਾ ਜਾ ਰਿਹਾ ਹੈ। ਅੱਜ ਬੜੇ ਹੀ ਸਤਿਕਾਰ ਅਤੇ ਪਿਆਰ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੋ ਸਿੱਖ ਧਰਮ ਦੇ ਬਾਨੀ ਪਹਿਲੇ ਪਾਤਸ਼ਾਹ, ਉਹਨਾਂ ਦਾ ਜੋਤੀ ਜੋਤ ਦਿਹਾੜਾ ਬੜੇ ਹੀ ਸ਼ਰਧਾ ਅਤੇ ਇਤਫਾਕ ਦੇ ਨਾਲ ਆਪ ਜੀ ਸਾਰੇ ਮਨਾਉਣਾ ਕਰ ਰਹੇ ਹੋ। ਗੁਰੂ ਸਾਹਿਬ ਨੇ ਸਾਨੂੰ ਉਹਨਾਂ ਵਹਿਮਾਂ ਭਰਮਾਂ ਤੋਂ ਕੱਢਿਆ ਜਿਸ ਦੇ ਵਿੱਚ ਸਮਾਜ ਅਤੇ ਲੋਕਾਈ ਬਹੁਤ ਲੰਮੇ ਸਮੇਂ ਤੋਂ ਫਸੀ ਹੋਈ ਸੀ। ਗੁਰੂ ਸਾਹਿਬ ਨੇ ਸਾਨੂੰ ਉਹਨਾਂ ਸਾਰੇ ਕਾਰਜਾਂ ਤੋਂ ਵਰਜਿਆ ਜਿਹੜੇ ਕਾਰਜ ਉਸ ਸਮੇਂ ਲੋਕਾਈ ਨੂੰ ਧਰਮ ਦੇ ਨਾਂ ਹੇਠ ਦੱਸੇ ਜਾਂਦੇ ਸਨ ਕਿ ਇਦਾਂ ਨਹੀਂ ਕਰੋਗੇ ਤੇ ਤੁਹਾਨੂੰ ਇਹ ਪਾਪ ਲੱਗੇਗਾ, ਇਦਾਂ ਨਹੀਂ ਕਰੋਗੇ ਤੇ ਤੁਹਾਡੇ ਨਾਲ ਇਹ ਹੋ ਜਾਏਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕਰਕੇ ਨਿਵੇਕਲੇ ਢੰਗ ਦੇ ਨਾਲ ਡਾਇਲੌਗਸ ਕਰਕੇ ਆਪਣੀ ਗੱਲ ਨੂੰ ਰੱਖਿਆ
ਚਾਹੇ ਉਹ ਜਿੱਥੇ ਵੀ ਗਏ ਉੱਥੇ ਉਹਨਾਂ ਨੇ ਉਹਨਾਂ ਪਰੰਪਰਾਵਾਂ ਨੂੰ ਤੋੜਿਆ, ਜਿਹੜੀਆਂ ਪਰੰਪਰਾਵਾਂ ਦੇ ਨਾਲ ਸਮਾਜ ਦਾ ਜਿਹੜਾ ਉਹ ਬਹੁਤ ਵੱਡਾ ਨੁਕਸਾਨ ਕੋਈ ਫਿਰਕਾ ਧਾਰਮਿਕ ਚਿਹਰੇ ਦੇ ਵਿੱਚ ਕਰ ਰਿਹਾ ਸੀਗਾ। ਅੰਨ ਛੋੜ ਕਰੇ ਪਖੰਡ ਨਾਉ ਸੁਹਾਗਣ ਨਾਉ ਰੰਡ, ਗੁਰੂ ਸਾਹਿਬ ਦੇ ਸਾਨੂੰ ਅਕਸਰ ਹੀ ਇਹ ਸਾਰੀਆਂ ਚੀਜ਼ਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆ ਜਾਂਦੀਆਂ ਨੇ। ਜੇ ਅਸੀਂ ਸਰਾਧਾਂ ਦੀ ਗੱਲ ਕਰੀਏ ਤੇ ਕਹਿੰਦੇ ਨੇ ਮੂੰਹੇ ਜੀਵਤ ਪਿਤਰ ਨਾ ਮਾਨੇ ਕੋ ਮੂੰਹੇ ਸਰਾਧ ਕਰਾਏ। ਜੇ ਜੀਂਦਿਆਂ ਜੀ ਅਸੀਂ ਆਪਣੇ ਪਿਤਰਾਂ ਨੂੰ, ਜਿਹੜਾ ਬਜ਼ੁਰਗ ਘਰ ਹੈ, ਉਹਨੂੰ ਅਸੀਂ ਖਵਾਉਂਦੇ ਨਹੀਂ, ਉਹਨੂੰ ਕੁਝ ਪਿਆਰ ਨਾਲ ਉਹਦੇ ਨਾਲ ਬੈਠਦੇ ਨਹੀਂ, ਬਾਅਦ ਜਾ ਕੇ ਅਸੀਂ ਉੱਥੇ ਕਬਰਾਂ ਤੇ ਜਾਂ ਜਿਹੜੀ ਮਸਾਨ ਹੈ ਉੱਥੇ ਜਾ ਕੇ ਅਸੀਂ ਰੋਟੀਆਂ ਰੱਖ ਦਿੰਦੇ ਆ, ਫਰੂਟ ਰੱਖ ਦਿੰਦੇ ਆ ਕਿ ਸਾਡੇ ਪੁਰਖਾਂ ਕੋਲ ਪਹੁੰਚ ਜਾਏਗਾ, ਜਾਂ ਭੋਗ ਵੇਲੇ ਅਸੀਂ ਉਹ ਤਲਾਈਆਂ ਸਰਾਣੇ ਇਹ ਇੱਕ ਪਿਰਤ ਬਣਾ ਲਈ ਕਿ ਅਸੀਂ ਉੱਥੇ ਦੇ ਦਈਏ ਕਿ ਉਹਨਾਂ ਕੋਲ ਪਹੁੰਚ ਜਾਏਗਾ। ਕਈ ਥਾਵਾਂ ਤੇ ਤਾਂ ਐਸਾ ਵੀ ਦੇਖਿਆ ਗਿਆ ਕਿ ਸੂਟ ਕੱਪੜੇ ਚੱਪਲਾਂ ਬਿਸਤਰ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਰੱਖੀਆਂ ਜਾਂਦੀਆਂ ਹਨ, ਪਰ ਗੁਰੂ ਸਾਹਿਬ ਨੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਰਜਿਆ ਕਿ ਜੇ ਜੁੜਨਾ ਤੇ ਕੇਵਲ ਨਾਮ ਦੇ ਨਾਲ ਜੁੜੋ। ਅੱਜ ਇਹ ਬੜੇ ਹੀ ਸਤਿਕਾਰ ਦੇ ਨਾਲ ਆਪ ਜੀ ਮਨਾ ਰਹੇ ਹੋ, ਜਿੱਥੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ ਉੱਥੇ ਸਾਡੇ ਵੀਰ ਅਮਰਜੀਤ ਸਿੰਘ ਜੀ ਪਿੰਕੀ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ ਗੁਰਦੁਆਰਾ ਸੀਸਗੰਜ ਸਾਹਿਬ, ਉਹ ਵੀ ਹਾਜ਼ਰੀਆਂ ਭਰ ਰਹੇ ਨੇ, ਪਾਹੁਲ ਵੀਰ ਵੀ ਹਾਜ਼ਰੀਆਂ ਭਰ ਰਹੇ ਨੇ। ਨਾਲ ਹੀ ਗੁਰੂ ਸਾਹਿਬ ਜੀ ਦਾ ਬਹੁਤ ਸਾਰਾ ਇਤਿਹਾਸ ਆਪ ਜੀ ਵਾਚਦੇ ਵੀ ਹੋ, ਪੜ੍ਹਦੇ ਵੀ ਹੋ, ਸੁਣਦੇ ਵੀ ਹੋ ਕਿ ਪੰਜਾ ਸਾਹਿਬ ਕਿਸ ਤਰ੍ਹਾਂ ਪੱਥਰ ਨੂੰ ਮੋਮ ਕਰ ਦਿੱਤਾ, ਕੋੜੇ ਰੀਠੇ ਨੂੰ ਕਿੱਦਾਂ ਮਿੱਠਾ ਕਰ ਦਿੱਤਾ। ਨਾਨਕ ਝੀਰਾ ਜਿੱਥੇ ਜਲ ਨਹੀਂ ਸੀ, ਕੋੜਾ ਜਲ ਸੀ, ਉੱਥੇ ਮਿੱਠਾ ਜਲ ਪ੍ਰਗਟ ਕਰ ਦਿੱਤਾ। ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ, ਜੇ ਗੁਰੂ ਡਾਂਗ ਮਾਰ ਗਏ, ਜਿੱਥੇ ਪਾਣੀ ਨਹੀਂ ਸੀ ਕਦੀ ਪ੍ਰਾਪਤ ਹੁੰਦਾ ਉੱਥੇ ਬਰਫ਼ ਹੀ ਹੁੰਦੀ ਸੀ, ਉੱਥੇ ਡਾਂਗ ਮਾਰੀ, ਜਿਸ ਜਗ੍ਹਾ ਤੇ ਡਾਂਗ ਮਾਰੀ ਅੱਜ ਵੀ ਉੱਥੇ ਬਰਫ਼ ਨਹੀਂ ਜੰਮਦੀ, ਉੱਥੇ ਪਾਣੀ ਮਿਲਦਾ, ਉੱਥੇ ਨਾਨਕ ਲਾਮਾ ਕਰਕੇ ਆਖਿਆ ਜਾਂਦਾ। ਗੁਰੂ ਨਾਨਕ ਸਾਹਿਬ ਸਮੂਹ ਸੰਸਾਰ ਦੇ ਵਿੱਚ ਫੇਰੀ ਲਾਈ। ਗੁਰੂ ਨਾਨਕ ਸਾਹਿਬ ਨੇ ਅਖੀਰਲਾ ਸਮਾਂ ਜਿਹੜਾ ਬਤੀਤ ਕੀਤਾ ਉਹ ਕਰਤਾਰਪੁਰ ਸਾਹਿਬ ਵਿਖੇ ਲਗਭਗ 18 ਸਾਲ 6 ਮਹੀਨੇ ਤੇ ਕੁਝ ਦਿਨ ਬਤੀਤ ਕੀਤੇ, ਜਿੱਥੇ ਸਾਨੂੰ ਉਹ ਸਿਧਾਂਤ ਸਿੱਖੀ ਦੇ ਦਿੱਤੇ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਉਹਨਾਂ ਸਿਧਾਂਤਾਂ ਤੇ ਆਪ ਪਹਿਰਾ ਦਿੱਤਾ ਔਰ ਉਹ ਆਪ ਸਿਧਾਂਤਾਂ ਤੇ ਪੂਰਨੇ ਪਾ ਕੇ ਸਾਨੂੰ ਸਿਖਾਇਆ। ਵੇਈ ਨਦੀ 'ਚ ਜਦੋਂ ਚੁੱਭੀ ਲਾਈ ਤੇ ਨਾਮ ਜਪੋ ਵਾਲਾ ਸਿਧਾਂਤ ਦਿੱਤਾ। ਜਦੋਂ ਕਰਤਾਰਪੁਰ ਸਾਹਿਬ ਹਲ ਵਾਇਆ ਤੇ ਕਿਰਤ ਕਰੋ ਵਾਲਾ ਸਿਧਾਂਤ ਦਿੱਤਾ। ਜਦੋਂ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਤੇ ਵੰਡ ਛਕੋ ਵਾਲਾ ਸਿਧਾਂਤ ਸਾਨੂੰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜਦੋਂ ਕਰਤਾਰਪੁਰ ਵਾਲੀ ਥਾਂ ਤੇ ਅਖੀਰਲਾ ਸਮਾਂ ਜਿੱਥੇ ਗੁਰੂ ਸਾਹਿਬ ਨੇ ਬਤੀਤ ਕੀਤਾ, ਜਦੋਂ ਉੱਥੇ ਪਹੁੰਚੇ ਤੇ ਉੱਥੇ ਇੱਕ ਥਾਂ ਹੈ ਜਿਹੜਾ ਭਾਈ ਦੋਦਾ ਕਰਕੇ ਉੱਥੇ ਆਖਿਆ ਗਿਆ। ਭਾਈ ਦੋਦਾ ਬਹੁਤ ਇੱਕ ਅਮੀਰ ਆਦਮੀ ਸੀ, ਜਿਸ ਦੇ ਘਰ ਦੇ ਵਿੱਚ ਦੁੱਧ ਡੰਗਰ ਹਰ ਚੀਜ਼ ਬਹੁਤ ਸੀ, ਬਹੁਤ ਸਾਰੀ ਜ਼ਮੀਨ ਸੀ ਉਹਦੀ, ਤੇ ਉਹਨੂੰ ਬੜਾ ਹੰਕਾਰ ਸੀਗਾ ਕਿ ਮੈਂ ਇੰਨਾ ਇੱਕ ਅਮੀਰ ਔਰ ਪ੍ਰਤਿਸ਼ਠਿਤ ਵਿਅਕਤੀ ਹਾਂ, ਇੱਕ ਆਦਮੀ ਹਾਂ ਜਿਹਨੂੰ ਸਾਰੇ ਲੋਕ ਸਲਾਮਾ ਕਰਦੇ ਨੇ। ਜਦੋਂ ਗੁਰੂ ਨਾਨਕ ਪਾਤਸ਼ਾਹ ਉੱਥੇ ਗਏ ਤੇ ਇੱਕ ਰੁੱਖ ਦੇ ਹੇਠਾਂ ਬੈਠੇ ਤੇ ਉਹਦੀ ਘਰ ਦੀ ਨੂੰ ਪਤਾ ਲੱਗਿਆ ਕਿ ਕੋਈ ਫਕੀਰ ਆਇਆ ਹੈ, ਤੇ ਫਕੀਰ ਦੀ ਸੇਵਾ ਕਰਨ ਵਾਸਤੇ ਉਹਦੇ ਘਰੋਂ ਜਦੋਂ ਦੋਦੇ ਦੇ ਘਰੋਂ ਗਈ ਤੇ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤੇ ਨਾਲ ਭਾਈ ਵਾਲਾ ਭਾਈ ਮਰਦਾਨਾ, ਉਹਨਾਂ ਨੂੰ ਜਦੋਂ ਭਾਈ ਮਰਦਾਨਾ ਜੀ ਨੂੰ ਉੱਥੇ ਸੇਵਾ ਵਜੋਂ ਦੁੱਧ ਛਕਾਇਆ ਤੇ ਜਿਹੜਾ ਦੋਦਾ ਭਾਈ ਦੋਦਾ ਸੀਗਾ ਉਹ ਹਲ ਵਾਹ ਰਿਹਾ ਸੀਗਾ, ਉਹਦੇ ਹਲ ਚੱਲ ਰਹੇ ਸੀ। ਜਦੋਂ ਉਹਨੂੰ ਪਤਾ ਲੱਗਾ ਤੇ ਉਹ ਵੀ ਹੱਲਾਂ ਮਗਰ ਵਗ ਕੇ ਫਿਰ ਵਾਪਸ ਆਇਆ ਤੇ ਉਹਨੇ ਉੱਥੇ ਆਖਿਆ ਕਿ ਗੁਰੂ ਸਾਹਿਬ ਫਕੀਰ ਸਾਈਂ, ਇਹ ਜਿਹੜਾ ਆਪ ਜੀ ਦੁੱਧ ਪੀ ਰਹੇ ਹੋ ਇਹ ਮੇਰੇ ਹੀ ਘਰੋਂ ਆਇਆ ਹੈ, ਤੇ ਜਿਹੜੀ ਜ਼ਮੀਨ ਦੇਖ ਰਹੇ ਹੋ ਇਹ ਸਾਰੀ ਮੇਰੀ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਚੰਗਾ ਭਾਈ, ਚੰਗੀ ਗੱਲ ਹੈ ਕਿ ਇਹ ਮੱਝ ਵੀ ਤੂੰ ਹੀ ਜੰਮੀ ਹੈ, ਕਿ ਇਹ ਤੇਰੇ ਹੀ ਘਰੋਂ ਆਇਆ ਹੈ। ਫਿਰ ਗੁਰੂ ਨਾਨਕ ਸਾਹਿਬ ਨੇ ਇੱਕ ਉਹਨੂੰ ਸਿੱਧੇ ਰਾਹ ਪਾਉਣ ਵਾਸਤੇ ਉਹਨੂੰ ਕਿਹਾ ਲੈ ਜਲ ਲੈ ਕੇ ਆ। ਰਾਵੀ ਨਾਲ ਵਗਦੀ ਸੀਗੀ, ਉਸ ਸਮੇਂ ਰਾਵੀ ਬਿਲਕੁਲ ਨਾਲੋਂ ਵਗਦੀ ਸੀਗੀ, ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਭਾਈ ਦੋਦੇ ਨੂੰ ਭੇਜਿਆ ਕਿ ਜਾ ਜਲ ਭਰ ਲਿਆ ਭਾਈ, ਤੇ ਭਾਈ ਦੋਦਾ ਜਦੋਂ ਉੱਥੇ ਜਲ ਲੈਣ ਗਿਆ ਤੇ ਦੇਖਿਆ ਕਿ ਰਾਵੀ ਦੇ ਵਿੱਚ ਜਲ ਨਹੀਂ, ਕੇਵਲ ਦੁੱਧ ਵਗ ਰਿਹਾ। ਉਹ ਵਾਪਸ ਆ ਗਿਆ, ਕਹਿੰਦਾ ਫਕੀਰ ਸਾਈਂ ਇੱਥੇ ਤਾਂ ਦੁੱਧ ਹੀ ਹੈ ਸਾਰੇ ਰਾਵੀ ਦੇ ਵਿੱਚ, ਤੇ ਮੈਂ ਜਲ ਕਿੱਦਾਂ ਲਿਆਵਾਂ? ਕਹਿੰਦਾ ਫਿਰ ਇਹ ਦੁੱਧ ਵੀ ਤੇਰਾ ਹੀ ਹੋਣਾ, ਤੇਰੇ ਘਰੋਂ ਹੀ ਆਇਆ ਹੋਣਾ। ਫਿਰ ਦੋਦੇ ਨੂੰ ਸਮਝ ਪੈ ਗਈ ਕਿ ਨਹੀਂ, ਇਹ ਸਮਝਾਉਣਾ ਕੀਤਾ
ਫਿਰ ਗੁਰੂ ਸਾਹਿਬ ਨੂੰ ਜਦੋਂ ਉਹਨੂੰ ਮੱਤ ਆ ਗਈ, ਫਿਰ ਗੁਰੂ ਸਾਹਿਬ ਨੂੰ ਉਹਨੇ ਬੇਨਤੀ ਕੀਤੀ ਕਿ ਫਕੀਰ ਸਾਈਂ ਮੈਂ ਇੱਕ ਵਰ ਮੰਗਦਾ। ਕਹਿੰਦੇ ਮੰਗੀ, ਪਰ ਮੰਗੀ ਜਾਚ ਨਾਲ, ਕੋਈ ਇਹੋ ਜਿਹਾ ਨਾ ਮੰਗੀ ਜਿਹੜਾ ਤੈਨੂੰ ਕੱਲ ਨੂੰ ਤੰਗ ਕਰੇ। ਕਹਿੰਦੇ ਨਹੀਂ, ਮੈਂ ਮੰਗਦਾ ਕਿ ਮੈਂ ਮਰਾਂ ਨਾ। ਗੁਰੂ ਨਾਨਕ ਸਾਹਿਬ ਨੇ ਅੰਤਰ ਧਿਆਨ, ਕਿਉਂਕਿ ਜਾਣਦੇ ਸਨ ਕਿ ਅਸੀਂ ਤਾਂ ਇੱਥੇ ਸਰੀਰ ਦਾ ਚੋਲਾ ਤਿਆਗਣ ਆਏ ਆ ਤੇ ਤੂੰ ਵਰ ਮੰਗ ਰਿਹਾ ਕਿ ਮੈਂ ਮਰਾਂ ਨਾ। ਕਹਿੰਦੇ ਮੈਨੂੰ ਦੋਦਾ ਕਹਿੰਦਾ ਮੈਨੂੰ ਪਤਾ ਸੀ ਤੁਸੀਂ ਦੇ ਨਹੀਂ ਸੀ ਸਕਣਾ। ਉਹ ਕਹਿੰਦੇ ਦੇ ਤਾਂ ਅਸੀਂ ਦੇਵਾਂਗੇ, ਪਰ ਫਿਰ ਮੁੜ ਕੇ ਤੂੰ ਆਪ ਹੀ ਮੌਤ ਮੰਗੇਗਾ। ਫਿਰ ਗੁਰੂ ਸਾਹਿਬ ਨੇ ਕਿਹਾ ਕਿ ਤੇਰਾ ਇਹ ਵਰ ਪੂਰਾ ਹੋ ਜਾਏਗਾ, ਪਰ ਤੈਨੂੰ ਇਹ ਗੱਲ ਧਿਆਨ ਰੱਖਣੀ ਪਏਗੀ ਕਿ ਜਦੋਂ ਵੀ ਤੂੰ ਮੰਗਣੀ ਹੈ, ਮੌਤ ਮੰਗੇਗਾ ਤਾਂ ਤੈਨੂੰ ਪ੍ਰਾਪਤ ਹੋਏਗੀ, ਤਾਂ ਤੂੰ ਸਰੀਰ ਛੱਡ ਸਕੇਗਾ। ਫਿਰ ਅਖੀਰ ਸਮਾਂ ਆਇਆ, ਭਾਈ ਦੋਦਾ ਨੇ ਬੇਨਤੀ ਕਰਕੇ ਆਪਣੇ ਮੂੰਹੋਂ ਮੰਗੀ। ਉਹ ਬੜੀ ਲੰਮੀ ਉਮਰ ਜੀਆ, ਤੇ ਜਿਹੜੀ ਭਾਈ ਦੋਦੇ ਦੀ ਜ਼ਮੀਨ ਸੀਗੀ ਉਹ ਸਾਰੀ ਉਹਨੇ ਗੁਰੂ ਨਾਨਕ ਸਾਹਿਬ ਦੇ ਨਾਂ ਲਾ ਦਿੱਤੀ ਉੱਥੇ। ਜਿਸ ਤਰ੍ਹਾਂ ਅੱਜ ਵੀ 750 ਮਰਬੇ ਨਨਕਾਣਾ ਸਾਹਿਬ ਦੇ ਵਿਖੇ, ਜਿੱਥੇ ਰਾਏ ਭੋਏ ਦੀ ਤਲਵੰਡੀ ਜਿਸ ਨੂੰ ਆਖਿਆ ਜਾਂਦਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਅੱਜ ਦਾ ਨਾਮ ਹੈ, ਜੋ ਹੁਣ ਪਾਕਿਸਤਾਨ ਦੇ ਵਿੱਚ ਰਹਿ ਗਿਆ। ਉਸ ਸਮੇਂ ਅਨਡਿਵਾਈਡਡ ਇੰਡੀਆ ਸੀਗਾ। ਉਸ ਥਾਂ ਤੇ 750 ਮੁਰੱਬੇ, ਇੱਕ ਮੁਰੱਬੇ ਦੇ ਵਿੱਚ ਲਗਭਗ 3 ਏਕੜ ਜ਼ਮੀਨ ਹੁੰਦੀ ਹੈ। ਉਹ 750 ਮੁਰੱਬੇ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੀ ਜ਼ਮੀਨ ਹੈ। ਭਾਈ ਦੋਦਾ ਜਦੋਂ ਉੱਥੋਂ ਚਲਾ ਗਿਆ, ਅੱਜ ਵੀ ਭਾਈ ਦੋਦ ਪਿੰਡ ਉੱਥੇ ਹੈ। ਮੇਰੀ ਵਿਚਾਰਾਂ ਭਾਈ ਬਚਿੱਤਰ ਸਿੰਘ ਜੀ ਹੈਡ ਗ੍ਰੰਥੀ ਨਾਲ ਹੋ ਰਹੀਆਂ ਸਨ। ਭਾਈ ਸਾਹਿਬ ਨੇ ਆਖਿਆ ਕਿ ਮੈਂ ਉਹ ਦੋਦ ਪਿੰਡ ਆਪ ਗਿਆ, ਉਹ ਦੇਖਿਆ ਉੱਥੇ ਅੱਜ ਵੀ ਦੋਦ ਪਿੰਡ ਬਿਲਕੁਲ ਕਰਤਾਰਪੁਰ ਸਾਹਿਬ ਦੇ ਨਾਲ ਹੀ ਲਾਗਲਾ ਪਿੰਡ ਹੈ। ਸੋ ਗੁਰੂ ਨਾਨਕ ਸਾਹਿਬ ਦੀਆਂ ਇੰਨੀਆਂ ਬਖਸ਼ਿਸ਼ਾਂ, ਇਤਨੀਆਂ ਕਰਾਮਾਤਾਂ ਕਿ ਉਹ ਅੱਜ ਵੀ 550 ਸਾਲਾਂ ਤੋਂ ਉੱਪਰ ਹੋ ਚੁੱਕਿਆ ਹੈ। ਅੱਜ ਤੱਕ ਉਹ ਕਰਾਮਾਤਾਂ ਮੁੱਕੀਆਂ ਨਹੀਂ, ਸੁੱਕੀਆਂ ਨਹੀਂ। ਅੱਜ ਵੀ ਜੇ ਪੰਜਾ ਸਾਹਿਬ ਤੋਂ ਜਲ ਵਲੀ ਕੰਧਾਰੀ ਦਾ ਹੰਕਾਰ ਤੋੜਿਆ, ਜਲ ਨੂੰ ਥੱਲੇ ਤਾਰਿਆ, ਤੇ ਅੱਜ ਵੀ ਉਹ ਜਲ ਇੰਨਾ ਵਗਦਾ ਕਿ ਪੂਰੇ ਸ਼ਹਿਰ ਦੀ ਪੂਰਤੀ ਕਰਦਾ। ਨਾਨਕ ਝੀਰੇ ਅੱਜ ਵੀ ਜਲ ਇੰਨਾ ਹੈ ਕਿ ਪੂਰਾ ਸ਼ਹਿਰ ਉੱਥੋਂ ਜਲ ਲੈ ਕੇ ਜਾਂਦਾ ਹੈ। ਰੀਠਾ ਜਿਹੜਾ ਹੈ ਉਹ ਕੋੜਾ, ਅੱਜ ਵੀ ਜਾਓ ਰੀਠਾ ਸਾਹਿਬ ਤੇ ਰੀਠਾ ਮਿੱਠਾ ਹੀ ਹੈ। ਪੱਥਰ ਸਾਹਿਬ ਜਾਓ, ਉੱਥੇ ਵੀ ਅੱਜ ਉਹੀ ਨਿਸ਼ਾਨ। ਰੁਪਿੰਦਰ ਕੌਰ ਜੀ ਰੋਹਾਨੀ ਮਾਹਿਕ, ਉਹ ਆਪਣੀਆਂ ਆਪਣੀਆਂ ਰਚਨਾਵਾਂ ਸੁਣਾਣਗੇ, ਕਿਉਂਕਿ ਇਹ ਵੀ ਇੱਕ ਅੰਗ ਹੈ ਗੁਰੂ ਘਰ ਦੇ ਵਿੱਚ। ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 52 ਕਵੀ ਰੱਖੇ ਸੀਗੇ। ਯਮਨਾ ਵਾਲੀ ਥਾਂ ਤੇ ਮੈਂ ਹਮੇਸ਼ਾ ਸੁਣਾਉਂਦਾ ਤਾਂ ਕਿ ਸੰਗਤ ਦੀ ਵੀ ਰੁਚੀ ਬਣੀ ਰਹੇ ਔਰ ਸੰਗਤ ਸੁਣੇ। ਗੁਰੂ ਸਾਹਿਬ ਨੇ ਜਦੋਂ ਕਵੀ ਦਰਬਾਰ ਲੱਗਦਾ ਸੀਗਾ ਤੇ ਉੱਥੇ ਨਾਲ ਹੀ ਜਮਨਾ ਵਗਦੀ ਸੀਗੀ, ਤੇ ਜਮਨਾ ਬਹੁਤ ਸ਼ੋਰ ਪਾ ਕੇ ਉੱਥੋਂ ਲੰਘਦੀ ਸੀ। ਦਸਮ ਪਾਤਸ਼ਾਹ ਨੂੰ ਕਵੀਆਂ ਨੇ ਬੇਨਤੀ ਕੀਤੀ ਕਿ ਸ਼ੋਰ ਬਹੁਤ ਹੈ। ਗੁਰੂ ਸਾਹਿਬ ਨੇ ਫਿਰ ਕਿਹਾ ਇੱਥੋਂ ਸ਼ਾਂਤ ਹੋ ਜਾਓ। ਤੇ ਅੱਜ ਵੀ ਤੁਸੀਂ ਜਾਓਗੇ ਗੁਰਦੁਆਰਾ ਪੌਂਟਾ ਸਾਹਿਬ ਵਾਲੀ ਥਾਂ ਤੇ, ਜਮਨਾ ਅੱਗੇ ਤੇ ਪਿੱਛੇ ਬਹੁਤ ਸ਼ੋਰ ਪਾਉਂਦੀ ਹੈ, ਪਰ ਜਿੱਥੇ ਗੁਰਦੁਆਰਾ ਪੌਂਟਾ ਸਾਹਿਬ ਹੈ ਉੱਥੋਂ ਬਿਲਕੁਲ ਸ਼ਾਂਤ ਹੋ ਕੇ ਲੰਘਦੀ ਹੈ। ਉੱਥੇ ਹੀ ਯਮਨਾ ਨਦੀ ਦੇ ਕਿਨਾਰੇ ਦੇ ਉੱਤੇ ਪੌਂਟਾ ਸਾਹਿਬ ਗੁਰਦੁਆਰਾ ਸਥਾਪਿਤ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਪਾਉਂ ਟਿਕਾਇਆ। ਇਹ ਪੌਂਟਾ ਨਾਂ ਇਸ ਕਰਕੇ ਪਾਉਂ ਟਿਕਾ, ਪੌਂਟਾ ਸਾਹਿਬ ਉਹਦਾ ਨਾਂ ਹੈ। ਦਸਮ ਪਾਤਸ਼ਾਹ ਨੇ ਜਿੱਥੇ ਜਾ ਕੇ ਯੁੱਧਾਂ ਤੋਂ ਬਾਅਦ ਪੈਰ ਟਿਕਾਇਆ, ਪਾਉਂ ਟਿਕਾ, ਪੌਂਟਾ ਸਾਹਿਬ। ਸੋ ਆਪ ਜੀ ਇਹਨਾਂ ਕਵੀ ਸੱਜਣਾ ਤੋਂ ਵੀ ਰਚਨਾਵਾਂ ਸ਼ਰਵਣ ਕਰੋ। ਇਹਨਾਂ ਤੋਂ ਉਪਰੰਤ ਢਾਡੀ ਪ੍ਰਸੰਗ ਸੁਣਾਏ ਜਾਣਗੇ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਢੱਡ ਪ੍ਰਥਾ ਆਰੰਭ ਕੀਤੀ ਔਰ ਵੀਰ ਰਸ ਸਿੱਖਾਂ ਦੇ ਵਿੱਚ ਪੈਦਾ ਕੀਤਾ। ਗੁਰੂ ਨਾਨਕ ਸਾਹਿਬ ਸਿੱਖ ਧਰਮ ਦੇ ਬਾਨੀ ਹੋਏ। ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਸਨ 1469 ਈਸਵੀ ਦੇ ਵਿੱਚ ਹੋਇਆ। ਗੁਰੂ ਸਾਹਿਬ ਜੀ ਨੇ ਸਾਰੇ ਵਹਿਮਾਂ ਭਰਮਾਂ ਨੂੰ ਤੋੜਿਆ। ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਾਂਗਾ ਕਵੀ ਸੱਜਣਾ ਨੂੰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਤਤਪਰ ਰਹਿੰਦੀ ਹੈ ਕਿ ਵੱਧ ਤੋਂ ਵੱਧ ਧਰਮ ਪ੍ਰਚਾਰ ਅਤੇ ਪ੍ਰਸਾਰ ਵਾਲੇ ਪਾਸੇ ਜਾਈਏ। ਇਸੇ ਲੜੀ ਨੂੰ ਅੱਗੇ ਜਾਰੀ ਰੱਖਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ 6 ਅਕਤੂਬਰ ਦਿਨ ਐਤਵਾਰ ਨੂੰ
ਬੱਚਿਆਂ ਵਾਸਤੇ ਉਚੇਚਾ ਇਹ ਸਮਾਗਮ ਰੱਖਿਆ ਗਿਆ ਹੈ। ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਬੱਚਿਆਂ ਨੇ ਉੱਥੇ ਕਿ ਸੇਵਾ ਕਿਸ ਤਰ੍ਹਾਂ ਕਰਨੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਚੋਂ ਜਾਏ। ਅੱਜ ਬੱਚਿਆਂ ਨੂੰ ਇਹ ਸਿਖਾਣਾ ਕਿ ਸੇਵਾ ਗੁਰੂ ਸਾਹਿਬਾਨ ਤੋਂ, ਗੁਰੂ ਅਮਰਵਾਰ ਐਤਵਾਰ ਵਾਲੇ ਦਿਨ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਬੱਚੇ ਹੀ ਸਾਰੀ ਲੰਗਰ ਵਿੱਚ ਸੇਵਾ ਕਰਨਗੇ, ਬੱਚੇ ਹੀ ਸਰੋਵਰ ਤੇ ਸੇਵਾ ਕਰਨਗੇ, ਬੱਚੇ ਪ੍ਰਸ਼ਾਦ ਵੰਡਣਗੇ। ਅਸੀਂ ਉਸ ਪ੍ਰੋਗਰਾਮ ਦੇ ਵਿੱਚ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਆਪ ਕੀਰਤਨ ਵੀ ਕਰਨ। ਇਹ ਸਾਰਾ ਪ੍ਰੋਗਰਾਮ ਆਪ ਜੀ ਦੇ ਬੱਚਿਆਂ ਵਾਸਤੇ। ਆਪ ਜੀ ਨੂੰ ਹੱਥ ਜੋੜ ਸਨਿਮਰ ਬੇਨਤੀ ਕਿ ਆਪ ਜੀ ਆਪਣੇ ਬੱਚਿਆਂ ਨੂੰ ਜ਼ਰੂਰ ਭੇਜੋ ਕਿ ਉਹ ਸੇਵਾ ਅਤੇ ਸਿਮਰਨ ਦੀ ਜਾਂਚ ਗੁਰੂ ਘਰ ਦੇ ਵਿੱਚ ਸਿੱਖ ਸਕਣ। ਨਾਲ ਹੀ 17 ਅਕਤੂਬਰ ਨੂੰ 19 ਅਕਤੂਬਰ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਹਦੇ ਵਿੱਚ ਵੀ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ। ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰ ਸਹਿਤ ਕਵੀ ਸੱਜਣਾ ਨੂੰ, ਮੈਂ ਸਰਦਾਰ ਬਲਬੀਰ ਸਿੰਘ ਬਲ ਜੀ ਨੂੰ ਬੇਨਤੀ ਕਰਾਂਗਾ ਕਿ ਮੰਚ ਦਾ ਸੰਚਾਲਨ ਵੀ ਉਹ ਆਪ ਹੀ ਕਰਨਗੇ ਤੇ ਸਮੇਂ ਦੀ ਵੰਡ ਜਿਹੜੀ ਹੈ ਉਹ ਆਪ ਹੀ ਆਪਣੇ ਤਰੀਕੇ ਦੇ ਨਾਲ ਸਾਰਿਆਂ ਨੂੰ ਕਰਨਗੇ, ਦੇਣਗੇ। ਬਹੁਤ ਬਹੁਤ ਧੰਨਵਾਦ। ਹੋਈਆਂ ਪੁਲਾਣਾ ਚਿਤਾਰਨੇ ਦਿਓ ਸੀਸ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम पावन पवित्र विचित्र गुर चरना में जुड़ बैठी गुरु की साजी निवाजी साध संगत जी, करो रसना नू पवित्र बुलाओ फतेह। वाहिगुरु जी का खालसा, वाहिगुरु जी की फतेह। जेड़ियां कौमां शहीदां नू, अदीबां नू ते गरीबां नू भुल जाया करदियां ने, ਉਹ ਇੱਕ ਦਿਨ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਜਾਇਆ ਕਰਦੀਆਂ ਨੇ। ਖਾਲਸਾ ਪੰਥ ਸ਼ਹੀਦਾਂ ਦਾ ਸਤਿਕਾਰ ਕਰਦਾ ਹੈ। ਸ਼ਹੀਦਾਂ ਦੇ ਚਰਨਾਂ ਸਦਕਾ ਭਾਵੇਂ ਸਾਡੀ ਆਬਾਦੀ 1.5% ਕਹੀ ਜਾਂਦੀ ਹੈ, ਲੇਕਿਨ ਕੇਸਾਧਾਰੀ 0.5% ਕੀ ਹੈ, ਲੇਕਿਨ ਦੁਨੀਆ ਦੇ 99.5% ਤੇ ਭਾਰੂ ਕਿਉਂ ਹੈ? ਕਿਉਂਕਿ ਸ਼ਹੀਦਾਂ ਦੀ ਜਿਹੜੀ ਚੜ੍ਹਦੀ ਕਲਾ ਹੈ ਉਹ ਸਾਡੇ ਉੱਤੇ ਸਿਰਾਂ ਉੱਤੇ ਇਹ ਬਖਸ਼ਿਸ਼ ਗੁਰੂ ਸਾਹਿਬ ਸ਼ਹੀਦਾਂ ਤੋਂ ਲੈ ਕੇ ਖਾਲਸਾ ਪੰਥ ਦੇ ਅੱਜ ਤੱਕ ਦੇ ਜਿਹੜੇ ਸ਼ਹੀਦ ਨੇ ਉਹਨਾਂ ਦੀ ਰਹਿਮਤ ਔਰ ਬਰਕਤ ਸਦਕਾ ਖਾਲਸਾ ਪੰਥ ਚੜ੍ਹਦੀ ਕਲਾ 'ਚ ਹੈ। ਔਰ ਅਦੀਬ ਲੋਕ ਗੁਰੂ ਕੇ ਟਹਿਲੂਏ ਕੀਰਤਨੀਏ, ਕਥਾਵਾਚਕ, ਗੁਰੂ ਦੇ ਢਾਡੀ, ਰਾਗੀ, ਗੁਰੂ ਦੇ ਵਜ਼ੀਰ ਗ੍ਰੰਥੀ ਸਿੰਘ, ਕਵੀ ਸਿੰਘ, ਇਹ ਪ੍ਰਚਾਰਕ, ਇਹਨਾਂ ਤੋਂ ਜਦੋਂ ਤੁਸੀਂ ਗੁਰਬਾਣੀ ਸੁਣ ਕੇ, ਕਥਾ ਸੁਣ ਕੇ, ਕਵਿਤਾ ਸੁਣ ਕੇ ਮਾਇਆ ਦਿੰਦੇ ਹੋ, ਇਹ ਫਿਰ ਤੁਹਾਡੇ ਘਰ 9 ਨਿੱਧਾਂ ਤੇ 18 ਸਿੱਧਾਂ ਲੈ ਕੇ ਆਉਂਦੀਆਂ ਨੇ। ਔਰ ਇਸੇ ਤਰ੍ਹਾਂ ਗਰੀਬਾਂ ਤੋਂ ਆਪਾਂ ਨਿਛਾਵਰ ਕਰਨ ਵਾਲੇ 5ਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ, 9ਵੇਂ ਪਾਤਸ਼ਾਹ, ਅੱਗੋਂ ਸਾਹਿਬਜ਼ਾਦਿਆਂ ਨੇ ਔਰ ਅੱਗੋਂ ਬਾਬਾ ਦੀਪ ਸਿੰਘ ਵਰਗੇ ਸ਼ਹੀਦ ਔਰ ਮੌਜੂਦਾ ਸ਼ਹੀਦਾਂ ਨੇ ਸਾਨੂੰ ਆਪਣੀ ਕੁਰਬਾਨੀ ਦੇ ਕੇ ਖਾਲਸਾ ਪੰਥ ਨੂੰ ਰੰਗ ਦਿੱਤਾ ਹੈ। ਮੈਂ ਬਹੁਤਾ ਸਮਾਂ ਨਾ ਲਵਾਂ, ਸਾਡੇ ਕੋਲ ਬਹੁਤ ਨਾਮਵਰ ਕਵੀ ਔਰ ਗਾਇਕ ਆਏ ਹੈ। ਮੇਰੀ ਮੁਰਾਦ ਬਲਬੀਰ ਸਿੰਘ ਜੀ ਕਮਲ, ਜੋ ਕਿ ਬਹੁਤ ਵਧੀਆ ਕੀਰਤਨੀਏ ਵੀ ਨੇ ਔਰ ਬਹੁਤ ਵਧੀਆ ਤਰਨਮ ਚ ਕਵਿਤਾ ਕਹਿੰਦੇ ਨੇ। ਇਹਨਾਂ ਦੇ ਨਾਲ ਹੀ ਸਾਡੀ ਛੋਟੀ ਭੈਣ ਜਤਿੰਦਰ ਕੌਰ ਜੀ ਆਨੰਦਪੁਰੀ, ਇਹਨਾਂ ਦਾ ਵੀ ਕੀਰਤਨੀ ਜਥਾ ਬਹੁਤ ਸਿਰੇ ਦਾ ਹੈ, ਲੇਕਿਨ ਇਹ ਵੀ ਤਰਨਮ ਚ ਕਵਿਤਾ ਸਾਡੇ ਨਾਲ ਸਾਰੇ ਹਿੰਦੁਸਤਾਨ ਚ ਬੋਲਣ ਜਾਂਦੇ ਆ। ਇਸੇ ਤਰ੍ਹਾਂ ਭੈਣ ਜੀ ਜਗਜੀਤ ਕੌਰ ਜੀ ਭੋਲੀ ਸਾਡੇ ਨਾਲ ਲੰਬੇ ਸਮੇਂ ਤੋਂ ਇਹ ਪਟਨਾ ਸਾਹਿਬ ਹੋਰ ਬਹੁਤ ਸਾਰੀਆਂ ਸਟੇਜਾਂ ਤੇ ਜਾਂਦੇ ਰਹੇ ਆ। ਛੋਟੀ ਬੱਚੀ ਨਵੀਂ ਸਾਡੇ ਨਾਲ ਇਸ ਕਵੀ ਦਰਬਾਰ 'ਚ ਸ਼ਾਮਲ ਹੋਈ ਹੈ, ਇਹ ਵੀ ਭੇਵੇ ਤੋਂ ਕੈਥਲ ਤੋਂ ਆਏ ਹੈ। ਔਰ ਇਹਨਾਂ ਸਾਰਿਆਂ ਕਵੀਆਂ ਦਾ ਮੈਂ ਸਵਾਗਤ ਕਰਦਾ ਔਰ ਇਹਨਾਂ ਤੋਂ ਆਸ ਕਰਦਾ ਕਿ ਸਮੇਂ 'ਚ ਰਹਿ ਕੇ, ਸਿਆਣੇ ਕਹਿੰਦੇ ਸਿਆਣਾ ਵਕਤਾ ਉਹ ਹੁੰਦਾ ਜਿਹੜਾ ਥੋੜੇ ਸਮੇਂ 'ਚ ਵਧੀਆ ਗੱਲ ਕਰੇ। ਗੱਡੀ ਉਹ ਵਧੀਆ ਹੁੰਦੀ ਹੈ ਜਿਹੜੀ ਤੇਲ ਘੱਟ ਪੀਵੇ, ਸਵਾਰੀਆਂ ਵੱਧ
ਔਰ ਸਮਾਂ ਘੱਟ ਲਾਵੇ। ਔਰ ਇਹ ਸਾਰੇ ਇਹਨਾਂ 'ਚ ਗੁਣ ਹੈਗੇ ਆ। ਮੈਂ ਸਭ ਤੋਂ ਪਹਿਲਾਂ ਕਵੀ ਦਰਬਾਰ ਦੀ ਸ਼ੁਰੂਆਤ ਅੱਜ ਬੇਨਤੀ ਕਰੂੰਗਾ ਕਿ ਜਤਿੰਦਰ ਕੌਰ ਜੀ ਆਨੰਦਪੁਰੀ, ਆਨੰਦਪੁਰ ਸਾਹਿਬ ਉਹ ਥਾਂ ਜਿੱਥੇ ਖਾਲਸੇ ਦੀ ਜਨਮ ਭੂਮੀ ਹੈ। ਇਸ ਕਰਕੇ ਨਾਲੇ ਆਮ ਕਹਾਵਤ ਹੈ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇੱਕ ਸ਼ੇਰ ਮੈਂ ਆਪਣਾ ਕਹਿ ਕੇ ਕਵੀ ਦਰਬਾਰ ਦੀ ਆਰੰਭਤਾ ਕਰਨ ਜਾ ਰਿਹਾ। ਸ਼ਾਇਰ ਦੋਸਤੋ, ਗੁਰੂ ਨਾਨਕ ਸਾਹਿਬ ਨੇ, ਲੋਕਾਂ ਨੂੰ ਆਮ ਪਤਾ ਵੀ ਗੁਰੂ ਗੋਬਿੰਦ ਸਿੰਘ ਸ਼ਾਇਰ ਹੋਏ ਹੈ, ਪਰ ਗੁਰੂ ਨਾਨਕ ਸਾਹਿਬ ਨੇ ਆਪ ਕਿਹਾ ਨਾਨਕ ਸ਼ਾਇਰ ਕਹਿਤ ਹੈ। ਗੁਰੂ ਨਾਨਕ ਸਾਹਿਬ ਵੀ ਸ਼ਾਇਰ ਹੋਏ ਹੈ। ਅੱਜ ਉਹਨਾਂ ਦੀ ਆਪਾਂ ਜੋਤੀ ਜੋਤ ਸਮਾਉਣ ਦੇ ਸੰਬੰਧ ਵਿੱਚ ਪੁਰਬ ਮਨਾ ਰਹੇ ਹਾਂ ਬੜੀ ਚੜ੍ਹਦੀ ਕਲਾ ਨਾਲ। ਔਰ ਆਓ ਮੈਂ ਇੱਕ ਸ਼ੇਰ ਗੁਰੂ ਨਾਨਕ ਸਾਹਿਬ ਦੀ ਸਾਂਝੀ ਵਾਲਤਾ ਦਾ ਤੁਹਾਡੇ ਨਾਲ ਕਰਕੇ ਜਤਿੰਦਰ ਕੌਰ ਨੂੰ ਕਹਾਂਗਾ ਕਿ ਆਪਣੀ ਕਵਿਤਾ ਆਰੰਭ ਕਰਨਗੇ। ਨਾਮ ਨਾਨਕ ਰਾਮ ਨਾਨਕ ਅੱਲਾ ਹਜ਼ੂਰ ਨਾਨਕ। ਨਾਮ ਨਾਨਕ ਸਾਂਝੀ ਵਾਲਤਾ ਦੀ ਗੱਲ। ਇੱਥੇ ਹਿੰਦੂ ਸਿੱਖ ਮੁਸਲਮਾਨ ਦੀ ਕੋਈ ਗੱਲ ਨਹੀਂ। ਇੱਥੇ ਜਿਹੜਾ ਸ਼ਰਧਾ ਰੱਖਦਾ ਗੁਰੂ ਨਾਨਕ ਦੇ ਉੱਤੇ ਉਹਦੇ ਵਾਰੇ ਨਾਰੇ ਨਿਆਰੇ ਹੋਣਗੇ। ਨਾਮ ਨਾਨਕ ਰਾਮ ਨਾਨਕ ਅੱਲਾ ਹਜ਼ੂਰ ਨਾਨਕ। 550 ਸਾਲ ਅੰਦਰ ਅਸੀਂ ਕਿੰਨੇ ਹੋ ਗਏ ਤੇਥੋਂ ਦੂਰ ਨਾਨਕ। ਹਰ ਦਵਾਰ ਆ ਮੁੜ ਪੰਡਤਾਂ ਨੂੰ ਨਾਲ ਲੈ ਕੇ ਲਾਜਾ ਖੇਤਾਂ ਨੂੰ ਪਾਣੀ ਜ਼ਰੂਰ ਨਾਨਕ। ਮੱਕੇ ਪਿਆਰ ਤੇ ਸਿਦਕ ਦੇ ਵਿੱਚ ਪੱਕੀ ਖਾਜਾ ਮੋਮਨਾ ਹੱਥੋਂ ਖਜੂਰ ਨਾਨਕ। ਅਸੀਂ ਨਾਮ ਤੋਂ ਸਖਣੇ ਜੀ ਰਹੇ ਹਾਂ। ਨਾਮ ਦਾਨ ਦੇ ਕਰ ਭਰਪੂਰ ਨਾਨਕ। ਬਲ ਵਰਗੇ ਨਿਮਾਣੇ ਨਥਾਵਿਆਂ ਨੂੰ ਦਰਸ਼ਨ ਦੇ ਕਰਤਾ ਨੂਰੋ ਨੂਰ ਨਾਨਕ। ਬਲ ਵਰਗੇ ਨਿਮਾਣੇ ਨਥਾਵਿਆਂ ਨੂੰ ਦਰਸ਼ਨ ਦੇ ਕਰਤਾ ਨੂਰੋ ਨੂਰ ਨਾਨਕ। ਸਾਧ ਸੰਗਤ ਜੀ, ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣ ਜਾ ਰਿਹਾ ਜਿਹੜਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਅਸੀਂ ਜੇ ਪੁੱਛ ਲਈਏ ਕਿਤੇ ਕਿ ਸਿੱਖ ਕੌਮ ਦਾ ਸ਼ਹੀਦ ਪਹਿਲਾ ਸਿੱਖ ਕਿਹੜਾ ਹੋਇਆ ਹੈ, ਆਮ ਲੋਕ ਕਹਿ ਦਿੰਦੇ ਆ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ। ਉਹ ਤਾਂ ਗੁਰੂ ਸ਼ਹੀਦ ਹੋਏ ਹੈ, ਲੇਕਿਨ ਜਿਹੜਾ ਸਿੱਖ ਹੋਇਆ ਗੁਰੂ ਸਾਹਿਬ ਦਾ ਸਭ ਤੋਂ ਪਹਿਲਾ ਸ਼ਹੀਦ ਉਹ ਮੱਕੇ ਦਾ ਕਾਜੀ ਜਿਹਦਾ ਨਾਂ ਰੁਕਮਨਦੀਨ ਸੀ। ਸਮਝੇ, ਜਦੋਂ ਮੱਕੇ ਵੱਲ ਪੈਰ ਗੁਰੂ ਸਾਹਿਬ ਦੇ ਸੀ ਉਹਨੇ ਲੱਤ ਮਾਰੀ ਗੁਰੂ ਸਾਹਿਬ ਨੂੰ, ਕਹਿੰਦਾ ਉਹ ਕਾਫਰਾ ਤੂੰ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ। ਬੜੇ ਨਿਮਰਤਾ 'ਚ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਪੁਰਖਾ ਜਿੱਧਰ ਖੁਦਾ ਦਾ ਘਰ ਨਹੀਂ ਮੇਰੇ ਪੈਰ ਫੜ ਕੇ ਉੱਧਰ ਕਰ ਦੇ। ਜਦੋਂ ਪੈਰ ਉੱਧਰ ਕੀਤੇ ਮੱਕਾ ਘੁੰਮ ਗਿਆ। ਉਹ ਰੁਕਮਨਦੀਨ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਮੁਸਲਮਾਨ ਕੌਮ ਨੇ ਉਹਨੂੰ ਪੱਥਰ ਮਾਰ ਮਾਰ ਕੇ ਮਾਰ ਦਿੱਤਾ। ਸਿੱਖ ਕੌਮ ਦਾ ਪਹਿਲਾ ਸ਼ਹੀਦ ਮੁਸਲਮਾਨ ਹੋਇਆ। ਬੋਲੇ ਸੋ ਨਿਹਾਲ। ਮੈਂ ਭੈਣ ਜਤਿੰਦਰ ਕੌਰ ਨੂੰ ਕਹਾਂ ਕਿ ਆਪਣੀ ਕਵਿਤਾ ਸ਼ੁਰੂ ਕਰ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਗੁਰਪੁਰਬ ਨੂੰ ਸਮਰਪਿਤ ਗੁਰਮਤਿ ਸਮਾਗਮਾਂ ਵਿੱਚ ਸ਼ਮੂਲੀਅਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੁਆਰਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਤਰੰਨਮ ਵਿੱਚ ਰਚਨਾ ਜੋ ਮੈਂ ਆਪ ਜੀ ਨੂੰ ਸਰਵਣ ਕਰਾਵਾਂਗੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪ੍ਰਤਿਭਾ ਨੂੰ ਸਮਰਪਿਤ, ਉਹਨਾਂ ਦੇ ਜੀਵਨ ਦੇ ਉੱਤੇ ਝਾਕ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਲਿਖਣਾ ਤਾਂ ਬਹੁਤ ਔਖਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰੇ। ਇੱਕ ਦੋ ਸ਼ੇਅਰ ਉਪਰੰਤ ਨਜ਼ਮ ਆਪ ਜੀ ਦੇ ਸਨਮੁਖ ਰੱਖਾਂਗੇ। ਅਸੀਸ ਬਖਸ਼ਣਾ ਜੀ। ਅਸੀਂ ਤੇਰੇ ਨਿਮਾਣੇ
ਨਾਨਕ ਪਾਤਸ਼ਾਹ ਸਾਡਾ ਖਿਆਲ ਰੱਖੀ, ਨਾ ਤੂੰ ਵਿਸਰੀ ਤੇ ਨਾ ਵਿਸਾਰੀ ਸਾਨੂੰ, ਸਦਾ ਆਪਣੇ ਚਰਨਾਂ ਦੀ ਨਾਲ ਰੱਖੀ। ਸਾਡੇ ਦਿਲਾਂ ਵਿੱਚ ਕਦੇ ਨਾ ਬੁਝਣ ਵਾਲੀ ਦੀਵੇ ਪ੍ਰੇਮ ਪਿਆਰ ਦੇ, ਕਲਯੁਗ ਕੁਫਰ ਦੇ ਕਾਲੇ ਹਨੇਰਿਆਂ ਵਿੱਚ ਥਿੜਕ ਜਾਈਏ ਨਾ ਸਾਨੂੰ ਸੰਭਾਲ ਰੱਖੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਕਿਸ ਤਰ੍ਹਾਂ ਲਿਖਾਂ, ਵੱਡੀ ਵਡਿਆਈ ਤੇਰੀ ਸਿਰ ਨਿਵਾ ਕੇ ਸਾਜਨ ਸੰਸਾਰ ਆਖੇ। ਨਾਨਕ ਪਾਤਸ਼ਾਹ ਧਨ ਕਮਾਈ ਤੇਰੀ, ਸਿਰ ਨਿਵਾ ਕੇ ਸਾਜਨ ਸੰਸਾਰ ਆਖੇ। ਨਾਨਕ ਪਾਤਸ਼ਾਹ ਧਨ ਕਮਾਈ ਤੇਰੀ। ਇੱਕ ਸ਼ੇਰ ਸਾਡੇ ਪੰਥਕ ਕਵੀ ਜਥੇਦਾਰ ਬਲਵੀਰ ਸਿੰਘ ਬਲ ਜੀ ਦਾ ਯਾਦ ਆ ਗਿਆ। ਸਾਧ ਸੰਗਤ ਜੀ, ਆਪ ਜੀ ਨਾਲ ਸਾਂਝ ਪਾਉਣਾ ਚਾਹਾਂਗੀ ਕਿ ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ, ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ, ਗੁਰੂ ਦੇ ਹੋ ਕੇ ਰਹਿਣਾ ਸਿੱਖੋ। ਕਿਸੇ ਦੁਖੀ ਦਾ ਦੁੱਖ ਵੇਖ ਕੇ ਦੁੱਖ ਜਿਗਰ ਤੇ ਸਹਿਣਾ ਸਿੱਖੋ। ਅੰਮ੍ਰਿਤ ਵਰਗਾ ਮਿੱਠਾ ਮਿੱਠਾ, ਅੰਮ੍ਰਿਤ ਵਰਗਾ ਮਿੱਠਾ ਮਿੱਠਾ ਬੋਲ ਜ਼ੁਬਾਨੋਂ ਕਹਿਣਾ ਸਿੱਖੋ। ਬਲ ਜੇ ਲੈਣਾ ਕੁਝ ਨਾਨਕ ਦਰ ਤੋਂ, ਤੇ ਬਣਨਾ ਵੀ ਪਾਈ ਲੈਣਾ ਸਿੱਖੋ। ਸੋ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪ੍ਰਤਿਭਾ ਨੂੰ ਸਮਰਪਿਤ ਇੱਕ ਰਚਨਾ ਆਪ ਜੀ ਦੀ ਸਨਮੁਖ ਲਿਆ ਰਹੀ ਹਾਂ। ਕੋਈ ਮੁੱਲ ਨਹੀਂ ਤਾਰੀਆ ਜਾ ਸਕਦਾ, ਗੁਰੂ ਨਾਨਕ ਦੇ ਉਪਕਾਰਾਂ ਦਾ। ਕੋਈ ਅੰਤ ਨਹੀਂ ਪਾਰਾਵਾਰੇ ਨਹੀਂ, ਉਹਦੀ ਰਹਿਮਤ ਦੇ ਭੰਡਾਰਾਂ ਦਾ। ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਜਦ ਦੇਸ਼ ਤੇ ਝੱਖੜ ਚੁੱਲਿਆ ਸੀ, ਬਾਬਰ ਦੇ ਅਤਿਆਚਾਰਾਂ ਦਾ। ਉਸ ਕਠਿਨ ਸਮੇਂ ਚੰਨ ਤ੍ਰਿਪਤਾ ਦਾ ਬਣਿਆ ਦੁਖਿਆਰਾਂ ਦਾ। ਉਸ ਕਠਿਨ ਸਮੇਂ ਚੰਨ ਤ੍ਰਿਪਤਾ ਦਾ ਬਣਿਆ ਦਰਦੀ ਦੁਖਿਆਰਾਂ ਦਾ ਬਣਿਆ
ਦਰਦੀ ਦੁਖਿਆਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਗੁਰੂ ਨਾਨਕ ਦੇ ਉਪਕਾਰਾਂ ਦਾ ਕੋਈ ਅੰਤ ਨਹੀਂ, ਪਾਰਾਵਾਰੇ ਨਹੀਂ। ਉਹਦੀ ਰਹਿਮਤ ਦੇ ਭੰਡਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਬਹੁਤ ਧੰਨਵਾਦ ਬਲ ਜੀ। ਬਲ ਸਾਹਿਬ, ਭੋਲੀ ਆਂਟੀ ਜੀ, ਬਲਵੀਰ ਜੀ, ਰੂਹਾਨੀ ਜੀ, ਇਹ ਬੰਦ ਆਪ ਜੀ ਦੀ ਨਜ਼ਰ ਹੈ। ਉਸ ਤਲਵੰਡੀ ਦੀ, ਉਸ ਤਲਵੰਡੀ ਦੀ ਧਰਤੀ ਤੇ ਇੱਕ ਜੋਤ ਨੂਰਾਨੀ ਆਈ ਹੈ। ਹਰ ਪਾਸੇ ਚਾਨਣ ਚਾਨਣ ਹੈ, ਰੁਸ਼ਨਾਈ ਹੈ, ਰੁਸ਼ਨਾਈ ਹੈ। ਹਰ ਪਾਸੇ ਚਾਨਣ ਚਾਨਣ ਹੈ, ਰੁਸ਼ਨਾਈ ਹੈ, ਰੁਸ਼ਨਾਈ ਹੈ, ਰੁਸ਼ਨਾਈ ਹੈ, ਰੁਸ਼ਨਾਈ ਹੈ। ਪਤਝੜ ਦਾ ਦੌਰ ਅਲੋਪ ਹੋਇਆ, ਮੁੜ ਆਇਆ ਸਮਾਂ ਬਹਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਗੁਰੂ ਨਾਨਕ ਦੇ ਉਪਕਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਰ ਤੇ ਗੁਰੂ ਨਾਨਕ ਪਾਤਸ਼ਾਹ ਸਮਕਾਲੀਨ ਹੋਏ ਸਨ। ਆਓ ਸਾਧ ਸੰਗਤ ਜੀ ਉਸ ਦੌਰ ਦੇ ਨਜ਼ਰ ਮਾਰੀਏ ਕਿ ਇੱਕ ਪਾਸੇ ਨਸ਼ਾ ਹਕੂਮਤ ਦਾ, ਬਾਬਰ ਦੀ ਗੱਲ ਕਰ ਰਹੀ ਹਾਂ ਸਾਧ ਸੰਗਤ ਜੀ। ਇੱਕ ਪਾਸੇ ਨਸ਼ਾ ਹਕੂਮਤ ਦਾ, ਇੱਕ ਪਾਸੇ ਨਾਮ ਖੁਮਾਰੀ ਸੀ। ਇੱਕ ਪਾਸੇ ਨਸ਼ਾ ਹਕੂਮਤ ਦਾ, ਇੱਕ ਪਾਸੇ ਨਾਮ ਖੁਮਾਰੀ ਸੀ। ਬਾਬਰ ਨੂੰ ਮਾਣ ਸੀ ਤਖਤਾਂ ਦਾ, ਰੱਬ ਨਾਲ ਨਾਨਕ ਦੀ ਯਾਰੀ ਸੀ। ਬਾਬਰ ਨੂੰ ਮਾਣ ਸੀ ਤਖਤਾਂ ਦਾ, ਰੱਬ ਨਾਲ ਨਾਨਕ ਦੀ ਯਾਰੀ ਸੀ। ਰੱਬ ਨਾਲ ਨਾਨਕ ਦੀ ਯਾਰੀ ਸੀ। ਗੁਰੂ ਨਾਨਕ ਨਾਮ ਦੀ ਮਾਲਾ ਨੇ ਮੂੰਹ ਮੋੜ ਦਿੱਤਾ ਤਲਵਾਰਾਂ ਦਾ। ਗੁਰੂ ਨਾਨਕ ਨਾਮ ਦੀ ਮਾਲਾ ਨੇ ਮੂੰਹ ਮੋੜ ਦਿੱਤਾ ਤਲਵਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਚਾਰੇ ਚੱਕ ਨੌਖੰਡ ਧਰਤੀ ਤੇ ਹੈ ਰਿਣੀ ਲੁਕਾਈ ਨਾਨਕ ਦੀ। ਚਾਰੇ ਚੱਕ ਨੌਖੰਡ ਧਰਤੀ ਤੇ ਹੈ ਰਿਣੀ ਲੁਕਾਈ ਨਾਨਕ ਦੀ। ਸ਼ਬਦਾਂ ਵਿੱਚ ਵਰਣਨ ਨਹੀਂ ਹੁੰਦੀ ਵੱਡੀ ਵਡਿਆਈ ਨਾਨਕ ਦੀ। ਸ਼ਬਦਾਂ ਵਿੱਚ ਵਰਣਨ ਨਹੀਂ ਹੁੰਦੀ ਵੱਡੀ ਵਡਿਆਈ ਨਾਨਕ ਦੀ। ਮਿਲ ਸਾਰੀ ਸੰਗਤ ਤਨ ਕਹੋ
ਆਓ ਸਾਧ ਸੰਗਤ ਜੀ, ਆਪ ਜੀ ਦੀ ਸਾਥ ਦੀ ਲੋੜ ਹੈ। ਮਿਲ ਸਾਰੀ ਸੰਗਤ ਤਨ ਕਹੋ, ਤਨ ਤਨ ਕਮਾਈ ਨਾਨਕ ਦੀ, ਤਨ ਤਨ ਕਮਾਈ ਨਾਨਕ ਦੀ, ਤਨ ਤਨ ਕਮਾਈ, ਤਨ ਤਨ ਕਮਾਈ ਨਾਨਕ ਦੀ, ਤਨ ਤਨ ਕਮਾਈ ਨਾਨਕ ਦੀ। ਉਹਦੇ ਦਰ ਤੇ ਸਿਰ ਝੁਕ ਜਾਂਦਾ ਏ, ਉਹਦੇ ਦਰ ਤੇ, ਉਹਦੇ ਦਰ ਤੇ ਸਿਰ ਝੁਕ ਜਾਂਦਾ ਏ। ਰਿਸ਼ੀਆਂ ਮੁੜੀਆਂ ਅਵਤਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਗੁਰੂ ਨਾਨਕ ਦੇ ਉਪਕਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਅੰਤਮ ਪੰਥ ਸਾਧ ਸੰਗਤ ਜੀ। ਬਲਿਹਾਰੇ ਤਿਨਾ ਗੁਰ ਸਿੱਖਾਂ ਦੇ, ਜਿਹੜੇ ਗੁਰ ਪੁਰਬ ਮਨਾਉਂਦੇ ਨੇ। ਆਪ ਜੀ ਨੂੰ ਸਮਰਪਿਤ ਸਾਧ ਸੰਗਤ ਜੀ ਇਹ ਬੰਦ। ਬਲਿਹਾਰੇ ਤਿਨਾ ਗੁਰ ਸਿੱਖਾਂ ਦੇ, ਜਿਹੜੇ ਗੁਰ ਪੁਰਬ ਮਨਾਉਂਦੇ ਨੇ। ਜਗ ਜਸ ਉਹਨਾਂ ਦਾ ਗਾਉਂਦਾ ਹੈ, ਜੋ ਸਤਿਗੁਰ ਦਾ ਜਸ ਗਾਉਂਦੇ ਨੇ। ਜਗ ਜਸ ਉਹਨਾਂ ਦਾ ਗਾਉਂਦਾ ਹੈ, ਜੋ ਸਤਿਗੁਰ ਦਾ ਜਸ ਗਾਉਂਦੇ ਨੇ, ਜੋ ਸਤਿਗੁਰ ਦਾ ਜਸ ਗਾਉਂਦੇ ਨੇ। ਸਾਜਨ ਗੁਰ ਨਾਨਕ ਰਾਖਾ ਹੈ, ਸਾਡੇ ਸਿਰ ਸਜੀਆਂ ਦਸਤਾਰਾਂ ਦਾ। ਸਾਜਨ ਗੁਰ ਨਾਨਕ ਰਾਖਾ ਹੈ, ਸਾਡੇ ਸਿਰ ਸਜੀਆਂ ਦਸਤਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਗੁਰੂ ਨਾਨਕ ਦੇ, ਗੁਰੂ ਨਾਨਕ ਦੇ, ਗੁਰੂ ਨਾਨਕ ਦੇ ਉਪਕਾਰਾਂ ਦਾ, ਗੁਰੂ ਨਾਨਕ ਦੇ ਉਪਕਾਰਾਂ ਦਾ, ਗੁਰੂ ਨਾਨਕ ਦੇ ਉਪਕਾਰਾਂ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਬੋਲੇ ਸੋ ਨਿਹਾਲ। ਕੋਟਾਨ ਕੋਟ ਧੰਨਵਾਦ ਸਾਧ ਸੰਗਤ ਜੀ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਬੰਧਕ ਕਮੇਟੀ ਦੀ ਬਹੁਤ ਬਹੁਤ ਧੰਨਵਾਦੀ ਹਾਂ। ਬਲ ਜੀ, ਬਲਵੀਰ ਜੀ, ਭੋਲੀ ਜੀ ਤੇ ਮੇਰੀ ਛੋਟੀ ਭੈਣ ਮਹਿਕ, ਇਹਨਾਂ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ। ਆਪ ਸਾਰਿਆਂ ਨੇ ਹੱਲਾਸ਼ੇਰੀ ਬਖਸ਼ੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਤਿੰਦਰ ਕੌਰ ਜੀ ਆਨੰਦਪੁਰੀ, ਜਿਨ੍ਹਾਂ ਨੇ ਬਿਹਤਰੀਨ ਰਚਨਾ ਸੁਣਾ ਕੇ ਆਪਣੇ ਨਾਨਾ ਜੀ ਦੀ ਸਰਦਾਰ ਹਰਭਜਨ ਸਿੰਘ ਸਾਜਨ ਦੀ, ਉਹਨਾਂ ਦੀ ਕਵਿਤਾ ਸੁਣਾ ਕੇ ਤੁਹਾਨੂੰ ਨਿਹਾਲ ਕੀਤਾ। ਜਿਹੜੇ ਸਿੰਘ ਸਾਹਿਬ ਪਹਿਲਾਂ ਬੈਠੇ ਸੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ, ਇੱਕ ਭੈਣ ਜੀ 200 ਦਮੜਾ ਦੇ ਗਏ ਨੇ, ਉਹਨਾਂ ਦਾ ਹੋਰ ਸੰਗਤਾਂ ਵੱਲੋਂ ਬਹੁਤ ਮਾਇਆ ਨਾਲ, ਜਕਾਰਿਆਂ ਨਾਲ ਨਿਵਾਜਿਆ ਗਿਆ। ਮੈਂ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ ਜਤਿੰਦਰ ਕੌਰ ਜੀ ਵੱਲੋਂ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਮੇਂ 'ਚ ਰਹਿ ਕੇ ਗੱਲ ਕਰਨ। ਮੈਂ ਬੇਨਤੀ ਕਰਾਂ, ਛੋਟੀ ਬੇਟੀ ਸਾਡੀ ਜਿਹੜੀ ਕਿ ਇਸ ਕਵੀ ਦਰਬਾਰਾਂ ਦੇ ਪਿੜ 'ਚ ਉੱਭਰਦੀ ਕਵਿਤਰੀ ਕਹਿ ਲਈਏ ਤਾਂ ਕੋਈ ਅਤ ਕਥਨੀ ਨਹੀਂ ਹੈ। ਮੈਂ ਉਹਨੂੰ ਬੇਨਤੀ ਕਰਾਂ ਕਿ ਆਪਣੀ ਬਿਹਤਰੀਨ ਕਵਿਤਾ ਕਹਿ ਕੇ ਸੰਗਤਾਂ ਨੂੰ ਨਿਹਾਲ ਕਰਨ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਾਧ ਸੰਗਤ ਜੀ, ਜੇ ਕੋਈ ਤੁਹਾਨੂੰ ਚੰਗਾ ਸ਼ੇਰ ਲੱਗੇ ਜਕਾਰਾ ਜ਼ਰੂਰ ਗਜਾ ਲਿਆ ਕਰੋ। ਇਹਦੇ ਨਾਲ ਇਹ ਪਤਾ ਲੱਗਦਾ ਬੁਲਾਰੇ ਨੂੰ ਵੀ ਕਿ ਮੈਨੂੰ ਸੰਗਤ ਸੁਣ ਰਹੀ ਹੈ। ਇੱਕ ਤਾਂ ਸਾਹ ਮਿਲ ਜਾਂਦਾ ਬੁਲਾਰੇ ਨੂੰ ਤੇ ਇੱਕ ਉਤਸ਼ਾਹ ਮਿਲ ਜਾਂਦਾ ਹੈ। ਮੈਂ ਇਹ ਸੰਗਤਾਂ ਤੋਂ ਆਸ ਰੱਖਦਾ ਕਿ ਸੰਗਤਾਂ ਦਿੱਲੀ ਦੀਆਂ ਬਹੁਤ ਸੁਚੇਤ ਨੇ। ਜਿੱਥੇ ਮਾਇਆ ਨਾਲ ਨਿਵਾਜਦੀਆਂ ਨੇ ਉੱਥੇ ਜੈਕਾਰਾ ਵੀ ਬੁਲਾਰੇ ਲਈ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਵਨ ਜੋਤੀ ਜੋਤ ਪੁਰਬ ਸਮਾਗਮ ਨੂੰ ਸਮਰਪਿਤ ਮੌਲਿਕ ਰਚਨਾ ਦੀ ਸਾਂਝ ਇਸ ਬੰਦ ਨਾਲ ਪਾਉਣ ਜਾ ਰਹੀ ਹਾਂ। ਅਸੀਸ ਬਖਸ਼ਣਾ ਜੀਓ। ਜਿਹਦੇ ਦਰ ਤੇ ਮੁਰਾਦਾਂ ਸਭੇ ਹੁੰਦੀਆਂ ਨੇ ਪੂਰੀਆਂ, ਜਿਹਦੇ ਦਰ ਤੇ ਮੁਰਾਦਾਂ ਸਭੇ ਹੁੰਦੀਆਂ ਨੇ ਪੂਰੀਆਂ, ਸੀਸ ਉਸ ਗੁਰੂ ਜੀ ਦੇ ਚਰਨ ਝੁਕਾਈਏ ਜੀ। ਜੋਤੀ ਜੋਤ ਪੁਰਬ ਹੈ ਨਾਨਕ ਦਰਵੇਸ਼ ਜੀ ਦਾ, ਪ੍ਰੇਮ ਵਿੱਚ ਭਿੱਜ ਸਾਰੇ ਗੁਰਾਂ ਨੂੰ ਧਿਆਈਏ ਜੀ। ਸਿਫਤ ਸਲਾਹ ਕਰ ਪਹਿਲੇ ਪਾਤਸ਼ਾਹ ਜੀ ਦੀ, ਸਿਫਤ ਸਲਾਹ ਕਰ ਪਹਿਲੇ ਪਾਤਸ਼ਾਹ ਜੀ ਦੀ, ਕੀਮਤੀ ਸਵਾਸਾਂ ਨੂੰ ਲੇਖੇ ਵਿੱਚ ਲਾਈਏ ਜੀ। ਤੇ ਨਾਨਕ ਪਿਆਉ ਸਜੇ ਗੁਰ ਦਰਬਾਰ ਵਿੱਚ, ਗੱਜ ਕੇ ਜਕਾਰਾ ਸਾਰੇ ਮਿਲ ਕੇ ਗਜਾਈਏ ਜੀ। ਬੋਲੇ ਸੋ ਨਿਹਾਲ। ਮੇਰੀ ਰਚਨਾ ਹੈ ਜੀ। ਨਾਮ ਲੈਂਦਿਆਂ ਨਾਨਕ ਗੁਰੂ ਜੀ ਦਾ, ਨਾਮ ਲੈਂਦਿਆਂ ਨਾਨਕ ਗੁਰੂ ਜੀ ਦਾ, ਅਗੰਮੀ ਖੁਸ਼ੀ ਦਾ ਸਾਨੂੰ ਅਹਿਸਾਸ ਹੁੰਦਾ ਹੈ। ਖੇੜੇ ਖੁਸ਼ੀ ਦੀ ਉੱਠਦੀ ਏ ਲਹਿਰ ਮਿੱਠੀ, ਸੋਚਾਂ ਫਿਕਰਾਂ ਤੋਂ ਮਨ ਖਲਾਸ ਹੁੰਦਾ ਹੈ। ਪਰਮ ਰਸ ਨਾਲ ਰਸਨਾ ਏ ਭਰ ਜਾਂਦੀ, ਵਿੱਚ ਰੋਮ ਰੋਮ ਆਨੰਦ ਦਾ ਵਾਸ ਹੁੰਦਾ ਹੈ। ਤੇ ਹਨੇਰੇ ਭਰਮਾਂ ਦੇ ਮਿਟ ਜਾਣ ਸਾਰੇ, ਪਰਮ ਨੂਰ ਦਾ ਹਿਰਦੇ ਪ੍ਰਕਾਸ਼ ਹੁੰਦਾ ਹੈ। ਮੇਰਾ ਅਗਲਾ ਬੰਦ ਹੈ ਜੀ। ਬਾਬੇ ਨਾਨਕ ਨੇ ਪੂਰੀ ਕਰਤਾਰ ਅੰਦਰ, ਬਾਬੇ ਨਾਨਕ ਨੇ ਪੂਰੀ ਕਰਤਾਰ ਅੰਦਰ, ਕੀਤੀ ਕਿਸਾਨੀ ਤੇ ਹੱਥੀ ਕਾਰ ਹੈ ਸੀ। ਨਾਮ ਜਪੋ ਤੇ ਵੰਡ ਕੇ ਛਕੋ ਵਾਲਾ, ਹੋਕਾ ਦਿੱਤਾ ਵਿੱਚ ਸੰਸਾਰ ਹੈ ਸੀ। ਸਿੱਖ ਮੇਰਾ ਨਾ ਭਟਕ ਜਾਏ ਕਿਧਰੇ, ਸਿੱਖ ਮੇਰਾ ਨਾ ਭਟਕ ਜਾਏ ਕਿਧਰੇ, ਹਿਰਦੇ ਭਰਿਆ ਨੇਕ ਸੰਸਕਾਰ ਹੈ ਸੀ। ਚੰਗੇ ਗੁਨਾਹ ਦੀ ਉਸ ਵੇਲੇ ਦੇ ਸਿੱਖਿਆ, ਬਖਸ਼ਿਆ ਸਿੱਖ ਨੂੰ ਉੱਚ ਕਿਰਦਾਰ ਹੈ ਸੀ, ਬਖਸ਼ਿਆ ਸਿੱਖ ਨੂੰ ਉੱਚ ਕਿਰਦਾਰ ਹੈ ਸੀ। ਅਗਲਾ ਬੰਦ ਸਾਂਝਾ ਕਰ ਰਹੀ ਹਾਂ ਜੀ। ਅਕਾਲ ਪੁਰਖ ਦੀ ਮੰਨ ਕੇ ਰਜ਼ਾ ਬਾਬੇ, ਅਕਾਲ ਪੁਰਖ ਦੀ ਮੰਨ ਕੇ ਰਜ਼ਾ ਬਾਬੇ, ਸੁਨਾਇਆ ਸੰਗਤਾਂ ਨੂੰ ਸੀ ਫੁਰਮਾਨ ਉਦੋਂ, ਸੱਚਖੰਡ ਜਾਣ ਦਾ ਸਮਾਂ ਹੈ ਆਇਆ ਸਾਡਾ, ਇਹ ਸੁਣ ਕੇ ਸਭ ਹੋ ਗਏ ਹੈਰਾਨ ਉਦੋਂ। ਦਿਲ ਸੰਗਤਾਂ ਦੇ ਭਰ ਗਏ ਵੈਰਾਗ ਅੰਦਰ, ਖੁਸ਼ ਹਿਰਦੇ ਸੀ ਹੋਏ ਵੀਰਾਨ ਉਦੋਂ। ਕੱਢੇ ਹਾੜੇ ਤੇ ਕੁਰਲਾਏ ਸਨ ਰੱਬ ਅੱਗੇ, ਜਿਵੇਂ ਸਿਰ ਤੇ ਗਿਰ ਪਿਆ ਅਸਮਾਨ ਉਦੋਂ। ਆਖਰੀ ਦੋ ਬੰਦ ਸਾਂਝੇ ਕਰ ਰਹੀ ਹਾਂ। ਸਿੱਖ ਸਿੱਖਾਂ ਸੇਵਕਾਂ ਦਾ ਵੇਖ ਕੇ ਹਾਲ ਉਦੋਂ, ਸਿੱਖਾਂ ਸੇਵਕਾਂ ਦਾ ਵੇਖ ਕੇ ਹਾਲ ਉਦੋਂ, ਬਾਬੇ ਨਾਨਕ ਨੇ ਮੇਰ ਵਰਤਾਈ ਉੱਥੇ, ਅੰਗਦ ਗੁਰੂ ਵਿੱਚ ਕਰਵਾ ਦਰਸ ਆਪਣੇ, ਬੁਝਦੇ ਦਿਲਾਂ ਦੀ ਆਸ ਜਗਾਈ ਉੱਥੇ। ਨਾਨਕ ਜੋਤ ਦੀ ਲੜੀ ਦੇ ਕਰ ਦਰਸ਼ਨ, ਆਪ ਮੁਹਾਰੇ ਝੁਕ ਗਈ ਲੁਕਾਈ ਉੱਥੇ, ਆਪਣੇ ਗੁਰੂ ਨੂੰ ਜਾਨ ਅੰਗ ਸੰਗ ਉਦੋਂ, ਸੰਗਤ ਸਾਰੀ ਪਲ ਵਿੱਚ ਮੁਸਕਾਈ ਉੱਥੇ। ਆਖਰੀ ਬੰਦ ਸਾਂਝਾ ਕਰ ਰਹੀ ਹਾਂ ਜੀ। ਗੁਰੂ ਸਾਡਾ ਨਹੀਂ ਸਾਥੋਂ ਹੈ ਦੂਰ ਸਿੱਖਾ, ਗੁਰੂ ਸਾਡਾ ਨਹੀਂ ਸਾਥੋਂ ਹੈ ਦੂਰ ਸਿੱਖਾ, ਵਿੱਚ ਬਾਣੀ ਦੇ ਦਿੰਦੇ ਦੀਦਾਰ ਸੋਹਣੇ, ਨਾ ਭਰਮਾਂ ਦੇ ਵਿੱਚ ਤੂੰ ਭਟਕ ਸਿੱਖਾ, ਪੜ ਬਾਣੀ ਦੇ ਡੂੰਘੇ ਵਿਚਾਰ ਸੋਹਣੇ। ਅਸਰ ਸ਼ਬਦਾਂ ਦਾ ਹੋਇਆ ਜਦ ਮਨ ਉੱਤੇ, ਨਾਲ ਰੱਬ ਦੇ ਕਰੇਗਾ ਇਕਰਾਰ ਸੋਨੇ, ਇੱਕ ਅਕਾਲ ਦੇ ਲੱਗ ਕੇ ਲੜ ਮਹਿਕ,
ਸੁੱਚੇ ਰਤਨਾਂ ਦੇ ਕਰੇਗਾ ਵਪਾਰ ਸੋਹਣੇ, ਸੁੱਚੇ ਰਤਨਾਂ ਦੇ ਕਰੇਗਾ ਵਪਾਰ ਸੋਹਣੇ। ਇੰਨੀ ਕੋ ਹਾਜ਼ਰੀਦਾਰ ਪ੍ਰਵਾਨ ਕਰਨਾ ਜੀ। ਬਹੁਤ ਬਹੁਤ ਧੰਨਵਾਦੀਆਂ ਸਮੁੱਚੀ ਪ੍ਰਬੰਧਕ ਟੀਮ ਦੀ। ਪੰਥਕ ਸ਼ਖਸੀਅਤਾਂ ਹਾਜ਼ਰ ਨੇ ਇੱਥੇ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੜ੍ਹਦੀ ਕਲਾ ਨਾਲ ਬੇਟੀ ਨੇ ਕਵਿਤਾ ਸੁਣਾਈ ਹੈ। ਸੰਗਤਾਂ ਵੱਲੋਂ ਬਹੁਤ ਇਨਾਮ ਆਇਆ ਹੈ। ਸਾਡੇ ਇੰਦਰਜੀਤ ਸਿੰਘ ਜੀ ਮੌਂਟੀ ਕੋ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਸਾਰੀ ਮਾਇਆ। ਇਸੇ ਤਰ੍ਹਾਂ ਸਰਦਾਰ ਪਰਮਜੀਤ ਸਿੰਘ ਜੀ ਝੰਡੋਕ ਬੈਠੇ ਹੈ, ਜਿਹੜੇ ਕਿ ਪਾਕਿਸਤਾਨ ਗੁਰਦੁਆਰਿਆਂ ਦੇ ਦਰਸ਼ਨ ਸੰਗਤਾਂ ਨੂੰ ਕਰਾਉਂਦੇ ਆ। ਔਰ ਇਹਨਾਂ ਨੇ ਮੇਰੇ ਨਾਲ ਵੀ ਵਾਅਦਾ ਕੀਤਾ ਵੀ ਤੁਹਾਡੇ ਕਵੀਆਂ ਨੂੰ ਵੀ ਮੈਂ ਲੈ ਕੇ ਜਾਣਾ ਹੈ, ਸਾਨੂੰ ਵੀ ਦਰਸ਼ਨ ਇਹਨਾਂ ਨੇ ਕਰਾਉਣੇ ਆ। ਇਹ ਪਹੁੰਚੇ ਆ ਔਰ ਇਹਨਾਂ ਨੇ ਵੀ ਬਹੁਤ ਸਾਰੀ ਮਾਇਆ ਦਿੱਤੀ ਹੈ। ਹੋਰ ਸੰਗਤਾਂ ਵੱਲੋਂ ਬੇਅੰਤ ਮਾਇਆ ਆਈ ਹੈ। ਸਾਰਿਆਂ ਦਾ ਨਾਮ ਗੁਰੂ ਨਾਨਕ ਦੇਵ ਮਹਾਰਾਜ ਆਪ ਜਾਣੀ ਜਾਣ ਨੇ। ਇਹ ਯਾਤਰਾ ਕਮੇਟੀ ਦੇ ਚੇਅਰਮੈਨ ਨੇ ਔਰ ਇਹ ਸਾਨੂੰ ਇਸੇ ਕਰਕੇ ਯਾਤਰਾ ਤੇ ਹੀ ਰੱਖਦੇ ਨੇ, ਘਰ ਨਹੀਂ ਰਹਿਣ ਦਿੰਦੇ। ਮੈਂ ਬੇਨਤੀ ਕਰਾਂ ਆਪਣੀ ਵੱਡੀ ਭੈਣ ਜਗਜੀਤ ਕੌਰ ਜੀ ਭੋਲੀ, ਜਿਹੜੇ ਸਾਡੇ ਨਾਲ ਕਈ ਵਾਰੀ ਪਟਨਾ ਸਾਹਿਬ ਵੀ ਬੋਲ ਕੇ ਆਏ ਆ, ਹੋਰ ਬਹੁਤ ਸਾਰੀਆਂ ਸਟੇਜਾਂ ਤੇ ਹਰਮੰਦਰ ਸਾਹਿਬ ਵਗੈਰਾ ਬੋਲਦੇ ਆ, ਉਹ ਵੀ ਪਹੁੰਚੇ ਆ। ਉਹ ਆਪਣੀ ਕਵਿਤਾ ਕਹਿਣਗੇ। ਇਹਨਾਂ ਤੋਂ ਬਾਅਦ ਬੁਲੰਦ ਆਵਾਜ਼ ਔਰ ਕੌਮ ਦੀ ਮਾਇਆ ਨਾਜ ਹਸਤੀ, ਜੇ ਮੈਂ ਕਹਿ ਲਵਾਂ, ਬਲਬੀਰ ਸਿੰਘ ਕਮਲ, ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਨੇ। ਸਭ ਤੋਂ ਅਖੀਰ ਵੇਲੇ, ਅਖੀਰਲਾ ਵੇਲਾ ਵੈਸੇ ਕਿਸੇ ਤੇ ਨਾ ਆਵੇ ਚੰਗੀ ਗੱਲ ਹੈ, ਅਖੀਰਲਾ ਵਾਇਆ ਮੇਰੇ ਤੇ ਹੀ ਆਉਣਾ ਹੈ। ਮੈਂ ਬੇਨਤੀ ਕਰਾਂ ਭੈਣ ਭੋਲੀ ਉਹਨਾਂ ਨੂੰ ਕਿ ਆਪਣੀ ਬਿਹਤਰੀਨ ਕਵਿਤਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨ। ਬੋਲੇ ਸੋ ਨਿਹਾਲ। ਗੁਰੂ ਦੀ ਸਾਜੀ ਨਵਾਜ਼ੇ, ਸ਼ਬਦ ਗੁਰੂ ਦੀ ਗੋਦ ਵਿੱਚ ਬਰਾਜੇ। ਸਾਧ ਸੰਗਤ ਜੀਓ, ਆਓ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਪੁਰਬ ਮਨਾਏ ਜਾ ਰਹੇ ਹਨ। ਸਾਧ ਸੰਗਤ ਜੀਓ, ਇੱਕ ਕਾਵ ਰਚਨਾ ਨਾਲ ਸ਼ਰਧਾ ਦੇ ਫੁੱਲ ਅਰਪਣ ਕਰ ਰਹੀ ਹਾਂ ਜੀ। ਓ ਜਗਤ ਜਲੰਦਾ ਠਾਰ ਗਿਆ, ਜਗਤ ਜਲੰਦਾ ਠਾਰ ਗਿਆ, ਚਾਰ ਚੱਕ ਨਿਵਾ ਕੇ ਨਾਨਕ ਕੁਲ ਆਲਮ ਨੂੰ ਤਾਰ ਗਿਆ, ਬਾਣੀ ਦੀ ਮਹਿਕ ਖਿਲਾਰ ਗਿਆ, ਓ ਜਗਤ ਜਲੰਦਾ ਠਾਰ ਗਿਆ। ਹਿੰਦੂ ਆਖਣ ਰਹਿਬਰ ਸਾਡਾ, ਮੁਸਲਿਮ ਕਹਿੰਦੇ ਮੁਰਸ਼ਦ ਸਾਡਾ, ਪਰ ਨਾਨਕ ਜੋ ਪੂਣੀ ਛੋਹੀ, ਨਾ ਹਿੰਦੂ ਨਾ ਮੁਸਲਿਮ ਕੋਈ, ਬਾਬਾ ਆਪਣੀ ਦੇਹ ਦੀ ਥਾਵੇਂ ਲਿਖ ਕੇ ਇੱਕ ਓਂਕਾਰ ਗਿਆ, ਓ ਜਗਤ ਜਲੰਦਾ ਠਾਰ ਗਿਆ, ਬਾਬਾ ਜਗਤ ਜਲੰਦਾ ਠਾਰ ਗਿਆ। ਦੂਸਰਾ ਬੰਦ ਸਾਧ ਸੰਗਤ ਜੀ ਪੇਸ਼ ਕਰ ਰਹੀ ਹਾਂ।
ਰਵ ਦਾ ਥਾਲ ਗਗਨ ਵਿੱਚ ਥੀਵੇ, ਚੰਨ ਸਿਤਾਰੇ ਜਗ ਦੇ ਦੀਵੇ। ਰਵ ਦਾ ਥਾਲ ਗਗਨ ਵਿੱਚ ਥੀਵੇ, ਚੰਨ ਸਿਤਾਰੇ ਜਗ ਦੇ ਦੀਵੇ। ਧੂਪ ਬਨਸਪਤ ਮਹਿਕ ਖਿੰਡਾਵੇ, ਕੌਣ ਪ੍ਰਭੂ ਦਾ ਚੌਰ ਚੁਲਾਵੇ। ਇਹੋ ਆਰਤੀ ਲੈ ਕੇ ਨਾਨਕ ਪਰਮੇਸ਼ਰ ਦੇ ਦੁਆਰ ਗਿਆ। ਓ ਜਗਤ ਜਲੰਦਾ ਠਾਰ ਗਿਆ, ਨਾਮ ਦੀ ਮਹਿਕ ਖਿਲਾਰ ਗਿਆ। ਇੱਕ ਹੋਰ ਬੰਦ ਦੇਖਣਾ ਸਾਧ ਸੰਗਤ ਜੀ। ਵੇਈ ਨਦੀ ਵਿੱਚ ਟੁੱਬੀ ਲਾਈ, ਬਾਹਰ ਮਚ ਗਈ ਹਾਲ ਦੁਹਾਈ। ਨਾਨਕ ਡੁੱਬ ਗਿਆ ਆਖਣ ਭੁੱਲੇ, ਕੀ ਜਾਣਨ ਕਿਹੜੇ ਦਰ ਖੁੱਲੇ। ਕੀ ਜਾਣਨ ਕਿਹੜੇ ਦਰ ਖੁੱਲੇ। ਸੱਚਖੰਡ ਪੁੱਜਿਆ ਗੁਰੂ ਨਾਨਕ ਤੇ, ਸਦਕੇ ਖੁਦ ਨਿਰੰਕਾਰ ਗਿਆ। ਓ ਜਗਤ ਜਲੰਦਾ ਠਾਰ ਗਿਆ, ਬਾਣੀ ਦੀ ਮਹਿਕ ਖਿਲਾਰ ਗਿਆ। ਅੰਤਿਮ ਬੰਦ ਪੇਸ਼ ਕਰ ਰਹੀ ਹਾਂ ਸਾਧ ਸੰਗਤ। ਕਿਰਤ ਕਰੋ ਤੇ ਵੰਡ ਕੇ ਖਾਓ, ਸਵਾਸ ਸਵਾਸ ਹਰਿ ਨਾਮ ਤੇ ਆਓ। ਹਿੰਦੂ ਹੋਵੇ ਜਾਂ ਮੁਸਲਮਾਨੋਈ, ਸ਼ੁਭ ਅਮਲਾ ਬਿਨ ਦੋਵੇਂ ਰੋਈ। ਸ਼ੁਭ ਅਮਲਾ ਬਿਨ ਦੋਵੇਂ ਰੋਈ। ਹੱਕ ਸੱਚ ਦਾ ਨਾਰਾ ਲਾ ਕੇ ਭੋਲੀ ਦੁਨੀਆ ਤਾਰ ਗਿਆ। ਓ ਜਗਤ ਜਲੰਦਾ ਠਾਰ ਗਿਆ। ਸਾਰੇ ਗੁਰੂ ਦਰਬਾਰ ਵਿੱਚ ਬੈਠੇ ਹੋ, ਸ਼ਰਧਾਂਜਲੀਆਂ ਦਿਓ। ਇਹ ਸ਼ੇਰ ਮੇਰੇ ਨਾਲ ਨਾਲ ਬੋਲੋ। ਓ ਗੁਰੂ ਬਾਣੀ ਦੀ ਮਹਿਕ ਖਿਲਾਰ ਗਿਆ। ਓ ਜਗਤ ਜਲੰਦਾ ਠਾਰ ਗਿਆ। ਬਾਬਾ ਜਗਤ ਜਲੰਦਾ ਠਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਸਨ ਭੈਣ ਜਗਜੀਤ ਕੌਰ ਜੀ ਭੋਲੀ ਦਿੱਲੀ ਤੋਂ ਨੇ। ਬਹੁਤ ਵਧੀਆ ਕਵਿਤਾ ਕਹਿ ਕੇ ਗਏ ਨੇ। ਮੈਂ ਸਾਧ ਸੰਗਤ ਜੀ ਜਿਸ
ਬੁਲਾਰੇ ਨੂੰ ਹੁਣ ਪੇਸ਼ ਕਰਨ ਜਾ ਰਹੇ ਹਾਂ। ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਇਹਦੇ ਧਾਰਮਿਕ ਕਿੰਨੇ ਕੁ ਗੀਤ ਨੇ ਜਿਹੜੇ ਇਹਨੇ ਪੰਥ ਦੀ ਝੋਲੀ 'ਚ ਪਾਏ ਨੇ। ਆਪਣੀ ਬਿਹਤਰੀਨ ਰਚਨਾ, ਬਿਹਤਰੀਨ ਗਲੇ ਦੁਆਰਾ ਆਪ ਜੀ ਦੇ ਚਰਨਾਂ 'ਚ ਭੇਟ ਕਰੇਗਾ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇਗਾ। ਸਰਦਾਰ ਬਲਬੀਰ ਸਿੰਘ ਜੀ ਕਮਲ, ਪਿੰਡ ਖੁੱਡਾ, ਟਾਂਡਾ ਦੇ ਨੇੜੇ ਦਸੂਹੇ ਤੋਂ ਚੱਲ ਕੇ ਆਇਆ ਹੈ। ਇੱਕ ਜੈਕਾਰਾ ਗਜਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ 'ਚ ਦੇਣਾ। ਬੋਲੇ ਸੋ ਨਿਹਾਲ। ਸਰਦਾਰ ਬਲਬੀਰ ਸਿੰਘ ਜੀ ਕਮਲ। ਜੋਗੋ ਜੋਗ ਅਟਲ ਸਾਹਿਬ ਕਮਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ 'ਚ ਬੈਠੀ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਕੌਮ ਨੂੰ ਇੱਕ ਐਸਾ ਨਾਅਰਾ ਦਿੱਤਾ ਜਿਸ ਦੇ ਬੋਲਣ ਦੇ ਨਾਲ ਸਾਡੇ ਹਿਰਦੇ ਪਵਿੱਤਰ ਹੋ ਜਾਂਦੇ ਨੇ ਔਰ ਸਾਡੀਆਂ ਹਾਜ਼ਰੀਆਂ ਸਤਿਗੁਰ ਦੇ ਦਰਬਾਰ 'ਚ ਲੱਗ ਜਾਂਦੀਆਂ ਨੇ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਪਿਛਲੇ ਪਾਸਿਓਂ ਆਵਾਜ਼ ਨਹੀਂ ਆਈ, ਐਂ ਲੱਗਦਾ ਜਿੱਦਾਂ ਹਾਜ਼ਰ ਸਤਿਗੁਰ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਨਹੀਂ ਹੁੰਦੇ ਅਸੀਂ। ਦੁਬਾਰਾ ਫੇਰ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲ ਸਾਹਿਬ ਇੱਕ ਸ਼ਾਇਰ ਲਿਖਦਾ, ਰਹੀ ਮੁੱਢੋਂ ਆਦਤ ਦੇਸ਼ ਵਾਸੀਆਂ ਦੀ, ਹਰ ਚੀਜ਼ ਦੇ ਕਰਨ ਹਮੇਸ਼ ਟੁਕੜੇ, ਇੱਥੇ ਮਜ਼ਹਬ ਟੁਕੜੇ, ਇੱਥੇ ਵਰਨ ਟੁਕੜੇ, ਬਾਦਸ਼ਾਹ ਟੁਕੜੇ ਤੇ ਦਰਵੇਸ਼ ਟੁਕੜੇ। ਸਾਰੀ ਉਮਰ ਜਿਸ ਜੋੜਿਆ ਟੁਕੜਿਆਂ ਨੂੰ, ਸਾਰੀ ਉਮਰ ਜਿਸ ਜੋੜਿਆ ਟੁਕੜਿਆਂ ਨੂੰ, ਇਹਨਾਂ ਉਸ ਦਾ ਕੀਤਾ ਉਪਦੇਸ਼ ਟੁਕੜੇ, ਜਿਸ ਰਾਵੀ ਤੇ ਚਾਦਰ ਦੇ ਹੋਏ ਟੁਕੜੇ, ਉਸੇ ਰਾਵੀ ਤੋਂ ਹੋ ਗਿਆ ਦੇਸ਼ ਟੁਕੜੇ। ਇੱਕ ਐਸੀ ਗੱਲ ਹੈ ਸਾਧ ਸੰਗਤ, ਕਹਿੰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਦੁਨੀਆ ਤੋਂ ਜਾਣ ਲੱਗੇ ਸੀ ਨਾ, ਤਾਂ ਉਹਨਾਂ ਨੂੰ ਪਤਾ ਸੀ ਇਹ ਰੌਲਾ ਪੈ ਜਾਣਾ। ਮੁਸਲਮਾਨਾਂ ਤੇ ਹਿੰਦੂਆਂ ਨੇ ਰੌਲਾ ਪਾਉਣਾ ਵੀ ਇਹ ਸਾਡਾ ਗੁਰੂ, ਉਹਨਾਂ ਨੇ ਕਹਿਣਾ ਸਾਡਾ ਗੁਰੂ ਆ। ਤਦ ਗੁਰੂ ਪਾਤਸ਼ਾਹ ਨੇ ਉਹ ਤੰਬੂ ਲਗਾਇਆ ਸੀ, ਤੰਬੂ ਲਗਾ ਕੇ ਤਾਂ ਫਿਰ ਉਹ ਤੰਬੂ ਦੇ ਵਿੱਚ ਲੋਪ ਹੋ ਗਏ ਸੀ। ਓਡਪੁਰੀ ਸਾਹਿਬ ਲਿਖਦੇ, ਹਿੰਦੂਆਂ ਦਾ ਗੁਰੂ ਨਾ ਲੱਭੇ, ਲੱਭੇ ਮੁਸਲਮਾਨਾਂ ਦਾ ਕਿਤੇ ਪੀਰ ਨਾ, ਚਾਦਰ ਦੇ ਟੋਟੇ ਕਰ ਲਏ ਜਦੋਂ ਨਾਨਕ ਦਾ ਦਿਸਿਆ ਸਰੀਰ ਨਾ। ਉਹ ਚਾਦਰ ਜਿਹੜੀ ਸੀ ਉਹਦੇ ਟੋਟੇ ਕਰ ਲਏ ਸੀ ਉਸ ਵੇਲੇ। ਆਓ ਮੈਂ ਇੱਕ ਰਚਨਾ ਤਾਂ ਸੁਣਾਉਣੀ ਚਾਹੁੰਦਾ ਸੀ। ਮੈਂ ਚਾਹੁੰਦਾ ਹੁਣ ਬਲ ਸਾਹਿਬ ਦੀ ਰਚਨਾ ਇੱਕ ਸੁਣਾਵਾਂ। ਮੈਂ ਇਹਨਾਂ ਦੀ ਰਚਨਾ ਆਪ ਨੂੰ ਸੁਣਾਵਾਂਗਾ। ਅਸੀਂ ਕਿੰਨੇ ਪਾਪ ਕਰਦੇ ਹਾਂ, ਕਿੰਨੇ ਬੇਕਰਮ ਕਰਦੇ ਹਾਂ ਕਿ ਮਾੜੇ ਕੰਮ ਕਰਕੇ ਫਿਰ ਵੀ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਆਉਂਦੇ ਹਾਂ। ਅਤੇ ਜਦੋਂ ਅਸੀਂ ਸਤਿਗੁਰ ਦੇ ਚਰਨਾਂ 'ਚ ਆਉਂਦੇ ਹਾਂ ਤਾਂ ਅਸੀਂ ਸਾਰੇ ਜਿਹੜੇ ਔਗਣਾ ਢੇਰੀ ਕਰਦੇ ਨੇ, ਨਵੇਂ ਗੁਣ ਲੈ ਕੇ ਜਾਣੇ, ਨਵੀਆਂ ਉਮੀਦਾਂ ਲੈ ਕੇ ਜਾਣੇ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਧਨ ਮੰਗਦਾ, ਕੋਈ ਦੌਲਤ ਮੰਗਦਾ, ਪਰ ਪਾਪ ਅਸੀਂ ਫਿਰ ਵੀ ਕਰੀ ਜਾਂਦੇ ਹਾਂ। ਆਓ ਇੱਕ ਰਚਨਾ ਮੈਂ ਕਹਿਣੀ ਆ, ਕਹਿ ਕੇ ਖਿਮਾ ਲੈਣੀ। ਬਲ ਸਾਹਿਬ, ਜਗਜੀਤ ਕੌਰ ਭੋਲੀ ਜੀ ਸੁਣਿਓ ਜਰਾ, ਅਨੰਦਪੁਰੀ ਜੀ ਸੁਣੋ ਬੇਟੇ, ਸੁਣਿਓ ਜਰਾ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ, ਗੁਰ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਪਾਪਾਂ ਤੋਂ ਤੋਬਾ ਕਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਸਾਰੀ ਸੰਗਤ ਕਹਿ ਦਿਓ ਨਾਲ ਨਾਲ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਪਾਪਾਂ ਤੋਂ ਤੋਬਾ ਕਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ। ਪਹਿਲੀ ਗੱਲ ਭੋਲੀ ਜੀ ਸੁਣਿਓ ਜਰਾ ਕੀ ਲਿਖਿਆ ਬਲ ਸਾਹਿਬ ਨੇ।
ਮੈਨੂੰ ਨਾਮ ਦਾ ਜਾਮ ਜੇ ਬਖਸ਼ ਦੇਵੇ, ਮੈਨੂੰ ਨਾਮ ਦਾ ਜਾਮ ਜੇ ਬਖਸ਼ ਦੇਵੇ, ਤੇਰੇ ਨਾਮ ਚ ਦਾਤਾ ਮਸਤੀ ਏ, ਜੇ ਜਾਨ ਵੀ ਲੈ ਕੇ ਦੇ ਦੇਵੇ ਤਾਂ ਮਸਤੀ ਤੇਰੀ ਸਸਤੀ ਏ, ਤਾਂ ਮਸਤੀ ਤੇਰੀ ਸਸਤੀ ਏ। ਤੇਰਾ ਘਰ ਉੱਚਾ ਤੇਰਾ ਦਰ ਉੱਚਾ, ਤੇਰਾ ਘਰ ਉੱਚਾ ਤੇਰਾ ਦਰ ਉੱਚਾ, ਇਹ ਦਰ ਛੱਡ ਹੋਰ ਕਿਸ ਦਰ ਜਾਵਾਂ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਸਤਿਗੁਰੂ ਪਾਤਸ਼ਾਹ ਨੇ ਦੇਖੋ ਜਾਤ ਪਾਤ ਦੇ ਜਿਹੜੇ ਭੇਦ ਮਤਭੇਦ ਸੀ ਸਾਰੇ ਮਿਟਾਤੇ ਸੀਗੇ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਕੁਝ ਲਿਖਿਆ ਹੈ। ਇੱਕ ਪਾਸੇ ਧੰਨਾ ਜੱਟ ਬੈਠਾ ਹੈ, ਇੱਕ ਪਾਸੇ ਭਗਤ ਰਵਿਦਾਸ ਮਹਾਰਾਜ ਬੈਠੇ ਆ। ਜਾਤ ਪਾਤ ਦੇ ਭੇਦ ਜਿਹੜੇ ਮਿਟਾਤੇ ਸੀ। ਅਨੰਦਪੁਰੀ ਸੁਣੀ ਜਰਾ। ਤੂੰ ਜਾਤ ਪਾਤ ਤੋਂ ਉੱਚਾ ਸੀ, ਤੇਰੇ ਸਾਥੀ ਮੋਮਨ ਹਿੰਦੂ ਸੀ, ਤੂੰ ਸੱਚ ਦੀ ਸਿਫਤ ਸਲਾਹ ਕੀਤੀ, ਤੇਰੀ ਪੂਜਾ ਕੁਦਰਤ ਬਿੰਦੂ ਸੀ। ਇੱਕ ਵਾਰੀ ਦਰਸ਼ਨ ਦੇ ਬਾਬਾ, ਇੱਕ ਵਾਰੀ ਦਰਸ਼ਨ ਦੇ ਬਾਬਾ, ਕਰ ਦਰਸ਼ਨ ਪਾਪ ਮੈਂ ਹਰ ਜਾਵਾਂ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਅਗਲੀ ਗੱਲ, ਔਰਤ ਨੂੰ ਪੱਥਰ ਕਹਿਣ ਵਾਲੇ ਤੁਸਾਂ ਸਿੱਧੇ ਰਸਤੇ ਪਾ ਦਿੱਤੇ, ਲੋਕੀ ਪੱਥਰ ਪੂਜਣ ਲਾ ਦਿੱਤੇ, ਜਿਸ ਪੱਥਰ ਤੇ ਹੱਥ ਲਾ ਦਿੱਤੇ। ਮੈਂ ਡਾਕੇ ਮਾਰਾਂ ਸਾਧੂ ਬਣਾ, ਮੈਂ ਡਾਕੇ ਮਾਰਾਂ ਸਾਧੂ ਬਣ, ਤੇਰੇ ਨਾਲ ਵੀ ਧੋਖਾ ਕਰ ਜਾਵਾਂ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਪਾਪਾਂ ਤੋਂ ਤੋਬਾ ਕਰ ਜਾਵਾਂ, ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਅਗਲੀ ਗੱਲ, ਗੁਰੂ ਨਾਨਕ ਪਾਤਸ਼ਾਹ ਨੇ ਦੇਖੋ 20 ਰੁਪਏ ਦਾ ਲੰਗਰ ਲੈ ਕੇ ਭੁੱਖੇ ਸਾਧਾਂ ਨੂੰ ਛਕਾਇਆ, ਰੀਤ ਚਲਾਈ ਆ। ਇਹ ਸਿੱਖ ਕੌਮ ਦੇ ਵਿੱਚ ਹੀ ਹੈ ਕਿ ਸਾਰੇ ਸਾਡੇ ਜਿੰਨੇ ਗੁਰੂ ਘਰ ਹੈ ਸਾਰਿਆਂ ਦੇ ਵਿੱਚ ਲੰਗਰ 24 ਘੰਟੇ ਚੱਲਦਾ ਹੈ। ਕੋਈ ਗਰੀਬ ਆ ਜਾਏ ਅਮੀਰ ਆ ਜਾਏ ਜਿਹੜਾ ਮਰਜ਼ੀ ਆ ਜਾਏ ਉਹ ਲੰਗਰ ਛਕ ਕੇ ਜਾਂਦਾ ਹੈ। ਇੱਕ ਦਿਨ ਮੈਂ ਟ੍ਰੇਨ ਤੇ ਜਾ ਰਿਹਾ ਸੀ ਤੇ ਮੈਂ ਅੱਡੇ 'ਚ ਬੈਠਾ, ਇੱਕ ਬਹੁਤ ਹੀ ਸ਼ਰੀਫ ਜਿਹਾ ਬੰਦਾ ਆਇਆ ਮੇਰੇ ਕੋਲ, ਉਹਦੀ ਔਰਤ ਵੀ ਨਾਲ ਸੀ। ਕਹਿੰਦਾ ਸਰਦਾਰ ਜੀ ਭੁੱਖ ਲੱਗੀ ਆ, ਰੋਟੀ ਖਾਣੀ ਆ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਰੋਟੀ ਖਾਣੇ ਤੇ ਕਿਹੜੀ ਗੱਲ ਆ। ਸਾਡੇ ਨਾਨਕ ਨੇ 20 ਰੁਪਏ ਦਾ ਲੰਗਰ ਲੈ ਕੇ
ਲੰਗਰ ਲਾ ਦਿੱਤਾ ਸੀ ਤੇ ਉਸ ਤੋਂ ਬਾਅਦ ਉਹਦੇ ਸਿੱਖਾਂ ਨੇ ਤੱਕ ਪਤਾ ਨਹੀਂ ਕਿੰਨੇ ਕੁ ਲੰਗਰ ਲਾ ਦਿੱਤੇ ਆ। ਮੈਂ ਕਿਹਾ ਤੁਸੀਂ ਛਕੋ ਕੀ ਖਾਣਾ ਆ। ਉਹ ਜੋ ਸਟੇਸ਼ਨ 'ਤੇ ਸੀ ਛੋਲੇ ਭਟੂਰੇ ਜਿਹੇ ਉਹਨੇ ਖਾਧੇ। ਅਖੀਰ ਦੇ ਵਿੱਚ ਜਦੋਂ ਜਾਣ ਲੱਗਾ ਨਾ ਤੇ ਉਹ ਮੇਰੇ ਪੈਰਾਂ ਨੂੰ ਪੈ ਗਿਆ। ਮੈਂ ਕਿਹਾ ਨਹੀਂ ਯਾਰ ਇੱਦਾਂ ਨਹੀਂ ਵੀਰੇ, ਪੈਰਾਂ ਨੂੰ ਨਹੀਂ ਪਈਦਾ ਵੀਰੇ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਫਤਿਹ ਬੁਲਾਓ। ਇਹ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦੀ ਰੀਤ ਚਲਾਈ ਸੀ। ਇਹ ਮਾਇਆ ਜਿਹੜੀ ਆ ਉਹੀ ਦਿੰਦੇ ਆ ਸਾਨੂੰ, ਉਹੀ ਅਸੀਂ ਤੁਹਾਨੂੰ ਛਕਾਉਂਦੇ ਆ। ਆਓ ਆਖਰੀ ਬੰਦਾ ਵੱਲ ਜਾ ਰਿਹਾ ਹਾਂ। ਅਮਰਿੰਦਰ ਸਿੰਘ ਤਾਲਬ ਢਾਡੀ ਜੱਥੇ ਦੇ ਮੋਹਤਬਰ ਸਾਰੇ ਪਹੁੰਚ ਚੁੱਕੇ ਆ। ਆ ਜਾਓ ਵੀਰ ਜੀ, ਆ ਜਾਓ ਇੱਧਰ। ਗੱਲ ਕਰ ਰਹੇ ਹਾਂ ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੇ ਵੀ ਛਿਲੜਾਂ ਦੀ ਬਰਕਤ ਹੈ, ਸੰਸਾਰ ਤੇ ਲੰਗਰ ਚੱਲਦੇ ਨੇ। ਤੇਰੇ ਵੀ ਛਿਲੜਾਂ ਦੀ ਬਰਕਤ ਹੈ, ਸੰਸਾਰ ਤੇ ਲੰਗਰ ਚੱਲਦੇ ਨੇ। ਤੇਰੀ ਬਾਣੀ ਗਾ ਗਾ ਕੇ ਦਾਤਾ ਸੱਤੇ ਬਲਵੰਡੇ ਪਲਦੇ ਨੇ, ਸੱਤੇ ਬਲਵੰਡੇ ਪਲਦੇ ਨੇ। ਜਿੰਨੇ ਪਾਪ ਮੈਂ ਕਰਦਾ ਨਿਤ ਦਾਤਾ, ਜਿੰਨੇ ਪਾਪ ਮੈਂ ਕਰਦਾ ਨਿਤ ਦਾਤਾ, ਹੋਵਾ ਬੰਦਾ ਸ਼ਰਮ ਨਾਲ ਮਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਪਾਪਾਂ ਤੋਂ ਤੋਬਾ ਕਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ। ਆਖਰੀ ਗੱਲ ਮਨਜਿੰਦਰ ਵੀਰ ਜੀ ਕਹਿ ਰਿਹਾ, ਤਾਰੇ ਨਹੀਂ ਇਹਨੇ ਅੰਬਰ ਦੇ, ਤਾਰੇ ਨਹੀਂ ਇਹਨੇ ਅੰਬਰ ਦੇ, ਜਿੰਨੇ ਤੂੰ ਦਾਤਾ ਤਾਰੇ ਨੇ। ਕੱਲਾ ਬਲ ਮਰੰਡੇ ਤਰਿਆ ਨਹੀਂ, ਤਰ ਗਏ ਗੁਨਾਹੀ ਸਾਰੇ ਨੇ। ਤੇਰੇ ਨਾਮ ਦੀ ਵਗਦੀ ਗੰਗਾ ਵਿੱਚ, ਤੇਰੇ ਨਾਮ ਦੀ ਵਗਦੀ ਗੰਗਾ ਵਿੱਚ, ਮੈਂ ਬਾਂਗ ਪਤਾਸੇ ਖਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ ਮੈਂ ਸੀਸ ਝੁਕਾਇਆ ਤਰ ਜਾਵਾਂ। ਤੇਰੀ ਪਾਕ ਨਿਗਾਹ ਜੇ ਮਿਹਰ ਕਰੇ, ਪਾਪਾਂ ਤੋਂ ਤੋਬਾ ਕਰ ਜਾਵਾਂ। ਗੁਰੂ ਨਾਨਕ ਤੇਰਿਆਂ ਚਰਨਾਂ ਤੇ, ਗੁਰੂ ਨਾਨਕ ਤੇਰਿਆਂ ਚਰਨਾਂ ਤੇ, ਗੁਰੂ ਨਾਨਕ ਤੇਰਿਆਂ ਚਰਨਾਂ ਤੇ। ਬਹੁਤ ਬਹੁਤ ਧੰਨਵਾਦ
ਉਸ ਜੈਕਾਰਿਆਂ ਨਾਲ ਵੀ ਨਵਾਜਿਆ, ਮਾਇਆ ਨਾਲ ਵੀ ਨਵਾਜਿਆ ਹੈ। ਸਤਿਗੁਰ ਪਾਤਸ਼ਾਹ ਤੁਹਾਨੂੰ ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ਿਸ਼ ਕਰਕੇ ਕਿਰਪਾ ਕਰੇ। ਇੱਕ ਕੰਮ ਜ਼ਰੂਰ ਕਰਿਆ ਕਰੋ, ਕੁਝ ਨਾ ਕੁਝ ਸਮਾਂ ਕੱਢ ਕੇ ਸਾਧ ਸੰਗਤ ਸਤਿਗੁਰ ਦੇ ਨਾਲ ਜ਼ਰੂਰ ਜੜਿਆ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹ ਜਿਹੜੀ ਬਾਣੀ ਦਿੱਤੀ ਹੈ ਨਾ, ਇਹ ਸਾਡੇ ਹਿਰਦੇ ਪਵਿੱਤਰ ਕਰਦੀ ਹੈ। ਜਿਉਂ-ਜਿਉਂ ਸਾਡੇ ਅੰਦਰ ਜਾਂਦੀ ਆ, ਅਸੀਂ ਸਾਡੇ ਹਿਰਦੇ ਪਵਿੱਤਰ ਹੋ ਜਾਂਦੇ ਨੇ, ਔਰ ਸਾਡੇ ਜਿਹੜੇ ਆ ਮਾੜੇ ਕੰਮ ਜਿਹੜੇ ਉਹ ਸਾਡੇ ਤੋਂ ਭੱਜੇ ਚਲ ਜਾਂਦੇ। ਫਿਰ ਅਸੀਂ ਚੰਗੇ ਕੰਮ ਕਰਦੇ ਹਾਂ, ਸਤਿਗੁਰ ਦੇ ਨਾਲ ਜੁੜਦੇ ਹਾਂ। ਇਹਨਾਂ ਕੁਛ ਕਹਿੰਦਾ ਹੋਇਆ ਖੇਮਾਂ ਦਾ ਜਾਚਕਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਆਪ ਜੀ ਨੇ ਸਰਦਾਰ ਬਲਬੀਰ ਸਿੰਘ ਜੀ ਕਮਲ, ਜੋ ਪੰਥ ਦੀ ਮਾਇਨਾਜ਼ ਹਸਤੀ, ਕਵੀ ਸੱਜਣਾ ਦੇ ਵਿੱਚੋਂ ਉਹਨਾਂ ਦੀਆਂ ਰਚਨਾਵਾਂ ਸਰਵਣ ਕੀਤੀਆਂ। ਬਹੁਤ ਹੀ ਸੁੰਦਰ ਢੰਗ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਾਤਾਂ ਜੋ ਆਪ ਜੀ ਨੂੰ ਸਰਵਣ ਕਰਵਾਈਆਂ ਬਾ ਕਮਾਲ ਤਰੀਕੇ ਦੇ ਨਾਲ। ਹੁਣ ਮੈਂ ਸ਼੍ਰੋਮਣੀ ਕਵੀ ਸਰਦਾਰ ਬਲਬੀਰ ਸਿੰਘ ਜੀ ਬੱਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀਆਂ ਰਚਨਾਵਾਂ ਸੰਗਤਾਂ ਦੇ ਅੱਗੇ ਪੇਸ਼ ਕਰਨਗੇ। ਉਪਰੰਤ ਢਾਡੀ ਵੀਰ ਜੋ ਭਾਈ ਅਮਰਿੰਦਰ ਸਿੰਘ ਜੀ ਤਾਲਬ ਢਾਡੀ ਜਥਾ, ਉਹ ਆਪ ਜੀ ਦੇ ਸਨਮੁਖ ਹੋਣਗੇ। ਮੈਂ ਬੱਲ ਸਾਹਿਬ ਨੂੰ ਬੇਨਤੀ ਕਰਾਂਗਾ ਉਹ ਆਪਣੀਆਂ ਰਚਨਾਵਾਂ ਕਹਿਣਗੇ ਜੀ। ਇੱਕ ਜੈਕਾਰੇ ਦੀ ਗੂੰਜ ਦੇ ਵਿੱਚ ਮੈਂ ਜੀ ਆਇਆਂ ਨੂੰ ਆਖਦਾ, ਬੋਲੇ ਸੋ ਨਿਹਾਲ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਰੀਲੀ ਆਵਾਜ਼ ਵਿੱਚ ਮੈਂ ਜਿਸ ਭਾਵਨਾ ਨਾਲ ਇਹ ਕਵਿਤਾ ਲਿਖੀ, ਉਹਦੇ ਨਾਲੋਂ ਵੀ ਵੱਧ ਸੋਚ ਚ ਆ ਕੇ ਸੁਰੀਲੀ ਆਵਾਜ਼ 'ਚ ਆਪ ਜੀ ਨੂੰ ਬਲਬੀਰ ਕਮਲ ਨੇ ਸੁਣਾਈ ਹੈ, ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੁਹਾਡਾ ਵੀ ਮਨ ਸ਼ਰਸ਼ਾਰ ਕੀਤਾ ਇਹਨੇ। ਮੈਂ ਆਪਣੀ ਕਵਿਤਾ ਕਹਾਂਗਾ ਔਰ ਸਮੇਂ 'ਚ ਕਹਾਂਗਾ, ਕਿਉਂਕਿ ਜਿਹੜਾ ਕਿਸੇ ਦਾ ਟਾਈਮ ਖਾਣਾ ਇਹ ਵੀ ਅੱਛੀ ਬਾਤ ਨਹੀਂ ਹੁੰਦੀ। ਆਪਾਂ ਨੂੰ ਮਹਾਰਾਜ ਨੇ ਜਿਵੇਂ ਬਖਸ਼ਿਸ਼ ਕੀਤੀ ਹੈ ਸਮੇਂ ਦੀ, ਉਵੇਂ ਹੀ ਆਪਾਂ ਚੱਲਣਾ ਹੈ। ਮੈਂ ਚਾਹੂੰਗਾ ਕਿ 1 ਮਿੰਟ ਮੈਂ ਪਹਿਲਾਂ ਛੱਡ ਦਿਆਂ ਤਾਂ ਕਿ ਸਾਡੇ ਢਾਡੀ ਵੀਰ ਆਏ ਵਾਰੀ ਸਾਤੋਂ ਲੇਟ ਹੋ ਜਾਂਦੇ ਆ, ਕਿਉਂਕਿ ਸਾਡਾ ਸਮਾਂ ਵੀ ਲੇਟ ਹੋ ਜਾਂਦਾ ਤੇ ਫਿਰ ਇਹਨਾਂ ਦਾ ਵੀ ਹੋ ਜਾਂਦਾ ਹੈ। ਅੱਜ ਸਾਨੂੰ ਵੀ ਸਮਾਂ ਟਾਈਮ ਸਿਰ ਦੇ ਦਿੱਤਾ ਗਿਆ ਤੇ ਅਸੀਂ ਵੀ ਸਟੇਜ ਟਾਈਮ ਸਿਰ ਦੇ ਦੇਣੀ ਚਾਹੀਦੀ ਹੈ। ਮੈਂ 1-2 ਸਿਧਾਂਤਕ ਸ਼ੇਅਰ ਕਹਿ ਰਿਹਾ। ਸਾਧ ਸੰਗਤ ਜੀ, ਤੁਹਾਡੀ ਚੜ੍ਹਦੀ ਕਲਾ ਵਾਸਤੇ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਪਰ ਜੇ ਕੋਈ ਸਾਨੂੰ ਤੰਗ ਕਰੇ ਫਿਰ ਅਸੀਂ ਬਖਸ਼ਦੇ ਵੀ ਹੈ ਨਹੀਂ। 1-2 ਸ਼ੇਅਰ, ਜੇ ਗੁਰੂ ਗੋਬਿੰਦ ਸਿੰਘ ਦੀ ਗੱਲ ਨਾ ਕਰੀਏ ਤਾਂ ਕਵੀ ਦਰਬਾਰ ਸੌਂਦਾ ਨਹੀਂ। 1-ਅੱਧਾ ਸ਼ੇਅਰ ਮੈਂ ਗੁਰੂ ਗੋਬਿੰਦ ਸਿੰਘ ਬਾਰੇ ਕਹਿਣਾ, 1-ਅੱਧਾ ਸ਼ੇਅਰ ਤੁਹਾਡੀ ਚੜ੍ਹਦੀ ਕਲਾ ਬਾਰੇ ਕਹਿਣਾ, ਤੇ ਮੈਂ ਸਮੇਂ 'ਚ ਰਹਿ ਕੇ ਗੱਲ ਕਰਨੀ ਹੈ। ਬਹੁਤ ਸਾਰੀ ਮਾਇਆ ਬਲਬੀਰ ਕਮਲ ਦੇ ਇਸ ਗੀਤ ਤੋਂ ਖੁਸ਼ ਹੋ ਕੇ ਇੱਕ ਭੈਣ ਜੀ 200 ਰੁਪਈਆ ਹੋਰ ਬਹੁਤ ਸਾਰੀ ਮਾਇਆ ਦਿੱਤੀ ਹੈ, ਸਾਰੀਆਂ ਸੰਗਤਾਂ ਨੇ ਦਿੱਤੀ ਹੈ। ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸ਼ਾਇਰ ਦੋਸਤੋ, ਇੱਕ ਸ਼ੇਰ ਮੈਂ ਤੁਹਾਡੇ ਲਈ ਵੀ ਕਹਿਣਾ ਹੈ। ਸ਼ਾਇਰਾਂ ਦੀ ਜ਼ਿੰਦਗੀ ਸਦਾ ਗਮਾਂ ਦੀ ਖਾਨ ਹੁੰਦੀ ਹੈ, ਕਹਿਣੀ ਤੇ ਕਰਨੀ ਸ਼ਾਇਰਾਂ ਦੀ ਬਲਵਾਨ ਹੁੰਦੀ ਏ। ਬਲ ਜਿੱਥੇ ਕਲਮ ਦੇ ਦਾਨੀ ਦੀ ਕਦਰ ਨਾ ਰਹੇ, ਉਥੋਂ ਦੇ ਮਹਿਲ ਵੀ ਖੰਡਰ ਭੂਮੀ ਸ਼ਮਸ਼ਾਨ ਹੁੰਦੀ ਹੈ। ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਨੇ ਗੁਰੂ ਨਾਨਕ ਸਾਹਿਬ ਕੋਲ ਇੱਕ ਭਾਈ ਮਰਦਾਨਾ ਰਬਾਬੀ ਹੋਇਆ, 5ਵੇਂ ਪਾਤਸ਼ਾਹ ਕੋਲ 2 ਰਾਗੀ ਰੱਖੇ ਹੋਏ ਸੀ, 6ਵੇਂ ਪਾਤਸ਼ਾਹ ਨੇ 3 ਕਵੀਸ਼ਰ ਰੱਖੇ ਹੋਏ ਸੀ, ਢਾਡੀ 4, ਪਰ ਸਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ 52 ਕਵੀ ਹਿੱਕ ਨਾਲ ਲਾ ਕੇ ਰੱਖੇ। ਉਸੇ ਰਾਹ ਤੇ ਚੱਲਦੇ ਹੋਏ
ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵਧਾਈ ਦੀਆਂ ਪਾਤਰ ਨੇ, ਜਿਹੜੀ ਗੁਰੂ ਗੋਬਿੰਦ ਸਿੰਘ ਦੀ ਸੋਚ ਤੇ ਪਹਿਰਾ ਦਿੰਦੀਆਂ ਨੇ ਔਰ ਕਵੀ ਦਰਬਾਰ ਕਰਾਉਂਦੀਆਂ ਨੇ। ਸਾਧ ਸੰਗਤ ਜੀ, ਜੇ ਕਿਤੇ ਅੱਜ ਲੋਕਤੰਤਰ ਦੀ ਗੱਲ ਕਰਦੇ ਆ ਨਾ, ਜੇ ਕਿਤੇ ਅਸੀਂ ਚੋਣ ਕਰਾ ਦਈਏ, ਅਸੀਂ ਤਾਂ ਇਹਨਾਂ ਰਾਗੀਆਂ ਢਾਡੀਆਂ ਦੀ ਬਾਕੀ ਜ਼ਮਾਨਤਾਂ ਹੀ ਜ਼ਬਤ ਕਰਾ ਦਈਏ। 52 ਕਿੱਥੇ ਕਿੱਥੇ 3 4 5 8 ਹਾਂਜੀ। ਇਸ ਕਰਕੇ ਵੈਸੇ ਸਾਰਿਆਂ ਦਾ ਪ੍ਰਚਾਰ ਕੀ ਸ਼ਲਾਘਾਯੋਗ ਹੈ। ਇਹ ਮੈਂ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਵੈਸੇ ਕਹਿ ਬੈਠਿਆ, ਉਹਦੀ ਮਾਫੀ ਵੀ ਮੰਗਦਾ ਮੈਂ ਪ੍ਰਚਾਰਕ ਹੋਣ ਦੇ ਨਾਤੇ। ਆਓ ਆਪਾਂ ਗੱਲ ਕਰੀਏ ਸਿੱਖੀ। ਚੇਅਰਮੈਨ ਸਾਹਿਬ ਇੰਦਰਜੀਤ ਸਿੰਘ ਜੀ, ਸਿੱਖੀ ਖੰਘ ਤੇ ਖੁਸ਼ਕੀਆਂ ਚੁੱਕਦੀ ਰਹੀ, ਨਾ ਕੋਈ ਖੰਘਣ ਦਿੱਤਾ ਨਾ ਕੋਈ ਖੈਣ ਦਿੱਤਾ। ਵੇ ਸਿੰਘਾਂ ਅੱਗੇ ਤਾਂ ਅਟਕ ਵੀ ਅਟਕ ਜਾਂਦਾ ਹੈ, ਇਹਨਾਂ ਮੋੜ ਦਰਿਆਵਾਂ ਦਾ ਵਹਿਣ ਦਿੱਤਾ। ਵਤਨ ਕੌਮ ਨੂੰ ਲਾਏ 4 ਚੰਨ ਸਿੱਖੀ, ਲੱਗਣ ਪੰਥ ਨੂੰ ਨਹੀਂ ਗ੍ਰਹਿਣ ਦਿੱਤਾ। ਤੇ ਜਿਹੜਾ ਰੜਕਿਆ ਸਿੱਖਾਂ ਦੀ ਅੱਖ ਅੰਦਰ, ਅਸੀਂ ਨਹੀਂ ਜਹਾਨ ਤੇ ਰਹਿਣ ਦਿੱਤਾ। ਜਿਹੜਾ ਰੜਕਿਆ ਸਿੱਖਾਂ ਦੀ ਅੱਖ ਅੰਦਰ, ਅਸੀਂ ਨਹੀਂ ਜਹਾਨ ਤੇ ਰਹਿਣ ਦਿੱਤਾ। ਮਹਾ ਸ਼ਾਇਰ ਤਪਸਵੀ ਮਹਾ ਯੋਧਾ, ਦਸ਼ਮੇਸ਼ ਜਿਹਾ ਨਹੀਂ ਵਿੱਚ ਸੰਸਾਰ ਹੋਣਾ। ਉਹਨੇ ਤਾਂ ਕਰਾਇਆ ਪਰਿਵਾਰ ਟੋਟੇ, ਉਹਨੇ ਤਾਂ ਕਰਾਇਆ ਪਰਿਵਾਰ ਟੁਕੜੇ। ਕਿਹਾ ਵੱਖ ਨਹੀਂ ਪੰਥ ਪਰਿਵਾਰ ਹੋਣਾ, ਜਾਤਾਂ ਪਾਤਾਂ 'ਚ ਨਹੀਂ ਵੰਡੇ ਜਾਣਾ। ਠੰਡੇ ਬੁਰਜ ਦੀ ਠੰਡ ਦਾ ਸੇਕ ਤੱਤਾ, ਸਾਡੇ ਸੀਨੇ ਤੋਂ ਨਹੀਂ ਸਹਾਰ ਹੋਣਾ। ਓਏ ਉਹਨਾਂ ਵਾਰ ਤੇ 4 ਦੇ 4 ਪੁੱਤਰ, ਸਾਥੋਂ ਇੱਕ ਵੀ ਪੁੱਤ ਨਹੀਂ ਵਾਰ ਹੋਣਾ। ਸਿੱਖੀ ਪਰਖਦੀ ਰਹੀ ਸਰਕਾਰ ਹਰ ਇੱਕ ਸਮੇਂ ਦੇ ਦੌਰ ਤੇ ਪੰਧ ਅੰਦਰ। ਗੰਗੂ ਦਾਗ ਲਾਇਆ ਮੱਥੇ ਬ੍ਰਾਹਮਣਾਂ ਦੇ, ਦਾਗ ਤਾਈਓ ਅਸਮਾਨ ਦੇ ਚੰਦ ਅੰਦਰ। ਸਿਰ ਨੀਵਾਂ ਅਰੰਗੇ ਦਾ ਹੋ ਗਿਆ ਸੀ, ਖਾ ਕੇ ਹਾਰ ਚਮਕੌਰ ਦੀ ਜੰਗ ਅੰਦਰ। 2 ਚਮਕਦੇ ਹੀਰੇ ਚਮਕੌਰ ਅੰਦਰ, 2 ਚਮਕਣ ਸਰਹੰਦ ਦੀ ਕੰਧ ਅੰਦਰ। 2 ਚਮਕਦੇ ਹੀਰੇ। ਸਤਿ ਸ੍ਰੀ ਅਕਾਲ। ਸਿੰਘੋ ਜਕਾਰਾ ਇਦਾਂ ਨਾ ਲਾਇਆ ਕਰੋ, ਜਕਾਰਾ ਇਦਾਂ ਲਾਇਆ ਕਰੋ, ਮੈਂ ਲਾ ਕੇ ਦੱਸਦਾ, ਤੁਸੀਂ ਜਵਾਬ ਦਿਓ। ਬੋਲੇ ਸੋ ਨਿਹਾਲ। ਇਹਦੇ ਨਾਲ ਵੈਰੀਆਂ ਜ਼ਾਲਮਾਂ ਦੇ ਦਿਲ ਕੰਬਦੇ ਆ ਜੇ ਇਦਾਂ ਦੇ ਜਕਾਰੇ ਛੱਡੋਗੇ। ਆਓ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ। ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਸ਼ਾਇਰ ਕਿਹਾ। ਨਾਨਕ ਸ਼ਾਇਰ ਇਵ ਕਹਿਤ ਹੈ। ਬਲਵੀਰ ਜੀ, ਭੈਣ ਭੋਲੀ ਜੀ, ਜਤਿੰਦਰ ਕੌਰ ਬੇਟੀ, ਰੂਹਾਨੀ ਬੇਟੀ, ਮੈਂ ਤੁਹਾਨੂੰ ਇਹ ਕਹਿੰਦੇ ਹੋਏ ਵਧਾਈ ਵੀ ਦਿੰਦਾ ਵੀ ਤੁਸੀਂ ਗੁਰਮਤਿ ਦੇ ਰਾਹ ਤੇ ਚੱਲੇ ਹੋ ਔਰ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਤੁਹਾਡਾ ਯੋਗਦਾਨ ਵੀ ਭੁਲਾਇਆ ਨਹੀਂ ਜਾ ਸਕਦਾ। ਨਾਮ ਸ਼ਾਇਰ ਦੀ ਗੱਲ ਸੁਣਾਓ ਸ਼ਾਇਰੋ, ਜਿਹਨੇ ਸ਼ਾਇਰ ਸ਼ਾਹਕਾਰਾਂ ਨੂੰ ਜਨਮ ਦਿੱਤਾ। ਉਹ ਸਿੱਧੇ ਜਿਹੇ ਰੱਬ ਦੀ ਬਾਤ ਪਾਓ, ਜਿਹਨੇ ਸੋਸ਼ਲ ਸੁਧਾਰਾਂ ਨੂੰ ਜਨਮ ਦਿੱਤਾ। ਕਰੀਏ ਕੀਰਤਨ ਉਸ ਕਰਤਾਰ ਦਾ ਅੱਜ, ਜਿਹਨੇ ਰਾਗਾਂ ਔਰ ਤਾਰਾਂ ਨੂੰ ਜਨਮ ਦਿੱਤਾ। ਕਵੀਓ ਉਸ ਮਹਿਬੂਬ ਨੂੰ ਹਾਰ ਪਾਈਏ, ਜਿਹਨੇ ਫੁੱਲਾਂ ਬਹਾਰਾਂ ਨੂੰ ਜਨਮ ਦਿੱਤਾ। ਆਓ ਉਸ ਤੋਂ ਆਓ ਉਸ ਤੋਂ ਜੀਵਨ ਦੀ ਆਸ ਲਾਈਏ, ਜਿਹਨੇ ਆਸਾ ਦੀਆਂ ਵਾਰਾਂ ਨੂੰ ਜਨਮ ਦਿੱਤਾ। ਆ ਕਵੀ ਆਏ ਨੇ ਉਹਦੇ ਦਰਬਾਰ ਅੰਦਰ, ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ। ਸ਼ਾਇਰੋ, ਉਹਦੀ ਕਵਿਤਾ ਵਿੱਚ ਨਿਰੇ ਸ਼ੇਰ ਹੀ ਨਹੀਂ, ਸਗੋਂ ਸ਼ੇਰਾਂ ਵਿੱਚ ਰੱਬੀ ਸੰਗੀਤ ਵੀ ਹੈ। ਗੁਰੂ ਨਾਨਕ ਦੀ ਬਾਣੀ ਸੁਖੈਨ ਵੀ ਹੈ, ਸਿੰਪਲ ਸੈਕੂਲਰ ਮਿੱਠੀ ਸਵੀਟ ਵੀ ਹੈ। ਗੁਰੂ ਨਾਨਕ ਦੇ ਸ਼ੇਰਾਂ ਵਿੱਚ ਸ਼ੇਰ ਹੀ ਨਹੀਂ, ਸਗੋਂ ਸ਼ੇਰਾਂ ਵਿੱਚ ਰੱਬੀ ਸੰਗੀਤ ਵੀ ਹੈ। ਗੁਰੂ ਨਾਨਕ ਦੀ ਬਾਣੀ ਸੁਖੈਨ ਵੀ ਹੈ,
ਸਿੰਪਲ ਸੈਕੂਲਰ ਮਿੱਠੀ ਸਵੀਟ ਵੀ ਹੈ। ਜਗਦੇ ਜਗਤ ਜਲੰਦੇ ਨੂੰ ਠਾਰਨੇ ਲਈ ਚਸ਼ਮਾ ਨਾਮ ਦਾ ਬਰਫ਼ ਤੋਂ ਸੀਤ ਵੀ ਹੈ। ਜਗਦੇ ਜਗਤ ਜਲੰਦੇ ਨੂੰ ਠਾਰਨੇ ਲਈ ਚਸ਼ਮਾ ਨਾਮ ਦਾ ਬਰਫ਼ ਤੋਂ ਸੀਤ ਵੀ ਹੈ। ਫੁੱਲਾਂ ਵਿੱਚੋਂ ਖੁਸ਼ਬੂ ਨਾ ਮੁੱਕ ਜਾਵੇ, ਉਹਨੇ ਫੁੱਲਾਂ ਨਾਲ ਖਾਰਾਂ ਨੂੰ ਜਨਮ ਦਿੱਤਾ। ਕਵੀ ਉਹ ਆਓ ਉਸ ਕਵੀ ਦੇ ਜਨਮ ਦਿਨ ਤੇ ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ। ਸ਼ਾਇਰ ਦੋਸਤੋ, ਸ਼ਾਇਰੋ, ਉਹਦੀਆਂ 4 ਉਦਾਸੀਆਂ ਨੇ, ਮੇਰਾ ਦੇਸ਼ ਉਦਾਸ ਨਹੀਂ ਹੋਣ ਦਿੱਤਾ। ਸ਼ਾਇਰੋ, ਉਹਦੀਆਂ 4 ਉਦਾਸੀਆਂ ਨੇ, ਮੇਰਾ ਦੇਸ਼ ਉਦਾਸ ਨਹੀਂ ਹੋਣ ਦਿੱਤਾ। ਉਹਦੀ ਆਸਾ ਦੀ ਵਾਰ ਨੇ ਸੱਚ ਮੰਨੋ, ਸਾਡਾ ਦਿਲ ਬੇਆਸ ਨਹੀਂ ਹੋਣ ਦਿੱਤਾ। ਉਹਦੇ ਸਿੱਖਾਂ ਜਦ ਸਿੰਘਾਂ ਦਾ ਰੂਪ ਲੀਤਾ, ਦੇਸ਼ ਮੁਗਲਾਂ ਦਾ ਦਾਮਨ ਨਹੀਂ ਹੋਣ ਦਿੱਤਾ। ਭਾਰਤ ਵਰਸ਼ ਵੱਲ ਖੈਬਰ ਪਾਸ ਕਰਕੇ ਮੁੜ ਕੇ ਬਾਬਰ ਕੋਈ ਪਾਸ ਨਹੀਂ ਹੋਣ ਦਿੱਤਾ। ਉਹਦੇ ਸਿੱਖਾਂ ਜਦ ਸਿੰਘਾਂ ਦਾ ਰੂਪ ਲੀਤਾ, ਦੇਸ਼ ਮੁਗਲਾਂ ਦਾ ਦਾਮਨ ਨਹੀਂ ਹੋਣ ਦਿੱਤਾ। ਭਾਰਤ ਵਰਸ਼ ਵੱਲ ਖੈਬਰ ਪਾਸ ਕਰਕੇ ਮੁੜ ਕੇ ਬਾਬਰ ਕੋਈ ਪਾਸ ਨਹੀਂ ਹੋਣ ਦਿੱਤਾ। ਉਸ ਨਾਨਕ ਦੇ 6ਵੇਂ ਸਰੂਪ ਨੇ ਫਿਰ ਨੇਜੇ, ਤੀਰ, ਤਲਵਾਰਾਂ ਨੂੰ ਜਨਮ ਦਿੱਤਾ। ਕਵੀਓ, ਆਓ ਉਸ ਕਵੀ ਦੇ ਜਨਮ ਦਿਨ ਤੇ ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ। ਉਹਦਾ ਅੰਤ ਨਹੀਂ ਕੋਈ, ਬੇਅੰਤ ਸੀ ਉਹ। ਉਹਦਾ ਅੰਤ ਨਹੀਂ ਕੋਈ, ਬੇਅੰਤ ਸੀ ਉਹ। ਉਹਦੇ ਅੰਤਮ ਸੰਸਕਾਰ ਤੋਂ ਪਤਾ ਲੱਗਦਾ ਹੈ, ਉਹਦੇ ਅੰਤਮ ਸੰਸਕਾਰ ਤੋਂ ਪਤਾ ਲੱਗਦਾ ਹੈ। ਉਹਦੀ ਚਾਦਰ ਲਈ ਹਿੰਦੂਆਂ ਮੋਮਨਾਂ ਵਿੱਚ ਜਿਹੜੀ ਹੋਈ ਤਕਰਾਰ ਤੋਂ ਪਤਾ ਲੱਗਦਾ ਹੈ। ਉਹਦੇ ਪਿਆਰ ਦਾ ਹਿੰਦੂਆਂ ਮੋਮਨਾਂ ਵਿੱਚ ਦਫਨ ਅਤੇ ਸੰਸਕਾਰ ਤੋਂ ਪਤਾ ਲੱਗਦਾ ਹੈ। ਉਹ ਸੁੱਤਾ ਅੱਜ ਵੀ ਸਾਂਝੀ ਸਰਹੱਦ ਉੱਤੇ, ਉਹਦੇ ਸਾਂਝੇ ਪਿਆਰ ਤੋਂ ਪਤਾ ਲੱਗਦਾ। ਕਰਤਾਰਪੁਰ ਸਰਹੱਦ ਤੇ, ਹਾਂਜੀ, ਸੁੱਤਾ ਅੱਜ ਵੀ ਸਾਂਝੀ ਸਰਹੱਦ ਉੱਤੇ, ਉਹਦੇ ਸਾਂਝੇ ਪਿਆਰ ਤੋਂ ਪਤਾ ਲੱਗਦਾ ਹੈ। ਨਾਨਕ ਨਾਮ ਖਮਾਰੀ ਨੂੰ ਜਨਮ ਦੇ ਕੇ ਉਹਨੇ ਰੱਬ ਜਿਹੇ ਯਾਰਾਂ ਨੂੰ ਜਨਮ ਦਿੱਤਾ। ਕਵੀਓ, ਆਓ ਉਸ ਕਵੀ ਦੇ ਜਨਮ ਦਿਨ ਤੇ ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ। ਗੁਰੂ ਨਾਨਕ ਦੇ ਰੂਪ ਗੁਰੂ ਗ੍ਰੰਥ ਸਾਹਿਬ ਸਾਡੀ ਪਲਕਾਂ ਤੇ ਇਸ ਦੀ ਪਾਲਕੀ ਏ। ਗੁਰੂ ਨਾਨਕ ਦਾ ਰੂਪ ਗੁਰੂ ਗ੍ਰੰਥ ਸਾਹਿਬ ਸਾਡੀਆਂ ਪਲਕਾਂ ਤੇ ਇਸ ਦੀ ਪਾਲਕੀ ਏ। ਰਵਿਦਾਸ, ਕਬੀਰ, ਫਰੀਦ ਜੀ ਦਾ ਇਸ ਵਿੱਚ ਹਿੱਸਾ ਤੇ ਹੱਕ ਔਰ ਮਾਲਕੀ ਏ। ਇਸ ਵਿੱਚ ਹਿੱਸਾ ਤੇ ਹੱਕ ਔਰ ਮਾਲਕੀ ਏ। ਮਰਦਾਨੇ ਕੋਲ ਰਬਾਬ ਸੀ ਬੰਦਗੀ ਦਾ, ਜਿਹਨੂੰ ਸੁਣ ਕੇ ਤੇ ਰਾਕਸ਼ ਇਨਸਾਨ ਬਣ ਗਏ। ਉਹ ਜੀਵਨ ਦਾਤੇ ਦੇ ਮੁਖ ਚੋਂ ਬਚਨ ਨਿਕਲੇ, ਕਿਤੇ ਦਿਲ ਬਣ ਗਏ, ਕਿਤੇ ਜਾਨ ਬਣ ਗਏ। ਜੀਵਨ ਦਾਤੇ ਦੇ ਮੁਖ ਚੋਂ ਬਚਨ ਨਿਕਲੇ, ਕਿਤੇ ਦਿਲ ਬਣ ਗਏ, ਕਿਤੇ ਜਾਨ ਬਣ ਗਏ। ਲੈਣਾ ਕੀ ਹਿੰਦੂ ਮੁਸਲਮਾਨ ਬਣ ਕੇ, ਜਿਨ੍ਹਾਂ ਮੰਨਿਆ ਉਹ ਇਨਸਾਨ ਬਣ ਗਏ। ਲੈਣਾ ਕੀ ਹਿੰਦੂ ਮੁਸਲਮਾਨ ਬਣ ਕੇ, ਜਿਨ੍ਹਾਂ ਮੰਨਿਆ ਉਹ ਇਨਸਾਨ ਬਣ ਗਏ। ਲੈ ਗਏ ਦਿਲਾਂ ਦੇ ਵਿੱਚ ਯਕੀਨ ਬਣ ਕੇ, ਹਿੰਦੂ ਮੋਮਨਾਂ ਲਈ ਈਮਾਨ ਬਣ ਗਏ। ਲੈਣਾ ਕੀ ਹਿੰਦੂ ਮੁਸਲਮਾਨ ਬਣ ਕੇ, ਜਿਨ੍ਹਾਂ ਮੰਨਿਆ ਉਹ ਇਨਸਾਨ ਬਣ ਗਏ। ਕਵਿਤਾ ਦਾ ਅਖੀਰਲੇ ਬੰਦ ਵੱਲ ਮੈਂ ਆ ਰਿਹਾ। ਘਰ ਘਰ ਮਿਸ਼ਨ ਹੈ ਉਹਦਾ ਇਨਸਾਨੀਅਤ ਦਾ, ਹਰਗਿਜ਼ ਉਤਰਿਆ ਨਹੀਂ ਮੇਰ ਤੇਰ ਉੱਤੇ। ਕਦੇ ਵਿੱਚ ਗੰਗਾ, ਕਦੇ ਵਿੱਚ ਮੱਕੇ, ਕਦੇ ਵੇਖਿਆ ਪਰਬਤ ਸਮੇਰ ਉੱਤੇ। ਉਹਦੀ ਰਹਿਮਤਾਂ ਦੇ ਵਹਿਣ ਰਹੇ ਵਗਦੇ, ਜੇਲਮ ਰਾਵੀ ਬਿਆਸ ਤਿਨਹਾ ਵਾਂਗੂ। ਝਿੜਕ ਝੰਬ ਜੇ ਕੀਤੀ ਤਾਂ ਪਿਤਾ ਵਾਂਗੂ, ਜੇਕਰ ਪਿਆਰ ਕੀਤਾ ਕੀਤਾ ਮਾਂ ਵਾਂਗੂ। ਨਿੱਘਾ ਲੱਗਦਾ ਹੈ ਹੁਨਾਲੇ ਦੀ ਧੁੱਪ ਵਾਂਗੂ, ਠੰਡਾ ਲੱਗਦਾ ਹੈ ਹੁਨਾਲੇ ਦੀ ਛਾਂ ਵਾਂਗੂ। ਨਿੱਘਾ ਲੱਗਦਾ ਹੈ ਨਿੱਘਾ ਲੱਗਦਾ ਸਿਆਲੇ ਦੀ ਧੁੱਪ ਵਾਂਗੂ, ਠੰਡਾ ਲੱਗਦਾ ਹੁਨਾਲੇ ਦੀ ਛਾਂ ਵਾਂਗੂ। ਝਿੜਕ ਝੰਬ ਜੇ ਕੀਤੀ ਤਾਂ ਪਿਤਾ ਵਾਂਗੂ, ਜੇਕਰ ਪਿਆਰ ਕੀਤਾ ਕੀਤਾ ਮਾਂ ਵਾਂਗੂ। ਉਸ ਨਾਨਕ ਦੇ 10ਵੇਂ ਸਰੂਪ ਨੇ ਫਿਰ ਅੰਮ੍ਰਿਤ ਧਾਰੀ ਸਿੰਘਾਂ ਸਰਦਾਰਾਂ ਨੂੰ ਜਨਮ ਦਿੱਤਾ। ਕਵੀਓ, ਆਓ ਉਸ ਕਵੀ ਦੇ ਜਨਮ ਦਿਨ ਤੇ ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ, ਜਿਹਨੇ ਕਵੀ ਦਰਬਾਰਾਂ ਨੂੰ ਜਨਮ ਦਿੱਤਾ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕਾਂ।
ਆਪਣੇ ਸਮੇਂ 'ਚ ਕਹਿ ਕੇ ਮੈਂ ਆਪਣੀ ਗੱਲ ਕੀਤੀ ਹੈ। ਔਰ ਸਟੇਜ ਵੱਲੋਂ, ਪ੍ਰਬੰਧਕਾਂ ਵੱਲੋਂ, ਪ੍ਰਬੰਧਕਾਂ ਦਾ, ਸੰਗਤਾਂ ਦਾ, ਸਭ ਤੋਂ ਵੱਧ ਗੁਰੂ ਕੀ ਬਾਣੀ, ਧੁਰ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮੇਰੇ ਮੂੰਹੋਂ, ਮੇਰੇ ਕਿਸੇ ਸਾਥੀ ਦੇ ਮੂੰਹੋਂ ਕੋਈ ਵੱਧ ਘੱਟ ਲਫ਼ਜ਼ ਕਿਹਾ ਗਿਆ ਹੋਵੇ, ਉਹਦੀ ਅਸੀਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।